ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਏ ਬਖਾਨ। ਜੇ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਕਹੋ ਨਾਨਕ ਸੁਣ ਰੇ ਮਨਾ, ਤਿਹ ਨਰ ਮਾਥੈ ਭਾਗ। ਜੇ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਣ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਜੇ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਨ। ਕਹੋ ਨਾਨਕ ਵਹ ਮੁਕਤ ਨਰ, ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ। ਜੇ ਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ। ਕਹੋ ਨਾਨਕ ਸੁਣ ਰੇ ਮਨਾ, ਪਰ ਨ ਜਮ ਕੈ ਧਾਮ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ, ਔਰ ਨ ਲੇਤੇ ਉਦਾਰ। ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਇਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ, ਨਾਰਾਇਣ ਜੇ ਚੀਤ। ਜੈਸੇ ਜਲ ਤੇ ਬੁੱਧ ਬੁਧਾ, ਉਪਜੈ ਬਿਨ ਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਰਣੀ ਕਛੂ ਨ ਚਿਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨਾ, ਪਰਤ ਤਾਏ ਜਮ ਫੰਦ। ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹ। ਕਹੋ ਨਾਨਕ ਸੁਣ ਰੇ ਮਨਾ, ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ, ਮੂਰਖ ਲੋਗ ਅਜਾਨ। ਕਹੋ ਨਾਨਕ ਬਿਨ ਹਰ ਭਜਨਾ,
ਬਿਰਥਾ ਜਨਮ ਸਰਾਨ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਿਓ ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨਾ, ਜੀਵਨ ਕੋਨੇ ਕਾਮ। ਪ੍ਰਾਣੀ RAM ਨ ਚਿਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨਾ, ਪਰਤ ਤਾਏ ਜਮ ਫੰਦ। ਸੁਖ ਮੈਂ ਬਹੁ ਸੰਗੀ ਭਏ ਦੁਖ ਮੈਂ ਸੰਗ ਨ ਕੋਈ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਜਨਮ ਜਨਮ ਭਰ ਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਬਾਸ। ਜਤਨ ਬਹੁਤ ਮੈਂ ਕਰ ਰਿਓ ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲਿਓ ਭਗਵਾਨ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨਾ, ਬਿਰਥਾ ਸਭ ਹੀ ਮਾਨ। ਕਰਣੋ ਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਆਵ ਕਿਉ ਰੋਵਤ ਅੰਧ। ਮਨ ਮਾਇਆ ਮੈਂ ਰਮ ਰਿਓ ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿਤਰ ਜਿਉ, ਛਾੜਤ ਨਾਹਿਨ ਪੀਤ। ਨਰ ਚਾਹਤ ਕਛ ਔਰੈ ਕੀ ਔਰੈ ਭਈ। ਚਿਤ ਅਤਰ ਉਠ ਗੌਰ, ਨਾਨਕ ਫਾਸੀ ਗਲ ਪਰੀ। ਜਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਣ ਰੇ ਮਨਾ, ਹਰ ਪਾਵੈ ਸੋ ਹੋਏ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤ ਹੈ, ਪੂਰਨ ਹੋਵੇ ਕਾਮ। ਝੂਠੇ ਮਾਨ ਕਹਾਂ ਕਰੈ
ਜਗ ਸੁਪਨੇ ਜਿਉ ਜਾਨ ਇਨ ਮੈਂ ਕਛ ਤੇਰੋ ਨਹੀਂ ਨਾਨਕ ਕਉ ਬਖਾਨਾ ਗਰਬ ਕਰਤ ਹੈ ਦੇਹ ਕੋ ਬਿਨ ਸੈ ਛਿਨ ਮੈਂ ਮੀਤ ਜੇ ਪ੍ਰਾਣੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ ਜੇ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤਿਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਏਕ ਭਗਤ ਭਗਵਾਨ ਜੇ ਪ੍ਰਾਣੀ ਕੈ ਨਾਹੀ ਮਨ ਜੈਸੇ ਸੋ ਕਰ ਸੁਆਨਾ ਨਾਨਕ ਮਾਨੋ ਤਾਹੇ ਤਨ ਸੁਆਮੀ ਕੋ ਗ੍ਰਹਿ ਜਿਉ ਸਦਾ ਸਵਾਨ ਤਜਤ ਨਹੀਂ ਨਿਤ ਨਾਨਕ ਏ ਬਿਦ ਹਰ ਭਜੋ ਇਕ ਮਨ ਹੋਏ ਇਕ ਚਿਤ ਤੀਰਥ ਬਰਤ ਹਰ ਦਾਨ ਕਰੇ ਮਨ ਮੈਂ ਧਰੈ ਗੁਮਾਨ ਨਾਨਕ ਨੇ ਫਲ ਜਾਤ ਤਹਿ ਜੋ ਕੁੰਚਰ ਇਛਨਾਨ ਸਿਰ ਕੰਪਿਓ ਪਗ ਡਗ ਮਗੇ ਨੈਣ ਜੋਤ ਤੇਹੀਨ ਕਹ ਨਾਨਕ ਏ ਬਿਦ ਪਈ ਤਉ ਨਹਰ ਰਸ ਲੀਨ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ ਨਾਨਕ ਥਿਰ ਹਰ ਭਗਤ ਹੈ ਤਿਹ ਰਾਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਨ ਲਿਹੋ ਰੇ ਮੀਤਾ ਕਹਿ ਨਾਨਕ ਥਿਰ ਨਾ ਰਹੈ ਜੋ ਬਾਲੂ ਕੇ ਪੀਤ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ ਕਹ ਨਾਨਕ ਤੇਰ ਕਛ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਉਪਜੋ ਸੋ ਬਿਨਸ ਹੈ ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ ਦੋਹਰਾ ਬਲ ਛੁਟਕੋ ਬੰਧਨ ਪਰੇ
ਕਛੂ ਨ ਹੋਤੇ ਉਪਾਏ। ਕਹ ਨਾਨਕ ਆਵੇ ਓਟ ਹਰ ਗਜ ਜੋ ਹੋ ਸਹਾਏ। ਬਲ ਹੋਆ ਬੰਧਨ ਛੁਟੈ ਸਭ ਕਿਛ ਹੋਤੇ ਉਪਾਏ। ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ ਕੋ ਨ ਨਿਭਿਓ ਸਾਥ। ਕਹ ਨਾਨਕ ਏ ਬਿਪਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ ਦਰਸ਼ ਤਹਾਰੋ ਹੋਏ। ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸਿਮਰਤ ਸੰਕਟ ਮਿਟੈ ਰਸ ਤੁਹਾਰ। ਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਵਸ ਉਧਾਰੋ। ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਆਧਾਰੋ। ਇਹ ਵਾਸਤ ਤਜੀ ਨਹਿ ਜਾਈ ਨਿਤ ਨਿਤ ਰਖਿਉਰ ਤਾਰੋ। ਅਮ ਸੰਸਾਰ ਚਰਨ ਲਗ ਧਰਿਐ ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਤੇਰਾ ਕੀਤਾ ਜਾਤੋ ਨਾਈ ਮੈਨੂੰ ਜੋਗ ਕਿਤੋਈ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਇਓ। ਪਿਓਈ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਗੁਰ ਸੱਜਣ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀਵੈ ਹਰਿਆ। ਜੀ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀਵੈ ਹਰਿਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਇੱਕ ਸੰਗ ਪੰਚ ਬਰੰਗਨ ਸੰਗ ਅਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਲਾਵਲੀ ਪੁਨਿਆ ਕੀ ਗਾਵੈ ਬੰਗਲੀ। ਪੁੰਨ ਅਸ ਲੇਖੀ ਕੀ ਭਈ ਬਾਰੀ ਏ ਭੈਰੋਂ ਕੀ ਪੰਚੋ ਨਾਰੀ। ਪੰਚਮ ਹਰਖਦ ਸਾਖ ਸਰਣਾਵੈ ਬੰਗਾਲ ਮਦ ਮਾਤ ਵਗਾਵੈ। ਲਲਤ ਬਲਾਵਲ ਗਾਵਹੀ ਆਪਣੀ ਆਪਣੀ ਭਾਤ।
ਅਸ਼ਟ ਪੁੱਤਰ ਭੈਰਵ ਕੇ ਗਾਵੇ ਗਾਇਨ ਪਾਤਰ। ਦੁਤੀਆ ਮਾਲ ਕੌਸਕਿਆ ਲਾਪੈ ਸੰਗ ਰਾਗਨੀ ਪੰਚੋ ਥਾਪੈ। ਗਾਉਣ ਕਰੀ ਅਰ ਦੇਵ ਗੰਧਾਰੀ ਗੰਧਾਰੀ ਸੀ ਹੁਤੀ ਉਚਾਰੀ। ਤਨਾਸਰੀ ਏ ਪੰਚੋ ਗਾਈ ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ ਪਰਵਲ ਚੰਡ ਕੌਸਕਿਓ ਭਾਰਾ। ਖੌਕਟਿਓ ਭੌਰਾ ਨਦ ਗਾਏ ਅਸ਼ਟਮਾਲ ਕੌਸਕ ਸੰਗ ਲਾਏ। ਪੁਨ ਆਇਓ ਹੰਡੋਲ ਪੰਚਨਾਰ ਸੰਗ ਅਸ਼ਟ ਸੁਤ। ਉਠੈ ਤਾਨ ਕਲੋਲ ਗਾਇਨ ਤਾਰ ਮਲਾਵੀ। ਤੇ ਲੰਗੀ ਦੇਵ ਕਰੀ ਆਈ ਬਸੰਤੀ ਸੰਧੂਰ ਸਹਾਈ। ਸਰਸ ਹੀਰੀ ਲੈ ਭਾਰ ਜਾ ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸਕਰ ਆਏ ਚੰਦਰ ਬਿੰਬ ਮੰਗਲਨ ਸਹਾਏ। ਸਰਸਵਾਨਿਓ ਆਹੇ ਬਨੋਦਾ ਗਾਵੇ ਸਰਸ ਵਸੰਤਕ ਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਵਾਰੀ। ਕਾਛੇਲੀ ਪਟ ਮੰਜਰੀ ਟੋਡੀ ਕਈ ਅਲਾਪ। ਕਾਮੋਦੀਓ ਗੁਜਰੀ ਸੰਗ ਦੀਪਕ ਥਾ। ਕਾਲੰਕਾ ਕੁੰਤਲਿਓ ਰਾਮਾ ਕਮਲ ਕੁਸਮ ਚੰਪਕ ਕੇ ਨਾਮਾ। ਗੌਰਾਇਓ ਕੰਨ ਰੱਖ ਲਿਆਨਾ ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਾਮਿਲ ਸ੍ਰੀ ਰਾਗਵੈ ਗਾਵੇ ਪੰਚੋ ਸੰਗ ਬਰੰਗਨ ਲਾਵੇ। ਬੈਰਾਰੀ ਕਰਨਾਟੀ ਧਰੀ ਗਵਰੀ ਗਾਵੇ ਆਸਾਵਰੀ। ਤੇ ਪਾਛੈ ਸਿੰਧਵੀ ਆਲਾਪੀ ਸ੍ਰੀ ਰਾਗ ਸਿਓ ਪੰਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੁੰਡ ਗੰਭੀ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭਹਾਮੀ। ਕਸ਼ਟਮ ਮੇਘ ਰਾਗਵੈ ਗਾਵੇ ਪੰਚੋ ਸੰਗ ਬਰੰਗਨ ਲਾਵੇ। ਸੋਠ ਗੌਣ ਮਲਾਰੀ ਧੁਨੀ ਪੁਨ ਗਾਵੇ ਆਸਾ ਗੁਨਗੁਨੀ। ਉੱਚੈ ਸੁਰ ਸੋਹ ਪੁਨ ਕੀਨੀ ਮੇਘ ਰਾਗ ਸਿਉ ਪੰਚੋ ਚੀਨੀ। ਬੈਰਾ ਧਰ ਗਜ ਧਰ ਕੇ ਦਾਰਾ ਜਵਲੀ ਧਰ ਨਟਿਓ ਜਲ ਧਾਰਾ। ਪੁਨ ਗਾਵੇ ਸ਼ੰਕਰਿਓ ਸਿਆਮਾ ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ 18 10ਵੀਂ। ਖਸ਼ਟ ਰਾਗ ਉਨ ਗਾਏ ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ 18 10ਵੀਂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਮਿਹਰਮਤ ਹੋਈ ਹੈ। ਉਸ ਭਾਗੀਆਂ ਘੜੀਆਂ ਜਿਨ੍ਹਾਂ ਨੂੰ ਰੀਨੋ ਨਿਵਾਸੀ ਸਿੱਖ ਸੰਗਤਾਂ ਅਰਦਾਸਾਂ ਕਰ ਕਰਕੇ ਮੰਗ ਰਹੀ ਸੀ, ਉਹ ਐਸਾ ਸਮਾਂ ਆਵੇ ਅਸੀਂ ਕੈਲੀਫੋਰਨੀਆ ਜਾਂ ਹੋਰ ਅਨੇਕਾਂ ਸਥਾਨਾਂ ਤੇ ਜਾ ਕੇ ਨਗਰ ਕੀਰਤਨਾਂ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੇਖ ਕੇ ਮਨ ਵਿੱਚ ਚਾਉ ਪੈਦਾ ਕਰਦੇ ਸਾਂ, ਕਦੀ ਐਸਾ ਸਮਾਂ ਬਣੇਗਾ। ਬਹੁਤ ਥੋੜੀ ਗਿਣਤੀ ਵਿੱਚ ਰੀਨੋ ਵਿੱਚ ਸਿੱਖ ਸੰਗਤਾਂ ਨੇ ਸਤਿਗੁਰੂ ਸਾਨੂੰ ਟਾਈਮ ਦੇਣ, ਅਸੀਂ ਵੀ ਨਗਰ ਕੀਰਤਨ ਦਾ ਯਤਨ ਉਪਰਾਲਾ ਕਰਕੇ ਗੁਰੂ ਮਹਿਰਾਮਤਾਂ ਝੋਲੀ ਪਵਾਈਏ। ਸਤਿਗੁਰੂ ਜੀ ਦੇ ਚਰਨਾਂ 'ਚ ਕੀਤੀਆਂ ਬੇਨੰਤੀਆਂ ਅਰਦਾਸਾਂ ਪ੍ਰਵਾਨ ਹੋਈਆਂ।
ਕਾਫੀ ਲੰਮੇ ਸਮੇਂ ਤੋਂ ਯਤਨ ਕੀਤਾ ਜਾ ਰਿਹਾ ਸੀ, ਜਿਹਦੇ ਤੇ ਸਤਿਗੁਰੂ ਜੀ ਨੇ ਦਿਆਲਤਾ ਬਖਸ਼ੀ ਹੈ। ਪਰਸੋਂ ਰੋਜ਼ ਤੋਂ ਗੁਰਮਤਿ ਸਮਾਗਮ ਆਰੰਭ ਹੋਏ। ਅੱਜ ਉਹ ਸਮਾਂ ਜਦੋਂ ਨਗਰ ਕੀਰਤਨ ਦੇ ਰੂਪ ਅੰਦਰ ਸਤਿਗੁਰਾਂ ਦੇ ਪੰਜਾਂ ਪਿਆਰਿਆਂ ਦੇ ਅਗਵਾਈ ਅੰਦਰ ਪਹਿਲਾ ਮਹਾਨ ਨਗਰ ਕੀਰਤਨ ਜਿਹੜਾ ਹੈ ਉਹ ਸਜਾਇਆ ਜਾਣਾ ਹੈ। ਉਹਦੀਆਂ ਤਿਆਰੀਆਂ ਮੁਕੰਮਲਤਾ ਦੇ ਨੇੜੇ ਹਨ। ਸੇਵਕ ਪਰਿਵਾਰ ਮਾਤਾ ਕੁਲਦੀਪ ਕੌਰ ਜੀ ਭੋਗਲ, ਸਮੂਹ ਭੋਗਲ ਪਰਿਵਾਰ, ਸਰਦਾਰ ਚੰਚਲ ਸਿੰਘ ਜੀ ਕੰਗ, ਸਰਦਾਰ ਜਰਨੈਲ ਸਿੰਘ ਜੀ ਗੰਢੇ, ਸਮੂਹ ਪਰਿਵਾਰਾਂ ਵੱਲੋਂ ਆਰੰਭ ਕਰਵਾਏ ਧੁਰਕੀ ਬਾਣੀ ਦੇ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ ਹੈ। ਹੁਣ ਭਾਈ ਗੁਰਪਾਲ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਤੇ ਭਾਈ ਗੁਰਜੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੋਵੇਂ ਜਥੇ ਸਟੇਜ ਤੇ ਸੁਭਾਈਮਾਨ ਨੇ। ਆਓ ਇਲਾਹੀ ਬਾਣੀ ਦੋ ਦੋ ਸ਼ਬਦਾਂ ਦੀ ਹਾਜ਼ਰੀ ਤੇ ਨਾਲੋਂ ਨਾਲ ਜਿਹੜੀਆਂ ਸੰਗਤਾਂ ਬਾਹਰ ਪ੍ਰਬੰਧ ਦੇ ਰੂਪ ਅੰਦਰ ਵਿਚਰ ਰਹੀਆਂ ਨੇ ਜਾਂ ਕੁਝ ਸ਼ੱਕ ਸ਼ਿਕਾ ਰਹੀਆਂ, ਸਭਨਾਂ ਨੂੰ ਬੇਨਤੀ, ਆਓ ਸਤਿਗੁਰਾਂ ਦੇ ਸਨਮੁਖ ਸਜੋ, ਕਿਉਂਕਿ ਕੁਝ ਸਮੇਂ ਤੋਂ ਬਾਅਦ ਆਪਾਂ ਸਤਿਗੁਰਾਂ ਦੇ ਪਾਵਨ ਸਵਰੂਪ ਲੈ ਕੇ ਰਵਾਨਾ ਹੋਣਾ ਹੈ। ਤੇ ਮੇਰੀ ਬੇਨਤੀ ਹੈ ਸਮੂਹ ਸੰਗਤ ਨੂੰ, ਜਿੱਥੋਂ ਤੱਕ ਬਾਹਰ ਆਵਾਜ਼ ਪਹੁੰਚ ਰਹੀ, ਆਪ ਜੀ ਅੰਦਰ ਆਓ, ਸਤਿਗੁਰਾਂ ਦੀਆਂ ਬਾਣੀ ਦੇ ਬਾਵਨ ਬਚਨ ਸ਼ਹਿਬਰਾਂ ਸਰਵਣ ਕਰਕੇ ਜੀਵਨ ਸਫਲਾ ਕਰੀਏ, ਗੁਰੂ ਕੀਆਂ ਰਹਿਮਤਾਂ ਦੇ ਪਾਤਰ ਬਣੀਏ। ਸਤਿਗੁਰੂ ਜੀ ਦੀ ਜੋ ਇਹ ਸਾਡੇ ਤੇ ਦਿਆਲਤਾ ਮਹਿਰਾਮਤਾ ਹੋਈ ਹੈ ਉਹਨੂੰ ਸਰਵਣ ਕਰੀਏ। ਵੀਰ ਅਰਜਨ ਸਿੰਘ ਜੀ ਖਹਿਰਾ, ਸਮੂਹ ਸੰਗਤ ਨੂੰ ਬੇਨਤੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਲੰਗਰ ਪਾਣੀ ਆਪ ਜੀ ਨੇ ਇੱਥੇ ਛਕਣਾ। ਪਹਿਲਾ ਟਾਈਮ ਹੋਣ ਕਰਕੇ ਸਾਨੂੰ ਬਾਹਰ ਜਿਹੜਾ ਹੈ ਪੈਕਡ ਫੂਡ, ਜਿਨ੍ਹਾਂ ਅੰਦਰ ਬੱਚਿਆਂ ਲਈ ਚਿਪਸ ਆਦਿਕ ਜਿਹੜਾ ਉਹ ਜ਼ਰੂਰ ਵਰਤਾਇਆ ਜਾ ਸਕਦਾ ਹੈ, ਪਰ ਬਾਹਰ ਵੱਡੇ ਫੂਡ ਦੇ ਜਿਹੜੇ ਲੰਗਰ ਨੇ ਜੋ ਆਪਾਂ ਆਮ ਤਿਆਰ ਕਰਦੇ ਹਾਂ ਇੰਡੀਅਨ ਕਿਚਨ ਅੰਦਰ, ਉਹ ਬਾਹਰ ਆਪਾਂ ਨਹੀਂ ਲਿਜਾ ਸਕਦੇ। ਪਾਣੀ, ਕੋਲਡ ਡਰਿੰਕ, ਹੋਰ ਸਾਰਾ ਕੁਝ ਹੋਵੇਗਾ ਤੇ ਇਸ ਲਈ ਆਪ ਜੀ ਨੇ ਲੰਗਰ ਵਗੈਰਾ ਇੱਥੋਂ ਛਕ ਕੇ ਚੱਲਣਾ ਹੈ। ਤੇ ਜਦੋਂ ਆਪਾਂ ਵਾਪਸ ਆਏ ਮੁੜ ਕੇ ਫਿਰ ਆਪ ਜੀ ਇੱਥੇ ਹੀ, ਕਿਉਂਕਿ ਇਹ ਪਹਿਲਾ ਸਮਾਂ ਹੈ। ਸਤਿਗੁਰੂ ਮਿਹਰ ਕਰਨ ਇਸ ਵਾਰ ਦਾ ਜੇ ਸਿਟੀ ਦੇ ਨਾਲ ਜੋ ਉਹਨਾਂ ਦੀਆਂ ਰਿਕੁਆਇਰਮੈਂਟਾਂ ਅਸੀਂ ਪੂਰੀਆਂ ਕੀਤੀਆਂ ਤੇ ਅਗਲੇ ਸਮੇਂ ਦੌਰਾਨ ਸਾਨੂੰ ਅਗਲੀਆਂ ਜਿਹੜੀਆਂ ਪਰਮਿਸ਼ਨਾਂ ਨੇ ਉਹ ਵੀ ਪ੍ਰਾਪਤ ਹੋਣਗੀਆਂ। ਇਸ ਲਈ ਆਪ ਜੀ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ, ਜ਼ਰੂਰ ਕਿਰਪਾ ਕਰਿਓ। ਆਓ ਰੱਬੀ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਗੁਰੂ ਜੀਓ। ਦੋਏ ਕਰ ਜੋੜ ਮੰਗੂ ਇੱਕ ਦਾਨਾ, ਸਾਹਿਬ ਤੁਠੈ ਪਾਵਾ, ਸਾਹਿਬ ਤੁਠੈ ਪਾਵਾ, ਸਾਸ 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 ਨਾਨਕ ਯਾਰਾ ਦੇ, ਸਾਸ ਸਾਸ ਨਾਨਕ ਆਰਾਧੈ। ਆਠ ਪਹਿਰ ਗੁਣ ਗਾਵਾਂ, ਸਾਸ ਸਾਸ ਨਾਨਕ ਆਰਾਧੈ। ਆਠ ਪਹਿਰ ਗੁਣ ਗਾਵਾਂ,
ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ, ਸਭ ਵਡਿਆਈਆਂ ਹਰ ਨਾਮ, ਹਰ ਗੁਰਮੁਖ ਧਿਆਈਐ, ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ, ਜੇ ਨਾਮ ਚਿਤ ਲਾਈਐ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ। ਆਓ ਸਤ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੇ ਹਾਂ। ਭੋਗ ਵਾਲੇ ਸ਼ਲੋਕ ਆਪ ਸੰਗਤਾਂ ਨੇ ਸਰਵਣ ਕੀਤੇ ਨੇ। ਕੁਝ ਸਮੇਂ ਦੇ ਲਈ, ਥੋੜੇ ਸਮੇਂ ਲਈ ਪਾਵਨ ਬਾਣੀ ਦੇ ਕੀਰਤਨ ਨਾਲ ਜੁੜਨਾ। ਆਪੋ ਆਪਣੀਆਂ ਰਸਨਾਵਾਂ ਨੂੰ ਕਰੋ ਪਵਿੱਤਰ। ਸਤਿਗੁਰੂ ਜੀ ਦੇ ਪਾਵਨ ਸ਼ਬਦ ਦਾ ਜਾਪ ਕਰੀਏ। ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ। ਕਰੋ ਕਿਰਪਾ ਸਾਰੀ ਸੰਗਤ ਨੇ ਰਲ ਮਿਲ ਕੇ ਪਾਵਨ ਬਾਣੀ ਦੇ ਕੀਰਤਨ ਨੂੰ। ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ, ਜਪੋ ਸਭ ਵਡਿਆਈਆਂ ਨਾਮ ਵਿੱਚ, ਸਭ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ, ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ, ਜੇ ਨਾਮ ਚਿਤ ਲਾਈਐ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ। ਗੁਹਜ ਗਲ ਜੀ ਕੀ ਕੀਤੇ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ, ਜੀ ਤਾਂ ਸਰਬ ਸੁਖ ਪਾਈਐ। ਗੁਹਜ ਗਲ ਜੀ ਕੀ ਕੀਤੇ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ, ਤਾਂ ਰਬ ਸੁਖ ਪਾਈਐ। ਗੁਰ ਪੂਰਾ ਹਰ ਉਪਦੇਸ਼ ਦੇ, ਸਭ ਭੁੱਖ ਲਹਿ ਜਾਈਐ, ਸਭ ਭੁੱਖ ਲਹਿ ਜਾਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ, ਜੇ ਨਾਮ ਚਿਤ ਲਾਈਐ, ਸਭ ਵਡਿਆਈਆਂ ਹਰ ਨਾਮ ਵਿੱਚ, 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 ਹਰ ਗੁਰਮੁਖ ਧਿਆਈਐ, ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ, ਸਭ ਵਡਿਆਈਆਂ ਹਰ ਨਾਮ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਵਡਿਆਈਆਂ ਹਰ ਨਾਮ
ਸਭ ਭੁੱਖ ਲਹਿ ਜਾਈਐ। ਜਿਸ ਪੂਰਬ ਹੋਵੇ ਲਿਖਿਆ ਸੋ ਹਰ ਗੁਣ ਗਾਏ, ਸੋ ਹਰ ਗੁਣ ਗਾਈਐ। ਜੇ ਵਸਤ ਮੰਗੀਐ ਸਾਈ ਪਾਈਐ, ਜੇ ਵਸਤ ਮੰਗੀਐ ਸਾਈ ਪਾਈਐ। ਜੇ ਨਾਮ ਚਿਤ ਲਾਈਐ ਜੀ ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ। ਹਰ ਗੁਰਮੁਖ ਧਿਆਈਐ ਜਪੋ ਜੀ, ਹਰ ਗੁਰਮੁਖ ਧਿਆਈਐ। ਵਾਹਿਗੁਰੂ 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 ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ। ਜਿਸ ਪੂਰਬ ਹੋਵੇ ਲਿਖਿਆ ਸੋ ਹਰ ਗੁਣ ਗਾਈਐ, ਸੋ ਹਰ ਗੁਣ ਗਾਈਐ, ਸੋ ਹਰ ਗੁਣ ਗਾਈਐ। ਮੀਠੇ ਹਰ ਗੁਣ ਗਾਓ ਜ਼ਿੰਦੂ ਤੂੰ, ਮੀਠੇ ਹਰ ਗੁਣ ਗਾਓ ਜਪੋ ਜੀ, ਮੀਠੇ ਹਰ ਗੁਣ ਗਾਓ ਜ਼ਿੰਦੂ, ਮੀਠੇ ਹਰ ਗੁਣ ਗਾਓ। ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ, ਜੇ ਨਾਮ ਚਿਤ ਲਾਈਐ। ਸਭ ਵਡਿਆਈਆਂ ਹਰ ਨਾਮ ਵਿੱਚ, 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 ਸਭ ਵਡਿਆਈਆਂ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ ਵਿੱਚ ਜੀ, ਸਭ ਵਡਿਆਈਆਂ ਹਰ ਨਾਮ ਵਿੱਚ, ਸਭ ਵਡਿਆਈਆਂ ਹਰ ਨਾਮ। ਵਾਹਿਗੁਰੂ ਇਹ ਤਨ ਮਨ ਤੇਰਾ, ਸਭ ਗੁਣ ਤੇਰੇ, ਤਨ ਮਨ ਤੇਰਾ ਸਭ ਗੁਣ ਤੇਰੇ। ਖੰਨੀਏ ਵੰਜਾ, ਖੰਨੀਏ ਵੰਜਾ, ਖੰਨੀਏ ਵੰਜਾ ਦਰਸ਼ਨ ਤੇਰੇ, ਤਨ ਮਨ ਤੇਰਾ ਸਭ ਗੁਣ ਤੇਰੇ, ਤਨ ਮਨ ਤੇਰਾ ਸਭ ਗੁਣ ਤੇਰੇ। ਦਰਸ਼ਨ ਤੇਰੇ
ਸੁਣ ਪ੍ਰਭ ਮੇਰੇ ਨਿਮਖ ਦ੍ਰਿਸ਼ਟ ਪੇਖ ਜੀਵਾ ਦਰਸ਼ਨ ਤੇਰੇ ਸੁਣ ਪ੍ਰਭ ਮੇਰੇ ਨਿਮਖ ਦ੍ਰਿਸ਼ਟ ਪੇਖ ਜੀਵਾ ਅੰਮ੍ਰਿਤ ਨਾਮ ਸੁਣੀ ਜੈ ਤੇਰਾ ਕਿਰਪਾ ਕਰੇ ਤਾਂ ਪੀਵਾ ਕਿਰਪਾ ਕਰੇ ਤਾਂ ਪੀਵਾ ਖੰਨੀਏ ਵੰਜਾ ਖੰਨੀਏ ਪੰਜਾ ਦਰਸ਼ਨ ਤੇਰੇ ਤਨ ਮਨ ਤੇਰਾ ਸਭ ਗੁਣ ਤੇਰੇ ਇਹ ਤਨ ਮਨ ਤੇਰਾ ਸਭ ਗੁਣ ਤੇਰੇ ਜਿਆਸ ਪਿਆਸੀ ਪਿਰ ਕੇ ਤਾਈ ਜੋ ਚਾਤ੍ਰਿਕ ਬੁੰਦੇ ਰੇ ਆਸ ਪਿਆਸੀ ਫਿਰ ਕੈ ਤਾਈ ਫਿਰ ਕੈ ਤਾਈ ਆਸ ਪਿਆਸੀ ਫਿਰ ਕੈ ਤਾਈ ਜੋ ਚਾਤ੍ਰਿਕ ਬੁੰਦੇ ਰੇ ਜੋ ਚਾਤ੍ਰਿਕ ਬੁੰਦੇ ਰੇ ਏ ਤਨ ਮਨ ਤੇਰਾ ਸਭ ਗੁਣ ਤੇਰੇ ਖੰਨੀਏ ਵੰਜਾਂ ਦਰਸ਼ਨ ਤੇਰੇ ਦਰਸ਼ਨ ਤੇਰੇ ਤਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ ਸਤਿਗੁਰ ਚਰਣਾ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ ਮਨ ਜੀਵੈ ਪ੍ਰਭ ਨਾਮ ਚਿਤੇ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ ਜਪੋ ਜੀ ਜੀ ਕੇ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ ਆਸ ਪਿਆਸੀ ਫਿਰ ਕੇ ਤਾਈ ਜੋ ਚਾਤ੍ਰਿਕ ਬੰਦੇ ਰੇ ਕੋ ਨਾਨਕ ਜੀੜਾ ਬਲਿਹਾਰੀ ਦੇਹੋ ਦਰਸ ਪ੍ਰਭ ਮੇਰੇ ਖੰਨੀਏ ਵੰਜਾ ਦਰਸ਼ਨ ਤੇਰੇ ਜੀ ਖੰਨੀਏ ਵੰਜਾ ਦਰਸ਼ਨ ਤੇਰੇ ਖੰਨੀਏ ਵੰਜਾ ਦਰਸ਼ਨ ਤੇਰੇ ਤਨ ਮਨ ਤੇਰਾ ਸਭ ਗੁਣ ਤੇਰੇ ਇਹ ਤਨ ਮਨ ਤੇਰਾ ਸਭ ਗੁਣ ਤੇਰੇ ਇਹ ਤਨ ਮਨ ਤੇਰਾ ਸਭ ਗੁਣ ਤੇਰੇ ਖੰਨੀਏ ਵੰਜਾ ਖੰਨੀਏ ਵੰਜਾ ਖੰਨੀਏ ਵੰਜਾ ਦਰਸ਼ਨ ਤੇਰੇ
ਤਨ ਮਨ ਤੇਰਾ ਸਭ ਗੁਣ ਤੇਰੇ, ਇਹ ਤਨ ਮਨ ਤੇਰਾ ਸਭ ਗੁਣ ਤੇਰੇ, ਤਨ ਮਨ ਤੇਰਾ ਸਭ ਗੁਣ ਤੇਰੇ, ਤਨ ਮਨ ਤੇਰਾ ਸਭ ਗੁਣ ਤੇਰੇ। ਵਾਹਿਗੁਰੂ ਜੀਓ। ਆਓ ਸਤਿਸੰਗਤ ਜੀਓ, ਵਡਭਾਗੇ ਹੋ ਜੋ ਆਪ ਸੰਗਤਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਪਾਵਨ ਬਾਣੀ ਦੇ ਕੀਰਤਨ ਨਾਲ ਜੁੜ ਰਹੇ ਸੀ। ਕੀਰਤਨ ਕਰਦਿਆਂ ਹੋਈਆਂ ਸੰਖ ਸੰਖ ਫੁੱਲਾਂ ਦੀ ਖਿਮਾ ਬਖਸ਼ਣਾ। ਆਓ ਸਾਡੇ ਤੋਂ ਉਪਰੰਤ ਭਾਈ ਸਾਹਿਬ ਜੀ, ਭਾਈ ਗੁਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਇੱਥੇ ਪਹੁੰਚੇ ਹੋਏ ਨੇ, ਆਪ ਸੰਗਤਾਂ ਦੇ ਨਾਲ ਕੀਰਤਨ ਦੀ ਸਾਂਝ ਪਾਉਣਗੇ। ਤਿੰਨਾਂ ਪਾਸੋਂ ਕੀਰਤਨ ਸਰਵਣ ਕਰਕੇ ਆਪਣੇ ਜਨਮ ਨੂੰ ਸਫਲੀਆਂ ਬਣਾਈਏ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ, ਗੁਰਫਤਿਹ ਦੀ ਸਾਂਝ। ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸ੍ਰੀ ਵਾਹਿਗੁਰੂ ਸਾਹਿਬ ਜੀ। ਧਰ ਜਿਅਰੇ ਇੱਕ ਟੇਕ ਤੂੰ, ਲਾਹੇ ਬਿਡਾਨੀਆ। ਨਾਨਕ ਨਾਮ ਧਿਆਈਐ, ਕਾਰਜ ਵੈਰਾ। ਸੰਤਾਂ ਕੇ ਕਾਰਜ ਆਪ ਖਲੋਆ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਨ ਆਇਆ ਰਾਮ। ਤਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸਤਿਗੁਰ ਆਪਣੇ
ਸੁਣੀ ਅਰਦਾਸ ਕਾਰਜ ਆਇਆ ਸਗਲਾ ਰਾਜ ਕਾਰਜ ਆਇਆ ਸਗਲਾ ਰਾਜ ਕਾਰਜ ਆਇਆ ਸਗਲਾ ਰਾਜ ਸਤਿਗੁਰ ਆਪਣੇ ਸੁਣੀ ਅਰਦਾਸ ਸਤਿਗੁਰ ਆਪਣੇ ਸੁਣੀ ਅਰਦਾਸ ਕਾਰਜ ਆਇਆ ਸਗਲਾ ਰਾਜ ਕਾਰਜ ਆਇਆ ਸਗਲਾ ਰਾਜ ਮਨ ਤਨ ਅੰਤਰ ਪ੍ਰਭੂ ਤੇ ਆਇਆ ਮਨ ਤਨ ਅੰਤਰ ਪ੍ਰਭੂ ਤੇ ਆਇਆ ਗੁਰ ਪੂਰੇ ਡਰ ਸਗਲ ਚੁਕਾਇਆ ਗੁਰ ਪੂਰੇ ਡਰ ਸਗਲ ਚੁਕਾਇਆ ਕਾਰਜ ਆਇਆ ਸਗਲਾ ਰਾਸ ਕਾਰਜ ਆਇਆ ਸਗਲਾ ਰਾਸ ਸਤਿਗੁਰ ਆਪਣੇ ਸੁਣੀ ਅਰਦਾਸ ਸਤਿਗੁਰ ਆਪਣੇ ਸੁਣੀ ਅਰਦਾਸ ਕਾਰਜ ਆਇਆ ਸਗਲਾ ਰਾਸ ਕਾਰਜ ਆਇਆ ਸਗਲਾ ਰਾਸ ਸਭ ਤੇ ਵੱਡ ਸਮਰੱਥ ਗੁਰ ਦੇ ਸਭ ਸੁਖ ਪਾਈ ਤਿਸ ਕੀ ਸੇ ਜਾ ਕਾ ਕੀਆ ਸਭ ਕਿਛ ਹੋਏ ਤਿਸ ਕਾ ਅਮਰ ਨ ਮਿਟੈ ਕੋਇ ਪਾਰ ਬ੍ਰਹਮ ਪਰਮੇਸ਼ਰ ਅਨੂਪ ਸਫਲ ਮੂਰਤ ਗੁਰ ਤਿਸ ਕਾ ਰੂਪ ਪਾਰ ਬ੍ਰਹਮ ਪਰਮੇਸ਼ਰ ਅਨੂਪ ਸਫਲ ਮੂਰਤ ਗੁਰ ਤਿਸ ਕਾ ਰੂਪ ਤਿਸ ਕਾ ਰੂਪ ਕਾਰਜ ਆਇਆ ਸਗਲਾ ਰਾਸ ਕਾਰਜ ਆਇਆ ਸਗਲਾ ਸਤਿਗੁਰ ਆਪਣੇ ਸੁਣੀ ਅਰਦਾਸ ਸਤਿਗੁਰ ਆਪਣੇ ਸੁਣੀ ਅਰਦਾਸ ਕਾਰਜ ਆਇਆ ਸਗਲਾ ਰਾਸ ਕਾਰਜ ਆਇਆ
ਜਾ ਕੈ ਅੰਤਰ ਵਸੈ ਹਰਿ ਨਾਮ ਜਾ ਕੇ ਅੰਤ ਬਸੈ ਹਰਿ ਨਾਮ ਜੋ ਜੋ ਪੇਖੈ ਸੋ ਬ੍ਰਹਮ ਗਿਆਨ बीस बिसुए जाके मन परगास तिस जन के पार ब्रह्म का निवास हाँ तिस गुर को सद करी नमस्कार तिस गुर को सद जाओ बलिहार नमस्कार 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 तिस गुर को सद करी नमस्कार तिस गुर को सद जाऊं बलिहार सतगुर के चरण तोए तोए पीवा सतगुर के चरण तोय तोय पीवा गुरु नानक जप जप सद जीवा गुरु नानक जप जप सद जीवा जप सत जीवा जप सत जीवा ਕਾਰਜ ਆਇਆ ਸਗਲਾ ਰਾਮ ਕਾਰਜ ਆਇਆ ਸਗਲਾ ਸਤਿਗੁਰ ਆਪਣੇ ਸੁਣੀ ਅਰਦਾਸ ਸਤਿਗੁਰ ਆਪਣੇ ਸੁਣੀ ਅਰਦਾਸ ਕਾਰਜ ਆਇਆ ਸਗਲਾ ਕਾਰਜ ਆਇਆ ਸਗਲਾ ਕਾਰਜ ਆਇਆ ਸਗਲਾ ਕਾਰਜ ਆਇਆ ਸਗਲਾ ਛੋੜ ਸਿਆਨਪ ਸਗਲ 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 ਮਨ ਤਨ ਅਰਪ ਕਰ ਮਨ ਤਨ ਅਰਪ ਕਰ ਅਰਦਾਸ ਕਰ ਅਰਦਾਸ ਕਰ ਅਰਦਾਸ
ਕਿਰਪਾ ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ। ਜੀ ਕੀ ਬਿਰਤਾ ਹੋਏ, ਜੀ ਕੀ ਬਿਰਤਾ ਹੋਏ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ। ਪੂਜੋ ਗੁਰ ਕੇ ਪੈਰ, ਪੂਜੋ ਗੁਰ ਕੇ ਪੈਰ, ਪੂਜੋ ਗੁਰ ਕੇ ਪੈਰ, ਪੂਜੋ ਗੁਰ ਕੇ ਪੈਰ। ਦੁਰਮਤ ਜਾਏ ਜਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, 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 ਸਾਧ ਜਨਾ ਕੈ ਸੰਗ। ਭਵ ਜਲ ਬਿਖਮ ਤਾਰ, ਭਵ ਜਲ ਬਿਖਮ ਤਾਰ। ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ। ਜੀ ਕੀ ਬਿਰਥਾ ਹੋਏ, ਜੀ ਕੀ ਬਿਰਤਾ ਹੋਏ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਕਰ ਕਰ। ਸੇਵੋ ਸਤਿਗੁਰ ਦੇਵ, ਸੇਵੋ ਸਤਿਗੁਰ ਦੇਵ, ਸੇਵੋ ਗੁਰ ਦੇਵ, ਸੇਵੋ ਸਤਿਗੁਰ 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 ਦੇਵ। ਅਗੈ ਨ ਮਰੋ ਡਰ, ਅਗੈ ਨ ਮਰੋ ਡਰ। ਖਿਨ ਮੈਂ ਕਰੈ ਨਿਹਾਰ, ਖਿਨ ਮੈਂ ਕਰੈ ਨਿਹਾਰ, ਖਿਨ ਮੈਂ ਕਰੈ ਨਿਹਾਰ, ਖਿਨ ਮੈਂ ਕਰੈ ਨਿਹਾਰ। ਊਣੇ ਸੋ ਪਦ ਪਰ, ਊਣੇ ਸੋ ਪਦ ਪਰ। ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ। ਜੀ ਕੀ ਬਿਰਤਾ ਹੋਏ, ਜੀ ਕੀ ਬਿਰਤਾ ਹੋਏ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ
ਹੋਏ ਸੰਤੋ, ਮਨ ਕੋ ਹੋਏ ਸੰਤੋ, ਮਨ ਕੋ ਹੋਏ ਸੰਤੋ ਧਿਆਈਐ ਸਦਾ ਹਰ, ਧਿਆਈਐ ਸਦਾ ਹਰ ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਸਾਰੀ ਸੰਗਤ ਵਾਹਿਗੁਰੂ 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 ਜੀ, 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 ਵਾਹਿਗੁਰੂ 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 ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਪਾਈ, ਮਿਲ ਪੀਵੋ ਪਾਈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀਵੋ ਪਾਈ, ਮਿਲ ਪੀਵੋ ਪਾਈ, ਮਨ ਕੋ ਹੋਏ ਸੰਤੋ, ਮਨ ਕੋ ਹੋਏ ਸੰਤੋ, ਮਨ ਕੋ ਹੋਏ ਸੰਤੋ, ਮਨ ਕੋ ਹੋਏ ਸੰਤੋ ਧਿਆਈਐ ਸਦਾ ਹਰ, ਧਿਆਈਐ ਸਦਾ ਹਰ, ਸੋ ਲਗਾ ਸਤਿਗੁਰ ਸੇ, ਸੋ ਲਗਾ ਸਤਿਗੁਰ ਸੇ, ਸੋ ਲਗਾ ਸਤਿਗੁਰ ਸੇਵ, ਸੋ ਲਗਾ ਸਤਿਗੁਰ ਸੇਵ, ਸੋ ਲਗਾ ਸਤਿਗੁਰ ਸੇ, ਸੋ ਲਗਾ ਸਤਿਗੁਰ ਸੇ, ਸੋ ਲਗਾ ਸਤਿਗੁਰ ਸੇਵ, ਸੋ ਲਗਾ ਸਤਿਗੁਰ ਸੇਵ, ਜਾਕੋ ਕਰਮ ਤੁਰ, ਜਾਕੋ ਕਰਮ ਤੁਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਜੀ ਕੀ ਬਿਰਤਾ ਹੋਏ, ਜੀ ਕੀ ਬਿਰਤਾ ਹੋਏ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਅਰਦਾਸ ਕਰ, ਛੋਟ ਸਿਆਣਪ ਸਗਲ, ਛੋਟ ਸਿਆਣਪ ਸਗਲ, ਛੋਟ ਸਿਆਣਪ ਸਗਲ, ਛੋਟ ਸਿਆਣਪ ਸਗਲ, ਮਨ ਤਨ ਅਰਪ ਧਰ, ਮਨ ਤਨ ਅਰਪ ਧਰ, ਅਰਦਾਸ ਕਰ, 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 ਅਰਦਾਸ ਕਰ। ਸੋ ਇਤਨੀ
ਹਾਜ਼ਰੀ ਪ੍ਰਵਾਨ ਕਰਨੀ। ਕੀਰਤਨ ਕਰਦਿਆਂ ਕੋਲੋਂ ਬੇਨਤ ਹੀ ਪ੍ਰਕਾਰ ਦੀਆਂ ਭੁੱਲਾਂ ਅਣਜਾਣੇ ਵਿੱਚ ਹੋ ਜਾਂਦੇ ਗੁਰੂ ਸਾਹਿਬ ਤੇ ਗੁਰੂ ਸਾਹਿਬ ਜੀ ਦੀ ਸੰਗਤ ਬਖਸ਼ਣਯੋਗ ਹੈ। ਦਿਓ ਜੀ ਅਸੀਸ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਸੱਜ ਬੈਠੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਭਾਗੜੇ ਸਮੇਂ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ। ਰੀਨੋ ਦੀ ਸਮੂਹ ਸੰਗਤਾਂ ਨੂੰ ਪਹਿਲੇ ਮਹਾਨ ਨਗਰ ਕੀਰਤਨ ਦੀਆਂ ਸੇਵਾਵਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਤੀਜੇ ਦਿਨ ਦੇ ਆਖਰੀ ਦੀਵਾਨ ਆਰੰਭ ਹੋ ਚੁੱਕੇ ਹਨ। ਜਿਸ ਵਿੱਚ ਆਪ ਜੀ ਨੇ ਸ਼੍ਰੀ ਸਹਿਜ ਪਾਠ ਜੀ ਦੀ ਸੰਪੂਰਨਤਾ ਭੋਗ ਵਾਲੇ ਸ਼ਲੋਕ ਸਰਵਣ ਕੀਤੇ ਹਨ। ਸਤਿਗੁਰੂ ਕਿਰਪਾ ਕਰਨ। ਸਾਡੇ ਸਤਿਕਾਰਯੋਗ ਮਾਤਾ ਕੁਲਦੀਪ ਕੌਰ ਜੀ ਭੋਗਲ, ਉਹਨਾਂ ਦੇ ਸੁਪੁੱਤਰ ਵੀਰ ਪਰਮਜੀਤ ਸਿੰਘ ਜੀ ਭੋਗਲ, ਵੀਰ ਭੁਪਿੰਦਰ ਸਿੰਘ ਜੀ ਭੋਗਲ, ਸਮੂਹ ਭੋਗਲ ਪਰਿਵਾਰ ਅਤੇ ਸਰਦਾਰ ਚੰਚਲ ਸਿੰਘ ਜੀ ਕੰਗ, ਸਮੂਹ ਕੰਗ ਪਰਿਵਾਰ, ਸਰਦਾਰ ਜਰਨੈਲ ਸਿੰਘ ਜੀ ਗੰਡੇ, ਸਮੂਹ ਗੰਡੇ ਪਰਿਵਾਰਾਂ ਵੱਲੋਂ ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਸ਼੍ਰੀ ਸਹਿਜ ਪਾਠ ਆਰੰਭ ਕਰਾਏ ਸਨ, ਜਿਨ੍ਹਾਂ ਦੀ ਹੁਣੇ ਸਮਾਪਤੀ ਹੋਈ ਹੈ। ਪੰਜ ਪਿਆਰੇ ਪਹੁੰਚ ਚੁੱਕੇ ਹਨ। ਬੋਲੇ ਸੋ ਨਿਹਾਲ। ਪਰਿਵਾਰਾਂ ਵੱਲੋਂ ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਸ਼੍ਰੀ ਸਹਿਜ ਪਾਠ ਆਰੰਭ ਕਰਾਏ ਗਏ ਸਨ, ਜਿਨ੍ਹਾਂ ਦੀ ਹੁਣੇ ਸਮਾਪਤੀ ਹੋਈ ਹੈ ਜੀ। ਉਪਰੰਤ ਆਪ ਜੀ ਨੇ ਕੀਰਤਨੀਏ ਜਥੇ ਪਾਸੋਂ ਕੀਰਤਨ ਸਰਵਣ ਕੀਤੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਾਡਾ ਗਾਵਿਆ ਸੁਣਿਆ ਹਿਰਦੇ ਵਿੱਚ ਵਸ ਜਾਵੇ। ਸਭ ਤੇ ਮਿਹਰ ਭਰਿਆ ਹੱਥ ਰੱਖਣ ਜੀ। ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਫਰਮਾਨ ਹੈ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਫੌਜ ਦਾ ਖਿਤਾਬ ਬਖਸ਼ਿਸ਼ ਕੀਤਾ ਹੈ। ਫੌਜ ਦਾ ਅਰਥ ਹੈ ਡਿਸਪਲਿਨ ਵਿੱਚ ਅਤੇ ਮਰਿਆਦਾ ਦੇ ਵਿੱਚ ਰਹਿਣਾ। ਆਪ ਜੀ ਨੂੰ ਬੇਨਤੀ ਹੈ, ਜਦੋਂ ਆਪਾਂ ਸਾਰਿਆਂ ਨੇ ਸੰਗਤੀ ਰੂਪ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਚਾਲੇ ਪਾਣੇ ਹਨ, ਉਦੋਂ ਆਪਾਂ ਕੋਈ ਵੀ ਡਿਸਪਲਿਨ ਜਾਂ ਮਰਿਆਦਾ ਨੂੰ ਭੰਗ ਨਹੀਂ ਕਰਨਾ। ਇਹ ਜ਼ਰੂਰੀ ਬੇਨਤੀ ਹੈ ਜੀ। ਬੇਨਤੀਆਂ ਪ੍ਰਵਾਨ ਕਰਨੀਆਂ। ਉਹਨਾਂ ਤੋਂ ਉਪਰੰਤ ਜੋ ਕੁਝ ਹੋਰ ਬੇਨਤੀਆਂ ਹਨ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ, ਕਿਉਂਕਿ ਸਿਟੀ ਦੇ ਵੱਲੋਂ ਖਾਸ ਹਦਾਇਤ ਹੈ ਕਿ ਆਪਾਂ ਕੋਈ ਵੀ ਫੂਡ ਜਾਂ ਕੋਈ ਪਾਣੀ ਦੀ ਬੋਤਲ ਜਾਂ ਕੋਈ ਡਰਿੰਕ ਵਗੈਰਾ ਆਪਾਂ ਕਿਸੇ ਨੂੰ ਥਰੋ ਕਰਕੇ ਨਹੀਂ ਦੇਣੀ ਹੈ। ਬਹੁਤ ਹੀ ਸਤਿਕਾਰ ਦੇ ਨਾਲ ਆਪਾਂ ਇੱਕ ਦੂਜੇ ਨੂੰ ਕੋਈ ਵੀ ਫੂਡ ਫੜਾਉਣਾ ਹੈ ਜੀ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਉਹਨਾਂ ਤੋਂ ਉਪਰੰਤ ਜੋ ਸਫਾਈ ਦਾ ਧਿਆਨ ਬਹੁਤ ਜ਼ਰੂਰੀ ਹੈ ਜੀ। ਆਪ ਜੀ ਨੇ ਆਪਣੇ ਖਿਆਲ ਦੇ ਵਿੱਚ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਹੈ। ਗਾਰਬੇਜ ਰੋਡ ਤੇ ਇਸ ਤਰ੍ਹਾਂ ਹੀ ਨਹੀਂ ਸੁੱਟਣਾ। ਅਤੇ ਬੇਨਤੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਪਸ਼ਬਦ ਨਹੀਂ ਬੋਲਣਾ ਹੈ, ਜਿਸ ਕਰਕੇ ਕਿਸੇ ਦਾ ਵੀ ਹਿਰਦਾ ਬਲੁੰਦਰਿਆ ਜਾਵੇ। ਇਹ ਬੇਨਤੀ ਹੈ ਜੀ ਸਾਰੀਆਂ ਹੀ ਸੰਗਤਾਂ ਨੂੰ ਆਪ ਜੀ ਨੇ ਪ੍ਰਵਾਨ ਕਰਨੀਆਂ। ਸੋ ਜੋ ਬਾਹਰ ਸੰਗਤਾਂ ਹਨ, ਉਹਨਾਂ ਨੂੰ ਵੀ ਬੇਨਤੀ ਹੈ, ਭਾਈ ਆਓ ਅੰਦਰ ਆ ਕੇ ਦੀਵਾਨ ਹਾਲ ਦੇ ਵਿੱਚ ਸਜਣਾ ਹੈ। ਮਹਾਰਾਜ ਜੀ ਦਾ ਸਰੂਪ ਆਪਾਂ ਬਾਹਰ ਫਲੋਟ ਤੇ ਲੈ ਕੇ ਜਾਣਾ ਹੈ। ਆਪ ਜੀ ਨੂੰ ਵੀ ਬੇਨਤੀ ਹੈ, ਬੇਨਤੀ ਪ੍ਰਵਾਨ ਕਰਨੀ ਜੀ। ਅਤੇ ਸਾਰੀਆਂ ਹੀ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਫਲੋਟ ਦੇ ਨਾਲ ਜੋ ਪੈਦਲ ਚੱਲਣਾ ਹੈ, ਬੜੇ ਹੀ ਆਰਾਮ ਦੇ ਨਾਲ, ਕੋਈ ਧੱਕਾ ਨਹੀਂ ਕਰਨਾ। ਤੇ ਬੇਨਤੀ ਹੈ ਕਿ ਮਹਾਰਾਜ ਜੀ ਦਾ ਸਤਨਾਮ ਸ਼੍ਰੀ ਵਾਹਿਗੁਰੂ ਜੀ ਦੇ ਜਾਪ ਕਰਦਿਆਂ ਬਹੁਤ ਹੀ ਪਿਆਰ ਦੇ ਨਾਲ ਚੱਲਣਾ ਹੈ ਜੀ। ਇਹ ਬੇਨਤੀ ਜ਼ਰੂਰ ਕਰਨੀ। ਸਾਡੇ ਸਤਿਕਾਰਯੋਗ ਸਰਦਾਰ ਗੱਜਣ ਸਿੰਘ ਜੀ ਜੋ ਜੂਟਾ ਤੋਂ ਆਏ ਹਨ, ਉਹਨਾਂ ਨੂੰ ਵੀ ਸਮੂਹ ਸੰਗਤਾਂ ਆਈਆਂ ਹਨ। ਸਾਰੀਆਂ ਹੀ ਸੰਗਤਾਂ ਨੂੰ ਅਤੇ ਸਰਦਾਰ ਗੱਜਣ ਸਿੰਘ ਜੀ ਸਮੂਹ ਨੂੰ
ਜੀਓ ਆਇਆਂ ਨੂੰ ਜੀ। ਸੋ ਜਸ ਪੰਜਾਬੀ ਟੀਵੀ, USA ਪੰਜਾਬੀ ਰੇਡੀਓ, ਕੈਮ ਸਿੰਘ ਚੈਨਲ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜੋ ਅੱਜ ਇਸ ਪ੍ਰੋਗਰਾਮ ਨੂੰ ਕਵਰੇਜ ਕਰ ਰਹੇ ਹਨ। ਘਰਾਂ ਵਿੱਚ ਬੈਠੀਆਂ ਸੰਗਤਾਂ ਨੂੰ ਸਿੱਧਾ ਪ੍ਰਸਾਰਣ ਦਿਖਾ ਰਹੇ ਹਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਨਗਰ ਕੀਰਤਨ ਦੀ ਸਮਾਪਤੀ ਇਸੇ ਹੀ ਸਥਾਨ ਤੇ ਆ ਕੇ ਹੋਵੇਗੀ। ਉਸੇ ਸਮੇਂ ਗੁਰੂ ਚਰਨਾਂ ਵਿੱਚ ਕਥਾ ਕੀਰਤਨ ਢਾਡੀ ਵਾਰਾਂ ਦੇ ਦੀਵਾਨ ਸਜਣਗੇ। ਆਪ ਜੀ ਨੂੰ ਬੇਨਤੀ ਹੈ, ਗੁਰੂ ਸਾਹਿਬ ਜੀ ਦੇ ਸਰੂਪ ਦੇ ਨਾਲ ਹੀ ਦਰਬਾਰ ਹਾਲ ਦੇ ਵਿੱਚ ਆ ਕੇ ਸਜਣਾ ਹੈ ਤਾਂ ਜੋ ਕਿ ਬਾਣੀ ਦਾ ਲਾਹਾ ਪ੍ਰਾਪਤ ਕਰ ਸਕੀਏ। ਗੁਰੂ ਸਾਹਿਬ ਜੀ ਦੇ ਸਨਮੁਖ 5 ਪਿਆਰੇ ਸਹਿਬਾਨ ਸਜ ਬੈਠੇ ਹਨ ਜੀ। ਆਓ ਹੁਣ ਭਾਈ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਇਕਬਾਲ ਸਿੰਘ ਜੀ ਅਰਦਾਸ ਹੁਕਮਨਾਮਾ ਉਪਰੰਤ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਜੀ। ਤੇ ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨਗੇ। ਸੋ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀ ਨੂੰ ਸਪੈਸ਼ਲੀ ਬੇਨਤੀ ਕਰਦੇ ਹਾਂ ਕਿ ਬੜੇ ਹੀ ਪਿਆਰ ਦੇ ਨਾਲ ਨਗਰ ਕੀਰਤਨ ਦੇ ਵਿੱਚ ਆਪ ਜੀ ਨੇ ਚੱਲਣਾ ਹੈ ਤਾਂ ਜੋ ਕਿ ਅਸੀਂ ਇੱਕ ਬਹੁਤ ਵਧੀਆ ਮਾਹੌਲ ਸਰਜ ਸਕੀਏ। ਸੋ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀਓ। ਆਓ ਸਤਿਸੰਗ ਜੀਓ, ਜਕਾਰਿਆਂ ਦੀ ਗੂੰਜ ਅੰਦਰ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਨਗਰ ਕੀਰਤਨ ਦੀ ਆਰੰਭਤਾ ਕਰਨੀ ਹੈ। ਆਨੰਦ ਸਾਹਿਬ ਦੇ ਨਾਲ ਸਤਿਸੰਗ ਜੀਓ 2 ਪੰਕਤੀਆਂ ਪਾਵਨ ਸ਼ਬਦ ਦੀਆਂ ਸਾਰੀ ਸੰਗਤ ਨੇ ਰਲ ਮਿਲ ਕੇ ਉੱਚੀ ਆਵਾਜ਼ ਦੇ ਅੰਦਰ ਸਾਥ ਦੇਣਾ ਹੈ ਜੀ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਵਨ ਬਾਣੀ ਦਾ ਆਹ 2 ਪੰਕਤੀਆਂ ਪੜ੍ਹ ਕੇ ਦੇ ਨਾਲ ਇਸ ਨੂੰ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਜਪੋ ਜੀ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸ਼ਾਹੇ ਸ਼ਹਿਨਸ਼ਾਹ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਰਾਜਨ ਰਾਜ ਪਾਨਨ ਪਾ, ਰਾਜਨ ਰਾਜ ਪਾਨਨ ਪਾ, ਦੇਵਾਨ ਦੇ ਉਪਮਾ ਮਹਾਨ। ਜਪੋ ਜੀ ਦੇਵਾਨ ਦੇ ਉਪਮਾ ਮਹਾਨ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ
ਗੋਬਿੰਦ ਸਿੰਘ ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਆਸਰਾ ਮਨਸੂਰ ਗੁਰ ਗੋਬਿੰਦ ਸਿੰਘ ਤੇਜ ਦੀ ਮਨਸੂਰ ਗੁਰ ਗੋਬਿੰਦ ਸਿੰਘ ਤੇਜ ਦੀ ਮਨਸੂਰ ਗੁਰ ਗੋਬਿੰਦ ਸਿੰਘ ਹੱਕ ਹੱਕ ਅਗਾਹ ਗੁਰ ਗੋਬਿੰਦ ਸਿੰਘ ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ ਸ਼ਾਹੇ ਚਾਹ ਗੁਰ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ ਸ਼ਾਹੇ ਸ਼ਹਿਨ ਗੁਰ ਗੋਬਿੰਦ ਸਿੰਘ ਬੋਲੇ ਸੋਨੇਹਾਲ ਜਪ ਸਤਿ ਸ੍ਰੀ ਅਕਾਲ ਬੋਲੇ ਸੋਨੇਹਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਤੇਰੀ ਮਨ ਬਲੀਆਂ ਵਧਾਈਆਂ ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ ਦੁਤਾ ਗਾਵੋ ਹਰੀ ਕੇਰਾ ਮਨ ਜੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ ਦੂਗ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਨਾਨਕ ਸੁਆਮੀ ਸੋ ਕਿਉ ਮਨੋ ਵਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਕਰਤਾ ਤੇਰੇ ਸਭ ਕੁਛ ਹੈ ਜਿਸ ਤੇ ਦੇ ਸੁਪਾਵੇ ਸਦਾ ਸੁਖਨ ਸਦਾ ਤੇਰੀ ਨਾਮ ਮਨ ਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਸਾਚਾ ਨਾਮ ਮੇਰਾ ਆਧਾਰੋ ਸਤ ਨਾਮ ਆਧਾਰ ਮੇਰਾ ਦਿਨ ਭੁੱਖਾ ਸਭ ਗਵਾਈਆਂ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰ ਬੇਟੋ ਜਿਸ ਦੀਆਂ ਵਡਿਆਈਆਂ ਨਾਨਕ ਸੁਣੋ ਸੰਤੋਸ਼ ਕਰੋ ਪਿਆਰ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਾਜ ਕਲਾ ਕਰਤਾਰੀਆ ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਜਿਨ ਕੋ ਤੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖੋ ਅਤ ਕਰ ਅਨਹਦਵਾ ਆਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਆਇਆ ਤੇਰੇ ਸੰਗ ਸੂਰੇ ਦੁਖ ਰੋਗ ਸੰਤਾਪ ਤੇਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ ਰਹਾ ਮੈਨੂੰ ਅੰਤ ਨਾਨਕ ਗੁਰ ਚਰਨ ਲਾਗੇ ਵਾਜੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਏ ਚੰਗੀਆਂ ਆਈਆਂ ਬੁਰੀਆਂ ਆਈਆਂ ਵਾਜੇ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਤੁਮ ਭੈ ਅਰਦਾਸ ਜੀਓ ਪਿੰਡ ਸਭ ਤੁਮ ਮਾਤ ਪਿਤਾ ਹਮ ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਏ ਨ ਜਾਣੈ ਊਚੇ ਤੇ ਊਚਾ ਭਗਵੰਤ ਸਗਲ ਸਮਗਰੀ ਤੁਮਰੈ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਨਾਨਕ ਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜੁਨ ਹਰਿ ਗੋਬਿੰਦ ਨਉ ਸਿਮਰਉ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ। ਚਰਖੜੀਆਂ ਤੇ ਚੜੇ ਆਰੀਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆਰੇ ਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ਼ ਦਾਨ ਰਹਿਤ ਦਾਨ ਬਵੇਕ ਦਾਨ ਵਿਸਾ ਦਾਨ ਭਰੋਸਾ ਦਾਨ। ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਕਾ ਰਾਖਾ ਆਪ ਵਾਹਿਗੁਰੂ। ਹੈ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਜੀ। ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ। ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨੀ ਮਾਣਿਓ ਕੇ ਮਾਣ ਸਤਿਗੁਰੂ ਨੀ ਤਾਣਿਓ ਕੇ ਤਾਣ ਸਤਿਗੁਰੂ ਜੀਓ। ਕੋਟਾਨ ਕੋਟਾਨ ਕੋਟ ਸ਼ੁਕਰਾਨਾ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਦੇ ਮਹਾਵਾਕਾਂ ਨੂੰ ਮੁੱਖ ਰੱਖਦਿਆਂ ਖਾਲਸਾ ਪੰਥ ਦੇ 325ਵੇਂ ਸਾਜਨਾ ਦਿਵਸ ਨੂੰ ਸਮਰਪਿਤ ਸੰਸਾਰ ਭਰ ਅੰਦਰ ਸੁਖ ਸ਼ਾਂਤੀ ਚੜ੍ਹਦੀ ਕਲਾ ਦੀ ਅਰਜ਼ੋਈ ਕਰਦਿਆਂ ਗੁਰਦੁਆਰਾ ਨਾਰਦਨ ਨਿਵਾਡਾ ਸਿੱਖ ਸੁਸਾਇਟੀ ਰੀਨੋ ਸਮੂਹ ਸਿੱਖ ਸੰਗਤਾਂ ਤੇ ਆਪ ਦੀਆਂ ਮਹਿਰਾਮਤਾਂ ਹੋਈਆਂ। ਉਦਮ ਉਪਰਾਲੇ ਬਖਸ਼ੇ ਪਹਿਲਾ ਮਹਾਨ ਨਗਰ ਕੀਰਤਨ ਸਤਿਗੁਰੂ ਜੀਓ ਆਪ ਜੀ ਕੀ ਅਸੀਸ ਸਦਕਾ ਆਰੰਭ ਹੋਣ ਜਾ ਰਿਹਾ ਹੈ। ਲਗਾਤਾਰ ਲੰਮੇ ਸਮੇਂ ਤੋਂ ਇਲਾਹੀ ਬਾਣੀ ਧੁਰਕੀ ਬਾਣੀ ਦੀਆਂ ਪਰਿਵਾਰਾਂ ਵੱਲੋਂ ਸੇਵਾਵਾਂ ਹੋਈਆਂ। ਗੁਰੂ ਕੀ ਬਾਣੀ ਦੇ ਪ੍ਰਵਾਹ ਚੱਲੇ। ਸੇਵਕ ਪਰਿਵਾਰ ਸਰਦਾਰ ਕੁਲਵੰਤ ਸਿੰਘ ਜੌਲ, ਸਰਦਾਰ ਤਰਸੇਮ ਸਿੰਘ ਸੁੱਜੋ, ਸਰਦਾਰ ਅਰਜਨ ਸਿੰਘ ਖਹਿਰਾ, ਸਰਦਾਰ ਕੁਲਦੀਪ ਸਿੰਘ ਘੁੰਮਣ, ਭੈਣ ਜੀ ਰਾਜਵਿੰਦਰ ਕੌਰ, ਸਰਦਾਰ ਦਲੀਪ ਸਿੰਘ ਭਾਟੀਆ, ਮਾਤਾ ਕੁਲਵੰਤ ਕੌਰ, ਸਰਦਾਰ ਗੁਰਪਾਲ ਸਿੰਘ ਢੇਸੀ, ਸਰਦਾਰ ਹਰਜੀਤ ਸਿੰਘ ਭੁੱਲਰ, ਸਰਦਾਰ ਲਾਭ ਸਿੰਘ ਗਿੱਲ, ਸਰਦਾਰ ਗੁਰਨਾਮ ਸਿੰਘ ਹੀਰਾ,
ਸਰਦਾਰ ਬਿਸ਼ਨ ਸਿੰਘ ਪਰਮਾਰ, ਸਰਦਾਰ ਗੁਰਵਿੰਦਰ ਸਿੰਘ, ਸਰਦਾਰ ਭੁਪਿੰਦਰ ਸਿੰਘ, ਸਰਦਾਰ ਜਸਵਿੰਦਰ ਸਿੰਘ, ਭੈਣ ਜੀ ਸ਼ਿੰਦਰ ਕੌਰ, ਸਮੂਹ ਲੰਗਰਾਂ ਵਾਲੇ ਵੀਰ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਦਲਜਿੰਦਰ ਸਿੰਘ ਪੰਨੂ, ਸਰਦਾਰ ਦਵਿੰਦਰਜੀਤ ਸਿੰਘ ਬੁੱਟਰ, ਸਰਦਾਰ ਮਨਿੰਦਰ ਸਿੰਘ ਢਿੱਲੋਂ, ਸਰਦਾਰ ਸੁਖਦੇਵ ਸਿੰਘ ਗਿੱਲ, ਮਾਤਾ ਸੁਰਿੰਦਰ ਕੌਰ ਬਾਜਵਾ, ਸਰਦਾਰ ਹਰਮੇਲ ਸਿੰਘ, ਸਰਦਾਰ ਸੁਖਵੰਤ ਸਿੰਘ ਸ਼ਾਹੀ, ਮਾਤਾ ਹਰਭਜਨ ਕੌਰ ਮੰਡ, ਸਰਦਾਰ ਕੁਲਵੰਤ ਸਿੰਘ, ਸਰਦਾਰ ਤਰਸੇਮ ਸਿੰਘ ਸੁੱਜੋ, ਸਰਦਾਰ ਸਤਨਾਮ ਸਿੰਘ, ਸਰਦਾਰ ਗੁਰਮੇਲ ਸਿੰਘ, ਸਮੂਹ ਪਰਿਵਾਰ ਤਥਾ ਆਪ ਦੇ ਵਿਸਾਖੀ ਪੁਰਬ ਦੀਆਂ ਸੇਵਾਵਾਂ, ਮਾਤਾ ਕੁਲਦੀਪ ਕੌਰ ਭੋਗਲ, ਤਿਨਾਂ ਦੇ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਸਰਦਾਰ ਭੁਪਿੰਦਰ ਸਿੰਘ, ਸਮੂਹ ਪਰਿਵਾਰ, ਸਰਦਾਰ ਚੰਚਲ ਸਿੰਘ ਕੰਗ, ਮਾਤਾ ਹਰਭਜਨ ਕੌਰ ਕੰਗ, ਸਮੂਹ ਪਰਿਵਾਰ, ਸਰਦਾਰ ਜਰਨੈਲ ਸਿੰਘ ਗੰਡੇ, ਤਿਨਾਂ ਦੇ ਸੁਪੁੱਤਰ ਸੁਖਜਿੰਦਰ ਸਿੰਘ, ਸਮੂਹ ਪਰਿਵਾਰ। ਸਤਿਗੁਰੂ ਆਪ ਜੀ ਨੇ ਇਲਾਹੀ ਬਾਣੀ ਦੀਆਂ ਸੇਵਾਵਾਂ ਲਈਆਂ। ਪਰਿਵਾਰਾਂ ਵੱਲੋਂ ਸਹਿਜ ਪਾਠ ਸਾਹਿਬ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਸੇਵਾਵਾਂ ਕੀਤੀਆਂ। ਕਾਲ ਸੇਵਾਵਾਂ ਥਾਂ ਪਾਉਣੀਆਂ। ਪਰਿਵਾਰਾਂ ਵਿੱਚ ਪਰਸਪਰ ਮਿਲਾਪ, ਪਿਆਰ, ਇਤਫਾਕ, ਸੁਖ ਸ਼ਾਂਤੀ, ਚੜ੍ਹਦੀ ਕਲਾ ਦੇ ਅਰੋਗਤਾ ਬਖਸ਼ਣੀ। ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ। ਬਾਣੀ ਬਾਣੇ ਨਾਲ ਜੋੜ ਜੀਵਨ ਬਸਰ ਕਰਨ ਦੀ ਸੋਝੀ ਪ੍ਰਦਾਨ ਕਰਨੀ ਜੀਓ। ਸਤਿਗੁਰੂ ਲੰਮੇ ਸਮੇਂ ਤੋਂ ਨਗਰ ਕੀਰਤਨ ਦਾ ਉਤਸ਼ਾਹ ਸਿੱਖ ਸੰਗਤਾਂ ਅੰਦਰ ਆਪ ਜੀ ਨੇ ਪ੍ਰਗਟ ਕੀਤਾ ਹੈ। ਮਿਹਰਬਾਨ ਜੀਓ। ਨਗਰ ਕੀਰਤਨ ਦੌਰਾਨ ਲੰਗਰਾਂ ਦੀਆਂ ਸੇਵਾਵਾਂ ਕਰਨ ਵਾਲੇ, ਹੋਰ ਬੇਅੰਤ ਪ੍ਰਕਾਰ ਦੀਆਂ ਸੇਵਾਵਾਂ ਕਰਨ ਵਾਲੇ ਸਮੂਹ ਸੇਵਾਦਾਰਾਂ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇ ਅਰੋਗਤਾ ਬਖਸ਼ਣੀ, ਨਿਸ਼ਕਾਮਤਾ ਨਾਲ ਸੇਵਾਵਾਂ ਕਰਨ ਦੀ ਸੋਝੀ ਪ੍ਰਦਾਨ ਕਰਨੀ। ਪ੍ਰਬੰਧਕਾਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸਤਿਗੁਰੂ ਆਪ ਕਿਰਪਾ ਕਰਕੇ ਨਗਰ ਕੀਰਤਨ ਦੀਆਂ ਸਮੁੱਚੀਆਂ ਸੇਵਾਵਾਂ ਲੈਣੀਆਂ। ਆਪ ਵਿੱਚ ਵਰਤ ਸੋਝੀ ਪ੍ਰਦਾਨ ਕਰ ਕਾਰਜ ਰਾਸ ਕਰਨੇ। ਮਿਹਰਬਾਨ ਜੀਓ। आप जी का पावन मुख वाक इन पांचों में मेरो बासा। पंजां प्यारियां दी अगवाई अंदर नगर कीर्तन आरंभ होण जा रहे हन। आप महरामता वरता ਸਮੁੱਚੇ ਕਾਰਜ ਸੰਪੂਰਨਤਾ ਨਾਲ ਨੇਪਰੇ ਚਾੜਨੇ। ਸਤਿਗੁਰੂ ਜੀ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਹਾਜ਼ਰ ਦਰ ਪ੍ਰਵਾਨ ਹੋਵੇ। ਪਰਵਾਨਿਆਂ ਪ੍ਰਸ਼ਾਦ ਸੰਗਤ ਅੰਦਰ ਵਰਤਾਉਣ ਦੀ ਆਗਿਆ ਬਖਸ਼ਣੀ। ਪੜੀ ਸੁਣੀ ਬਾਣੀ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨੀ। ਹੋਈਆਂ ਬੇਅਦਬੀਆਂ ਬਖਸ਼ਣੀਆਂ ਅੱਗਿਓਂ ਸੁਮਤਿਆ ਬਖਸ਼ਣੀ। ਰਹਿਮ ਕਰੋ ਰੱਬੀ ਫੁਰਮਾਨ ਬਖਸ਼ ਨਿਹਾਲ ਕਰੋ। ਉਪਰੰਤ ਆਪ ਜੀ ਕੇ ਪੰਜਾਂ ਪਿਆਰਿਆਂ ਦੀ ਅਗਵਾਈ ਅੰਦਰ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਨਗਰ ਕੀਰਤਨ ਵਾਲੇ ਫਲੋਟ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ੋ। ਰਸਤੇ ਦੀਆਂ ਸੇਵਾਵਾਂ ਆਪ ਲੈ ਲੈਣੀਆਂ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਬੋ ਚਾਹੈ। ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵੰਦੇ। ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ
ਸਤਿ ਸ੍ਰੀ ਅਕਾਲ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧਰ ਜੀ ਅਰੇ ਇਕ ਟੇਕ ਤੂੰ ਲਾਏ ਬਡਾਨੀ ਆਸ ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧਨਾਸਰੀ ਮਹੱਲਾ ਪੰਜਵਾ ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਏ ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਏ ਜਹ ਜਹ ਪੇਖੋ ਤਹ ਹਜੂਰ ਦੂਰ ਕਤਹੁ ਨਾ ਜਾਏ ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਏ ਏਤ ਉਤ ਨਹੀਂ ਵਿਛੜੈ ਸੋ ਸੰਗੀ ਗਲੀਐ ਬਿਨਸ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨੀਐ ਰਹਾਉ ਪ੍ਰਤਪਾਲੈ ਅਪਿਆਉ ਦੇ ਕਛੂਨ ਨ ਹੋਈ ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਏ ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾਕਾ ਰੂਪ ਜਪ ਜਪ ਕਰਹਿ ਆਨੰਦ ਜਨ ਅਚਰਜ ਆਨੂਪ ਸਾਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਆਰਾਧਾ ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਦਾ ਸਾਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਆਰਾਧਾ ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਦਾ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ। ਪੰਜ ਪਿਆਰੇ ਸਹਿਬਾਨ ਜਿਨ੍ਹਾਂ ਅੰਦਰ ਸਤਿਗੁਰਾਂ ਦਾ ਨਿਵਾਸ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋਂ ਕਰੂੰ ਨਿਵਾਸ, ਖਾਲਸਾ ਪੰਥ ਸੁਭਾਈਮਾਨ ਹੈ। ਉਹਨਾਂ ਦੀ ਅਗਵਾਈ ਅੰਦਰ ਆਪਾਂ ਹੁਣ ਰਵਾਨਾ ਹੋਣਾ ਹੈ। ਜੋ ਕੀਰਤਨ ਵਾਲੀ ਸਟੇਜ ਹੈ ਉੱਥੇ ਫਲਾਵਰ ਪਏ ਨੇ, ਜਿਹੜੇ ਆਪਾਂ ਸਤਿਗੁਰਾਂ ਦੇ ਸਵਰੂਪ ਦੇ ਅੱਗੇ ਜਦੋਂ ਸਤਿਗੁਰਾਂ ਨੇ ਚੱਲਣਾ ਹੈ ਫੁੱਲਾਂ ਦੀ ਵਰਖਾ ਨਾਲ। ਤੇ ਬੇਨਤੀ ਹੈ ਕਿ ਜਿਹੜਿਆਂ ਸਿੰਘਾਂ ਨੇ ਸੇਵਾਵਾਂ ਕਰਨੀਆਂ, ਸਨਮਾਨਯੋਗ ਪੰਜ ਪਿਆਰੇ ਸਹਿਬਾਨ ਤੇ ਉਹਨਾਂ ਦੇ ਨਾਲ ਨਿਸ਼ਾਨਚੀ ਸਿੰਘ, ਜੋ ਸੱਚਖੰਡ ਅਸਥਾਨ ਉੱਪਰ ਬਣਿਆ ਹੋਇਆ ਹੈ, ਆਪ ਜੀ ਉੱਪਰ ਚੱਲੋ। ਤੇ ਬੇਨਤੀ ਜਿਨ੍ਹਾਂ ਨੇ ਸਤਿਗੁਰਾਂ ਦੇ ਸਵਰੂਪ ਲੈਣੇ ਨੇ, ਵੀਰ ਕੁਲਦੀਪ ਸਿੰਘ ਹੁਣੀ, ਉਹ ਵੀ ਉੱਪਰ ਪਹੁੰਚ ਜਾਣ ਤਾਂ ਕਿ ਆਪਾਂ ਬੜੇ ਸਨਮਾਨ ਦੇ ਨਾਲ ਸਤਿਗੁਰਾਂ ਦੇ ਪਾਵਨ ਸਵਰੂਪ ਫਲੋਟ ਤੱਕਰ ਪਾਲਕੀ ਸਹਿਬਾਨ ਤੱਕ ਲੈ ਕੇ ਜਾਈਏ। ਸਾਰੀਆਂ ਸੰਗਤਾਂ ਨੇ ਫੁੱਲਾਂ ਦੀ ਵਰਖਾ ਵਿੱਚ ਸਤਿਗੁਰੂ ਜੀ ਦੀਆਂ ਮਹਿਰਾਮਤਾਂ ਦੇ ਪਾਤਰ ਬਣਨਾ। ਇਸੇ ਤਰ੍ਹਾਂ ਤੇ ਜਦੋਂ ਆਪਾਂ ਨਗਰ ਕੀਰਤਨ ਦੌਰਾਨ ਜਾ ਰਹੇ ਹਾਂ ਉਦੋਂ ਵੀ ਇਲਾਹੀ ਬਾਣੀ, ਰੱਬੀ ਬਾਣੀ ਦੇ ਕੀਰਤਨ ਤੇ ਜਾਂ ਫਿਰ ਵਾਹਿਗੁਰੂ ਗੁਰਮੰਤਰ ਦੇ ਸਿਮਰਨ ਨਾਲ ਆਪਾਂ ਜੁੜ ਕੇ ਸਾਰੀਆਂ ਸੇਵਾਵਾਂ ਕਮਾਉਣੀਆਂ ਹਨ ਜੀ। ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੁੱਲ ਇੱਥੇ ਪਏ ਨੇ ਭਾਈ, ਜਿਨ੍ਹਾਂ ਨੇ ਲੈਣੇ ਹੋਣ ਇਸ ਸਾਈਡ ਤੋਂ ਫਲਾਵਰ ਲੈ ਸਕਦੇ ਹੋ। ਇੱਕ ਗੱਡੀ ਹੈ ਜੀ PB37, ਉਹਦਾ ਲਾਇਸੈਂਸ ਪਲੇਟ ਨੰਬਰ ਹੈ, ਉਹਨੇ ਰਸਤਾ ਬਲੌਕ ਕਰ ਦਿੱਤਾ ਹੈ। ਜੋ ਵੀ ਵੀਰ ਭੈਣ ਭਰਾ ਬਾਹਰ ਜਾਂ ਅੰਦਰ ਸਰਵਣ ਕਰ ਰਹੇ ਹੋ, PB37 ਕਿਰਪਾ ਕਰਕੇ ਉਹ ਗੱਡੀ ਨੂੰ ਹਟਾ ਦਿੱਤਾ ਜਾਏ, ਸਾਈਡ ਕਰ ਦਿੱਤਾ ਜਾਏ ਤਾਂ ਕਿ ਆਪਣਾ ਰਸਤਾ ਜਿਹੜਾ ਹੈ ਉਹ ਬਲੌਕ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ, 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 ਗੁਰੂ ਸਤਨਾਮ ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ। ਹਾਂਜੀ, ਆਪ ਜੀ ਅੱਗੇ ਆ ਜਾਓ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਕਰੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਜੀ, ਸਤਨਾਮ
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਜੀ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸੋਭਦੇ ਹਨ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਥੋੜਾ ਦੱਸੋ ਅੱਜ ਦੇ ਦਿਨ ਦੇ ਜਿਹੜੇ ਉਹ ਵੇਰਵੇ ਆ, ਕਿੱਦਾਂ ਜਿਹੜਾ ਰਹੂਗਾ। ਬੱਸ ਤਿਆਰ ਹੈ ਜਿਸ ਦੇ ਵਿੱਚ ਗੁਰੂ ਸਾਹਿਬ ਦੀ ਜਿਹੜੀ ਪਾਲਕੀ ਆ ਉਹ ਸਜਾਈ ਜਾਣੀ ਆ, ਉਹ ਸਾਰਾ ਕੁਛ ਆ। ਸੋ ਦੱਸੋ ਵੀਰ ਜੀ, ਪਹਿਲਾਂ ਨਾਮ ਦੱਸਿਓ ਆਪਣਾ। ਹਾਂਜੀ, ਮੇਰਾ ਨਾਮ ਜੀ ਜਸਵਿੰਦਰ ਸਿੰਘ ਹੈ ਜੀ। ਮੈਂ ਵਾਈਸ ਪ੍ਰੈਜ਼ੀਡੈਂਟ ਇੱਥੇ ਰੀਨੋ ਗੁਰੂ ਘਰ ਦਾ ਜੀ। ਤੇ ਸਭ ਤੋਂ ਪਹਿਲਾਂ ਤੇ ਮੈਂ ਰੀਨੋ ਦੀ ਪੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ ਜੀ। ਸਾਨੂੰ ਬਾਹਰ ਦੇ ਜਿਹੜੇ ਵੀਰ ਆਏ ਨੇ ਕੈਲੀਫੋਰਨੀਆ ਤੋਂ ਜੋੜਾ ਕਰਦੇ, ਉਹਨਾਂ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜਿਹੜਾ ਵੇਰਵਾ ਬੱਸ ਦਾ ਜੀ, ਹੁਣ ਅਸੀਂ 10 ਵਜੇ ਨਾਲ ਮਹਾਰਾਜ ਦੀ ਸਵਾਰੀ ਅੰਦਰੋਂ ਆਏਗੀ। ਠੀਕ ਹੈ। ਤੇ ਅਸੀਂ ਇਹ ਬੱਸ ਦਾ ਫਲੋਟ ਅੱਗੇ ਚੱਲੇਗਾ। ਪਹਿਲੇ ਰੀਨੋ ਪੀਡੀ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਉਹ ਅੱਗੇ ਚੱਲਣਗੀਆਂ ਇਹਨਾਂ ਦੀ ਗੱਡੀਆਂ। ਪਿੱਛੇ ਸਾਡੇ ਮੋਟਰਸਾਈਕਲਾਂ ਦੇ ਵੀਰ, ਉਹਨਾਂ ਦਾ ਵੀ ਧੰਨਵਾਦ ਜਿਹੜੇ ਕੈਲੀਫੋਰਨੀਆ ਤੋਂ ਆਏ ਆ। ਤੇ ਉਸ ਤੋਂ ਬਾਅਦ ਸਾਡੇ ਲੋਕਲ ਜਿਹੜੇ ਸੰਗਤ ਆ, ਉਹਨਾਂ ਦੇ ਫਲੋਟ ਪਿੱਛੇ ਚੱਲਣਗੇ ਜੀ ਪਿੱਕਿਆਂ ਦੇ ਨਾਲ, ਵਿਦ ਅਮਰੀਕਨ ਫਲੈਗਸ, ਨਵਾਡਾ ਫਲੈਗਸ ਤੇ ਸਾਡੇ ਗੁਰੂ ਨਿਸ਼ਾਨ ਸਾਹਿਬ। ਤੇ ਮੈਂ ਬਹੁਤ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਰੇ ਹੁਮ ਹੁਮਾ ਕੇ ਪਹੁੰਚੋ ਤੇ ਸੇਫਟੀ ਦਾ ਤੇ ਡਿਸਪਲਿਨ ਦਾ ਤੇ ਸਫਾਈ ਦਾ ਧਿਆਨ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਜੀ? ਤਰਸੇਮ ਸਿੰਘ ਜੀ। ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਦੇ ਉੱਤੇ? ਬੜੇ ਚਿਰ ਤੋਂ ਉਡੀਕ ਸੀਗੀ ਅੱਜ ਦੇ। ਹਾਂਜੀ ਹਾਂਜੀ, ਬਹੁਤ ਉਡੀਕ ਕਰਦੇ ਸੀਗੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਜੀ ਸਾਰਾ ਕੁਝ ਵਧੀਆ ਹੋ ਗਿਆ ਤੇ ਬਸ ਤਿਆਰੀ ਹੋ ਰਹੀ ਹੈ ਜੀ। ਪੂਰੀ ਤਿਆਰੀ ਹੈ? ਪੂਰੀ ਤਿਆਰੀ ਹੈ। ਕਿੰਨੇ ਮਹੀਨੇ ਹੋ ਗਏ ਹੁਣ ਕੰਮਕਾਜ ਦੇ ਵਿੱਚ ਇਦਾਂ ਲੱਗੇ ਸੀ? 5-6 ਮਹੀਨੇ ਹੋ ਗਏ ਜੀ ਲੱਗੇ ਨੂੰ। ਚੱਲੀ ਜਾਂਦਾ ਸੀ ਥੋੜਾ ਗੰਜੀ। ਭਾਈ ਸਾਹਿਬ ਜੀ, ਕੀ ਨਾਮ? ਵਾਹਿ ਖਾਲਸਾ ਵਾਹਿ ਫਤਿਹ। ਮੇਰਾ ਨਾਮ ਕੁਲਵੰਤ ਸਿੰਘ ਹੈ ਜੀ। ਅਸੀਂ 5-6 ਮਹੀਨੇ ਤੋਂ ਤਿਆਰੀ ਕਰਨ ਲੱਗੇ ਹੋਏ ਆ ਗੁਰੂ ਨਗਰ ਕੀਰਤਨ ਦੀ। ਤੇ ਸੰਗਤਾਂ ਨੂੰ ਬੇਨਤੀ ਆ ਹੁਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਜ਼ੁਰਗੋ, ਕੀ ਨਾਮ ਹੈ ਤੁਹਾਡਾ? ਕੁਲਵੰਤ ਸਿੰਘ ਪੰਡ ਸਿੰਘ। ਕੀ ਕਹਿਣਾ ਚਾਹੁੰਦੇ ਆ ਜੀ? ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਹੈ ਮਹਾਰਾਜ ਕਿ ਪਹਿਲਾ ਇਹ ਨਗਰ ਕੀਰਤਨ ਇਸੇ ਗੁਰੂ ਘਰ 'ਚ ਕੱਢਦੇ ਆ। ਤੇ ਅਸੀਂ ਵੈਸੇ ਹਮੇਸ਼ਾ ਹੀ ਜਿੱਦਾਂ ਸਟਾਕਟਨ ਜਾਂ ਸੈਕਰਾਮੈਂਟੋ ਜਾਂ ਜੂਬਾ ਸਿਟੀ ਹਮੇਸ਼ਾ ਜਾਂਦੇ ਰਹਿੰਦੇ ਆ। ਤੇ ਸਾਡਾ ਪਹਿਲਾ ਨਗਰ ਕੀਰਤਨ ਹੈ ਤੇ ਮਹਾਰਾਜ ਅੱਗੇ ਖੁਸ਼ੀਆਂ ਲੈਣ ਲੱਗੇ ਆ। ਤੇ ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਦਿਲਬਾਗ ਸਿੰਘ ਬਾਜਵਾ। ਮੈਂ ਪੰਜਾਬੀ ਰੇਡੀਓ USA ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਹਰ ਨਗਰ ਕੀਰਤਨ ਅਮਰੀਕਾ ਦੇ ਵਿੱਚ, ਖਾਸ ਕਰਕੇ ਕੈਲੀਫੋਰਨੀਆ ਔਰ ਹੋਰ ਜਿਹੜੇ ਗੁਰੂ ਘਰ ਆ ਉੱਥੇ ਕਵਰੇਜ ਕਰਨ ਵਾਸਤੇ ਜਾਂਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਪਹਿਲੀ ਵਾਰ ਪ੍ਰੋਗਰਾਮ ਹੋ ਜਾ ਰਿਹਾ ਔਰ ਤੁਸੀਂ ਸ਼ਿਰਕਤ ਕੀਤੀ, ਔਰ ਆਉਣ ਵਾਲੀਆਂ ਸੰਗਤਾਂ ਦਾ ਔਰ ਤੁਹਾਡਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਨਾਮ ਹੈ ਜੀ? ਦਵਿੰਦਰ ਚਾਵਲਾ ਜੀ। ਤੇ ਸਭ ਤੋਂ ਪਹਿਲਾਂ ਅਸੀਂ ਇਹ ਕਹਾਂਗੇ ਥੈਂਕ ਯੂ ਫॉर ਸਾਰਿਆਂ ਨੂੰ ਇੱਥੇ ਸਾਡੇ ਰੀਨੋ ਦੇ ਪਹਿਲੇ ਨਗਰ ਕੀਰਤਨ ਦੇ ਆਉਣ ਦਾ। ਮੈਂ ਇੱਥੇ 1982 ਦਾ ਰੀਨੋ ਵਿੱਚ ਹਾਂ ਰਹਿੰਦਾ ਤੇ ਕਦੇ ਸੋਚਿਆ ਨਹੀਂ ਸੀ ਵੀ ਸਾਡੇ ਛੋਟੇ ਜਿਹੇ ਸ਼ਹਿਰ 'ਚ ਇਦਾਂ ਹੋਊਗਾ। ਤੇ ਅੱਜ ਬਾਬਾ ਜੀ ਨੇ ਪੂਰੀ ਕਿਰਪਾ ਕੀਤੀ ਹੈ ਜੋ ਸਾਨੂੰ ਐਡਾ ਵੱਡਾ ਚਾਂਸ ਦਿੱਤਾ, ਸਾਨੂੰ ਮੌਕਾ ਮਿਲਿਆ। ਇਹ ਸਾਡੇ ਲਈ ਤਾਂ ਬਹੁਤ ਖੁਸ਼ੀ ਹੈਗੀ ਕਿਉਂਕਿ ਅਸੀਂ ਜਦੋਂ ਆਏ ਸੀ ਸਿਰਫ 2 ਜਾਂ 3 ਫੈਮਲੀਆਂ ਸੀ, ਸਾਰੇ ਪੰਜਾਬੀ। ਤੇ ਹੁਣ ਬਾਬਾ ਜੀ ਦੀ ਕਿਰਪਾ ਨਾਲ ਪੂਰੇ ਮੇਲੇ ਲੱਗੇ ਹੋਏ ਨੇ ਤੇ ਬਹੁਤ ਸੋਹਣਾ ਹੋ ਰਿਹਾ ਹੈਗਾ। ਸੋ ਇਸ ਦੀ ਬਹੁਤ ਬਹੁਤ ਖੁਸ਼ੀ ਹੈ ਤੇ ਸਾਰੇ ਆਓ ਇੰਜੋਏ ਕਰੋ ਅੱਜ ਸਾਰਾ ਦਿਨ। ਬਿਲਕੁਲ। ਸੋ ਦੱਸਦੇ ਜਾਈਏ ਵੀ ਰੀਨੋ ਦੀ ਸੰਗਤ ਦੇ ਵਿੱਚ ਜਿੱਦਾਂ ਆਪਾਂ ਹੁਣ ਕੈਲੀਫੋਰਨੀਆ 'ਚ ਦੇਖਦੇ ਹਾਂ, ਉੱਥੇ ਸੰਗਤ ਬਹੁਤ ਆ, ਬਹੁਤ ਗੁਰੂ ਘਰ ਆ। ਇੱਥੇ ਛੋਟੀ ਸੰਗਤ ਆ, ਥੋੜੀ ਸੰਗਤ ਆ, ਪਰ ਮਿਲ ਕੇ ਚੱਲ ਰਹੇ ਆ, ਬੜੇ ਏਕੇ ਦੇ ਨਾਲ, ਜਿਹੜੀ ਏਕਤਾ ਦੇ ਨਾਲ ਚੱਲ ਰਹੇ ਆ। ਤੇ ਸਤਨਾਮ ਸਿੰਘ ਜੀ ਦੇ ਨਾਲ ਆਪਾਂ ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦੂਰ ਦਰੇਡੇ ਦੁਨੀਆ ਭਰ ਵਿੱਚ ਵਸਦੇ ਸਮੂਹ ਸਿੱਖ ਜਗਤ ਨੂੰ ਖਾਲਸੇ ਜਨਮ ਦਿਨ ਦੀਆਂ ਬਹੁਤ ਵਧਾਈਆਂ ਜੀ। ਤੇ ਛੋਟਾ ਜਿਹਾ ਉਪਰਾਲਾ ਅਸੀਂ ਪਹਿਲੀ ਵਾਰ ਇੱਥੇ ਕਰਨ ਲੱਗੇ ਆ ਤੇ ਬਹੁਤ ਸਾਰਾ ਉਤਸ਼ਾਹ ਹੈ ਜੀ ਸੰਗਤ ਦਾ, ਖਾਸ ਕਰਕੇ ਰੀਨੋ ਦਾ। ਤੇ ਇਹ ਬਹੁਤ ਬੜੀ ਮੁਸ਼ਕਲ ਨਾਲ ਇਹ ਸੁਭਾਗਾ ਦਿਨ ਆਇਆ ਜੀ। ਤੇ ਬਹੁਤ ਸਾਰੇ ਇੱਕ ਰਲ ਮਿਲ ਕੇ ਸਾਰੀ ਸੰਗਤ ਇੱਕ ਦੂਜੇ ਨੂੰ ਮੋਢੇ ਨਾਲ ਮੋਢਾ ਲਾ ਕੇ ਤੇ ਕਾਰਜ ਕਰ ਰਹੇ ਆ ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇਗਾ। ਤੇ
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ। ਜੀ ਪ੍ਰਧਾਨ ਸਾਹਿਬ ਜੀ ਵਾਹਿਗੁਰੂ ਖਾਲਸਾ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਫਤਿਹ। ਪ੍ਰੋਗਰਾਮਾਂ ਦਾ ਵੀ ਥੋੜਾ ਵੇਰਵਾ ਵੀ ਦੱਸ ਦਿਓ, ਕਿੱਦਾਂ ਹੋਣਾ, ਕੀ ਤਰਤੀਬ ਹੈ? ਹਾਂਜੀ, ਸਭ ਤੋਂ ਪਹਿਲਾਂ ਤੇ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਵੱਸ ਰਹੀਆਂ ਨੇ ਦੁਨੀਆ ਭਰ ਦੇ ਵਿੱਚ, ਸਭ ਨੂੰ ਖਾਲਸਾ ਪੰਥ 325ਵੇਂ ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਸੱਚੇ ਪਾਤਸ਼ਾਹ ਸਭ ਦੀਆਂ ਚੜ੍ਹਦੀਆਂ ਕਲਾ ਰੱਖੇ ਔਰ ਇਸੇ ਤਰ੍ਹਾਂ ਵੱਧ ਚੜ੍ਹ ਕੇ ਪੰਥ ਦੀ ਸੇਵਾ ਹੁੰਦੀ ਰਹੇ। ਔਰ ਜੋ ਸਾਡੇ ਰੀਨੋ ਵਿਖੇ ਜੋ ਇਹ ਫਸਟ ਉਪਰਾਲਾ ਕੀਤਾ ਗਿਆ ਹੈ, ਜੋ ਸਾਡੀ ਟੀਮ ਹੈ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਉਹਦਾ ਵੀ ਸਹਿਯੋਗ ਬਹੁਤ ਤਗੜਾ ਸਹਿਯੋਗ ਹੈ। ਉਸ ਦੇ ਨਾਲ ਨਾਲ ਜੋ ਸਾਡੇ ਰੀਨੋ ਵਾਸੀ ਹਨ ਉਹਨਾਂ ਦਾ ਵੀ ਸਹਿਯੋਗ ਬਹੁਤ ਹੈ। ਔਰ ਜਿੰਨੀਆਂ ਵੀ ਸੰਗਤਾਂ ਕੈਲੀਫੋਰਨੀਆ ਤੋਂ ਦੂਰੋਂ ਨੇੜੋਂ ਚੱਲ ਕੇ ਅੱਜ ਵੀ ਆ ਰਹੀਆਂ, 3 ਦਿਨ ਤੋਂ ਦੀਵਾਨ ਸਜੇ ਸਨ, ਉਹਨਾਂ ਦੇ ਵਿੱਚ ਬਹੁਤ ਸਹਿਯੋਗ ਹੈ। ਇਸ ਕਰਕੇ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਹੁਣ ਅਸੀਂ ਤਕਰੀਬਨ 9:30 ਵਜੇ ਜੋ ਮਹਾਰਾਜ ਦੇ ਸਰੂਪ ਹਨ ਉਹ ਗੱਡੀ ਵਿੱਚ ਆ ਕੇ ਸਾਜਣਗੇ, ਜੋ ਆਪ ਗੱਡੀ ਇੱਧਰ ਖੜੀ ਹੈ ਜੀ। ਉਸ ਤੋਂ ਉਪਰੰਤ ਅੱਧਾ ਘੰਟਾ ਇੱਥੇ ਗੱਤਕੇ ਦੇ ਟੀਮ ਨੇ ਆਪਣੇ ਜੋਹਰ ਦਿਖਾਣੇ ਹਨ। ਠੀਕ ਹੈ ਜੀ। ਉਸ ਤੋਂ ਉਪਰੰਤ ਅਸੀਂ ਇੱਥੋਂ ਠੀਕ 10 ਵਜੇ ਚਾਲੇ ਪਾਵਾਂਗੇ। ਔਰ ਜੋ ਸਾਡਾ ਇਹ ਸੈਲਮੀ ਡਰਾਈਵ ਤੋਂ ਅਸੀਂ ਜਾ ਕੇ ਲੈਫਟ ਤੇ ਅੱਗੇ ਸੂਟਰੋ ਥੱਲੇ ਜਾ ਕੇ ਸੈਲਵੇਸ਼ਨ ਆਰਮੀ ਹੈ, 0.08 ਮਾਈਲ ਹੈ, ਜ਼ਿਆਦਾ ਲੰਮਾ ਸਫ਼ਰ ਨਹੀਂ ਹੈ। ਠੀਕ ਹੈ। ਤੇ ਉਸ ਤੋਂ ਉਪਰੰਤ ਅਸੀਂ ਉੱਥੋਂ ਫਿਰ ਥੋੜੀ ਦੇਰ ਉੱਥੇ ਰੋਕੇ ਤੇ ਉੱਥੇ ਵਿਸ਼ਰਾਮ ਕਰਕੇ ਉਦੋਂ ਉੱਥੇ ਵੀ ਗੱਤਕੇ ਦੀ ਜਿਹੜੀ ਟੀਮ ਹੈ ਉਹ ਆਪਣਾ ਜੋਹਰ ਦਿਖਾਏਗੀ। ਠੀਕ ਹੈ ਜੀ। ਉਸ ਤੋਂ ਉਪਰੰਤ ਅਸੀਂ ਉੱਥੋਂ ਵਾਪਸੀ ਚਾਲੇ ਪਾਵਾਂਗੇ। ਜ਼ਿਆਦਾ ਸਫ਼ਰ ਨਹੀਂ ਹੈ, ਇਸ ਕਰਕੇ ਸਾਡੇ ਕੋਲ 10 ਫਲੋਟ ਹਨ, 12 ਫਲੋਟ ਹਨ। ਪਰ ਸੰਗਤਾਂ ਨੂੰ ਬੇਨਤੀ ਹੈ ਕਿ ਜਿੰਨਾ ਪੈਦਲ ਚੱਲ ਕੇ ਗੁਰੂ ਮਹਾਰਾਜ ਦੀ ਸਵਾਰੀ ਦੇ ਪਿੱਛੇ ਆਪਾਂ ਚੱਲੀਏ, ਓਨਾ ਹੀ ਲਾਹਾ ਆਪਾਂ ਪ੍ਰਾਪਤ ਕਰ ਸਕਦੇ ਹਾਂ। ਡਿਸਪਲਿਨ 'ਚ ਰਹਿਣਾ ਹੈ। ਦੂਸਰੀ ਗੱਲ ਇਹ ਹੈ ਕਿ ਜੋ ਇੱਕ ਲਾਈਨ ਸਾਨੂੰ ਮਿਲੀ ਹੋਈ ਹੈ PD ਵੱਲੋਂ, ਔਰ ਇੱਕ ਲਾਈਨ ਦੇ ਵਿੱਚ ਆਪਾਂ ਰਹਿਣਾ ਹੈ। ਰਾਈਟ ਲਾਈਨ 'ਚ ਉਧਰੋਂ ਆਉਂਦਿਆਂ ਵੀ ਰਾਈਟ ਲਾਈਨ 'ਚ ਰਹਿਣਾ ਹੈ। ਤੇ ਇਹ ਬੇਨਤੀਆਂ ਜ਼ਰੂਰ ਕਬੂਲ ਕਰਨੀਆਂ। ਦੇਖੋ ਜੀ, ਜਿੱਥੇ ਸਾਰੀ ਸੰਗਤ ਦਾ ਵਾਸਾ ਹੋ ਜਾਏ ਔਰ ਸਾਰੀ ਸੰਗਤ ਇੱਥੇ ਆਏਗੀ, ਉਹਨਾਂ ਨੂੰ ਇਹ ਬੇਨਤੀ ਹੈ ਕਿ ਅੱਗੋਂ ਵੀ ਆਪਾਂ ਇਸ ਨੂੰ ਵੱਧ ਚੜ੍ਹ ਕੇ ਮਨਾਉਣਾ ਹੈ। ਇਸ ਕਰਕੇ ਸ਼ਾਂਤੀ ਦੇ ਨਾਲ ਔਰ ਬੜੇ ਹੀ ਸਲੀਕੇ ਦੇ ਨਾਲ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜੋ ਹੈ ਉਹ ਕਦੇ ਕੋਈ ਪਰਮਿਸ਼ਨ ਲੈਣ ਵਾਸਤੇ ਪ੍ਰੋਬਲਮ ਨਾ ਪਏ। ਔਰ ਰੇਡੀਓ USA ਦਾ ਭਾਈ ਸਾਹਿਬ ਉਹਨਾਂ ਦਾ, ਤੁਹਾਡਾ ਸਾਰੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆ ਕੇ ਕਵਰੇਜ ਕੀਤੀ ਹੈ, ਕੱਲ੍ਹ ਤੋਂ ਕਰ ਰਹੇ ਹੋ, ਹੁਣ ਵੀ ਲਾਈਵ ਕਰਨੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੱਸਦੇ ਜਾਈਏ ਵੀ ਅੰਦਰੋਂ ਦੀਵਾਨਾਂ ਦੀ ਜਿਹੜੀ ਲਾਈਵ ਕਵਰੇਜ ਆ ਲਗਾਤਾਰ ਪੰਜਾਬੀ ਰੇਡੀਓ USA ਦੇ YouTube ਚੈਨਲ ਦੇ ਉੱਤੇ ਜਿਹੜੀ ਉਹ ਚੱਲ ਰਹੀ ਆ। ਸੋ ਭਾਈ ਸਾਹਿਬ ਥੋੜਾ ਜਿਹਾ ਦੱਸੋ ਵੀ ਜਿੱਦਾਂ ਹੁਣ ਕਈ ਮਹੀਨਿਆਂ ਦੀ ਮੁਸ਼ੱਕਤ ਸੀਗੀ, ਉਹ ਕੰਸਟਰਕਸ਼ਨ ਦੇ ਕਰਕੇ ਡੇਟ ਵੀ ਥੋੜੀ ਜਿਹੀ ਚੇਂਜ ਜਿਹੜੀ ਉਹ ਕਰਨੀ ਪੈ ਗਈ। ਸੰਗਤ ਦੇ ਵਿੱਚ ਉਤਸ਼ਾਹ ਕਿੱਦਾਂ ਲੱਗ ਰਿਹਾ ਆ? ਸੰਗਤ ਦਾ ਬਹੁਤ ਉਤਸ਼ਾਹ ਹੈ ਜੀ। ਉਹ ਥੋੜਾ ਜਿਹਾ ਜਿਵੇਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਿਹੜੀ ਗੱਲ ਹੋਈ, ਮੈਂ ਤੇ ਬਿਸ਼ਨ ਪਰਮਾਰ ਭਾਜੀ ਅਸੀਂ ਬੈਠੇ ਸੀ ਤੇ ਉਹ ਕਹਿੰਦੇ ਵੀ ਆਪਣੇ ਇੱਥੇ ਨਗਰ ਕੀਰਤਨ ਕਦੇ ਨਹੀਂ ਨਿਕਲਿਆ। ਤੇ ਅਸੀਂ ਕਿਹਾ ਚਲੋ ਦੇਖਦੇ ਹਾਂ, ਆਪਾਂ ਉਪਰਾਲਾ ਕਰਦੇ ਹਾਂ। ਫਿਰ ਇੱਥੇ ਆ ਕੇ ਗੁਰੂ ਘਰ ਟੀਮ ਆਪਣੀ ਦੇ ਨਾਲ ਗੱਲਬਾਤ ਕੀਤੀ। ਟੀਮ ਦਾ ਬਹੁਤ ਸਹਿਯੋਗ ਹੈ ਜੀ। ਮੈਂ ਵੇਖਿਆ ਟੀਮ ਵਾਲਿਆਂ ਨੇ ਡਰੈਸ ਕੋਡ ਵੀ ਪੂਰਾ ਸੇਮ ਹੀ ਪਾਇਆ। ਹਾਂਜੀ। ਇਹ ਟੀਮ ਜਿਹੜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੈ, ਸਾਡੇ 10 ਦੇ 10 ਬੰਦੇ ਅਸੀਂ ਇੱਕ ਪੇਜ ਤੇ, ਕਦੇ ਕੋਈ ਇਦਾਂ ਦੀ ਗੱਲ ਨਹੀਂ ਹੋਈ, ਕੋਈ ਵੀ ਕੋਈ ਗੱਲ ਕਰਨੀ, ਹਾਂਜੀ ਕੋਈ ਗੱਲ ਨਹੀਂ ਜੀ ਕਰ ਦਿਓ। ਤੇ ਟੀਮ ਨੇ ਬਹੁਤ ਵਧੀਆ ਸਹਿਯੋਗ ਕਰਕੇ ਕਹਿੰਦੇ ਜੀ ਵੱਧ ਤੋਂ ਵੱਧ ਆਪਾਂ ਇਸ ਪ੍ਰੋਗਰਾਮ ਨੂੰ ਆਪਾਂ ਸਿਰੇ ਚਾੜੀਏ। ਉਸ ਤੋਂ ਉਪਰੰਤ ਫਿਰ ਸਿਟੀ ਜਿਹੜੀ ਚੀਫ ਆ ਉਹਦੇ ਨਾਲ ਗੱਲ ਕੀਤੀ ਗਈ। ਉਹ ਸਟਾਕਟਨ ਪਹਿਲਾਂ ਉੱਥੇ ਰਹਿ ਕੇ ਆਏ ਨੇ। ਠੀਕ ਹੈ। ਉਹਨਾਂ ਨੇ ਜਦੋਂ ਦੇਖਿਆ ਕਿ ਅਸੀਂ ਇਹ ਕਰਨਾ ਚਾਹੁੰਦੇ, ਉਹ ਕਹਿੰਦੇ ਜੀ ਠੀਕ ਹੈ, ਬਹੁਤ ਵਧੀਆ ਗੱਲ ਹੈ, ਤੇ ਤੁਸੀਂ ਸਿਟੀ 'ਚ ਐਪਲੀਕੇਸ਼ਨ ਭਰੋ। ਫਿਰ ਸਿਟੀ 'ਚ ਐਪਲੀਕੇਸ਼ਨ ਫਿਰ ਬੈਕ ਐਂਡ ਫੋਰਥ ਚੱਲਦਾ ਰਿਹਾ। ਥੋੜੇ ਚਿਰ ਬਾਅਦ ਜਿਵੇਂ ਕਿ ਇਹ ਕੰਸਟਰਕਸ਼ਨ ਸੀ ਸੈਲਮੀ ਡਰਾਈਵ ਤੇ, ਠੀਕ ਹੈ, ਤੇ ਜੋ ਕਿ 19 ਮਈ ਦਾ ਪਹਿਲਾਂ ਪ੍ਰੋਗਰਾਮ ਉਲੀਕਿਆ ਗਿਆ ਸੀ, ਮਗਰ ਉਹ ਫਿਰ ਕੰਸਟਰਕਸ਼ਨ ਕਰਕੇ ਸਾਨੂੰ ਜਿਹੜਾ ਡਿਲੇ ਕਰਨਾ ਪਿਆ। ਹੁਣ ਉਹ ਜੂਨ ਦੇ ਵਿੱਚ ਸਾਨੂੰ ਆ ਕੇ ਮਿਲਿਆ। ਪਰ ਜਦੋਂ ਪਰਮਾਤਮਾ ਜੋ ਕਰਦਾ ਹੈ ਵਧੀਆ ਕਰਦਾ ਹੈ, ਕਿਉਂਕਿ ਹੁਣ ਸਾਨੂੰ ਇਹ ਚੀਜ਼ ਹੈ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਛੁੱਟੀਆਂ ਹੋ ਗਈਆਂ ਔਰ ਸਾਰੀਆਂ ਬੀਬੀਆਂ ਭੈਣਾਂ ਮਾਤਾਵਾਂ ਸਾਰੇ ਇੱਥੇ ਘੁੰਮਣ ਫਿਰਨ ਆ ਸਕਦੇ ਹਨ, ਕਿਉਂਕਿ ਸੇਵਾ ਕਰ ਸਕਦੇ ਹਨ। ਉਹਦੇ ਬਹਾਨੇ ਬੱਚੇ ਵੀ ਰੀਨੋ ਦੇਖ ਸਕਦੇ ਹਨ। ਤੇ ਇਸ ਕਰਕੇ ਜੋ ਪ੍ਰਮਾਤਮਾ ਕਰਦਾ ਹੈ ਬਹੁਤ ਵਧੀਆ ਕਰਦਾ ਹੈ, ਉਹਦਾ ਧੰਨਵਾਦ ਹੀ ਕਰਨਾ ਚਾਹੀਦਾ ਹੈ ਜੀ। ਥੈਂਕ ਯੂ ਵੈਰੀ ਮਚ ਜੀ। ਜੀ ਬਿਲਕੁਲ। ਸੋ ਦੱਸਦੇ ਜਾਈਏ ਵੀ ਰੀਨੋ ਨਵਾਡਾ ਦੇ ਵਿੱਚ ਆ, ਕੈਲੀਫੋਰਨੀਆ ਤੋਂ ਜਦੋਂ 80 ਲੈ ਕੇ ਤੁਸੀਂ ਆਉਂਦੇ ਆ, ਸੈਕਰਾਮੈਂਟੋ ਤੋਂ ਪਹਾੜੀ ਵੱਲ ਨੂੰ ਚੜ੍ਹਨਾ ਸ਼ੁਰੂ ਕਰਦੇ ਆ, ਤੇ ਫਿਰ ਰੀਨੋ ਕਹਿ ਸਕਦੇ ਆ ਵੀ ਇੱਥੇ ਨਵਾਡਾ ਦਾ ਸਭ ਤੋਂ ਵੱਡਾ ਜਿਹੜਾ ਸ਼ਹਿਰ ਉਸ ਪਾਸਿਓਂ ਜਿਹੜਾ ਆਉਂਦਾ ਆ।
ਇਹਦੇ ਲਾਗੇ ਹੀ ਜਿਹੜੀ ਇੱਥੇ ਦੀ ਰਾਜਧਾਨੀ ਆ ਕਾਰਸਨ ਸਿਟੀ ਆ, ਆਲੇ ਦੁਆਲੇ ਬਹੁਤ ਸਾਰੇ ਥਾਵਾਂ ਤੋਂ ਲੋਕ ਆਏ ਆ। ਮੈਨੂੰ ਕੱਲ ਵੀ ਜਿਹੜੇ ਲੋਕ ਮਿਲੇ ਆਈਡਾਹੋ ਤੋਂ ਆਏ ਆ, ਯੂਟਾ ਤੋਂ ਬੱਸ ਕਹਿੰਦੇ ਆ ਵੀ ਉਹ ਆ ਰਹੀ ਆ, ਬਾਕੀ ਕੈਲੀਫੋਰਨੀਆ ਦੇ ਸੈਕਰਾਮੈਂਟੋ, ਯੂਬਾ ਸਿਟੀ, ਮੰਟੀਕਾ, ਫ੍ਰੈਜ਼ਨੋ, ਹੋਰ ਕਈ ਥਾਵਾਂ ਤੋਂ ਜਿਹੜੇ ਆ ਉਹ ਸੰਗਤ ਪਹੁੰਚੀ ਆ। ਜਿਹੜਾ ਰੀਨੋ ਨਵਾਡਾ ਦਾ ਪਹਿਲਾ ਨਗਰ ਕੀਰਤਨ ਹੈ ਮੈਪ ਦੇ ਉੱਤੇ ਆ ਗਿਆ, ਸੰਗਤ ਨੂੰ ਜਿਹੜਾ ਹੁਣ ਪਤਾ ਲੱਗ ਗਿਆ ਆ। ਦੇਖ ਸਕਦੇ ਆ ਵੀ ਬਹੁਤ ਸਾਰੇ ਜਿਹੜੇ ਇੱਥੇ ਸਟਾਲ, ਸੇਵਾਦਾਰ ਦੂਰੋਂ ਨੇੜਿਓਂ ਆ ਕੇ ਜਿਹੜੇ ਆ ਉਹ ਪਹੁੰਚੇ ਹੋਏ ਆ। ਤੇ ਬਾਕੀ 10 ਵਜੇ ਐਗਜ਼ੈਕਟਲੀ ਸ਼ੁਰੂ ਹੋ ਜਾਣਾ। ਜਿਹੜੇ ਅਜੇ ਸੁਣ ਰਹੇ ਆ ਆਲੇ ਦੁਆਲੇ ਆ ਤੁਸੀਂ, ਤਾਂ ਆ ਜਾਓ, ਪਹੁੰਚੋ ਤੇ ਰੌਣਕ ਨੂੰ ਜਿਹੜਾ ਵਧਾਓ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਹੋਰ ਭਾਈ ਸਾਹਿਬ ਇਸ ਤੋਂ ਇਲਾਵਾ ਜੇ ਤੁਸੀਂ ਕੁਝ ਵੀ ਜਾਣਕਾਰੀ ਸੰਗਤ ਨਾਲ ਸਾਂਝੀ ਕਰਨਾ ਚਾਹੁੰਦੇ ਹੋ? ਬਸ ਇਹੀ ਬੇਨਤੀ ਹੈ ਜੀ ਕਿ ਆਪਾਂ ਬੜੀ ਸ਼ਾਂਤੀ ਦੇ ਨਾਲ, ਵਧੀਆ ਤਰੀਕੇ ਦੇ ਨਾਲ ਆਪਾਂ ਨਗਰ ਕੀਰਤਨ ਨੂੰ ਆਪਾਂ ਸਿਰੇ ਚਾੜੀਏ, ਕਿਉਂਕਿ ਸਾਡੇ ਬਹੁਤ ਉਤਸ਼ਾਹ ਸੀ ਜੀ, ਸਾਡੇ ਹਜੇ ਵੀ ਸਾਡੇ ਬਹੁਤ ਉਤਸ਼ਾਹ। ਸਾਡੀ ਟੀਮ ਦੇਖ ਲਓ ਇੱਥੇ ਖੜੀ ਹੈ ਸਾਰੀ, ਔਰ ਸੰਗਤਾਂ ਆ ਰਹੀਆਂ ਨੇ, ਦਿਨ ਰਾਤ ਇੱਕ ਹੋਇਆ ਪਿਆ, ਦਿਨ ਰਾਤ ਇੱਕ ਹੋਇਆ ਜੀ। ਤੇ ਪਿਛਲੇ 1 ਮਹੀਨੇ ਤੋਂ ਲਗਾਤਾਰ ਇਹੀ ਪਲੈਨਿੰਗ ਹੋ ਰਹੀ ਹੈ, ਆਪਾਂ ਇੱਦਾਂ ਕਰਨਾ, ਇੱਦਾਂ ਕਰਨਾ, ਇੱਦਾਂ ਕਰਨਾ। ਅਸੀਂ ਕਈ ਵਾਰ ਦੇਖਿਆ ਜੀ ਰਾਤ ਨੂੰ ਅਸੀਂ 9-9 10-10 ਵਜੇ ਗੁਰੂ ਘਰ ਤੋਂ ਘਰ ਜਾਂਦੇ ਹਾਂ, ਤੇ ਉਹ ਪਲੈਨਿੰਗ ਕਰ ਕਰਕੇ ਤੇ ਚਲੋ ਇੱਥੇ ਅੱਜ ਗੁਰੂ ਮਹਾਰਾਜ ਨੇ ਖੁਸ਼ੀਆਂ ਪ੍ਰਾਪਤ ਦਿੱਤੀਆਂ ਨੇ, ਤੇ ਉਸ ਖੁਸ਼ੀ ਨੂੰ ਅਸੀਂ ਸੰਗਤ ਦੇ ਨਾਲ ਸਾਂਝਾ ਕਰ ਸਕੀਏ। ਔਰ ਧੰਨਵਾਦ ਹੈ ਜਿੰਨੀ ਵੀ ਸੰਗਤ ਕੈਲੀਫੋਰਨੀਆ ਅਤੇ ਦੂਰ ਹੋਰ ਸਟੇਟਾਂ ਤੋਂ ਵੀ ਆਈ ਹੈ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ। ਸਪੈਸ਼ਲ ਜਿਹੜੇ ਆਪਣੇ ਸਟਾਲ ਲੱਗੇ ਹਨ ਉਹਨਾਂ ਵੀਰਾਂ ਦਾ ਧੰਨਵਾਦ ਹੈ। ਜੋੜਾ ਘਰ ਵਾਸਤੇ ਜੋ ਸੇਵਾ ਕਰਨ ਆਈ ਟੀਮ ਜਿਹੜੀ ਹੈ ਸੈਕਰਾਮੈਂਟੋ ਤੋਂ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਔਰ ਹਰ ਇੱਕ ਪ੍ਰਾਣੀ ਦਾ ਇਹਦੇ ਵਿੱਚ ਹਿੱਸਾ ਪਏ, ਹਰ ਬੰਦਾ ਹਰ ਸੰਗਤੀ ਰੂਪ ਵਿੱਚ ਇੱਥੇ ਆ ਕੇ ਹਰ ਪ੍ਰਾਣੀ ਦਾ ਹਿੱਸਾ ਪਏ। ਇਹੀ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਇਸ ਪ੍ਰੋਗਰਾਮ ਨੂੰ ਅੱਗੋਂ ਵਾਸਤੇ ਵੱਧ ਚੜ੍ਹ ਕੇ ਅਸੀਂ ਕਰ ਸਕੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਵੱਡਾ ਪ੍ਰੋਗਰਾਮ ਬਣੇ। ਹੁਣ ਦੇਖੋ ਆਪਾਂ ਕੈਨੇਡਾ ਦੇ ਵਿੱਚ ਜੋ ਹੈ 5 ਲੱਖ ਸੰਗਤ ਹੁੰਦੀ ਹੈ ਤਕਰੀਬਨ, ਯੂਬਾ ਸਿਟੀ ਬਹੁਤ ਲੰਮੇ ਸਿਰ ਤੋਂ ਹਾਂਜੀ ਹੋ ਜਾਂਦੀ ਹੈ, ਸਟਾਕਟਨ ਹੋਰ ਜਗ੍ਹਾ ਤੇ ਬਿਗ ਸਪੀਡ ਹਾਂਜੀ। ਤੇ ਇੱਥੇ ਵੀ ਅਸੀਂ ਚਾਹੁੰਦੇ ਹਾਂ ਕਿ ਸੰਗਤਾਂ ਜ਼ਰੂਰ ਇੱਥੇ ਆਉਣ, ਨਾਲੇ ਇੱਥੋਂ ਦਾ ਜੋ ਮਾਹੌਲ ਹੈ, ਕਲਚਰ ਹੈ, ਉਸ ਦੇ ਨਾਲ ਆਪਾਂ ਮਿਲੀਏ, ਨਾਲੇ ਆਪਣੇ ਜੋ ਕਲਚਰ ਨੂੰ ਸਪੋਰਟ ਕਰ ਸਕੀਏ ਔਰ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰ ਸਕੀਏ। ਬਿਲਕੁਲ। ਇਹ ਜਿਹੜੇ ਨਾ ਆਪਾਂ ਦੱਸਦੇ ਜਾਈਏ, ਕਈ ਵਾਰੀ ਆਪਾਂ ਨੂੰ ਇਦਾਂ ਲੱਗਦਾ ਆ, ਆਪਾਂ ਜਿਹੜੇ ਲੇਟੈਸਟ ਨਗਰ ਕੀਰਤਨ ਦੇਖੇ ਹੁੰਦੇ ਜਿਹੜੇ 40-40 ਸਾਲ ਤੋਂ ਜਿਹੜੇ ਚੱਲ ਰਹੇ ਆ, ਸ਼ੁਰੂਆਤ ਇਦਾਂ ਹੀ ਹੁੰਦੀ ਆ, ਥੋੜੇ ਤੋਂ ਸ਼ੁਰੂਆਤ ਹੋ ਕੇ ਹੌਲੀ-ਹੌਲੀ ਜਿਹੜੇ ਚੀਜ਼ਾਂ ਵਿਸ਼ਾਲ ਹੁੰਦੀਆਂ ਆ। ਇਹ ਸੰਗਤ ਨੂੰ, ਰੀਨੋ ਦੀ ਸੰਗਤ ਨੂੰ, ਇੱਥੋਂ ਦੀ ਕਮੇਟੀ ਨੂੰ, ਇੱਥੋਂ ਦਿਆਂ ਨੂੰ ਇਸ ਟਾਈਮ ਬਹੁਤ ਜ਼ਿਆਦਾ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਵੱਧ ਤੋਂ ਵੱਧ ਜ਼ਰੂਰਤ ਆ। ਰੀਨੋ ਦੀ ਜਿਹੜੀ ਟੀਮ ਆ, ਜਿਹੜੀ ਸੇਵਾ ਵਾਲੀ ਆ, ਉਹ ਅਸੀਂ ਜਿਹੜੇ ਵੀ ਨਗਰ ਕੀਰਤਨ ਤੇ ਕਵਰੇਜ ਕਰਨ ਜਾਂਦੇ ਉੱਥੇ ਸਾਨੂੰ ਮਿਲਦੀ ਹੋਈ ਮਿਲਦੀ ਆ। ਜੇ ਇਹ ਹਰ ਥਾਂ ਦੇ ਉੱਤੇ ਪਹੁੰਚਦੇ ਆ, ਸੋ ਤੁਹਾਡਾ ਵੀ ਇਹ ਫਰਜ਼ ਬਣਦਾ ਆ ਵੀ ਤੁਸੀਂ ਵੀ ਆਓ ਤੇ ਇੱਥੇ ਜਿਹੜੇ ਗੁਰੂ ਘਰ ਦੇ ਵਿੱਚ ਜੋ ਉਪਰਾਲੇ ਚੱਲ ਰਹੇ ਆ ਉਸ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਤੁਸੀਂ ਸਹਿਯੋਗ ਦਿਓ। ਵੀਡੀਓ ਬਹੁਤ-ਬਹੁਤ ਧੰਨਵਾਦ, ਬੜੀ ਮਿਹਰਬਾਨੀ। ਤੇ ਇਦਾਂ ਹੀ ਗੱਲਬਾਤ ਜਿਹੜੀ ਉਹ ਚੱਲਦੀ ਰਹੇਗੀ, ਕਵਰੇਜ ਜਿਹੜੀ ਉਹ ਜਾਰੀ ਰਹੇਗੀ। ਬੱਸ ਦਾ ਜਿਹੜਾ ਪਾਲਕੀ ਸਾਹਿਬ ਦਾ ਦੱਸਿਓ ਵੀ ਇਹ ਕਿਤੋਂ ਮੰਗਵਾਈ ਆ ਜਾਂ ਇੱਥੇ ਬਣਾਈ ਸੀ? ਇਹ ਸਾਡੇ ਭਾਈ ਸਾਹਿਬ ਬਾਜਵਾ ਸਾਹਿਬ, ਦਿਲਬਾਗ ਸਿੰਘ ਜੀ, ਇਹਨਾਂ ਨਾਲ ਅਸੀਂ ਐਕਚੁਅਲੀ ਸੇਵਾ ਤੇ ਹਰ ਕਿਸੇ ਦੀ ਵੱਖਰੀ ਲਾਈ ਸੀ ਟੀਮ ਬਾਜ। ਠੀਕ ਹੈ। ਤੇ ਇਹਨਾਂ ਦੀ ਸੇਵਾ ਲਾਈ ਸੀ ਕਿ ਭਾਈ ਤੁਸੀਂ ਇਹਨੂੰ ਦੇਖੋ ਕਿ ਆਪਾਂ ਪਾਲਕੀ ਸਾਹਿਬ ਜਦੋਂ ਲੈ ਕੇ ਜਾਣਾ। ਇਹ ਫਿਰ ਜਿਹੜੀ ਸਾਨੂੰ ਬੱਸ ਮਿਲੀ ਹੈ, ਇਹ ਟ੍ਰੇਸੀ ਗੁਰੂ ਘਰ ਜਿਹੜਾ ਹੈ ਆਪਣਾ ਬਾਬਾ ਦਮਦਮੀ ਟਕਸਾਲ ਤੋਂ, ਹਾਂਜੀ ਉੱਥੋਂ ਉਹਨਾਂ ਨੇ ਬੱਸ ਸਾਨੂੰ ਦਿੱਤੀ ਹੈ, ਉੱਥੋਂ ਲੈ ਕੇ ਅਸੀਂ ਆਏ ਸੀ। ਤੇ ਉਸ ਗੁਰੂ ਘਰ ਦਾ ਵੀ ਬਹੁਤ-ਬਹੁਤ ਧੰਨਵਾਦ, ਬਾਬਾ ਜੀ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਮਿਲ ਜੁਲ ਕੇ ਇੱਥੋਂ ਪਤਾ ਲੱਗਦਾ ਹੈ ਜੀ ਕਿ ਮਿਲ ਜੁਲ ਕੇ ਸਾਰੇ ਕੰਮ ਹੋ ਜਾਂਦੇ ਹਨ, ਕਿਉਂਕਿ ਸਹਿਯੋਗ ਦੇ ਨਾਲ ਹੁੰਦਾ ਹੈ। ਇਸ ਕਰਕੇ ਸਭ ਦਾ ਸਹਿਯੋਗ ਚਾਹੀਦਾ ਹੈ। ਜਿੰਨੀਆਂ ਵੀ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਹੀ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਜੀ। ਬਹੁਤ-ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਓ ਤੁਹਾਨੂੰ ਇੱਥੋਂ ਦੇ ਜਿਹੜੇ ਬਾਕੀ ਹੋਰ ਦ੍ਰਿਸ਼ ਜਿਹੜੇ ਦਿਖਾਉਂਦੇ ਆ। ਆਓ ਤੁਹਾਨੂੰ ਪਾਲਕੀ ਜਿਸ ਦੇ ਵਿੱਚ ਇਹ ਸਾਰਾ ਚੱਲਣਾ ਆ ਉਹ ਤੁਹਾਨੂੰ ਜਿਹੜਾ ਦਿਖਾਉਂਦੇ ਆ। ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਇਸ ਟਾਈਮ ਜਿਹੜੀ ਆ ਇਹ ਸਜਾਈ ਹੋਈ ਆ। ਗੁਰਦੁਆਰਾ ਸਾਹਿਬ ਟ੍ਰੇਸੀ ਤੋਂ ਜਿਹੜਾ ਉੱਥੇ ਦਮਦਮੀ ਟਕਸਾਲ ਵਾਲਾ ਗੁਰਦੁਆਰਾ ਸਾਹਿਬ ਆ, ਉੱਥੋਂ ਇਹ ਜਿਹੜੀ ਪਾਲਕੀ ਆ ਵਿਸ਼ੇਸ਼ ਤੌਰ ਦੇ ਉੱਤੇ ਬੱਸ ਦੇ ਰੂਪ ਦੇ ਵਿੱਚ ਲਿਆਂਦੀ ਆ। ਤੁਸੀਂ ਦੇਖ ਸਕਦੇ ਆ ਵੀ ਅੰਦਰ ਜਿਹੜੀ ਆ ਪਾਲਕੀ ਸ਼ੋਭਿਤ ਆਲਰੇਡੀ ਕੀਤੀ ਹੋਈ ਆ, ਵੀ ਜਿਸ ਦੇ ਵਿੱਚ ਬਾਅਦ ਦੇ ਵਿੱਚ ਗੁਰੂ ਸਾਹਿਬ ਦੀ ਜਿਹੜੀ ਸਵਾਰੀ ਆ ਉਹ ਅੱਗੇ ਚੱਲੇਗੀ। ਉਸ ਦੇ ਪਿੱਛੇ ਮੋਟਰਸਾਈਕਲ ਵਾਲੇ, ਉਸ ਤੋਂ ਬਾਅਦ ਦੇ ਪਿੱਛੇ ਜਿਹੜੀਆਂ ਸੰਗਤਾਂ ਦੇ ਜਿਹੜੇ ਫਲੋਟ ਆ ਉਹ ਜਿਹੜੇ ਉਹ ਹੋਣਗੇ। ਅਗਲੇ ਪਾਸੇ ਪਾਲਕੀ ਜਿਹੜੀ ਸਾਹਿਬ ਆ ਉੱਥੇ ਮਗਰ ਹੀ ਜੇ ਤੁਸੀਂ ਦੇਖੋ ਤਾਂ ਜਿਹੜਾ ਕੀਰਤਨ ਕਰਨ ਦੇ ਲਈ ਇਹਨਾਂ ਨੇ ਜਿਹੜੀ ਸਟੇਜ ਆ ਉਹ ਤਿਆਰ ਕੀਤੀ ਆ। ਸਾਊਂਡ ਸਿਸਟਮ ਜਿਹੜਾ ਪੂਰੀ ਤਰ੍ਹਾਂ ਲੱਗਾ ਆ, ਬਾਹਰੋਂ ਦੂਰੋਂ ਜਿਹੜੇ ਇਸ ਨੂੰ ਪੂਰੀ ਤਰ੍ਹਾਂ ਲਿਸ਼ਕਾਇਆ ਆ, ਸਜਾਇਆ ਹੋਇਆ।
ਸੋ ਆਓ ਤੁਹਾਨੂੰ ਜਿਹੜੇ ਹੋਰ ਸੇਵਾਦਾਰਾਂ ਦੇ ਨਾਲ ਵੀ ਜਿਹੜਾ ਤੁਹਾਨੂੰ ਮਿਲਾਉਂਦੇ ਆ, ਜਿਹੜੇ ਇੱਥੇ ਵਲੰਟੀਅਰ ਦੇ ਤੌਰ ਦੇ ਉੱਤੇ ਹੋਰ ਥਾਵਾਂ ਦੇ ਉੱਤੇ ਜਿਹੜੀ ਸੇਵਾ ਹੈ ਉਹ ਲਗਾਤਾਰ ਕਰ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਆ ਵੀ ਪੁਲਿਸ ਡਿਪਾਰਟਮੈਂਟ ਵਾਲੇ ਵੀ ਇੱਥੇ ਪੂਰੀ ਮੁਸਤੈਦੀ ਦੇ ਨਾਲ ਸਿਕਿਉਰਿਟੀ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਸੋ ਇੱਥੇ ਦੇਖ ਸਕਦੇ ਹਾਂ ਵੀ ਜਿਹੜੇ ਵੱਖ-ਵੱਖ ਲੰਗਰਾਂ ਦੀਆਂ ਸੇਵਾਵਾਂ ਵੀ ਜਿਹੜੀਆਂ ਉਹ ਨਾਲ ਦੇ ਨਾਲ ਜਿਹੜੀਆਂ ਉਹ ਚੱਲ ਰਹੀਆਂ ਹੈਗੀਆਂ ਆ। ਇੱਧਰ ਦੇਖ ਸਕਦੇ ਹਾਂ ਵੀ ਇੱਥੇ ਜਿਹੜਾ ਦੂਸਰੇ ਗੁਰੂ ਘਰ ਨੇ ਦਸ਼ਮੇਸ਼ ਦਰਬਾਰ, ਉਹਨਾਂ ਦੀ ਜਿਹੜੀ ਸੰਗਤ ਆ ਉਹ ਵੀ ਇੱਥੇ ਪਹੁੰਚੀ ਹੋਈ ਆ। ਆਓ ਉਹਨਾਂ ਦੇ ਨਾਲ ਤੁਹਾਨੂੰ ਜਿਹੜੀ ਉਹ ਗੱਲਬਾਤ ਜਿਹੜੀ ਉਹ ਕਰਵਾਉਂਦੇ ਆ, ਜੋ ਇੱਥੇ ਇਸ ਟਾਈਮ ਸੇਵਾ ਦੇ ਵਿੱਚ ਲੱਗੀ ਹੋਈ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸੋ ਰੀਨੋ ਦੇ ਵਿੱਚ ਪਹਿਲੀ ਵਾਰ ਨਗਰ ਕੀਰਤਨ ਹੋ ਰਿਹਾ, ਕਿਦਾਂ ਉਤਸ਼ਾਹ ਕਿਦਾਂ ਲੱਗ ਰਿਹਾ? ਬਹੁਤ ਸੋਹਣਾ ਹੈ ਜੀ, ਬਹੁਤ ਸੋਹਣਾ ਹੈ। ਅਸੀਂ ਚਾਹੁੰਦੇ ਹਾਂ ਸੰਗਤਾਂ ਹੋਰ ਵੱਧ ਤੋਂ ਜ਼ਿਆਦਾ ਕਰਾਉਣ, ਪਰ ਅਜੇ ਸੰਗਤਾਂ ਥੋੜੀਆਂ ਢਿੱਲੀਆਂ ਨੇ, ਪਤਾ ਨਹੀਂ ਘਰ ਸੁੱਤੀਆਂ ਪਈਆਂ ਨੇ। ਸਾਰਿਆਂ ਨੂੰ ਆਉਣਾ ਚਾਹੀਦਾ ਜੀ, ਜ਼ਰੂਰ ਆਉਣ। ਹਾਂਜੀ, ਅਸੀਂ ਤੇ ਪਤਾ ਨਹੀਂ, ਵੇਖੋ ਸਾਨੂੰ ਤਾਂ 20 ਸਾਲ ਹੋ ਗਿਆ ਲੰਗਰ ਲਾਉਂਦਿਆਂ ਨੂੰ। ਠੀਕ ਹੈ ਜੀ। ਯੂਬਾ ਸਿਟੀ ਵੀ ਜਾ ਕੇ ਲਾਈਦਾ ਆਈ ਵਾਰੀ। ਤੇ ਇਹ ਆਪਣਾ ਦਸ਼ਮੇਸ਼ ਦਰਬਾਰ ਗੁਰੂ ਘਰ ਤੋਂ ਅਸੀਂ ਜਿਹੜਾ ਦੂਸਰਾ ਗੁਰੂ ਘਰ ਹੈ। ਹਾਂ, ਦੂਸਰਾ ਗੁਰੂ ਘਰ ਜਿਹੜਾ ਅਜੇ ਬਣਨਾ ਹੈ, ਉਹ ਅਗਰ ਭੇਟ ਹੋ ਗਿਆ ਸੀ। ਠੀਕ ਹੈ। ਤੇ ਸੰਗਤਾਂ ਦਾ ਬੜਾ ਉਤਸ਼ਾਹ ਹੈ ਗੁਰੂ ਘਰ ਬਣਾਉਣ 'ਚ। ਠੀਕ ਹੈ। ਹਾਂ, ਤੇ ਬਹੁਤ ਵੇਖੋ ਚੜ੍ਹਦੀ ਕਲਾ 'ਚ ਮਹਾਰਾਜ ਰੱਖਣਗੇ। ਸੋ ਜਦੋਂ ਨਗਰ ਕੀਰਤਨ ਦਾ ਪਤਾ ਲੱਗਾ ਇੱਥੇ ਹੋਣਾ ਹੈ, ਫਿਰ ਉਹ ਕਿਦਾਂ ਦਾ ਮਹਿਸੂਸ ਸੀਗਾ ਮਨ ਦੇ ਵਿੱਚ? ਨਾ, ਬਹੁਤ ਖੁਸ਼ੀ ਹੋਈ ਹੈ ਜੀ। ਵੇਖੋ ਪਹਿਲਾਂ ਨਗਰ ਕੀਰਤਨ ਪ੍ਰੋਬਲਮ ਆਈਆਂ ਹਨ, ਦੂਰ ਜਾਣਾ ਪੈਂਦਾ ਸੀਗਾ ਨਗਰ ਕੀਰਤਨ ਦੇਖਣ। ਪਰ ਬਾਕੀ ਉਹ ਹੈ ਨਾ, ਜਿੰਨਾ ਦੂਰ ਚੱਲ ਕੇ ਜਾਂਦੇ ਹੋ, ਜਿੰਨੇ ਕਦਮ ਚੱਲਦੇ ਹੋ, ਉਨੇ ਤੁਹਾਡੇ ਸਫਲੇ ਨੇ। ਇਹ ਤੇ ਹੁਣ ਘਰ ਦੇ ਵਿੱਚ ਗੰਗਾ ਹੈ। ਹਾਂ, ਦੂਰ ਵਾਲੇ ਜਲਦੀ ਆਓ ਇੱਧਰ ਨੂੰ। ਹਾਂ, ਦੂਰ ਵਾਲੇ ਆ ਜਾਓ, ਕਿਉਂ ਅਸੀਂ ਇੰਨੀ ਦੂਰ ਜਾਂਦੇ ਆ। ਬੇਕਰਫੀਲਡ ਤੱਕ ਮਾਰ ਕਰਦੇ ਆ ਸਾਡੇ ਬੰਦੇ, ਉਦੋਂ ਅੱਗੇ ਵੀ ਜਾਂਦੇ ਆ, ਤਾਂ ਉਹਨਾਂ ਨੂੰ ਵੀ ਆਉਣਾ ਚਾਹੀਦਾ। ਸਾਰਿਆਂ ਨੂੰ ਵੱਧ ਚੜ ਕੇ ਆਉਣਾ ਚਾਹੀਦਾ ਜੀ। ਹਾਂਜੀ ਹਾਂਜੀ, ਧੰਨਵਾਦ ਜੀ। ਕੀ ਨਾਮ ਹੈ ਤੁਹਾਡਾ? ਮਨਜੋਤ ਸਿੰਘ ਜੀ। ਕੀ ਕਹਿਣਾ ਚਾਹੁੰਦੇ ਆ? ਬਹੁਤ ਵਧੀਆ ਜੀ, ਪਹਿਲਾ ਨਗਰ ਕੀਰਤਨ ਆ, ਸੇਵਾ ਚੱਲ ਰਹੀ ਆ ਜੀ। ਹਾਂਜੀ, ਕੀ ਬਾਤ ਹੈ ਜੀ। ਕੀ ਨਾਮ ਹੈ ਜੀ? ਪਰਮਜੀਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਜੀ ਅੱਜ। ਹਾਂਜੀ, ਵਧੀਆ। ਬਹੁਤ ਵਧੀਆ। ਅੱਜ ਵੀ ਸੇਵਾ ਤੇ ਡਟੇ ਹੋਏ ਆ? ਬਿਲਕੁਲ ਜੀ, ਬਿਲਕੁਲ ਪੂਰਾ ਦਿਨ ਇੱਥੇ ਹਾਂ ਜੀ। ਹਾਂਜੀ ਜੀ, ਬਹੁਤ ਵਧੀਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਪ੍ਰੋਗਰਾਮ ਚੱਲਣ ਡਿਆ ਜੀ ਇੱਥੇ, ਤੇ ਸਾਰੀ ਸੰਗਤਾਂ ਨੂੰ ਵੈਲਕਮ ਆ, ਤੇ ਦੂਰਾਂ ਤੋਂ ਆਉਣ ਡੀਆਂ ਆ ਇੱਥੇ। ਬਹੁਤ ਵਧੀਆ ਪ੍ਰੋਗਰਾਮ ਚੱਲਣ ਡਿਆ ਜੀ। ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਸੋ ਅੱਗੇ ਆਪਾਂ ਵਧਦੇ ਆ। ਇੱਧਰ ਜਿਹੜੇ ਪਕੌੜਿਆਂ ਦਾ, ਫਰਾਈਜ਼ ਦਾ ਉਹ ਲੰਗਰ ਸੀ। ਇੱਧਰ ਤੁਸੀਂ ਦੇਖ ਸਕਦੇ ਹੋ ਵੀ ਗੋਲ ਗੱਪਿਆਂ ਦੇ ਲੰਗਰ ਦੀ ਜਿਹੜੀ ਉਹ ਤਿਆਰੀ ਆ ਇਸ ਟਾਈਮ ਚੱਲ ਰਹੀ ਆ। ਹਾਂਜੀ, ਕੀ ਨਾਮ ਹੈ ਜੀ? ਜੱਗੀ ਜੀ। ਜੱਗੀ ਜੀ, ਕੀ ਕਹਿਣਾ ਚਾਹੁੰਦੇ? ਪਹਿਲੀ ਵਾਰੀ ਨਗਰ ਕੀਰਤਨ ਬਹੁਤ ਵਧੀਆ ਲੱਗਾ ਜੀ, ਗੁਰੂ ਘਰ ਦੀਆਂ ਰੌਣਕਾਂ ਇੱਥੇ ਹੀ ਨੇ, ਲੋਕਲ ਹੀ ਆ? ਹਾਂਜੀ, ਹੁਣੇ ਮੂਵ ਹੋਏ ਜੀ। ਅੱਜ ਕਾਹਦੀ ਸੇਵਾ ਦੇ ਵਿੱਚ ਲੱਗੇ ਆ? ਅੱਜ ਗੋਲਗੱਪੇ ਤੇ ਪਾਓ ਭਾਜੀ ਦੇ ਵਿੱਚ। ਕੀ ਨਾਮ ਹੈ ਜੀ ਤੁਹਾਡਾ? ਹਰਿੰਦਰ ਸਿੰਘ ਜੀ। ਜੀ, ਕੀ ਕਹਿਣਾ ਚਾਹੁੰਦੇ ਆ? ਅਸੀਂ ਧੰਨਵਾਦ ਕਰਦੇ ਹਾਂ ਬਾਹਰੋਂ ਤੇ ਸਾਡੇ ਰੀਨੋ ਦੀਆਂ ਸੰਗਤਾਂ ਦਾ, ਜਿਨ੍ਹਾਂ ਦਾ ਐਡਾ ਵੱਡਾ ਉਪਰਾਲਾ ਗੁਰਦੁਆਰਾ ਕਮੇਟੀ ਦਾ। ਤੇ ਪਹਿਲਾ ਸਾਡਾ ਇੱਕ ਵਿਸ਼ਾਲ ਹੀ ਮੰਨਾਂਗੇ ਅਸੀਂ ਤਾਂ, ਜਿਹੜਾ ਨਗਰ ਕੀਰਤਨ ਹੋਣ ਜਾ ਰਿਹਾ। ਅਸੀਂ ਧੰਨਵਾਦੀ ਹਾਂ ਕਮੇਟੀ ਦੇ ਜੀ। ਕੀ ਬਾਤ, ਧੰਨਵਾਦ ਜੀ, ਮਿਹਰਬਾਨੀ ਜੀ। ਸੋ ਤੁਸੀਂ ਦੇਖ ਸਕਦੇ ਆ ਵੀ ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ, ਸਾਰੇ ਜਣੇ ਉਹ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਤੇ ਆਓ ਇੱਧਰ ਵੀ ਆਪਾਂ ਅੱਗੇ ਨੂੰ ਜਿਹੜਾ ਉਹ ਚੱਲਦੇ ਆ, ਸੇਵਾਦਾਰਾਂ ਦੇ ਨਾਲ ਗੱਲਬਾਤ ਜਿਹੜੀ ਉਹ ਤੁਹਾਡੀ ਲਗਾਤਾਰ ਜਿਹੜੀ ਉਹ ਆਪਾਂ ਕਰਾ ਰਹੇ ਹੈਗੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਕੀ ਨਾਮ ਹੈ ਜੀ? ਬਿਸ਼ਨ ਸਿੰਘ ਜੀ। ਹਾਂਜੀ, ਬਿਸ਼ਨ ਸਿੰਘ ਜੀ, ਕੱਲ ਤੋਂ ਲੱਗੇ ਹੋਏ ਆ ਸੇਵਾ ਦੇ ਵਿੱਚ? ਹਾਂਜੀ। ਕਿੱਦਾਂ ਲੱਗ ਰਿਹਾ? ਪਹਿਲੀ ਵਾਰ ਨਗਰ ਕੀਰਤਨ ਹੋ ਰਿਹਾ? ਤੁਸੀਂ ਇੱਥੇ ਲੋਕਲ ਆ? ਹਾਂਜੀ, ਲੋਕਲ ਜੀ। ਇੰਡੀਆ ਕਬਾਵਟ ਕਰੀ। ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਅੱਜ ਦੇ ਨਗਰ ਕੀਰਤਨ ਨੂੰ ਲੈ ਕੇ? ਸਾਰਿਆਂ ਨੂੰ ਜੀ ਲੱਖ ਵਧਾਈ। ਹਾਂਜੀ ਜੀ, ਬਹੁਤ ਸ਼ੁਕਰੀਆ ਜੀ। ਕੀ ਨਾਮ ਹੈ ਜੀ? ਨਵਤੇਜ ਸਿੰਘ ਜੀ, ਮੇਰਾ ਨਾਮ ਨਵਤੇਜ ਸਿੰਘ ਹੈ ਜੀ। ਬਹੁਤ ਉਤਸ਼ਾਹ ਜੀ, ਸਾਡਾ ਪਹਿਲਾ ਨਗਰ ਕੀਰਤਨ ਹੈ ਇੱਥੇ ਰੀਨੋ ਦੇ ਵਿੱਚ, ਤੇ ਸੰਗਤਾਂ ਦਾ ਵੀ ਬਹੁਤ ਉਤਸ਼ਾਹ, ਲੋਕਲੀ ਵੀ ਔਰ ਸੈਕਰਾਮੈਂਟੋ ਤੋਂ ਵੀ ਕਾਫੀ ਸੰਗਤਾਂ ਆਈਆਂ ਜਿਹੜੀਆਂ ਸੇਵਾ ਕਰ ਰਹੀਆਂ। ਔਰ ਜੋ ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ, ਜਿਵੇਂ ਜੋੜਾ ਘਰ ਦੀ ਸੇਵਾ ਬਾਹਰੋਂ ਆ ਕੇ ਸੰਗਤ ਕਰ ਰਹੀ ਆ, ਇਹ ਕਾਫੀ ਮਤਲਬ ਸਾਡੇ ਲਈ ਇੱਕ ਯੂਨੀਕ ਹਾਂਜੀ, ਇਹ ਯੂਨੀਕ ਐਕਸਪੀਰੀਅੰਸ ਆ ਇੱਥੇ ਦੇ ਲਈ। ਹਾਂਜੀ, ਬਾਕੀ ਕੈਲੀਫੋਰਨੀਆ ਦੇ ਵਿੱਚ ਤੇ ਪ੍ਰੋਫੈਸ਼ਨਲੀ ਆਪਾਂ ਕਹਿ ਰਹੇ ਹਾਂ ਵੀ ਚੱਲਦਾ ਵਾ, ਬਟ ਇੱਥੇ ਕੁਝ ਖਾਸ ਹੀ ਹੈ ਜੀ। ਹਾਂਜੀ। ਸੰਗਤ ਬਹੁਤ ਉਤਸ਼ਾਹ ਆ। ਬਹੁਤ ਉਤਸ਼ਾਹ ਹੈ ਜੀ। ਅਸੀਂ 3 ਦਿਨ ਤੋਂ ਦੇਖ ਰਹੇ ਹਾਂ, ਮਤਲਬ ਜਿਵੇਂ ਕੱਲ ਨਿਸ਼ਾਨ ਸਾਹਿਬ ਦੀ ਸੇਵਾ ਸੀਗਾ, ਤੁਸੀਂ ਵੀ ਇੱਥੇ ਸੀਗੇ, ਉਸ ਵੇਲੇ ਵੀ ਕਾਫੀ ਸੀ। ਗੱਤਕਾ ਜਿਸ ਤਰ੍ਹਾਂ ਹੋਇਆ, ਉਹਦਾ ਵੀ ਬਹੁਤ ਵਧੀਆ ਜੀ ਲੱਗਾ ਇੱਥੇ। ਮਤਲਬ ਇੱਕ ਸਾਡੇ ਬੱਚਿਆਂ ਨੂੰ ਵੀ ਇੱਥੇ ਦੇਖਣ ਨੂੰ ਮਿਲ ਰਿਹਾ ਵੀ ਕੀ ਸਾਡੀ ਸਿੱਖੀ ਦੇ ਨਾਲ ਬਹੁਤ ਵਧੀਆ। ਫਿਰ ਕਿਹੜੇ ਨਗਰ ਕੀਰਤਨਾਂ ਤੇ ਜਾਂਦੇ ਹੁੰਦੇ ਆ ਤੁਸੀਂ? ਉਧਰ ਜੀ ਆਪਾਂ ਬੇਕਰਸਫੀਲਡ, ਯੂਬਾ ਸਿਟੀ, ਬਰਾਡਸ਼ਾਹ,
ਮਤਲਬ ਸੈਕਰਾਮੈਂਟ, ਹਾਂਜੀ ਸਾਰੇ ਪਾਸੇ ਜਿੱਥੇ ਜਦੋਂ ਟਾਈਮ ਲੱਗ ਜੇ, ਜਦੋਂ ਬਾਬਾ ਜੀ ਬੁਲਾ ਲੈਣ, ਜਿੱਥੇ ਜਿੱਥੇ ਸੇਵਾ ਦਾ ਮੌਕਾ ਮਿਲ ਜੇ ਉੱਥੇ ਪਹੁੰਚ ਜਾਈਦਾ ਹੈ। ਹਾਂਜੀ ਹਾਂਜੀ ਅੱਜ ਹਾਂਜੀ ਵੀ ਟਿੱਕੀਆਂ ਛਕਾ ਰਹੇ ਆ ਸਰ। ਬਿਲਕੁਲ ਜੀ, ਟਿੱਕੀਆਂ, ਸਮੋਸੇ, ਛੋਲੇ, ਚਟਨੀ, ਜਿਸ ਤਰ੍ਹਾਂ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਜੀ। ਮੇਰ ਕੀ ਨਾਮ ਹੈ ਜੀ? ਗੁਰਕੀਰਤ ਸਿੰਘ ਜੀ। ਕੀ ਕਹਿਣਾ ਚਾਹੁੰਦੇ ਗੁਰਕੀਰਤ? ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਹੈ, ਬਹੁਤ ਸੰਗਤ ਪਹੁੰਚੀ ਹੈ ਤੇ ਬਹੁਤ ਖੁਸ਼ੀ ਹੈ ਸਾਨੂੰ ਰੀਨੋ ਵਾਸੀਆਂ ਨੂੰ ਵੀ, ਬਹੁਤ ਦੂਰੋਂ ਲੋਕੀ ਕਿੰਨੇ ਆਏ ਕੁ ਚਿਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ? ਮੈਨੂੰ 8 ਸਾਲ ਹੋ ਗਏ ਜੀ 8 ਇੱਥੇ। ਸਾਲ ਹੋ ਹਾਂਜੀ, ਗਏ ਆਪਣਾ ਆ। ਟੇਸਟ ਆਫ ਇੰਡੀਆ ਰੈਸਟੋਰੈਂਟ ਹੈ ਇੱਥੇ ਰੀਨੋ ਠੀਕ ਹੈ 'ਚ ਜੀ। ਤੇ ਬਹੁਤ ਵਧੀਆ ਰੀਨੋ ਸਿਟੀ ਹੈ ਜੀ ਤੇ ਬਹੁਤ ਜ਼ਿਆਦਾ ਗਰੋ ਹੋ ਰਿਹਾ ਜੀ, ਬਹੁਤ ਖੁਸ਼ ਹਾਂ ਵੀ, ਬਹੁਤ ਵਧੀਆ ਸੰਗਤ ਵੀ ਨਾਲੇ ਦੂਰੋਂ ਨੇੜੋਂ ਆ ਰਹੀ ਆ। ਬਹੁਤ ਆ ਰਹੀ ਹੈ, ਹਾਂਜੀ। ਚਲੋ ਸ਼ੁਕਰੀਆ ਜੀ। ਜੀ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਅਮਰਜੀਤ ਸਿੰਘ? ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਇਕੱਠ ਆ ਰੀਨੋ ਦੇ ਵਿੱਚ, ਪਹਿਲੀ ਵਾਰੀ ਹੋ ਰਿਹਾ ਹੈ। ਅਸੀਂ ਬਹੁਤ ਐਕਸਾਈਟਡ ਸੀ। ਇਹ ਸਾਡਾ ਜਿਹੜਾ ਰੈਸਟੋਰੈਂਟ ਹੈ ਉਹ ਟੇਸਟ ਆਫ ਇੰਡੀਆ 20 ਈਅਰ ਐਕਸਪੀਰੀਅੰਸ ਤੋਂ ਮੈਂ ਇਹ ਕੰਮ ਕਰ ਰਿਹਾ ਹਾਂ। ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਸਾਨੂੰ ਫੈਮਿਲੀ ਬਿਜ਼ਨਸ। ਕੀ ਬਾਤ ਹੈ ਜੀ। ਚਲੋ ਬਹੁਤ ਵਧੀਆ ਜੀ। ਸੋ ਇਦਾਂ ਹੀ ਸੇਵਾ ਦੇ ਵਿੱਚ ਡਟੇ ਰਹੋ ਜੀ। ਬਹੁਤ ਸ਼ੁਕਰੀਆ ਜੀ। ਸੋ ਲਗਾਤਾਰ ਜਿਹੜੇ ਆਪਾਂ ਸੇਵਾਦਾਰਾਂ ਨਾਲ ਤੁਹਾਡੀ ਜਿਹੜੀ ਗੱਲਬਾਤ ਆ ਉਹ ਕਰਵਾ ਰਹੇ ਆ। ਤੁਸੀਂ ਦੇਖ ਸਕਦੇ ਆ ਵੀ ਟਿੱਕੀਆਂ ਜਿਹੜੀਆਂ ਆ ਉਹ ਬਿਲਕੁਲ ਤਿਆਰ ਜਿਹੜੀਆਂ ਹੋ ਰਹੀਆਂ। ਫਰੈਸ਼ ਸਮੋਸੇ, ਫਰੈਸ਼ ਟਿੱਕੀਆਂ ਜਿਹੜੀਆਂ ਉਹ ਤਿਆਰ ਜਿਹੜੀਆਂ ਹੋ ਰਹੀਆਂ ਆ। ਸੋ ਅੱਧੀਆਂ ਕੱਚੀਆਂ ਕਰਕੇ ਉਹਨਾਂ ਨੇ ਬਾਅਦ ਦੇ ਵਿੱਚ ਉਸੇ ਗਾਂ ਜਿਹੜੀਆਂ ਉਹਨਾਂ ਨੇ ਨਾਲ ਲੈ ਜਾਣੀਆਂ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਸਤਪਾਲ ਸਿੰਘ ਭਾਜੀ। ਕੀ ਕਹਿਣਾ ਚਾਹੁੰਦੇ ਅੱਜ ਦੇ ਪਹਿਲੇ ਨਗਰ ਕੀਰਤਨ ਨੂੰ ਲੈ ਕੇ? ਬੜੇ ਖੁਸ਼ ਹਾਂ ਭਾਜੀ, ਬੜੀ ਵਧੀਆ ਮੇਲਾ ਭਰਿਆ, ਪਹਿਲਾ ਮੇਲਾ ਸਾਡਾ ਜੀ, ਬੜੀ ਕਿਰਪਾ ਬਾਬੇ ਦੀ। ਬੜੀ ਕਿਰਪਾ ਨਾਲ। ਸੋ ਨੌਜਵਾਨ ਤੁਸੀਂ ਦੇਖ ਸਕਦੇ ਹੋ ਵੀ ਉਧਰ ਟਿੱਕੀਆਂ ਜਿਹੜੀਆਂ ਉਹ ਬਣਾ ਰਹੇ ਆ, ਇੱਧਰ ਤਲ ਰਹੇ ਆ ਤੇ ਅੱਗੇ ਜਿਹੜੀ ਆ ਉਹ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਹਾਂਜੀ, ਇੱਧਰ ਜਿਹੜੇ ਆ ਮਸ਼ੀਨ ਦੇ ਸਮੋਸੇ ਜਿਹੜੇ ਆ ਜੀ ਉਹਨਾਂ ਨੇ ਲਿਆਏ ਆ ਤੇ ਉਹ ਜਿਹੜੇ ਨਾਲ ਦੇ ਨਾਲ ਜਿਹੜੇ ਸਮੋਸਿਆਂ ਨੂੰ ਫਰਾਈ ਜਿਹੜੇ ਉਹ ਕਰੀ ਜਾ ਰਹੇ ਆ। ਮਸ਼ੀਨ ਜਿਹੜੀ ਉਹਨਾਂ ਨੇ ਇੱਥੇ ਲੈ ਆਂਦੀ ਆ ਨਾਲ ਦੇ ਨਾਲ ਹੀ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਮਿਹਰਬਾਨੀ ਜੀ। ਸੋ ਆਓ ਆਪਾਂ ਅੱਗੇ ਵਧਦੇ ਹਾਂ, ਅੱਗੇ ਹੋਰ ਸੇਵਾਦਾਰਾਂ ਦੇ ਨਾਲ ਵੀ ਜਿਹੜੀ ਇਹ ਗੱਲਬਾਤ ਜਿਹੜੀ ਉਹ ਕਰਦੇ ਆ। ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ? ਮਨਜੀਤ ਸਿੰਘ। ਸੇਵਾ ਦੇ ਵਿੱਚ ਲੱਗੇ ਹੋਏ ਆ? ਹਾਂਜੀ। ਕੀ ਇੱਥੋਂ ਦੇ ਲੋਕਲ ਆ ਤੁਸੀਂ? ਇੱਥੇ ਲੋਕਲ ਜੀ। ਕੀ ਕਿੱਦਾਂ ਲੱਗ ਰਿਹਾ ਪਹਿਲੇ ਨਗਰ ਕੀਰਤਨ? ਬਹੁਤ ਵਧੀਆ ਜੀ ਸਾਨੂੰ। ਹਾਂਜੀ ਠੀਕ ਹੈ ਜੀ। ਹਾਂਜੀ। ਕਿਆ ਬਾਤ ਹੈ ਜੀ। ਕੀ ਨਾਮ ਹੈ ਤੁਹਾਡਾ? ਰਵਿੰਦਰ ਸਿੰਘ ਜੀ। ਕੀ ਕਹਿਣਾ ਚਾਹੁੰਦੇ ਆ? ਵਧੀਆ ਜੀ, ਵਧੀਆ ਆ? ਹਾਂਜੀ ਹਾਂਜੀ। ਅੱਜ ਕਾਹਦੀ ਸੇਵਾ ਆ? ਅੱਜ ਦਹੀਂ ਭੱਲੇ ਦੀ। ਦਹੀਂ ਭੱਲੇ ਦੀ। ਕੀ ਨਾਮ ਹੈ ਤੁਹਾਡਾ? ਰਵਿੰਦਰ ਸਿੰਘ ਜੀ। ਤੁਸੀਂ ਵੀ ਇੱਥੇ ਲੋਕਲ ਹੀ ਆ? ਹੈ। ਹਾਂਜੀ ਹਾਂਜੀ। ਕੀ ਬਾਤ ਹੈ। ਚਲੋ ਜੀ, ਬਹੁਤ ਵਧੀਆ ਆ। ਇੱਧਰ ਚਾਟ ਪਾਪੜੀ ਖਾ ਕੇ, ਦਹੀਂ ਭੱਲੇ ਖਾ ਕੇ ਤੇ ਨਾਲ ਹੀ ਪੀਜ਼ਾ ਵੀ ਜਿਹੜਾ ਤੁਸੀਂ ਛਕ ਸਕਦੇ ਆ। ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਵਾਹਿਗੁਰੂ ਜੀ ਕੀ ਨਾਮ ਹੈ ਜੀ? ਆਪਣਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਜੀ ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਪਹਿਲੇ ਨਗਰ ਕੀਰਤਨ ਨੂੰ ਲੈ ਕੇ? ਕਿੱਦਾਂ ਉਤਸ਼ਾਹ ਆ? ਬਹੁਤ ਵਧੀਆ ਜੀ ਉਪਰਾਲਾ ਕੀਤਾ ਗਿਆ ਸੰਗਤ ਵੱਲੋਂ। ਇਦਾਂ ਦਾ ਉਪਰਾਲਾ ਪਹਿਲੀ ਵਾਰ ਵੇਖ ਰਹੇ ਆ ਆਪਾਂ ਕਿ ਇੰਨੀ ਸੰਗਤ, ਪਹਿਲੇ ਹੀ ਜਿਹੜੇ ਨਗਰ ਕੀਰਤਨ ਦੇ ਵਿੱਚ ਇੰਨੀ ਸੰਗਤ ਦਾ ਇਕੱਠ ਹੋਇਆ। ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਜੀ। ਕੀ ਬਾਤ ਹੈ ਜੀ। ਅੱਜ ਪੀਜ਼ੇ ਦਾ ਲੰਗਰ ਚੱਲੇਗਾ ਸਾਰਾ ਦਿਨ? ਹਾਂਜੀ, ਪੀਜ਼ੇ ਦਾ ਲੰਗਰ ਪੂਰਾ ਦਿਨ ਚੱਲੂਗਾ। ਕੀ ਬਾਤ, ਬਹੁਤ ਬਹੁਤ। ਕੀ ਨਾਮ ਹੈ ਜੀ? ਸਤਿ ਸ੍ਰੀ ਅਕਾਲ ਵੀਰ ਜੀ, ਜਸਵਿੰਦਰ ਸਿੰਘ ਜੀ। ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਬਾਰੇ? ਬਸ ਚੜ੍ਹਦੀ ਕਲਾ ਜੀ। ਬਹੁਤ ਚੰਗਾ ਲੱਗਿਆ ਜਾ ਕੇ ਪਹਿਲਾ ਨਗਰ ਕੀਰਤਨ ਰੀਨੋ ਦਾ, ਬਹੁਤ ਅੱਛਾ ਲੱਗ ਰਿਹਾ। ਮੌਕਾ ਮਿਲ ਗਿਆ ਇੱਥੇ ਸੇਵਾ ਕਰਨ ਦਾ, ਸੰਗਤ ਨੂੰ ਦਰਸ਼ਨ ਹੋਣਦੇ। ਭਾਗ ਖੁੱਲ ਗਏ ਜੀ ਭਾਗ ਸਾਡੇ। ਖੁੱਲ ਗਏ। ਕੀ ਬਾਤ ਹੈ। ਬਸ ਇਹੀ ਉਤਸ਼ਾਹ ਆ, ਇਹੀ ਪਿਆਰ ਆ ਸੰਗਤ ਦੇ ਵਿੱਚ, ਇੱਥੋਂ ਦੀ ਰੀਨੋ ਦੇ ਵਿੱਚ, ਜੋ ਕਿ ਬੜੇ ਚਿਰ ਤੋਂ ਜਿਹੜੀ ਉਡੀਕ ਕਰ ਰਹੀ ਸੀ। ਕੀ ਨਾਮ ਹੈ? ਸਤਿ ਸ਼੍ਰੀ ਅਕਾਲ। ਦਲਵੀਰ ਸਿੰਘ ਜੀ। ਕੀ ਕਹਿਣਾ ਚਾਹੁੰਦੇ ਆ? ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਾ ਤੇ ਅਸੀਂ ਤਾਂ ਇੱਥੋਂ ਲੋਕਲ ਹੀ ਆ, ਮਾਊਂਟਨ ਮਾਈਕਸ ਪੀਜ਼ੇ ਦੇ। ਠੀਕ ਹੈ ਜੀ। ਤੇ ਬਹੁਤ ਵਧੀਆ ਤੇ ਹੋਪਫੁਲੀ ਨੈਕਸਟ ਐਵਰੀ ਈਅਰ ਹੋਵੇ ਹੁਣ ਐਵਰੀ ਈਅਰ ਹੋਵੇ। ਨਹੀਂ ਚਲੋ ਜੀ, ਸ਼ੁਰੂਆਤ ਜਿਹੜੀ ਉਹ ਹੋ ਗਈ ਆ ਤੇ ਕੋਸ਼ਿਸ਼ ਜਿਹੜੀ ਇਹ ਇੱਥੇ ਜਿਹੜੀ ਆ ਸੰਗਤਾਂ ਦੇ ਦੁਆਰਾ ਚੱਲਦੀ ਰਹੂਗੀ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਖਾਲਸਾ, ਵਾਹਿਗੁਰੂ ਜੀ। ਕੀ ਨਾਮ ਹੈ ਜੀ? ਮੇਰਾ ਨਾਮ ਪੂਰਬ ਹੈ, ਪਰ ਇਹਨਾਂ ਦਾ ਸਟਾਲ ਲੱਗਿਆ ਹੋਇਆ। ਹਾਂਜੀ, ਕੀ ਨਾਮ ਹੈ ਜੀ? ਹਾਂਜੀ, ਸੁਮਿਤਾ ਸ਼ਰਮਾ। ਹਾਂਜੀ ਸੁਮਿਤਾ ਜੀ, ਤੁਸੀਂ ਇੱਥੇ ਅੱਜ ਕਿਹੜਾ ਸਟਾਲ ਹੈ, ਕਿਹੜੀ ਸੇਵਾ ਕਰ ਰਹੇ ਹੋ? ਅਸੀਂ ਇੱਥੇ ਅੱਜ ਰਾਜਸਥਾਨੀ ਥਾਲੀ ਦੀ ਸੇਵਾ ਕਰ ਰਹੇ ਹਾਂ। ਠੀਕ ਹੈ ਜੀ। ਦਾਲ ਬਾਟੀ ਤੇ ਮੋਹਨ ਥਾਲ ਰਾਜਸਥਾਨ ਦੀ ਫੇਮਸ ਡਿਸ਼ ਹੁੰਦੀ ਆ ਠੀਕ ਹੈ ਤੇ ਜੀ। ਉਹ ਅਸੀਂ ਸਰਵ ਕਰਨ ਆਏ ਹਾਂ। ਕਿੱਦਾਂ ਲੱਗ ਰਿਹਾ ਜਦੋਂ ਤੁਹਾਨੂੰ ਪਤਾ ਸੀਗਾ ਵੀ ਇੱਥੇ ਪਹਿਲਾ ਨਗਰ ਕੀਰਤਨ ਮੈਨੂੰ ਹੋਣਾ? ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਮੈਨੂੰ ਇੱਥੇ ਆਏ ਹਲੇ 1.5 ਸਾਲ ਹੀ ਹੋਇਆ ਤੇ ਪਹਿਲਾਂ ਹੀ ਵਾਰੀ ਸਾਨੂੰ ਇਹ ਮੌਕਾ ਮਿਲ ਗਿਆ ਖੁਸ਼ਨਸੀਬੀ ਨਾਲ ਕਿ ਆਪਾਂ ਪਹਿਲੇ ਨਗਰ ਕੀਰਤਨ 'ਚ ਸ਼ਾਮਿਲ ਹੋ ਗਏ ਹਾਂ। ਕੀ ਬਾਤ ਹੈ ਜੀ। बहुत ये मेरे हस्बैंड ने। ਕੀ ਨਾਮ है जी? धीरज। नीरज। नीरज, क्या कहना चाहते हैं? मैं तो बहुत खुश हूँ डेफिनेटली, और बहुत अच्छा लग रहा है यहाँ पे आके, और सेवा करने का अपना एक अलग ही मजा है। उसका तो खैर कोई भी रेगुलरली हर वीक आते हैं? हम लोग हर वीक आते हैं यहाँ पे, संडे। ठीक है। संडे को आ पाते हैं। क्या सो संगत में कैसा है प्यार, इत्तेफाक कैसे लगता है? बहुत बहुत बढ़िया, मतलब ऐसा लगता ही नहीं कि हम इंडिया से बाहर हैं। बहुत बढ़िया। ਚਲੋ ਬਹੁਤ ਅੱਛਾ, ਥੈਂਕ ਯੂ। ਸੋ ਜਿੱਦਾਂ ਤੁਸੀਂ ਦੇਖ ਰਹੇ ਆ ਵੀ ਬਾਹਰਲੀ ਜਿਹੜੀ ਕਮਿਊਨਿਟੀ ਦੇ ਲੋਕ ਆ ਉਹ ਵੀ ਇੱਥੇ ਦੇ ਪਿਆਰ ਦੇ ਨਾਲ, ਇਤਫਾਕ ਦੇ ਨਾਲ ਜਿਹੜੇ ਉਹ ਜੁੜੇ ਹੋਏ ਆ, ਸੇਵਾ ਦੇ ਵਿੱਚ ਲੱਗੇ ਹੋਏ ਆ। ਸੋ ਇੱਥੇ ਮਿਲਦਾ ਦਾ ਰੂਹ ਅਫਜੇ ਦੀ ਜਿਹੜੀ ਸੇਵਾ ਆ ਸਿੰਘ ਕਰ ਰਹੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਰਵਿੰਦਰ ਸਿੰਘ। ਰਵਿੰਦਰ ਸਿੰਘ ਜੀ, ਕਿੱਦਾਂ ਲੱਗ ਰਿਹਾ ਪਹਿਲੇ ਨਗਰ ਕੀਰਤਨ ਦੇ ਵਿੱਚ? ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਜਿੱਦਾਂ ਕਿ ਹਰ ਸਾਲ
ਆਪਾਂ ਯੁੱਬਾ ਸਿਟੀ ਨਗਰ ਕੀਰਤਨ ਤੇ ਵੀ ਸੇਵਾ ਕਰਦੇ ਆ। ਉਸ ਮੁਕਾਬਲੇ ਹਜੇ ਸੰਗਤ ਤੇ ਘੱਟ ਏ, ਬਟ ਪਹਿਲਾ ਆ ਨਾ ਇਹ ਵੀ ਤਾਂ ਦੇਖੋ, ਪਹਿਲਾ ਆ, ਬਟ ਨਾਲ ਹੋਰ ਸੰਗਤ ਜੁੜੀ ਜਾਂਦੀ ਹੈ। ਹਾਂਜੀ, ਨਹੀਂ ਬਹੁਤ ਪਹਿਲੇ ਦੇ ਹਿਸਾਬ ਨਾਲ ਫਿਰ ਵੀ ਬਹੁਤ ਸੰਗਤ ਹੈ। ਹਾਂਜੀ ਹਾਂਜੀ, ਨਹੀਂ ਬਹੁਤ। ਤੁਸੀਂ ਇੱਥੇ ਲੋਕਲ ਹੀ ਰਹਿੰਦੇ ਆ? ਨਹੀਂ ਜੀ, ਅਸੀਂ ਸੈਕਰਾਮੈਂਟੋ ਤੋਂ। ਤੁਸੀਂ ਸੈਕਰਾਮੈਂਟੋ ਤੋਂ? ਹਾਂਜੀ, ਸਾਡਾ ਸਾਰਾ ਪਰਿਵਾਰ ਹੈ ਜੀ। ਠੀਕ ਹੈ, ਆਪਣਾ ਸਾਰੇ ਜੀ ਆਪਾਂ ਸੈਕਰਾਮੈਂਟੋ ਤੋਂ। ਹਾਂਜੀ, ਕੀ ਬਾਤ ਹੈ। ਹਾਂਜੀ ਹਾਂਜੀ, ਬਹੁਤ ਵਧੀਆ ਰੌਣਕ ਵਧਾਉਣ ਦੇ ਲਈ ਇੱਥੇ। ਹਾਂਜੀ, ਸੋ ਤੁਸੀਂ ਦੇਖ ਸਕਦੇ ਆ ਵੀ ਇੱਥੇ ਸੇਵਾ ਦੇ ਵਿੱਚ ਡਟੇ ਹੋਏ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? जितेंद्र जी। जी, की कहना चाहते हैं जितेंद्र जी? आज पहली बार नगर कीर्तन हो रहा है जी, बहुत अच्छा लग रहा है जी। ਤੁਸੀਂ ਇੱਥੇ ਲੋਕਲ ਆ ਕਿ ਤੁਸੀਂ ਸੈਕਰਾਮੈਂਟੋ ਤੋਂ? नहीं, मैं ਸੈਕਰਾਮੈਂਟੋ ਸੇ। हाँ जी, ਠੀਕ ਹੈ, ਚਲੋ ਥੈਂਕ ਯੂ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਮਲਕੀਤ ਸਿੰਘ ਭਾਜੀ। ਕੀ ਮਲਕੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਇੱਥੇ ਸੇਵਾ ਦੇ ਲਈ ਪਹੁੰਚੇ? ਮਨ ਖੁਸ਼ ਹੋਇਆ ਜੀ, ਸੰਗਤਾਂ ਦਾ ਠੱਠ ਮਾਰਦਾ ਵੇਖ ਕੇ ਬਹੁਤ ਖੁਸ਼ੀ ਹੋਈ। ਬਹੁਤ ਖੁਸ਼ੀ ਹੈ। ਹਾਂਜੀ, ਸੋ ਬਹੁਤ ਸ਼ੁਕਰੀਆ ਜੀ, ਥੈਂਕ ਯੂ ਜੀ। ਸੋ ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਜੋਦਾ ਸਿੰਘ ਮਾਨ ਜੀ। ਜੋਦਾ ਸਿੰਘ ਜੀ, ਤੁਸੀਂ ਮੂਵ ਹੋ ਗਏ ਇੱਧਰ? ਨਹੀਂ ਜੀ, ਨਹੀਂ, ਸੈਕਰਾਮੈਂਟੋ ਤੋਂ ਹੀ ਆਏ? ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਆਪਾਂ ਲੰਗਰ ਦੀ ਸੇਵਾ ਲੈ ਕੇ ਆਏ ਜੀ ਇੱਥੇ। ਕੀ ਬਾਤ ਹੈ, ਕੀ ਬਾਤ ਹੈ। ਸੋ ਕਿਦਾਂ ਲੱਗ ਰਿਹਾ ਪਹਿਲੇ ਨਗਰ ਕੀਰਤਨ ਜੀ? ਬਹੁਤ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਨਜ਼ਾਰੇ ਆ ਰਹੇ ਆ। ਬਹੁਤ ਜੀ ਸੰਗਤ ਦੇਖਣ ਦੇ। ਕਿੰਨੇ ਦਿਨਾਂ ਤੋਂ ਆਏ ਹੋਏ ਆ ਤੁਸੀਂ ਇੱਥੇ? ਅਸੀਂ ਕੱਲ ਤੋਂ ਆਏ ਹਾਂ ਜੀ, ਕੱਲ ਤੋਂ ਆ ਕੇ ਲੰਗਰ ਲਾਇਆ ਹੋਇਆ। ਠੀਕ ਹੈ। ਅੱਜ ਕੀ ਕੀ ਸਰਵ ਕਰਨਾ ਹੈ ਸੰਗਤਾਂ ਨੂੰ? ਸਾਡੇ ਕੋਲ ਜੋ ਫਰਾਈਜ਼ ਸਪਰਿੰਗ ਰੋਲ ਆ, ਕੜੀ ਚੌਲ ਆ, ਹਾਂਜੀ ਹਾਂਜੀ, ਨਾਲ ਚਾਹ ਆ ਜੀ, ਰੂਹ ਅਫਜਾ, ਜੋ ਮਰਜ਼ੀ ਛਕੋ ਜੀ, ਹਰ ਇੱਕ ਚੀਜ਼ ਜਿਹੜੀ ਤੁਸੀਂ ਵੀ ਛਕ ਕੇ ਜਾਣਾ ਜੀ। ਜ਼ਰੂਰ ਛਕ ਉਹਦਾ ਮੌਕਾ ਜ਼ਰੂਰ ਦੇਣਾ ਸਾਨੂੰ। ਧੰਨਵਾਦ ਜੋਦਾ ਸਿੰਘ ਜੀ। ਥੈਂਕ ਯੂ। ਸੋ ਦੇਖ ਸਕਦੇ ਆ ਵੀ ਲਗਾਤਾਰ ਸੇਵਾ ਦੇ ਵਿੱਚ ਜਿਹੜੇ ਆ ਉਹ ਨੌਜਵਾਨ ਤੋਂ ਲੈ ਕੇ ਬਜ਼ੁਰਗ ਜੁੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਕੀ ਨਾਮ ਹੈ ਜੀ? ਮੈਂ ਪਰਮਜੀਤ ਸਿੰਘ। ਕੀ ਕਹਿਣਾ ਚਾਹੁੰਦੇ ਪਰਮਜੀਤ ਸਿੰਘ ਜੀ? ਕੋਈ ਨਹੀਂ, ਆਪਾਂ ਮਹਾਰਾਜ ਦੀ ਕਿਰਪਾ ਹੈ ਜੀ। ਆਪਾਂ ਤੋਂ ਅੱਜ ਕੀ ਜਿਹੜਾ ਚੱਲ ਰਿਹਾ ਸੈਕਰਾਮੈਂਟੋ ਤੋਂ ਆਏ ਆ ਤੁਸੀਂ ਵੀ? ਹਾਂਜੀ, ਸਾਰੇ ਜਾਣੇ ਤੁਸੀਂ? ਹਾਂ, ਸਾਰੇ ਜਾਣੇ ਸੈਕਰਾਮੈਂਟੋ ਤੋਂ। ਕਿੱਦਾਂ ਲੱਗ ਰਿਹਾ ਜੀ ਪਹਿਲੇ? ਬਹੁਤ ਵਧੀਆ ਲੱਗਣ ਦੇ ਜੀ। ਅਕਾਲ ਪੁਰਖ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ, ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਸੰਗਤ ਜੁੜੇਗੀ ਅੱਗੇ ਬਹੁਤ ਜ਼ਿਆਦੀ, ਪਰਮਾਤਮਾ ਦਾਤਾ। ਹਾਂਜੀ। ਸੋ ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਮੇਰਾ ਦਿਲਬਾਗ ਸਿੰਘ ਹੈ ਜੀ। ਦਿਲਬਾਗ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ? ਜੀ ਬਹੁਤ ਆਨੰਦ ਆ ਰਿਹਾ ਗੁਰੂ ਕੀ ਸੇਵਾ ਕਰਕੇ। ਪਹਿਲੀ ਵਾਰੀ ਮੌਕਾ ਮਿਲਿਆ ਇੱਥੇ ਇਸ ਜਗ੍ਹਾ ਤੇ ਆਉਣ ਦਾ। ਇਲਾਕੇ ਬਾਰੇ, ਸੰਗਤਾਂ ਬਾਰੇ ਵਿਚਰਨ ਦਾ ਬਹੁਤ ਵਧੀਆ ਮੌਕਾ ਮਹਾਰਾਜ ਨੇ ਦਿੱਤਾ। ਹਾਂਜੀ, ਬਿਲਕੁਲ ਮਨ ਖੁਸ਼ ਹੋਇਆ। ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਆ ਵੀ ਲਗਾਤਾਰ ਸੇਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਆ। ਆਓ ਤੁਹਾਨੂੰ ਜਿਹੜਾ ਜੀ ਹੋਰ ਵੀ ਬਾਕੀਆਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਸੇਵਾਦਾਰਾਂ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਭਾਈ ਸੁਖਚੈਨ ਸਿੰਘ ਨਾਮ ਹੈ ਜੀ। ਸੁਖਚੈਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ? ਬਸ ਬਹੁਤ ਖੁਸ਼ੀ ਹੈ, ਮਹਾਰਾਜ ਨੇ ਮੌਕਾ ਦਿੱਤਾ ਸੇਵਾ ਕਰਨ ਦਾ ਸਾਨੂੰ ਇੱਕ ਵਾਰੀ ਫਿਰ। ਵੈਸੇ ਯੂਬਾ ਸਿਟੀ ਆਪਾਂ ਜਾਂਦੇ ਆ, ਜਿਵੇਂ ਦੂਜੀਆਂ ਜਗ੍ਹਾ ਜਾਂਦੇ ਆ, ਤੇ ਇੱਥੇ ਪਹਿਲਾ ਨਗਰ ਕੀਰਤਨ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਵੀ ਸਾਨੂੰ ਮੌਕਾ ਮਿਲਿਆ ਵੀ ਸੀ ਪਹਿਲੇ ਨਗਰ ਕੀਰਤਨ ਤੇ ਸੀ ਉਤਸ਼ਾਹਵਾਦ। ਹਾਂਜੀ ਹਾਂਜੀ, ਅਸੀਂ ਜੋ ਸੈਕਰਾਮੈਂਟੋ ਸਾਰੀ ਸੰਗਤ ਆਈ ਹੈ। ਸੋ ਕਿੰਨੇ ਜਾਣੇ ਆਏ ਹੋ ਤੁਸੀਂ? ਸਾਡਾ ਗਰੁੱਪ ਆਈ ਥਿੰਕ 40-50 ਬੰਦੇ ਆਏ ਨੇ, ਸਾਰੀ ਫੈਮਿਲੀ ਸਮੇਤ ਬੱਚੇ ਸਾਰੇ ਆਏ ਹੋਏ ਨੇ ਜੀ ਇੱਥੇ ਇੱਕ ਜਗ੍ਹਾ। ਨਾਲੇ ਰੀਨੋ ਵੇਖ ਹੋ ਜਾਊਗਾ। ਹਾਂਜੀ ਹਾਂਜੀ, ਰੀਨੋ ਤੇ ਉਦਾਂ ਹੀ ਵਿੰਦਰ ਨੇ ਤੁਹਾਡੇ ਤਾਂ ਲੱਗ ਗਈ ਆ। ਇਹ ਨਗਰ ਕੀਰਤਨ ਵਾਲਾ ਜਿਹੜਾ ਮੌਕਾ ਨਾ ਜੀ, ਇਹ ਅਲੱਗ ਤੋਂ ਹੀ ਹੈ। ਇਹ ਜਿਹੜਾ ਐਕਸਪੀਰੀਅੰਸ ਹੈ ਜੀ, ਇਹ ਬਿਲਕੁਲ ਅਲੱਗ ਹੈ ਜੀ। ਹਾਂਜੀ, ਇੱਕ ਤੇ ਸੇਵਾ ਮਹਾਰਾਜ ਦੀ ਮੌਕਾ ਮਿਲਦਾ ਆਪਾਂ ਨੂੰ, ਕਿਉਂਕਿ ਮੌਕਾ ਇਹ ਮੌਕਾ ਬਹੁਤ ਟਾਈਮ ਬਾਅਦ ਮਿਲਦਾ ਜੀ। ਉੱਦਾਂ ਆਪਾਂ ਘੁੰਮਣ ਫਿਰਨ ਆਉਂਦੇ ਆ, ਉਹ ਡਿਫਰੈਂਟ ਚੀਜ਼ ਹੈ, ਪਰ ਇਹ ਜਿਹੜੀ ਵਾਈਬ ਹੈ ਡਿਫਰੈਂਟ ਹੈ ਜੀ। ਹਾਂਜੀ ਹਾਂਜੀ। ਸੋ ਜਿੱਦਾਂ ਇਹ ਵੀਰ ਨੇ ਸਾਨੂੰ ਦੱਸਿਆ ਵੀ ਇਹ ਵਾਈਬ ਜਿਹੜੀ ਸੇਵਾ ਵਾਲੀ ਇਹ ਟੋਟਲੀ ਡਿਫਰੈਂਟ ਹੁੰਦੀ ਆ। ਇਸ ਨੂੰ ਜਿੱਦਾਂ ਤੁਸੀਂ ਦੇਖ ਰਹੇ ਆ ਵੀ ਬੜੇ ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਆ ਉਹ ਸੇਵਾ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਆ। ਹਾਂਜੀ ਹਾਂਜੀ, ਛਕਦੇ ਜੀ ਆ ਕੇ। ਸੋ ਆਵਾਜ਼ ਮਾਰ ਰਹੇ ਆ, ਕਹਿੰਦੇ ਵੀ ਛਕ ਕੇ ਜਾਓ। ਸੋ ਤੁਸੀਂ ਦੇਖ ਸਕਦੇ ਆ ਵੀ ਬਿਲਕੁਲ ਸਜਾਵਟ ਜਿਹੜੀ ਉਹ ਹੋ ਚੁੱਕੀ ਆ। ਕੁਛ ਹੀ ਚਿਰ ਦੇ ਵਿੱਚ 9:30 ਦੇ ਤਕਰੀਬਨ ਵਕਤ ਇਹ ਹੋ ਚੁੱਕਾ ਆ ਤੇ 9:30 ਵਜੇ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਸ ਤੋਂ ਉਪਰੰਤ ਜਿਹੜੇ ਇਹ ਸੇਵਾ ਦੇ ਵਿੱਚ ਲੱਗ ਜਾਣਾ ਆ। ਨਗਰ ਕੀਰਤਨ ਕਹਿੰਦੇ ਵੀ 10 ਵਜੇ ਇਹਨਾਂ ਨੇ ਇਸ ਨੂੰ ਜਿਹੜਾ ਆ ਉਹ ਸ਼ੁਰੂਆਤ ਕਰ ਦੇਣੀ। ਸੋ ਅਸੀਂ ਬਾਕੀ ਤੁਹਾਡੀ ਸੇਵਾਦਾਰਾਂ ਦੇ ਨਾਲ ਜਿਹੜੀ ਗੱਲਬਾਤ ਜਿਹੜੀ ਉਹ ਕਰਾਉਂਦੇ ਆ। ਫਰੈਸ਼ ਜੂਸ ਦੇ ਲਈ ਜਿਹੜੇ ਆ ਉਹ ਸੰਤਰੇ ਜਿਹੜੇ ਉਹ ਛੱਲੇ ਜਾ ਰਹੇ ਆ। ਵੀਰੋ ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਬਹੁਤ ਵਧੀਆ ਜੀ। ਨਾਮ ਕੀ ਹੈ ਤੁਹਾਡਾ? ਮੇਰਾ ਨਾਮ ਸਤਨਾਮ ਸਿੰਘ ਹੋ ਜੀ। ਸਤਨਾਮ ਸਿੰਘ ਜੀ, ਰੀਨੋ ਤੋਂ ਆ ਤੁਸੀਂ? ਹਾਂਜੀ। ਕਿੰਨੇ ਸਾਲ ਤੋਂ ਰਹਿ ਰਹੇ ਇੱਥੇ? ਅਸੀਂ ਇੱਥੇ ਕੋਈ 25 ਸਾਲ ਤੋਂ ਰਹਿ ਰਹੇ ਹਾਂ। ਕਿੱਦਾਂ ਲੱਗ ਰਿਹਾ ਪਹਿਲੀ ਵਾਰੀ ਨਗਰ ਕੀਰਤਨ ਦਾ ਇੱਥੇ ਸਬੱਬ ਅੱਜ ਬਣਿਆ? ਪਹਿਲੀ ਵਾਰ ਲੱਗ ਰਿਹਾ ਤੇ ਸ਼ਾਇਦ ਮੇਰੀ ਖੁਸ਼ੀ ਦਾ ਕੋਈ ਹੱਦ ਨਹੀਂ ਹੈ। ਹਾਂ, ਸੇਵਾ ਕਰਦੇ ਆ ਪੂਰੀ। ਹਾਂਜੀ, ਪੁਰਾਣੇ ਬੰਦੇ ਰੀਨੋ ਨੂੰ ਬਦਲਦਾ ਦੇਖਿਆ ਤੁਸੀਂ ਫਿਰ ਬਹੁਤ? ਹਾਂਜੀ, ਰੀਨੋ ਨੂੰ ਬਦਲਦਾ ਦੇਖਿਆ। ਜਿੱਦਣ ਅਸੀਂ ਆਏ ਆ ਇੱਥੇ ਸਾਰੇ 50 ਬੰਦੇ ਸੀ। ਠੀਕ ਹੈ। ਅੱਜ ਜਿੰਨੇ ਹੈਗੇ ਆ ਤੁਸੀਂ ਦੇਖ। ਕੀ ਬਾਤ ਹੈ, ਸੈਂਕੜਿਆਂ ਚ। ਇਹ ਤੁਹਾਨੂੰ ਪਤਾ ਹੋਊਗਾ। ਕੀ ਬਾਤ। ਅੱਜ ਕੀ ਨਾਮ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਧਰਮਵੀਰ ਸਿੰਘ ਹੈ ਜੀ। ਮੈਂ ਰੀਨੋ ਰਹਿ ਰਿਹਾ।
ਪਹਿਲਾਂ ਕੈਲੀਫੋਰਨੀਆ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਕੇ ਸਾਨੂੰ ਸਹਿਯੋਗ ਦਿੱਤਾ, ਸਾਡਾ ਹੌਸਲਾ ਵਧਾਈ ਕੀਤੀ। ਯੈਸ, ਇਸ ਕਰਕੇ ਸਾਡੀ ਸੰਗਤ 'ਚ ਬਹੁਤ ਪਿਆਰ ਆ ਜੀ, ਸਾਰੇ ਆਪਣੇ ਦਿਲੋਂ ਤਨ ਮਨ ਨਾਲ ਕਰਦੇ ਆ ਸੇਵਾ ਜੀ, ਔਰ ਅਗਲੇ ਸਾਲ ਇਸ ਤੋਂ ਵੀ ਵਧੀਆ ਹੋਵੇ, ਹੋਰ ਸਾਡੇ ਸਤਿਕਾਰਯੋਗ ਆਣ ਸਾਰੇ। ਕੀ ਨਾਮ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਬਾਈ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਰੇਡੀਓ ਦਾ, ਤੁਸੀਂ ਬਹੁਤ ਵਧੀਆ ਸੇਵਾਵਾਂ ਦੇ ਰਹੇ ਹੋ, ਸਾਨੂੰ ਰੋਜ਼ ਸੁਣਦੇ ਆ ਵੀਰੇ ਅਸੀਂ, ਤੇ ਸਿੱਖੋ ਜਾਓ ਕੌਮ ਪ੍ਰਤੀ ਬਹੁਤ ਤੁਸੀਂ ਕਰ ਰਹੇ ਹੋਗੇ, ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ। ਅੱਜ ਲੱਗੇ ਹੋਏ ਆ ਸਵੇਰ? ਹਾਂਜੀ ਹਾਂ, ਸਵੇਰ ਦੀ ਸੇਵਾ ਤਾਂ ਲੱਗਿਆ, ਬਾਬੇ ਨਾਨਕ ਨੇ ਸੇਵਾ ਬਖਸ਼ੀ ਹੈ ਜੀ ਅੱਜ, ਮੌਕਾ ਮਿਲਿਆ ਅੱਜ। ਹਾਂਜੀ ਹਾਂ, ਗੁਰੂ ਨਾਨਕ ਨੇ ਬਖਸ਼ ਦੀ ਸੇਵਾ ਜੀ। ਸੋ ਬਹੁਤ ਵਧੀਆ। ਸੋ ਆਓ ਇੱਥੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਜੋ ਆਜੋ ਰੀਨੋ ਵਾਲਿਓ, ਬਾਕੀ ਥਾਵਾਂ ਦੇ ਅੱਗੇ ਹੁੰਨੇ, ਅੱਜ ਤੁਹਾਡੇ ਸ਼ਹਿਰ ਆਏ ਆ। ਨਹੀਂ ਜੀ, ਐਕਚੁਅਲੀ ਮੈਂ ਸਟਾਰਟਨ ਕੈਲੀਫੋਰਨੀਆ ਲੋੜੇ ਤੋਂ ਆ। ਠੀਕ ਹੈ ਜੀ। ਹਾਂਜੀ, ਰੀਨੋ ਦੀ ਸੰਗਤ ਨਾਲ ਸੇਵਾ 'ਚ ਹੁੰਨੇ ਆ। ਪਹਿਲੀ ਗੱਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਦੀਆਂ ਸਮੂਹ ਸਾਧ ਸੰਗਤ ਨੂੰ, ਰੀਨੋ ਨਿਵਾਸੀਆਂ ਨੂੰ ਖਾਸ ਕਰਕੇ ਇਹਨਾਂ ਦਾ ਬਹੁਤ ਵਧੀਆ ਪ੍ਰਬੰਧ ਦੇਖ ਕੇ ਸਾਡਾ ਮਨ ਬਹੁਤ ਖੁਸ਼ ਹੋਇਆ। ਕੀ ਬਾਤ ਹੈ। ਜਿਵੇਂ ਕਿ ਪਹਿਲੀ ਵਾਰ ਇਹ ਨਗਰ ਕੀਰਤਨ ਕਰਾ ਰਹੇ ਨੇ, ਸੰਗਤਾਂ ਦਾ ਬਹੁਤ ਉਤਸ਼ਾਹ ਤੇ ਸੇਵਾ ਭਾਵਨਾ ਨਾਲ ਲੱਗੇ ਹੋਏ ਆ, ਸਾਰੇ ਹੀ ਵਧਾਈ ਦੇ ਪਾਤਰ ਨੇ। ਕੈਲੀਫੋਰਨੀਆ ਤੋਂ ਬਹੁਤ ਸੰਗਤ ਆਈ ਆ, ਵੱਧ ਚੜ ਕੇ ਆਈ ਆ, ਤੇ ਇਸ ਕਰਕੇ ਰੀਨੋ ਦੇ ਨਵਾਡਾ ਦੇ ਵਿੱਚ ਜਿੱਥੇ ਵੀ ਆਪਣੀ ਗੁਰੂ ਨਾਨਕ ਸਿੱਖ ਲੇਵਾ ਸੰਗਤ ਰਹਿੰਦੀ ਆ, ਉਹ ਸਾਰੇ ਹਮਾ ਕੇ ਪਹੁੰਚੇ ਨੇ। ਪਹਿਲੇ ਨਗਰ ਕੀਰਤਨ ਦੀਆਂ ਸਮੂਹ ਸਿੱਖ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੱਸਦੇ ਜਾਈਏ, ਇਹ ਜਿਹੜਾ ਗਰੁੱਪ ਆ, ਅਸੀਂ ਜਿਹੜੇ ਵੀ ਨਗਰ ਕੀਰਤਨ ਦੇ ਹੁੰਦੇ ਆ, ਇਹ ਪੱਕੇ ਹੀ ਉੱਥੇ ਹੁੰਦੇ ਆ। ਇੱਥੋਂ ਇਕੱਠੇ ਹੋ ਕੇ ਬਾਕੀ ਥਾਵਾਂ ਤੋਂ ਨਾਲ ਮਿਲ ਕੇ, ਰੀਨੋ ਦੀ ਸੰਗਤ ਦੇ ਨਾਲ ਮਿਲ ਕੇ ਇਹ ਸਾਰੇ ਜਾਣੇ ਸੇਵਾਵਾਂ ਦੇ ਵਿੱਚ ਲੱਗਦੇ ਆ। ਚਾਹੇ ਉਹ ਯੂਬਾ ਸਿਟੀ ਦਾ ਸੀ, ਰੀਸੈਂਟਲੀ ਬੇਕਰਫੀਲਡ ਸੀਗੇ, ਉੱਥੇ ਵੀ ਸੀ, ਫਰੈਜ਼ਨੋ 'ਚ ਵੀ ਹੁੰਦੇ ਆ, ਸੈਂਟਰ ਵੈਲੀ ਦੇ ਵਿੱਚ, ਟ੍ਰੇਸੀ ਵਿੱਚ, ਮੰਟੀਕੇ ਵਿੱਚ, ਫਰੈਜ਼ਨੋ ਦੇ ਵਿੱਚ, ਸੈਕਰਾਮੈਂਟੋ 'ਚ, ਹਰ ਥਾਂ ਦੇ ਉੱਤੇ ਇਹ ਸੇਵਾ ਦੇ ਵਿੱਚ। ਇਹ ਵੀ ਪਤਾ ਲੱਗਾ ਸੇਲਮ ਓਰੇਗਨ ਉਧਰ ਵੀ ਜਾ ਕੇ ਜਿਹੜੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਉਂਦੇ ਨੇ। 22 ਨੂੰ ਹਾਂਜੀ ਹਾਂਜੀ ਹਾਂਜੀ, ਅਗਲਾ ਜੀ ਸੇਲਮ ਜੀ। ਹਾਂਜੀ ਵੀਰ ਜੀ, ਵਾਹ ਖਾਲਸਾ ਫਤਿਹ ਜੀ। ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਸਮੂਹ ਰੀਨੋ ਸੰਗਤ ਨੂੰ, ਸਮੁੱਚੇ ਜਗਤ ਨੂੰ ਜੀ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਸੰਗਤਾਂ 'ਚ ਉਤਸ਼ਾਹ ਆ ਜੀ, ਰੀਨੋ ਨਿਵਾਸੀ ਹੁਮਾ ਕੇ ਪਹੁੰਚੇ ਆ ਜੀ। ਅਸੀਂ ਛੋਟੀ ਜਿਹੀ ਕਮਿਊਨਿਟੀ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਇੱਥੇ ਇਕੱਠ ਆ ਜੀ। ਲੰਗਰ ਵਾਲੇ ਪ੍ਰਬੰਧ ਵੀ ਪੂਰਾ ਆ, ਬਹੁਤ ਵਧੀਆ ਆ, ਤੇ ਐਕਸਪੀਰੀਅੰਸ ਦੇ ਨਾਲ ਸਭ ਕੁਝ ਸਿੱਖ ਲਿਆ ਬਾਕੀ ਸਮਾਂ ਤੋਂ ਜੀ। ਬਿਲਕੁਲ ਜੀ, ਬਿਲਕੁਲ। ਸਾਰੇ ਜਿੰਨੇ ਵੀ ਕੈਲੀਫੋਰਨੀਆ, ਓਰੀਗਨ, ਜਿੱਥੇ ਜਿੱਥੇ ਵੀ ਲੰਗਰ ਹੁੰਦੇ ਆ ਜੀ, ਸਾਡੇ ਸੇਵਾਦਾਰ ਉੱਥੇ ਪਹੁੰਚਦੇ ਆ ਜੀ। ਤੇ ਪੰਜਾਬੀ ਰੇਡੀਓ USA ਜਿੱਥੇ ਪਹੁੰਚਦਾ, ਉੱਥੇ ਉੱਥੇ ਸਾਡੇ ਪਿੱਛੇ ਪਿੱਛੇ ਸਾਡੇ ਸੇਵਾਦਾਰ ਹੁੰਦੇ ਜੀ। ਕੀ ਬਾਤ ਹੈ। ਸੋ ਇਹ ਦੱਸਦੇ ਜਾਈਏ ਵੀ ਰੀਨੋ ਦੀਆਂ ਸੰਗਤਾਂ ਜਿੱਦਾਂ ਕਹਿੰਦੇ ਨੇ ਨਾ, ਪਲਕਾਂ ਦੇ ਉੱਤੇ ਚੱਕ ਲੈਣਾ, ਇੰਨਾ ਪਿਆਰ ਮੁਹੱਬਤ ਜਿਹੜਾ ਉਹ ਸਾਨੂੰ ਰੀਨੋ ਤੋਂ ਮਿਲ ਰਿਹਾ ਆ। ਚਾਹੇ ਇੱਥੇ ਸਾਡਾ ਟੈਰੇਸਟਰੀਅਲ ਸਟੇਸ਼ਨ ਨਹੀਂ ਆ, ਪਰ ਫਿਰ ਵੀ ਸਾਡੇ YouTube, Facebook, ਆਨਲਾਈਨ, ਉਹਦੇ ਕਰਕੇ ਅਸੀਂ ਜੋ ਦੇਖ ਰਹੇ ਹਾਂ ਵੀ ਬਹੁਤ ਪਿਆਰ ਜਿਹੜਾ ਸਾਨੂੰ ਇੱਥੋਂ ਮਿਲ ਰਿਹਾ। ਸੋ ਵੀਰ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਸੇਵਾ ਦੇ ਵਿੱਚ ਲੱਗੇ ਹੋਏ ਆ, ਤੇ ਦੂਰੋਂ ਨੇੜੋਂ ਆ ਰਹੀ ਜਿਹੜੀ ਸੰਗਤ ਆ, ਉਹਨਾਂ ਨੂੰ ਬਹੁਤ ਕਿਸੇ ਵੀ ਤਰੀਕੇ ਦੀ ਕੋਈ ਕਮੀ ਜਿਹੜੀ ਉਹ ਨਹੀਂ ਰਹਿ ਰਹੀ। ਇਹ ਵੀ ਦੱਸ ਜਾਈਏ, ਇਹ ਸੇਵਾ ਜਦੋਂ ਕਰਦੇ ਨੇ, ਇਹ ਜਿਹੜੀ ਟੀਮ ਆ, ਇਹਨਾਂ ਨੇ ਜੁਗਾੜ ਬਹੁਤ ਬਣਾਏ ਹੋਏ ਆ। ਚਾਹੇ ਭਟੂਰੇ ਤਲਣ ਵਾਲੀ ਮਸ਼ੀਨ ਹੋਵੇ, ਤੇ ਚਾਹੇ ਜਿਹੜੀ ਉਹ ਫਰਾਈਆਂ ਵਾਲੀ ਜਿਹੜੀ ਸੀਮੈਂਟ ਵਾਲੀ ਆ ਹੁੰਦੀ ਯੂਜਲੀ, ਉਹ ਇਹਨਾਂ ਨੇ ਬਣਾਈਆਂ। ਸੋ ਆਪਾਂ ਇਹਨਾਂ ਦੇ ਜਿਹੜੇ ਜੁਗਾੜ, ਜਿਹਨੂੰ ਪੰਜਾਬੀ 'ਚ ਕਹਿ ਦਿੰਦੇ, ਉਹ ਬਹੁਤ ਦੇਖੇ ਹੈਗੇ ਆ। ਹਾਂਜੀ, ਇਸ ਤੋਂ ਬਾਅਦ ਜੀ ਸੇਵਾ ਵੈਰੀ ਸੂਨ, ਬਹੁਤ ਛੇਤੀ ਛੋਲੇ ਭਟੂਰੇ, ਨੂਡਲਾਂ, ਜਲੇਬੀਆਂ ਅੱਧੇ ਘੰਟੇ ਦੇ ਵਿੱਚ ਤਿਆਰ ਆ ਜੀ। ਸੰਗਤ ਨੂੰ ਬੇਨਤੀ ਆ ਕਿ ਹੁਮਾ ਕੇ ਆਓ, ਗੁਰੂ ਕੇ ਦਰਸ਼ਨ ਕਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤੇ ਲੰਗਰ ਪਾਣੀ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾਦਾਰ ਜਿਹੜੇ ਪਲਕਾਂ ਵਿਛਾ ਕੇ ਇੰਤਜ਼ਾਰ ਕਰ ਰਹੇ ਆ, ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਉਹ ਪਹੁੰਚਣ ਤੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਵੀਰ ਜੀ, ਕੀ ਨਾਮ ਹੈ ਜੀ? ਮੇਰਾ ਨਾਮ ਜਸਪ੍ਰੀਤ ਸਿੰਘ ਕੋਹਲੀ ਆ ਜੀ। ਕੀ ਕਹਿਣਾ ਚਾਹੁੰਦੇ ਆ? ਮੈਂ ਕਹਿਣਾ ਧੰਨਵਾਦ ਲੋਕਾਂ ਜਿਹੜੇ ਆਏ ਆ ਇੱਥੇ, ਥੈਂਕ ਯੂ ਵੈਰੀ ਮਚ ਕਮਿੰਗ ਹੇਅਰ। ਸਾਡੀ ਪਹਿਲੀ ਨਗਰ ਕੀਰਤਨ ਰੀਨੋ ਸਿੱਖ ਟੈਂਪਲ ਦਾ, ਥੈਂਕ ਯੂ, ਗ੍ਰੇਟਫੁਲ ਆ ਤੇ ਆਇਓ, ਥੈਂਕ ਯੂ, ਬਲੈਸ ਕੀਤਾ, ਥੈਂਕ ਯੂ। ਕੀ ਨਾਮ ਹੈ ਵੀਰ ਜੀ? ਯਾਦਵਿੰਦਰ ਸਿੰਘ ਭਾਈ। ਹਾਂਜੀ, ਯਾਦਵਿੰਦਰ ਜੀ, ਕੀ ਕਹਿਣਾ ਚਾਹੁੰਦੇ? ਪਹਿਲੇ ਨਗਰ ਕੀਰਤਨ ਦੇ ਸਮੂਹ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਹੋਏ, ਤੇ ਅਸੀਂ ਸਾਰੇ ਰੀਨੋ ਨਿਵਾਸੀ ਆਪ ਸਭ ਦਾ ਜੀ ਆਇਆਂ ਨੂੰ ਆਖਦੇ ਹਾਂ, ਤੇ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੀਆਂ। ਮਿਹਰਬਾਨੀ, ਬਹੁਤ ਸ਼ੁਕਰੀਆ। ਸੋ 325ਵੀਂ ਵਿਸਾਖੀ ਦੇ ਸੰਦਰਭ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਆ, ਇਹ ਸਜਾਇਆ ਜਾ ਰਿਹਾ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵਿੰਦਰ ਸਿੰਘ ਹੈ ਵੀਰ ਜੀ। ਜਸਵਿੰਦਰ ਸਿੰਘ ਜੀ, ਜੂਸ ਕੱਢੀ ਜਾ ਰਹੇ ਆ? ਹਾਂਜੀ ਹਾਂਜੀ ਵੀਰ ਜੀ, ਫਰੈਸ਼ ਜੂਸ ਚੱਲ ਰਿਹਾ? ਹਾਂਜੀ ਹਾਂਜੀ ਵੀਰ ਜੀ। ਸੋ ਪੂਰਾ ਦਿਨ ਚੱਲਣਾ ਹੈ ਜੀ? ਹਾਂਜੀ ਵੀਰ ਜੀ, ਪੂਰਾ ਦਿਨ ਚੱਲਣਾ ਜੀ। ਇੱਧਰ ਕੁਲਚੀਆਂ ਵੀਰ ਜੀ, ਚਾਹ ਵੀ ਆ, ਪਕੌੜੇ ਵੀ ਆ ਵੀਰ ਜੀ।
ਸੋ ਕਿੱਦਾਂ ਲੱਗ ਰਿਹਾ ਪਹਿਲੇ ਨਗਰ ਕੀਰਤਨ? ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੁਸੀਂ ਲੋਕਲ ਰਹਿੰਦੇ ਇੱਥੇ? ਹਾਂਜੀ ਵੀਰੇ, ਰੀਨੋ ਦੇ ਆ ਜੀ। ਕਿੱਦਾਂ ਲੱਗਦਾ ਫਿਰ ਜਦੋਂ ਨਗਰ ਕੀਰਤਨ ਬਾਰੇ ਪਹਿਲੀ ਵਾਰੀ ਸੁਣਿਆ? ਬਹੁਤ ਵਧੀਆ, ਦਿਲ ਬਹੁਤ ਖੁਸ਼ ਹੋਇਆ ਸੀਗਾ ਸੁਣ ਕੇ ਵੀ ਸੇਵਾ ਕਰਾਂਗੇ ਜਾ ਕੇ। ਥੈਂਕ ਯੂ। ਸੋ ਜਿੱਦਾਂ ਤੁਸੀਂ ਦੇਖ ਸਕਦੇ ਆ ਵੀ ਇੱਥੇ ਜਿੰਨਿਆਂ ਦੇ ਨਾਲ ਵੀ ਆਪਾਂ ਗੱਲ ਕੀਤੀ ਆ, ਉਹ ਸੇਵਾ ਕਰਨ ਨੂੰ ਬਹੁਤ ਤਰਜੀਹ ਜਿਹੜੀ ਆ ਉਹ ਦੇ ਰਹੇ ਨੇ। ਉਹ ਚਾਹੁੰਦੇ ਆ ਵੀ ਸੇਵਾ ਦਾ ਜਿਹੜਾ ਉਹ ਮੌਕਾ ਉਹਨਾਂ ਨੂੰ ਬਾਰ-ਬਾਰ ਮਿਲਦਾ ਰਹੇ। ਹਾਂਜੀ, ਵਾਹਿ ਖਾਲਸਾ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ? ਜਸਪ੍ਰੀਤ ਸਿੰਘ ਹੈ ਜੀ ਮੇਰਾ ਨਾਮ। ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ? ਬਹੁਤ ਖੁਸ਼ੀ ਹੋਈ ਜੀ, ਪਹਿਲੀ ਵਾਰ ਪਹਿਲਾ ਨਗਰ ਕੀਰਤਨ ਨਿਕਲ ਰਿਹਾ, ਜਿਹਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ। ਰੀਨੋ ਦੀ ਸੰਗਤਾਂ ਨੂੰ ਪੂਰਾ ਇੰਜੋਏ ਕਰ ਤਿਆਰੀ ਪੂਰੀ ਆ? ਪੂਰੀ ਤਿਆਰੀ ਹੈ ਜੀ ਲੰਗਰ ਪਾਣੀ ਦੀ। ਹਾਂਜੀ ਹਾਂ, 3 ਦਿਨਾਂ ਤੋਂ ਬਸ ਇਦਾਂ ਹੀ ਚੱਲ ਰਿਹਾ। ਹਾਂਜੀ ਹਾਂ, ਪੂਰਾ ਲੰਗਰ। ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿਰਪਾ ਕਰਕੇ ਉਰੇ ਆਇਆ ਜਾਵੇ ਤੇ ਲੰਗਰ ਛਕਿਆ ਜਾਵੇ ਤੇ ਨਗਰ ਕੀਰਤਨ ਦਾ ਆਨੰਦ ਮਾਣਿਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਸ ਟਾਈਮ ਪੂਰੀ ਤਿਆਰੀ ਦੇ ਵਿੱਚ ਆ। ਹਰ ਇੱਕ ਜਾਣਾ, ਹਰ ਇੱਕ ਸੇਵਾਦਾਰ ਆਪੋ ਆਪਣੀ ਡਿਊਟੀ ਤੇ ਲੱਗਾ ਆ। ਕੋਈ ਵਾਸ਼ ਕਰ ਰਿਹਾ ਆ, ਕੋਈ ਕੁਲਚਿਆਂ ਨੂੰ ਜਿਹੜਾ ਉਹ ਤਲ ਰਿਹਾ ਆ, ਕੋਈ ਸਬਜ਼ੀਆਂ ਦੀ ਜਿਹੜੀ ਉਹ ਕਟਿੰਗ ਆ ਉਹ ਨਾਲ ਦੇ ਨਾਲ ਜਿਹੜੀ ਉਹ ਚੱਲ ਰਹੀ ਆ। ਸੋ ਤੁਸੀਂ ਦੇਖ ਸਕਦੇ ਆ ਵੀ ਸੇਵਾਦਾਰ ਬੜੀ ਹੀ ਸ਼ਿੱਦਤ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਨੇ। ਮੈਨੂੰ ਇਦਾਂ ਲੱਗ ਰਿਹਾ ਵੀ ਨੂਡਲਾਂ ਦੇ ਲਈ ਮਸਾਲਾ ਤਿਆਰ ਹੋ ਰਿਹਾ ਆ। ਕੀ ਨਾਮ ਹੈ ਜੀ? ਸੁਰਿੰਦਰਪ੍ਰੀਤ ਸਿੰਘ ਰਾਣੂ ਬਾਈ। ਕੀ ਕਹਿਣਾ ਚਾਹੁੰਦੇ ਹੋ ਸੁਰਿੰਦਰ ਜੀ? ਬਾਈ ਚੜ੍ਹਦੀ ਕਲਾ, ਅਸੀਂ ਰੀਨੋ ਤੋਂ ਆ, ਪਹਿਲੀ ਵਾਰ ਬਣਾਉਣ ਲੱਗੇ ਆ। ਬਹੁਤ ਵਧੀਆ ਲੱਗ ਰਿਹਾ ਬਾਈ। ਹਾਂਜੀ ਹਾਂ, ਸੋ ਉਤਸ਼ਾਹ ਪੂਰਾ ਆ। ਪੂਰਾ ਬਾਈ, ਚੜ੍ਹਦੀ ਕਲਾ, ਬਹੁਤ ਵਧੀਆ। ਦੇਖ ਕੇ ਕਿੱਦਾਂ ਲੱਗ ਰਿਹਾ ਆ? ਬਹੁਤ ਵਧੀਆ ਵੀਰ, ਬਹੁਤ ਵਧੀਆ। ਹਾਂਜੀ ਹਾਂ, ਐਤਵਾਰ ਨੂੰ, ਹਰ ਐਤਵਾਰ ਨੂੰ ਉਦਾਂ ਤੁਸੀਂ ਇੱਥੇ ਆਉਂਦੇ ਗੁਰੂ ਘਰ? ਹਾਂਜੀ ਵੀਰ, ਉਹ ਨਾਰਮਲੀ ਉਰੇ ਇਕੱਲੇ ਸੰਡੇ ਹੀ ਹੁੰਦਾ ਤੇ ਕਈ ਵਾਰ ਦਿਨੇ ਹੁੰਦਾ ਸ਼ਾਮ ਨੂੰ, ਜਿਵੇਂ ਥੋੜਾ ਪ੍ਰੋਗਰਾਮ। ਉਰੇ ਸੰਗਤ 200-300 ਪਰਿਵਾਰ ਹੀ ਆ ਟੋਟਲ ਮੇਰੇ ਖਿਆਲ ਸਾਰੇ ਰੀਨੋ। ਹਾਂਜੀ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਵੀਰ। ਸੋ ਤੁਸੀਂ ਦੇਖ ਸਕਦੇ ਇਧਰ ਸੇਵਾਦਾਰ ਜਿਹੜੇ ਉਹ ਵਾਸ਼ਿੰਗ ਦਾ ਵੀ ਨਾਲ ਦੇ ਨਾਲ ਜਿਹੜਾ ਉਹ ਕੰਮ ਜਿਹੜਾ ਉਹ ਚਲਾ ਰਹੇ ਨੇ, ਨਾਲ ਦੇ ਨਾਲ ਜਿਹੜਾ ਉਹ ਚੱਲ ਰਿਹਾ ਆ। ਹਾਂਜੀ, ਹਾਂਜੀ, ਵਾਹ ਖਾਲਸਾ ਫਤਿਹ ਜੀ। ਫਤਿਹ ਜੀ, ਸਤਿ ਕੀ ਸ਼੍ਰੀ ਨਾਮ ਅਕਾਲ। ਹੈ ਜੀ? ਮੇਰਾ ਨਾਮ ਗੁਰਨਾਮ ਸਿੰਘ ਹੀਰਾ ਜੀ। ਗੁਰਨਾਮ ਸਿੰਘ ਜੀ, ਕਿੱਦਾਂ ਲੱਗ ਰਿਹਾ ਪਹਿਲੇ ਨਗਰ ਕੀਰਤਨ? ਬਹੁਤ ਵਧੀਆ ਲੱਗ ਰਿਹਾ। ਹਾਂ, ਪਹਿਲਾ ਨਗਰ ਕੀਰਤਨ ਹੈ ਜੀ। ਸੋ ਸੇਵਾ ਸਾਰੀ ਵਿੱਚ ਸੰਗਤ, ਲੱਗੇ ਆ? ਹਾਂਜੀ, ਸੇਵਾ ਲੱਗੇ ਹਾਂ ਜੀ। ਕੀ ਬਾਤ ਹੈ, ਸੇਵਾ ਸਾਰੀ ਚੱਲਦੀ ਰਹਿੰਦੀ ਹੈ ਜੀ। ਕੀ ਬਾਤ ਹੈ, ਬਹੁਤ ਸੰਯੋਗ ਹੈ ਨਵੇੜਾ ਦੀ ਰੀਨੋ ਦੀ ਸੰਗਤ ਨਾਲ। ਹਾਂਜੀ, ਬਹੁਤ ਸ਼ੁਕਰੀਆ ਜੀ। ਬਹੁਤ ਬਹੁਤ ਸ਼ੁਕਰੀਆ। ਸੋ ਹਾਂਜੀ, ਕੀ ਨਾਮ ਹੈ ਜੀ? ਪਰਵਿੰਦਰ ਸਿੰਘ ਬੁੱਟਰ ਜੀ। ਇੱਥੇ ਰਹਿੰਦੇ ਆ ਤੁਸੀਂ? ਹਾਂਜੀ ਹਾਂਜੀ। ਕਦੋਂ ਦੇ ਰਹਿ ਰਹੇ ਆ ਇੱਥੇ? ਉਹ 7 ਤੋਂ ਜੀ। ਅੱਛਾ ਜੀ, 7 ਤੋਂ। ਹਾਂਜੀ ਹਾਂਜੀ, ਠੀਕ ਹੈ ਜੀ। ਸੋ ਕਿੱਦਾਂ ਲੱਗ ਰਿਹਾ ਹੈ? ਹਾਂਜੀ ਵਧੀਆ ਜੀ, ਬਹੁਤ ਵਧੀਆ। ਪਹਿਲੀ ਵਾਰੀ ਆ ਸਾਡਾ ਨਗਰ ਕੀਰਤਨ ਤੇ। ਇਹ ਤਾਂ ਬਾਹਰ ਜਾਣਾ ਪੈਂਦਾ ਆ। ਹਾਂਜੀ ਹਾਂਜੀ, ਬਿਲਕੁਲ। ਬਾਹਰ ਦਾ ਨਜ਼ਾਰਾ, ਇੱਥੇ ਤਾਂ ਹੁਣ ਇਹ ਲੋਕਲ ਹੁਣ ਤੁਸੀਂ ਕਰਵਾ ਰਹੇ ਆ। ਹੁਣ ਤਾਂ ਗੰਗਾ ਘਰ ਵਿੱਚ ਆ ਗਈ। ਇਦਾਂ ਵੀ ਅੱਗੇ ਇੰਜੋਏ ਕਰਨ ਜਾਂਦੇ ਸੀਗੇ, ਹੁਣ ਇੱਥੇ ਲੋਕਾਂ ਦੀ ਸੇਵਾ। ਹਾਂਜੀ ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਜੀ। ਥੈਂਕ ਯੂ ਜੀ। ਕੀ ਨਾਮ ਹੈ ਜੀ? ਕੇਵਲ ਸਿੰਘ ਸੇਖੋਂ। ਹਾਂਜੀ, ਕੇਵਲ ਸਿੰਘ ਜੀ, ਕੀ ਕਹਿਣਾ ਚਾਹੁੰਦੇ? ਹਾਂਜੀ, ਬੜੀ ਐਕਸਾਈਟਮੈਂਟ ਆ, ਬਹੁਤ ਵਧੀਆ ਉਪਰਾਲਾ ਆ ਕਮਿਊਨਿਟੀ ਦਾ, ਕਮੇਟੀ ਦਾ। ਪਹਿਲੀ ਵਾਰੀ ਨਗਰ ਕੀਰਤਨ ਹੋਣ ਜਾ ਰਿਹਾ ਰੀਨੋ ਦੇ ਵਿੱਚ। ਬੜੀ ਵੱਡੀ ਗੱਲ ਆ। ਗੈਂਬਲਿੰਗ ਸਿਟੀ ਆ, ਲੋਕੀ ਸੋਚਦੇ ਵੀ ਕਿੱਥੇ ਲੋਕੀ ਰਹਿੰਦੇ ਆ, ਤੇ ਪਰ ਇਹ ਬਹੁਤ ਵਧੀਆ ਗੱਲ ਆ ਕਿ 325ਵਾਂ ਖਾਲਸਾ ਦਿਵਸ ਆਪਾਂ ਮਨਾਉਣ ਜਾ ਰਹੇ ਆ, ਤੇ ਬੜੀ ਖੁਸ਼ੀ ਵਾਲੀ ਗੱਲ ਆ ਜੀ। ਬਾਕੀ ਸੰਗਤਾਂ ਹੁਮ ਕੇ ਪਹੁੰਚੀਆਂ ਨੇ ਬਾਹਰੋਂ ਕੈਲੀਫੋਰਨੀਆ। ਤੁਸੀਂ ਵੀ ਇੱਥੇ ਲੋਕਲ ਰਹਿੰਦੇ ਆ? ਮੈਂ ਰੀਨੋ ਰਹਿੰਦਾ 20 ਸਾਲ ਤੋਂ ਜੀ। ਅੱਛਾ ਜੀ। ਹਾਂਜੀ। ਸੋ ਕਿੱਦਾਂ ਲੱਗ ਰਿਹਾ ਹੈ ਜਦੋਂ ਪਹਿਲੀ ਵਾਰੀ? ਬਹੁਤ ਵਧੀਆ ਲੱਗ ਰਿਹਾ। ਕਈ ਮਹੀਨੇ ਲੱਗ ਗਏ ਹੁਣ ਇਹ ਸਾਰਾ ਪਲਾਨ? ਹਾਂਜੀ, ਕਾਫੀ ਦੇਰ ਤੋਂ 2 ਵਾਰੀ ਤੇ ਕੈਂਸਲ ਹੋ ਗਿਆ, ਕੰਸਟਰਕਸ਼ਨ ਚੱਲਦੀ ਸੀ, ਉਹਦਾ ਕਰਕੇ ਫਿਰ ਥੋੜਾ ਡਿਲੇ ਹੋ ਗਿਆ, ਤੇ ਉਹਦਾ ਲੇਟ ਆ ਥੋੜਾ ਜਿਹਾ। ਬਾਕੀ ਕੋਈ ਨਹੀਂ, ਕੋਈ ਗੱਲ ਨਹੀਂ, ਮੌਕਾ ਮਿਲ ਗਿਆ। ਇਹ ਸਿੱਖ ਪੰਥ ਦੇ ਦਿਨ ਨੇ ਸਾਰੇ। ਨਾਲੇ ਘੱਲੂ ਘਾਰਾ ਵਾ ਨਾਲ। ਹਾਂਜੀ, ਤੇ ਬਹੁਤ ਵਧੀਆ, ਬੜੀ ਵਧੀਆ ਗੱਲ ਹੈ ਜੀ। ਸ਼ੁਕਰੀਆ ਜੀ, ਮਿਹਰਬਾਨੀ। ਹਾਂਜੀ, ਕੀ ਨਾਮ ਹੈ ਜੀ? ਆਜੋ ਵੀਰ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ, ਇੱਥੇ ਰੀਨੋ 'ਚ ਰਹਿੰਦੇ ਜੀ। ਇਹ ਜਿਹੜਾ ਉਪਰਾਲਾ ਕੀਤਾ ਜੀ ਸੰਗਤ ਨੇ, ਬਹੁਤ ਵਧੀਆ ਹੈਗਾ, ਕਿਉਂਕਿ ਅਸੀਂ ਵੀ ਪਹਿਲਾਂ ਕੈਲੀਫੋਰਨੀਆ ਜਾਇਆ ਕਰਦੇ ਸੀ। ਜਿੱਦਾਂ ਭਾਜੀ ਨੇ ਕਿਹਾ ਵੀ ਉਹ ਨਜ਼ਾਰੇ ਵੱਖਰੇ ਹੈਗੇ ਆ, ਪਰ ਇਹ ਇੱਕ ਵੱਖਰੀ ਚੀਜ਼ ਹੈ। ਇੱਕ ਲੋਕਾਂ ਵਾਸਤੇ ਵੀ ਵਧੀਆ, ਕਿਉਂਕਿ ਇਹ ਸਾਡਾ ਸ਼ਹਿਰ ਇੱਕ ਵਿਜ਼ਿਟਰ ਟਾਊਨ ਹੈਗਾ, ਹੈ ਨਾ। ਲੋਕੀ, ਹਾਂ, ਸੈਲਾਨੀਆਂ ਦਾ ਥਾਂ ਹੈਗਾ। ਲੋਕੀ ਘੁੰਮਣ ਫਿਰਨ ਵੀ ਆਉਂਦੇ ਆ, ਨਾਲੇ ਨਗਰ ਕੀਰਤਨ ਦਾ ਆਨੰਦ ਲੈਂਦੇ ਆ ਜੀ।
ਵੈਸੇ ਇਹ ਸੇਵਾ ਜਿਹੜੀ ਹੁੰਦੀ ਹੈ ਵਿਸਾਖੀ ਦੀ ਹਰ ਸਾਲ ਸਾਡੇ ਪਰਿਵਾਰ ਵੱਲੋਂ ਹੁੰਦੀ ਹੈ ਜੀ। ਠੀਕ ਹੈ ਜੀ। ਤੇ ਇਹ ਜਦੋਂ ਪਹਿਲਾਂ ਸਟਾਲਾਂ ਦਾ ਕੰਮ ਸ਼ੁਰੂ ਕੀਤਾ ਸੀਗਾ ਉਸ ਨੂੰ ਵੀ ਅਸੀਂ ਉਹ ਕੀਤਾ ਸੀਗਾ। ਪਹਿਲਾਂ ਅਸੀਂ ਅੰਦਰ ਸਟਾਲਾਂ ਲਾਉਂਦੇ ਸੀਗੇ। ਠੀਕ ਹੈ ਜੀ। ਹਾਂਜੀ, ਤੇ ਨਗਰ ਕੀਰਤਨ ਦਾ ਇਸ ਸਾਲ ਤੋਂ ਸਟਾਰਟ ਕੀਤਾ ਜੀ। ਕੀ ਬਾਤ ਹੈ। ਹਾਂ, ਬੜੀ ਬਾਬੇ ਦੀ ਮਿਹਰ ਹੈ ਜੀ, ਕਈ ਸਾਲ ਤੋਂ ਇਹ ਸੇਵਾ ਸਾਡੇ ਕੋਲ ਹੀ ਹੈ ਜੀ। ਸੋ ਰੀਨੋ ਦੀ ਸੰਗਤ ਬੜੇ ਚਿਰ ਤੋਂ ਇੰਤਜ਼ਾਰ ਕਰ ਰਹੀ ਸੀ ਅੱਜ ਦੇ ਦਿਨ ਦਾ। ਬਿਲਕੁਲ ਜੀ, ਬਿਲਕੁਲ ਬੜੇ ਉਹਦੇ ਨਾਲ ਸੀਗਾ, ਹਰ ਇੱਕ ਬੰਦੇ ਨੂੰ ਚਾਅ ਸੀਗਾ। ਜਿੱਦਾਂ ਪ੍ਰੋਗਰਾਮ ਵੀ 2-3 ਵਾਰ ਪੋਸਟਪੋਨ ਹੋ ਚੁੱਕਿਆ ਹੈਗਾ, ਉਹ ਐਕਸਾਈਟਮੈਂਟ ਜੀ ਵੱਧਦੀ ਜਾਂਦੀ ਸੀਗੀ ਵੀ ਹਾਂ ਵੀ ਕਿੱਦਾਂ ਹੋਊਗਾ, ਕਿੱਦਾਂ ਕਰਾਂਗੇ। ਆ ਗਿਆ, ਫਾਈਨਲੀ ਆ ਗਿਆ। ਹੁਣ ਕੁਝ ਮਿੰਟਾਂ ਘੰਟਿਆਂ ਦਾ ਰਹਿ ਗਿਆ ਸਮਾਂ। ਬਿਲਕੁਲ ਜੀ, ਬਿਲਕੁਲ। ਹੁਣ ਤਾਂ ਬਸ ਇੰਤਜ਼ਾਰ ਕਰ ਰਹੇ ਜੀ ਬਾਹਰ ਖੜਾ। ਬਹੁਤ ਸੋਹਣਾ ਲੱਗਿਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ, ਏਡੀ ਦੂਰ ਤੋਂ ਆ ਕੇ ਕਵਰ ਕਰ ਰਹੇ ਹੋ। ਬਹੁਤ ਧੰਨਵਾਦ। ਸੋ ਜਿੱਦਾਂ ਤੁਸੀਂ ਦੇਖ ਰਹੇ ਆ ਵੀ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ ਜੋ ਸੇਵਾ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਸੋ ਆਓ ਤੁਹਾਨੂੰ ਉਹ ਸੈਕਰਾਮੈਂਟੋ ਦੇ ਉਹਨਾਂ ਸੇਵਾਦਾਰਾਂ ਨਾਲ ਵੀ ਜਿਹੜੀ ਉਹ ਗੱਲ ਕਰਾਉਂਦੇ ਆ ਜੋ ਕਿ ਇਸ ਟਾਈਮ ਲਗਾਤਾਰ ਸੇਵਾ ਹਰ ਜਿਹੜੇ ਉਹ ਨਗਰ ਕੀਰਤਨ ਦੇ ਉੱਤੇ ਕਰਦੇ ਨੇ। ਜੋੜਿਆਂ ਦੀ ਸੇਵਾ, ਸਟ੍ਰੋਲਰਸ ਦੀ ਜਿਹੜੀ ਉਹ ਸੇਵਾ, ਸੋ ਤੇ ਨਾਲ ਦੇ ਨਾਲ ਜਿਹੜੀ ਆ ਉਹ ਮੈਨੇਜ ਜਿਹੜੀ ਉਹ ਕਰਦੇ ਨੇ। ਆਓ ਜਿਹੜਾ ਸੇਵਾਦਾਰ ਗਰੁੱਪ ਆ ਉਹਨਾਂ ਦੇ ਨਾਲ ਤੁਹਾਨੂੰ ਗੁਫ਼ਤਗੂ ਜਿਹੜੀ ਉਹ ਕਰਾਉਂਦੇ ਆ। ਇਹਨਾਂ ਦੇ ਨਾਲ ਆਪਾਂ ਪਹਿਲਾਂ ਵੀ ਕਈ ਵਾਰ ਜਿਹੜੀ ਉਹ ਗੱਲ ਜਿਹੜੀ ਉਹ ਕੀਤੀ ਆ। ਆਜੋ ਦੋ ਜਣੇ ਆਜੋ। ਸੋ ਸੈਕਰਾਮੈਂਟੋ ਤੋਂ ਵਿਸ਼ੇਸ਼ ਤੌਰ ਦੇ ਉੱਤੇ ਇਹ ਸੇਵਾਦਾਰ ਜਿਹੜੇ ਗਰੁੱਪ ਆ, ਸੇਵਾ ਗਰੁੱਪ ਵਾਲੇ ਪਹੁੰਚੇ ਹੋਏ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸੋ ਜਦੋਂ ਤੁਹਾਨੂੰ ਪਤਾ ਲੱਗਾ ਪਹਿਲੀ ਵਾਰੀ ਇੱਥੇ ਨਗਰ ਕੀਰਤਨ ਹੋਣਾ, ਉਹਦੇ ਮਨ ਬਣਾ ਲਿਆ ਸੀਗਾ? ਸਾਨੂੰ ਜੀ ਐਕਚੁਅਲੀ ਸਟਾਕਟਨ ਤੋਂ ਇਹਨਾਂ ਦੇ ਨੰਬਰ ਲਿਆ ਸੀਗਾ, ਅਪਰੋਚ ਹੋਈ ਸੀਗੀ ਕਿ ਭਾਈ ਇੱਥੇ ਅਸੀਂ ਪਹਿਲਾਂ ਨਗਰ ਕੀਰਤਨ ਕਰਨਾ ਹੈਗਾ, ਤੁਸੀਂ ਆਓ ਸਾਡੇ ਕੋਲ। ਤੇ ਉਦੋਂ ਹੀ ਫਿਰ ਜਦੋਂ ਆਪਣੇ ਮੈਂਬਰਾਂ ਨਾਲ ਸਾਰਿਆਂ ਨਾਲ ਗੱਲ ਕੀਤੀ, ਸਾਰਿਆਂ 'ਚ ਬੜਾ ਉਤਸ਼ਾਹ ਹੋਇਆ ਕਿ ਪਹਿਲਾ ਨਗਰ ਕੀਰਤਨ ਆ ਕਿ ਆਪਾਂ ਉੱਥੇ ਜਾਂਦੇ ਹੈਗੇ। ਫਿਰ ਉਹਨੂੰ ਮਿਲ ਕੇ ਗਏ ਇੱਥੇ ਕਮੇਟੀ ਵਾਲਿਆਂ ਨੂੰ। ਠੀਕ ਹੈ ਜੀ। ਹਾਂਜੀ। ਸੋ ਇਹਨਾਂ ਨੂੰ ਵੀ ਉਤਸ਼ਾਹ ਸੀ, ਸਾਰਿਆਂ ਨੂੰ ਉਤਸ਼ਾਹ ਸੀ, ਨਾਲ ਇਹਨਾਂ ਨੂੰ ਵੀ ਇਹ ਨਵੀਆਂ ਚੀਜ਼ਾਂ ਦਾ ਪਤਾ ਲੱਗ ਰਿਹਾ ਆ। ਹਾਂਜੀ, ਇਹਨਾਂ ਨੂੰ ਵੀ ਪਤਾ ਲੱਗ ਰਿਹਾ ਹੈਗਾ, ਸਾਨੂੰ ਵੀ ਉਤਸ਼ਾਹ ਸੀਗਾ ਕਿ ਪਹਿਲੀ ਜਗ੍ਹਾ ਨਗਰ ਕੀਰਤਨ ਹੋ ਰਿਹਾ ਤੇ ਘੱਟੋ ਘੱਟ ਸਾਡੇ ਜਿਹੜੇ ਸੇਵਾਦਾਰ ਆ ਵੀ ਸਾਨੂੰ ਮੌਕਾ ਮਿਲਿਆ ਹੈਗਾ ਉੱਥੇ ਜਾ ਕੇ ਕਰਨ ਦਾ, ਹਨਾ। ਨਾਲ ਚਲੋ ਕੋਈ ਸੁਝਾਅ ਦੇ ਸਕਦੇ ਹੈਗੇ ਆ, ਕੋਈ ਇੰਨੇ ਨਗਰ ਕੀਰਤਨਾਂ ਤੇ ਜਾਂਦੇ ਹੈਗੇ ਆ। ਬਿਲਕੁਲ। ਤੇ ਕਹ ਲਓ ਕਿ ਦੋਨੇ ਪਾਸੇ ਉਤਸ਼ਾਹ ਉਨਾ ਹੀ ਸੀਗਾ। ਹਾਂਜੀ। ਸੋ ਮੈਂ ਗੱਲ ਕਰ ਰਿਹਾ ਸੀਗਾ, ਹੋਰ ਵੀ ਉਹ ਕਹਿੰਦੇ ਵੀ ਆਹ ਚੀਜ਼ ਤਾਂ ਅਸੀਂ ਕਦੀ ਦੇਖੀ ਹੋਈ ਨਹੀਂ ਸੀਗੀ। ਜਦੋਂ ਕਿਤੇ ਜਾਂਦੇ ਸੀ ਨਗਰ ਕੀਰਤਨ ਤੇ ਉਦੋਂ ਹੀ ਆ, ਪਰ ਕਹਿੰਦੇ ਬਹੁਤ ਇੰਪੋਰਟੈਂਟ ਚੀਜ਼ ਆ। ਸੋ ਤੁਹਾਡੀ ਸੇਵਾ ਹਰ ਥਾਂ ਦੇ ਉੱਤੇ ਹੁੰਦੀ ਆ। ਹੁਣ ਤਾਂ ਤਿਆਰੀਆਂ ਵੀ ਹੌਲੀ ਹੌਲੀ ਐਡਵਾਂਸ ਹੋਈ ਜਾ ਰਿਹਾ, ਤੁਸੀਂ ਆਪਣਾ ਸਮਾਨ ਵੀ ਉਸ ਹਿਸਾਬ ਨਾਲ ਤਿਆਰ ਕਰੀ ਜਾ ਰਹੇ ਹੋ। ਹਾਂਜੀ, ਆ ਸਾਡੇ ਜੀ ਇੰਜੀਨੀਅਰ ਸਾਹਿਬ ਹੈਗੇ ਆ, ਹਨਾ, ਕਿਉਂਕਿ ਇਹਨਾਂ ਦੀ ਡਿਜ਼ਾਈਨਿੰਗ ਆ ਸਾਰੀ। ਆਹ ਟੇਬਲ ਬੜਾ ਵਧੀਆ ਇਹਨਾਂ ਨੇ ਇੰਜੋਏ ਕੀਤਾ ਹੈਗਾ ਡਿਜ਼ਾਈਨ, ਛੋਟਾ ਵੀ ਹੋ ਜਾਂਦਾ, ਵੱਡਾ ਵੀ ਹੋ ਜਾਂਦਾ, ਪਲੱਸ ਲਿਫਾਫੇ ਵਿੱਚੇ ਰੱਖ ਸਕਦੇ ਆ। ਤੇ ਸਾਡਾ ਜਿਹੜਾ ਪਲੰਬਿੰਗ ਦਾ ਹੈਗਾ ਸਮਾਨ ਜਾਂ ਪੇਪਰ ਟਾਵਲ ਡਿਸਪੈਂਸਰ ਹੈਗੇ ਆ, ਉਹ ਸਾਰੇ ਹੁਣ ਇਦਾਂ ਦੇ ਕਰ ਦਿੱਤੇ ਹੈਗੇ ਕਿ ਤੁਸੀਂ ਉਹ ਕੈਬਿਨੇਟ ਬਣਾ ਲਈਆਂ ਤੇ ਸੌਖਾ ਹੋ ਗਿਆ ਹੈਗਾ। ਕਿਉਂਕਿ ਹੁਣ ਸਾਡੀਆਂ ਵੀ ਉਮਰਾਂ ਹੋਈ ਜਾਂਦੀਆਂ ਤੇ ਅਸੀਂ ਆਪਣਾ ਕੰਮ ਸੌਖਾ ਕਰੀ ਜਾਈਦਾ ਹੈਗਾ। ਪਈਏ ਲਾ ਲਏ ਹੈਗਾ। ਹਾਂਜੀ, ਦੱਸੋ ਜੀ, ਕਿੱਦਾਂ ਲੱਗ ਰਿਹਾ ਦੇਖ ਕੇ? ਬਹੁਤ ਸੋਹਣਾ ਮਹਾਰਾਜ, ਬਹੁਤ ਸ਼ਾਹ ਸਾਰੇ। ਹਾਂ, ਬੱਚਿਆਂ ਨੂੰ ਬਹੁਤ ਸ਼ਾਹ ਆ ਸਾਰਿਆਂ ਨੂੰ। ਚਲੋ ਗਾਂ ਸੰਗਤ ਹੋਰ ਆਊਗੀ। ਮੋਸਟਲੀ ਸੈਕਰਾਮੈਂਟੋ ਬੇ ਏਰੀਆ ਕਾਫੀ ਆ ਸੰਗਤ। ਹਾਂ, ਕੱਲ ਤੋਂ ਅੱਜ ਵੀ ਆ ਕਾਫੀ, ਕੱਲ ਵੀ ਕਾਫੀ ਸੀਗੇ। ਬਾਕੀ ਤੁਸੀਂ ਪੰਜਾਬੀ ਰੇਡੀਓ ਪਹੁੰਚ ਗਏ, ਸਾਰੇ ਆ ਜਾਣੇ ਤੁਹਾਡੇ ਨਾਲ। ਸੋ ਪਹਿਲਾ ਨਗਰ ਕੀਰਤਨ ਹੈਗਾ ਆ, ਫਿਰ ਵੀ ਕਾਫੀ ਸੰਗਤ ਆ। ਚਲੋ ਹੁਣ ਇੱਥੇ ਨਵਾਡਾ ਸ਼ਹਿਰ ਦੇ ਵਿੱਚ ਕਿ ਇੰਨੇ ਜ਼ਿਆਦਾ ਹੈ ਵੀ ਨਹੀਂ ਆਪਣੇ ਸਿੱਖ ਕਮਿਊਨਿਟੀ, ਹਨਾ, ਉਹਦੇ ਹਿਸਾਬ ਨਾਲ ਜ਼ਿਆਦਾ ਪਹੁੰਚੇ ਆ। ਤੇ ਕੈਲੀਫੋਰਨੀਆ ਤੋਂ ਕਾਫੀ ਆਏ ਆ। ਮੈਨੂੰ ਲੱਗਦਾ ਹਲੇ ਪਹਿਲਾ ਆ, ਹੌਲੀ ਹੌਲੀ ਲੋਕਾਂ ਦੇ ਕਾਈਂਡ ਆਫ ਜੁਆਇਨ ਕਰ ਲੈਣਗੇ। ਐਜ਼ ਏ ਫੈਮਿਲੀਜ਼ ਆ ਰਹੀਆਂ ਇੱਥੇ, ਹਨਾ, ਜ਼ਿਆਦਾ ਵੀ ਨਾਲੇ ਤਾਂ ਉਹਨਾਂ ਦੀ ਇੱਕ ਆਊਟਿੰਗ ਹੋ ਜਾਂਦੀ ਆ, ਸਮਰ ਵਕੇਸ਼ਨ ਆ ਬੱਚਿਆਂ ਦੀ, ਪਲੱਸ ਇੱਥੇ ਇੱਕ ਨਵੀਂ ਜਗ੍ਹਾ ਦੇ ਉੱਤੇ ਨਗਰ ਕੀਰਤਨ ਹੈਗਾ। ਹਾਂਜੀ। ਨਾਲੇ ਸੰਗਤ ਨੂੰ ਸਪੋਰਟ ਦੀ ਬਹੁਤ ਲੋੜ ਹੁੰਦੀ ਆ, ਖਾਸ ਕਰਕੇ ਜਦੋਂ ਪਹਿਲੀ ਦੀ ਕਰਦੇ ਆ। ਬਿਲਕੁਲ ਬਹੁਤ ਹੁੰਦੀ ਹੈਗੀ। ਜਿਹੜੀ ਲੋਕਲ ਸੰਗਤ ਆ ਉਹ ਵੀ ਕਾਫੀ ਜੀਆਂ ਕਹਿ ਰਹੇ ਹੈਗੇ ਆ। ਸਾਰੇ ਭਾਵੇਂ ਨਹੀਂ ਵੀ ਜਾਣਦੇ, ਆ ਕੇ ਪੁੱਛ ਕੇ ਜਾਂਦੇ ਕਿ ਸਾਨੂੰ ਕੁਝ ਚਾਹੀਦਾ ਕਿ ਨਹੀਂ ਚਾਹੀਦਾ, ਉਹ ਬਹੁਤ ਜ਼ਿਆਦਾ ਉਤਸ਼ਾਹ ਮਿਲਦਾ ਹੈਗਾ ਸਾਰਿਆਂ ਨੂੰ। ਹਾਂਜੀ। ਸੋ ਮੈਂ ਵੀ ਦੇਖ ਰਿਹਾ ਵੀ ਤੁਸੀਂ ਵੀ ਜਿਹੜੇ ਸੇਵਾ ਦੇ ਵਿੱਚ ਆ, ਮੈਂ ਦੇਖ ਰਿਹਾ ਵੀ ਬੱਚੇ ਬੱਚੀਆਂ ਜਿਹੜੇ ਉਹ ਲੱਗੇ ਰਹਿੰਦੇ। ਹਾਂਜੀ, ਬੱਚੇ ਬੱਚੀ ਸਾਰੇ ਆਪਣੇ ਬੱਚੇ ਬੱਚੀਆਂ ਆ। ਬਾਕੀ ਇੱਥੋਂ ਲੋਕਲ ਵੀ ਕਾਫੀ ਜੁੜੇ ਆ। ਹਾਂਜੀ, ਵਲੰਟੀਅਰ ਮਿਲ ਗਏ ਜਾਂ ਵਲੰਟੀਅਰ ਕਾਫੀ ਮਿਲ ਗਏ ਆ। ਆਹ ਬੱਚੀਆਂ ਸਾਰੀਆਂ ਆਪਣੀਆਂ ਹੀ ਆ ਸਾਰੀਆਂ। ਹਾਂਜੀ। ਸੋ ਪਰਿਵਾਰ ਦੇ ਤੌਰ ਦੇ ਉੱਤੇ ਸਾਰੇ ਜਣੇ ਮਿਲ ਕੇ ਜਿਹੜੀ ਸੇਵਾ ਕਰਦੇ ਆ ਤੇ ਬੜੀ ਅਹਿਮ ਸੇਵਾ ਹੈ। ਤੇ ਥੈਂਕ ਯੂ ਤੁਹਾਡਾ, ਬੜੀ ਮਿਹਰਬਾਨੀ। ਥੈਂਕ ਯੂ ਤੁਹਾਡਾ। ਤੁਸੀਂ ਹਰੇ ਜਗ੍ਹਾ ਦੇ ਉੱਤੇ ਘੱਟੋ ਘੱਟ ਪਹੁੰਚ ਜਾਂਦੇ ਆ। ਜਿਹੜੀ ਘਰ ਬੈਠੀ ਸੰਗਤ ਆ, ਘੱਟੋ ਘੱਟ ਉਹਨਾਂ ਨੂੰ ਦੇਖਣ ਦਾ, ਉਹਨਾਂ ਨੂੰ ਵੀ ਸ਼ਮੂਲੀਅਤ ਉਹਨਾਂ ਦੀ ਵੀ ਹੋ ਜਾਂਦੀ ਹੈ, ਦਰਸ਼ਨ ਹੋ ਜਾਂਦੇ। ਬਹੁਤ ਸ਼ੁਕਰੀਆ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ। ਸੋ ਜਿੱਦਾਂ ਤੁਸੀਂ ਦੇਖ ਰਹੇ ਆ ਵੀ ਇਸ ਟਾਈਮ ਆਪਾਂ ਸਾਰੇ ਜਿਹੜੇ ਸੇਵਾਦਾਰਾਂ ਦੇ ਨਾਲ ਗੱਲਬਾਤ ਕੀਤੀ ਆ। ਸਾਰੀਆਂ ਜਿਹੜੀਆਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਉਹ ਆਪਾਂ ਦੇਖ ਰਹੇ ਆ, ਜੋ ਕਿ ਇੱਥੇ ਰੀਨੋ ਦੇ ਵਿੱਚ ਨਗਰ ਕੀਰਤਨ ਜਿਹੜਾ ਉਹ ਪਹਿਲੀ ਵਾਰ ਹੋ ਰਿਹਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਮੇਰਾ ਨਾਮ ਜੀ ਬੋਬੀ ਸਿੰਘ,
ਹਾਂਜੀ ਬੋਬੀ ਸਿੰਘ ਜੀ ਕੀ ਕਹਿਣਾ ਚਾਹੁੰਦੇ ਆ ਪਹਿਲੇ ਨਗਰ ਕੀਰਤਨ ਦੇ? ਇਹ ਕਹਿੰਦੇ ਜੀ ਅਸੀਂ ਬੜਾ ਹੀ ਐਕਸਾਈਟਡ ਹੈਗੇ ਆ ਕਿ ਸਾਰੀ ਸੰਗਤਾਂ ਬਾਹਰੋਂ ਆਈਆਂ ਨੇ ਤੇ ਅਸੀਂ ਪਹਿਲੀ ਵਾਰ ਉਪਰਾਲਾ ਕੀਤਾ ਹੈ ਰੀਨੋ 'ਚ ਤੇ ਲੱਗਦਾ ਨਹੀਂ ਜਿਵੇਂ ਪਹਿਲੀ ਵਾਰ ਆ। ਹਾਂ ਨਹੀਂ ਸੰਗਤ ਦਾ ਇਕੱਠ ਬਹੁਤ ਸੋਹਣਾ ਹੈ। ਹਾਂਜੀ ਹਾਂਜੀ ਬਹੁਤ ਸੋਹਣਾ ਇਕੱਠ ਹੈ ਜੀ। ਕੈਲੀਫੋਰਨੀਆ ਤੋਂ ਵੀ ਕਾਫੀ ਲੋਕ ਚੱਲ ਕੇ ਆਏ ਨੇ ਤੇ ਸੰਗਤ ਦਾ ਬਹੁਤ ਜ਼ਿਆਦਾ ਸੰਯੋਗ ਹੈ ਜੀ ਤੇ ਤੁਹਾਨੂੰ ਸਾਰਿਆਂ ਜੀ ਆਇਆਂ ਨੂੰ ਜੀ ਰੀਨੋ 'ਚ। ਕੀ ਬਾਤ ਹੈ। ਵੈਲਕਮ। ਸੋ ਰੀਨੋ ਦੀ ਸੰਗਤ ਤਿਆਰ ਆ, ਸਾਰੀਆਂ ਸੰਗਤਾਂ ਨੂੰ ਵੈਲਕਮ। ਬਿਲਕੁਲ ਤਿਆਰ ਹੈ ਜੀ, ਬਿਲਕੁਲ ਤਿਆਰ ਹੈ ਤੇ ਅਸੀਂ ਬਹੁਤ ਜ਼ਿਆਦਾ ਹੀ ਆਪਾਂ ਅਪਰੀਸ਼ੀਏਟ ਕਰ ਰਹੇ ਹਾਂ ਕਿ ਜਿੰਨੇ ਵੀ ਸਾਡੇ ਆਸ-ਪਾਸ ਬਾਕੀ ਕਮਿਊਨਿਟੀ ਵੀ ਹੈਗੀਆਂ ਜਿਵੇਂ ਹਿੰਦੂ ਕਮਿਊਨਿਟੀ ਵੀ ਹੈ, ਜਿੰਨੇ ਵੀ ਕਮਿਊਨਿਟੀ ਦੇ ਆਲ ਵੈਲਕਮ ਹੈ। ਸਾਰੇ ਆਓ, ਲੰਗਰ ਖੁੱਲਾ ਜੀ। ਆ ਵੀ ਰਹੇ ਆ। ਬਿਲਕੁਲ ਜੀ ਬਿਲਕੁਲ। ਭਾਈ ਲੈ ਲਓ। ਹਾਂਜੀ ਹਾਂਜੀ ਇਹਨਾਂ ਨਾਲ ਹੋ ਗਈ ਗੱਲਬਾਤ ਹੋ ਗਈ ਜੀ ਬਿਲਕੁਲ। ਸੋ ਜਿੱਦਾਂ ਤੁਸੀਂ ਦੇਖ ਰਹੇ ਆ ਵੀ ਇਸ ਟਾਈਮ ਸੰਗਤਾਂ ਜਿਹੜੀਆਂ ਉਹ ਲਗਾਤਾਰ ਇੱਥੇ ਪਹੁੰਚ ਰਹੀਆਂ ਆ। ਹੌਲੀ ਹੌਲੀ ਜਿਹੜਾ ਇਕੱਠ ਆ ਉਹ ਲਗਾਤਾਰ ਵੱਧ ਰਿਹਾ। ਹਾਂਜੀ ਕੀ ਕਹਿਣਾ ਚਾਹੁੰਦੇ ਆਜੋ ਬੇਟਾ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਕੀ ਨਾਮ ਹੈ? ਕੋਮਲ। ਕੋਮਲ ਤੁਸੀਂ ਰੀਨੋ ਤੋਂ ਹੀ ਆ? ਹਾਂਜੀ। ਪਹਿਲੇ ਨਗਰ ਕੀਰਤਨ ਨੂੰ ਲੈ ਕੇ ਕਿੱਦਾਂ ਲੱਗ ਰਿਹਾ ਹੈ? ਬਹੁਤ ਵਧੀਆ ਲੱਗੀ। ਵੈਰੀ ਨਾਈਸ। ਹਾਂਜੀ ਚਲੋ ਠੀਕ ਹੈ, ਥੈਂਕ ਯੂ। ਹੋਰ ਕੁਝ ਕਹਿਣਾ ਹੈ? ਨਹੀਂ ਬਸ ਥੈਂਕ ਯੂ। ਚਲੋ ਓਕੇ ਜੀ। ਸੋ ਬਿਲਕੁਲ ਜਿੱਦਾਂ ਆਪਾਂ ਦੇਖ ਰਹੇ ਹਾਂ ਵੀ ਸੰਗਤਾਂ ਦੇ ਵਿੱਚ ਉਤਸ਼ਾਹ ਆ ਤੇ ਉਹ ਜਿਹੜਾ ਇਸ ਟਾਈਮ ਲਗਾਤਾਰ ਸੇਵਾਵਾਂ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ ਤੇ ਆਪਾਂ ਜਿੱਦਾਂ ਦੇਖ ਸਕਦੇ ਹਾਂ ਵੀ ਅੰਦਰੋਂ ਜਿਹੜੀ ਆਵਾਜ਼ ਉਹ ਆ ਰਹੀ ਹੈ ਵੀ ਕੁਛ ਹੀ ਚਿਰ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਆ ਉਸ ਦੀ ਆਰੰਭਤਾ ਇਹਨਾਂ ਨੇ ਕਹਿੰਦੇ ਆ ਵੀ ਸ਼ੁਰੂਆਤ ਕਰ ਦੇਣੀ ਆ। ਮਹਾਰਾਜ ਦੀ ਜਿਹੜੀ ਭੀੜ ਹੈ ਉਹ ਥੋੜੇ ਹੀ ਚਿਰ ਦੇ ਵਿੱਚ ਪਹੁੰਚ ਰਹੀ ਹੈ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕੀ ਨਾਮ ਹੈ ਜੀ? ਗੁਰਵਿੰਦਰ ਸਿੰਘ ਕੋਮਲ। ਗੁਰਵਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਅੱਜ ਦੇ ਪਹਿਲੇ ਨਗਰ ਕੀਰਤਨ ਨੂੰ ਲੈ ਕੇ? ਸਤਿਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਜੀ। ਰੀਨੋ ਦੇ ਵਿੱਚ ਪਹਿਲੀ ਵਾਰ ਨਗਰ ਕੀਰਤਨ ਦਾ ਪ੍ਰੋਗਰਾਮ ਸਤਿਗੁਰੂ ਜੀ ਦੀ ਕਿਰਪਾ ਨਾਲ ਸੰਗਤਾਂ ਪ੍ਰਬੰਧਕਾਂ ਦੇ ਸਹਿਯੋਗ ਨਾਲ। ਤੁਸੀਂ ਇੱਥੇ ਲੋਕਲ ਰਹਿੰਦੇ ਆ? ਤੁਸੀਂ ਲੋਕਲ ਰਹਿੰਦੇ ਆ ਜਾਂ? ਮੈਂ ਜੀ ਬੇਕਰਫੀਲਡ ਤੋਂ ਡਲੀਨੋ ਤੋਂ ਮੂਵ ਹੋਇਆ 2 ਸਾਲ ਪਹਿਲੇ। ਅੱਛਾ ਹਾਂਜੀ। ਕਿੱਦਾਂ ਲੱਗ ਰਿਹਾ ਇੱਥੇ? ਬਹੁਤ ਚੰਗਾ ਲੱਗ ਰਿਹਾ ਜੀ ਤੇ ਸੰਗਤਾਂ ਦੇ ਖੁੱਲੇ ਦਰਸ਼ਨ ਹੋ ਰਹੇ ਆ ਤੇ ਸਿੱਖੀ ਦੀ ਇੱਕ ਪ੍ਰਦਰਸ਼ਨੀ, ਸਿੱਖੀ ਸਰੂਪ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਆਪਣਾ ਨਗਰ ਕੀਰਤਨ। ਪੰਜਾਬੀ ਰੇਡੀਓ ਯੂਐਸਏ ਵੀ ਸੁਣਦੇ ਆ? ਬਹੁਤ ਸੁਣਦੇ, ਤੁਹਾਨੂੰ ਬਹੁਤ ਪਿਆਰ ਕਰਦੇ ਆ ਜੀ। ਦੂਜੇ ਭਾਜੀ ਨੂੰ ਵੀ, ਤੁਹਾਨੂੰ ਵੀ ਜੀ। ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਆਪਾਂ ਅੱਗੇ ਜਿਹੜੇ ਹੋਰ ਉਹਨਾਂ ਦੇ ਨਾਲ ਕਰਦੇ ਹਾਂ। ਵੀਰ ਜੀ ਵਾਹਿਗੁਰੂ ਖਾਲਸਾ ਫਤਿਹ ਜੀ। ਸਤਿ ਸ੍ਰੀ ਅਕਾਲ ਬੇਟਾ। ਸਤਿ ਸ੍ਰੀ ਅਕਾਲ। ਕੀ ਨਾਮ ਹੈ ਜੀ? ਮੇਰਾ ਨਾਮ ਹਰਭਗਵਾਨ ਸਿੰਘ ਸੰਧੂ ਜੀ। ਹਰਭਗਵਾਨ ਜੀ ਕਿੱਦਾਂ ਲੱਗ ਰਿਹਾ ਜਦੋਂ ਪਹਿਲੇ ਨਗਰ ਕੀਰਤਨ ਅੱਜ ਉਹ ਦਿਨ ਆ ਗਿਆ? ਕਹਿਣਾ ਜੀ ਵੀ ਕੋਈ ਐਸ ਦਿਲ ਦੇ ਤੋਂ ਪਤਾ ਨਹੀਂ ਕਿੰਨਾ ਕੁ ਮੈਂ ਹਲਾਸ ਨਾ ਤੁਹਾਨੂੰ ਦੱਸ ਸਕਦਾ ਵੀ ਕਿੰਨਾ ਕੁ ਵਧੀਆ ਖੁਸ਼ੀ, ਕਹਿਣ ਵਾਲੀ ਖੁਸ਼ੀ ਨਹੀਂ। ਕਿਉਂਕਿ ਇਸ ਗੁਰੂ ਘਰ ਨੂੰ ਮੈਂ ਵਾਹਿਗੁਰੂ ਤੋਂ ਸਿਰ ਨੀਵਾਂ ਕਰਕੇ ਕਹਿਣਾ ਵੀ ਜਦੋਂ ਸ਼ੁਰੂ ਕੀਤਾ ਸੀ ਤਾਂ ਪਹਿਲੇ ਦਿਨ ਚਾਬੀਆਂ ਕਿਰਾਏ ਤੇ ਲਿਆ ਸੀ ਤੇ ਅਸੀਂ ਆਪ ਨਾਲ ਸੀ। ਉਸ ਵੇਲੇ ਮੈਂ ਨਾਲ। ਤੁਸੀਂ ਸ਼ੁਰੂਆਤੀ ਦੌਰ ਤੋਂ ਇੱਥੇ? ਹਾਂਜੀ, ਜਦੋਂ ਪਹਿਲਾ ਗੁਰੂ ਘਰ ਜੋ ਚਾਲੂ ਕੀਤਾ ਨਾ ਤੇ ਉਦੋਂ ਮੈਂ ਨਾਲ ਸੀ। ਉਦੋਂ ਕਿੰਨੀ ਸੰਗਤ ਸੀਗੀ ਇੱਥੇ? ਉਦੋਂ ਸਾਰੀਆਂ ਹੀ 8-10 ਫੈਮਲੀਆਂ ਸਿਰਫ। ਹਾਂਜੀ। ਤੇ ਉਦੋਂ ਤੁਸੀਂ ਮਿਲ ਕੇ ਫਿਰ ਇਦਾਂ ਰੈਂਟ ਤੇ ਜਿੱਦਾਂ ਲਿਆ ਸੀ? ਰੈਂਟ ਤੇ ਘਰ ਲੈ ਕੇ ਵੀਕਐਂਡ ਤੇ ਫਿਰ ਕੰਮ ਕਰਦੇ ਸੀ ਸਾਰੇ ਜਣੇ। ਠੀਕ ਹੈ ਜੀ। ਤੇ ਜਦੋਂ ਰੈਂਟ ਤੇ ਲੈ ਲਿਆ ਤਾਂ ਫਿਰ ਸਾਨੂੰ ਥੋੜਾ ਚਿਰ ਬਾਅਦ ਮੇਰੇ ਨਾਲ ਬੰਦੇ, ਸਾਡੇ ਨਾਲ ਕਾਫੀ ਬੰਦੇ ਸੀ। ਭਾਜੀ ਥਾਂਦੀ ਸੀਗੇ। ਠੀਕ ਹੈ ਜੀ। ਜਗਤ ਸਿੰਘ ਥਾਂਦੀ ਤੇ ਉਹ ਤੋਂ ਫਿਰ ਬਿਰਕ। ਠੀਕ ਹੈ ਜੀ। ਬਿਰਕ ਸੀਗੇ ਤਾਂ ਫਿਰ ਹੋਰ ਕਈ ਪਰਿਵਾਰ ਸੀਗੇ। ਉੱਪਲ ਪਰਿਵਾਰ, ਬਸਰਾ ਪਰਿਵਾਰ, ਢਿੱਲੋਂ ਪਰਿਵਾਰ, ਯਾਨੀ ਇਦਾਂ ਕਰਕੇ ਕੋਈ 8-10 ਬੰਦੇ ਸੀ ਅਸੀਂ। ਠੀਕ ਹੈ। ਜਿਸ ਵੇਲੇ ਸ਼ੁਰੂ ਕੀਤਾ ਤੇ ਅਖੀਰ ਜਦੋਂ ਅਸੀਂ ਆਖਰੀ। ਕਿਹੜੇ ਸੰਨ ਦੀ ਗੱਲ ਆ ਇਹ 97 ਦੀ ਆ। ਅੱਛਾ 97 ਦੇ ਵਿੱਚ ਪਹਿਲੀ ਦੀ ਇੱਥੇ ਇਦਾਂ ਕੀਤਾ। ਹਾਂਜੀ ਹਾਂਜੀ ਠੀਕ ਹੈ। ਤੇ ਜਦੋਂ ਅਸੀਂ ਆਖਰੀ ਪਹਿਲੀ ਮੀਟਿੰਗ 17 ਬੰਦੇ ਸੀ, ਬਾਅਦ ਵਿੱਚ 7 ਕਿ 8 ਰਹਿ ਗਏ। ਅੱਛਾ ਹਾਂਜੀ, ਜਦੋਂ ਅਸੀਂ ਵਾਪਸ ਤੁਰੇ ਆਉਂਦੇ ਸੀਗੇ ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਰਾਹ ਦੇ ਵਿੱਚ ਤੁਰੇ ਆਉਂਦੇ ਸੀ ਉੱਪਰ ਪਰਿਵਾਰ ਇੱਥੇ ਹੁਣ ਉਹ ਹੈਗੇ ਵੀ 18 ਟੱਬਰ ਉਹ ਹੈਗੇ ਆਏ। ਉਹਨਾਂ ਨੂੰ ਮੈਂ ਕਿਹਾ ਬੇਟਾ ਜੇ ਆਪਾਂ ਹੁਣ ਰੈਂਟ ਤੇ ਲੈਣਾ, ਰੈਂਟ ਤੇ ਜਦ ਤੇ ਲੱਭਾਂਗੇ ਤਾਂ ਜੇ ਆਪਾਂ ਕਿਉਂ ਨਹੀਂ, ਆਪਾਂ ਥੋੜਾ ਜਿਹਾ ਥਾਂ ਹੈਗਾ, ਮੈਂ ਸੋਚਦਾ ਸੀ ਵੀ ਜੇ ਤਾਂ ਮੰਨ ਗਏ ਠੀਕ ਆ, ਨਹੀਂ ਤਾਂ ਮੈਂ ਕਿਹਾ ਮੈਂ ਆਪਣੀ ਮੋਟਲ ਦੇ ਵਿੱਚ ਇੱਕ ਕਮਰਾ ਦੇ ਕੇ ਨਾ ਤੇ ਉੱਥੇ ਕਰ ਦੇਣਾ, ਉੱਥੇ ਸ਼ੁਰੂ ਕਰ ਦੇਣਾ। ਹਾਂ, ਉਹ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਸ਼ਹਿਰ ਦੇ ਵਿੱਚ ਆ ਤੇ ਉਹ ਕਹਿੰਦੇ ਅੰਕਲ ਜੀ ਗੱਲ ਹੀ ਕੋਈ ਨਹੀਂ। ਮੈਨੂੰ ਬੇਟਾ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ, ਸਾਰੇ ਨਾਲ ਜੁੜਦੇ ਮੈਂ ਕਿਹਾ ਜੀ ਕਹਿਣ ਦੀ ਗੱਲ ਹੀ ਨਹੀਂ। ਤੇ ਜਦੋਂ ਅਸੀਂ ਉਹ ਉੱਥੇ ਪ੍ਰੋਗਰਾਮ ਬਣਾ ਲਿਆ ਤਾਂ ਬਸ ਉੱਥੇ ਹੀ ਸਾਰਾ ਆਪਾਂ ਫਿਰ ਖੋਲ ਲਿਆ। ਠੀਕ ਹੈ। ਤੇ ਥੋੜੇ ਕਿ ਦਿਨ ਇਹ ਲੋਕੇਸ਼ਨ ਨਹੀਂ ਸੀ, ਉਹ ਡਿਫਰੈਂਟ ਲੋਕੇਸ਼ਨ ਸੀ? ਨਾ ਇਹ ਨਹੀਂ ਜੀ, ਇਹ ਤੋਂ ਪਹਿਲਾਂ ਤਾਂ ਹੋਰ ਵੀ ਸੀ, ਉਹ ਵੀ ਬਾਈਕ ਕੀਤੀ ਸੀ। ਠੀਕ ਹੈ। ਤੇ ਜਦੋਂ ਉਹ ਉੱਥੇ ਅਸੀਂ ਰਹੇ, ਇਹ ਕਦੋਂ ਐਸਟੈਬਲਿਸ਼ ਹੋਇਆ ਫਿਰ? ਇਹ 2004 ਚ ਬਣ ਕੇ ਤਿਆਰ ਹੋਇਆ। ਠੀਕ ਹੈ ਜੀ। 2004 ਚ ਖੁੱਲਾ ਹੈ। ਠੀਕ ਹੈ। ਤੇ ਉਹ ਜਿਹੜਾ ਉਹ 97 ਦੇ ਵਿੱਚ ਅਸੀਂ ਜਦੋਂ ਫਿਰ ਉੱਥੋਂ ਆਏ ਆ ਅਸੀਂ
ਦੁਕਾਨ ਤੋਂ ਜਿੱਥੇ ਲਿquor ਸਟੋਰ ਤੇ ਗੈਸ ਸਟੇਸ਼ਨ ਸੀਗਾ ਉੱਥੇ ਨਾਲ ਜਗ੍ਹਾ ਸੀ ਤੇ ਉੱਥੇ ਮਹਾਰਾਜ ਦੀ ਬੀੜ ਲੈਣ ਕੇ ਤਾਂ ਹਫ਼ਤੇ ਬਾਅਦ ਕਰਦੇ ਸੀ ਤੇ ਉੱਥੋਂ ਫਿਰ ਅਸੀਂ ਉਹ ਜਗ੍ਹਾ ਜਦੋਂ ਰੈਂਟ ਤੇ ਲੈ ਲਈ ਆ ਤੇ ਲੈ ਕੇ ਤਾਂ ਫਿਰ ਅਸੀਂ ਗੁਰੂ ਘਰ ਦੀਆਂ ਚਾਬੀਆਂ ਲੈ ਕੇ ਸਫਾਈ ਕੀਤਾ, ਸਭ ਕੁਝ ਕੀਤਾ, ਸਭ ਕੁਝ ਕਰਕੇ ਤਾਂ ਫਿਰ ਚਾਲੂ ਕੀਤਾ ਉਹ ਕਿਰਾਏ ਤੇ। ਠੀਕ ਹੈ। ਬਸ ਥੋੜਾ ਚਿਰ ਚੱਲਿਆ ਤਾਂ ਸਾਨੂੰ ਉਹ ਕਹਿੰਦੇ ਵੀ ਜ਼ਮੀਨ ਵੇਚ ਦੇਣੀ, ਤੁਸੀਂ ਲੈਣੀ ਤੇ ਲੈ ਲਓ, ਨਹੀਂ ਤਾਂ ਅਸੀਂ ਵੇਚ ਦੇਣੀ ਹੈ। ਠੀਕ ਹੈ। ਫਿਰ ਸਾਡੇ ਭਾਜੀ ਥਾਂਦੀ ਸੀਗੇ ਬਹੁਤ ਹਿੰਮਤੀ, ਉਹ ਤੇ ਭਾਜੀ ਧਾਮੀ ਵੀ ਸੀਗੇ, ਭਾਜੀ ਧਾਮੀ ਜਿਹੜੇ ਕਾਰਸਨ ਸਿੱਟੀ ਵਾਲੇ ਆ। ਠੀਕ ਹੈ। ਬਸ ਫਿਰ ਸਾਰਿਆਂ ਨੇ ਮਿਲ ਕੇ ਫਿਰ ਥਾਂ ਲੈ ਲਈ। ਇੱਕਦਮ ਜੀ ਸਭ ਤੋਂ ਸ਼ੁਰੂ ਕੀਤੀ ਭਾਜੀ ਧਾਮੀ ਕਹਿਣਗੇ 10,000 ਰੁਪਇਆ ਮੇਰਾ, 10,000 ਰੁਪਇਆ ਲੋਕਾਂ ਨੇ। ਮੈਂ ਕਿਹਾ ਜੀ ਪੁੱਛੋ ਨਾ, ਉਹ ਜ਼ਮੀਨ ਜਿਹੜੀ ਸੀ ਉਹ ਪਹਿਲਾਂ ਸਾਰੀ ਫ੍ਰੀ ਐਂਡ ਕਲੀਅਰ ਲੈ ਲਈ 85,000 ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਹੁਣ ਅਸੀਂ ਇਦਾਂ ਨਹੀਂ ਗੱਲ ਬਣਨੀ, ਸਾਨੂੰ ਇਹਦੇ ਨਾਲ ਪਾਰਕਾਂ ਹੈ ਨਹੀਂ, ਆ ਨਾਲ ਦੀ ਲਾਟ ਖਾਲੀ ਹੈ, ਇਹ ਲਵੋਗੇ ਤਾਂ ਲੈਣੀ ਹੈ, ਜੇ ਨਹੀਂ ਲੈਣੀ ਫੇਰ ਨਹੀਂ ਲੈਣੀ, ਫਿਰ ਫਾਇਦਾ ਨਹੀਂ। ਹਾਂਜੀ, ਉਹ ਫਿਰ ਉਹਦੇ ਨਾਲ ਗੱਲਬਾਤ ਕਰ ਲਈ ਗੋਰੇ ਦੇ ਨਾਲ, ਉਹ ਵੀ ਵਿਚਾਰਾ ਮੰਨ ਗਿਆ। ਉਹਨੂੰ ਕਿਹਾ ਵੀ ਚਰਚ ਲੱਗੇ ਖੋਲਣ ਤੇ ਤੂੰ ਸਾਨੂੰ ਪੈਸੇ, ਗੁਰੂ ਦੇ ਕਾਰਜ ਗੁਰੂ ਨੇ ਆਪੇ ਕਰਾਈ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਵਿੱਚੋਂ ਕਮਾ ਕੇ ਦੇ ਦਿਓ, ਜਿਹੜੇ ਬਚਣਗੇ ਉਹ ਸਾਨੂੰ ਦੇ ਦਿਓ। ਠੀਕ ਹੈ ਜੀ। ਅਸੀਂ ਉੱਥੇ ਲੱਗੇ ਰਹੇ ਜੀ ਥੋੜਾ ਚਿਰ ਬਾਅਦ, ਫਿਰ ਇਹ ਹੋਰ ਵੀ ਲਾਟਾਂ ਲਈਆਂ 4-5, ਫਿਰ ਇਵੈਂਚੁਅਲੀ ਇੱਥੇ ਆ ਕੇ ਜਿਹੜਾ ਐਸਟੈਬਲਿਸ਼ ਹੋ, ਜਦੋਂ ਇੱਥੇ ਆਇਆ ਫਿਰ ਅਸੀਂ ਉਦੋਂ ਉਸ ਟਾਈਮ ਤੇ ਜਿੱਦਣ ਇਹ ਜ਼ਮੀਨ ਖਰੀਦੀ ਆ ਉਹ ਤੋਂ ਪਹਿਲਾਂ ਮੈਂ ਪ੍ਰਧਾਨ ਸੀਗਾ। ਠੀਕ ਹੈ ਜੀ। ਤੇ ਜਿੱਦਣ ਇਹ ਜ਼ਮੀਨ ਖਰੀਦੀ ਆ ਉਦੋਂ ਜਿਹੜਾ ਮੇਰੇ ਤੋਂ ਸੈਕੰਡ ਥਰਡ ਪ੍ਰਧਾਨ ਸੀਗਾ, ਫਿਰ ਅਸੀਂ ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਨਾ ਫਿਰ ਇਹ ਜ਼ਮੀਨ ਜਿਹੜੀ ਆ ਇਹ ਅਸੀਂ ਫਿਰ ਇੱਥੇ ਦੇਖਣ ਆਏ ਆ। ਮੈਂ ਤੇ ਭਾਜੀ ਥਾਂਦੀ ਆਏ ਆ, ਜਿਹੜਾ ਦਰਖਤ ਆ ਨਾ ਉਹ ਜਿਹੜਾ ਇੱਥੇ ਜੀ, ਇਸ ਦਰਖਤ ਦੇ ਥੱਲੇ ਸੈਪਟਿਕ ਟੈਂਕ ਦਾ ਤਾਂ ਇੱਕ ਪੰਪ ਲੱਗਾ ਸੀਗਾ। ਬੇਟਾ ਇੱਥੋਂ 3 ਵਾਰੀ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਪਈ ਨਹੀਂ ਮੇਰੇ ਨਹੀਂ ਪਸੰਦ, ਮੇਰੇ ਨਹੀਂ ਪਸੰਦ। ਉਹ ਸੂਟਰੋ ਲਾਈਟ ਆ, ਮੈਂ 2 ਵਾਰੀ ਡਰਾਈਵ ਕਰਕੇ ਫੇਰ ਵਾਪਸ ਆ ਗਿਆ, ਤੀਜੀ ਵਾਰੀ ਫੇਰ ਜਵਾਬ ਦਿੱਤਾ। ਫਿਰ ਮੈਂ ਕਿਹਾ ਨਹੀਂ, ਫਿਰ ਸੂਟਰੋ ਤੋਂ ਵਾਪਸ ਆ ਕੇ ਉੱਧਰ ਲਿਆਣ ਕੇ ਮੈਂ ਗੱਡੀ ਖੜੀ ਕੀਤੀ, ਮੈਂ ਕਿਹਾ ਅੰਦਰ ਵੜਨਾ, ਅੰਦਰ ਵੜ ਕੇ ਦੇਖ ਕੇ ਜਾਣੀ ਆ। ਬੇਟਾ ਜਦੋਂ ਅਸੀਂ ਉੱਥੇ ਆਏ ਨਾ ਆਪਣੇ ਆਪ ਡੋਰ ਖੁੱਲ ਗਈ, ਗੇਟ, ਮੈਂ ਅੰਦਰ ਵੜ ਗਿਆ। ਅੰਦਰ ਵੜ ਕੇ ਇਸ਼ਾਰਾ ਹੋ ਗਿਆ। ਮੈਂ ਕਿਹਾ ਜੀ ਮੈਨੂੰ ਮੇਰੇ ਮਨ ਨੂੰ 99 ਨਹੀਂ 110% ਵਿਸ਼ਵਾਸ ਸੀ ਵੀ ਇਹ ਸਾਡਾ ਗੁਰੂ ਘਰ। ਕਿੰਨਾ ਲੋਟ ਕੱਢਾ ਹੈ? ਇਹ 2.4 ਏਕੜ ਸੀਗਾ ਇੱਥੇ ਤੱਕ। ਤੇ ਹੁਣ ਕਿੰਨਾ ਮਿਲਾ ਕੇ ਸਾਰਾ? ਆ 1 ਏਕੜ ਫੇਰ ਸੀ ਆ ਬਾਅਦ ਵਿੱਚ ਹੋਰ ਲਈ ਆ। ਠੀਕ ਹੈ। ਤੇ ਉਹ ਤੋਂ ਅਗਲੇ ਪਾਸੇ ਉਹ ਟੋਟਲ ਕਿੰਨੇ ਏਕੜ ਆ? 10 ਏਕੜ ਆ? ਨਹੀਂ 10 ਨਹੀਂ ਬੇਟਾ, 10 ਨਹੀਂ, 2.4 1 ਏਕੜ ਤੇ ਹੁਣ ਸਾਡੇ ਕੋਲ ਔਰ ਰਹਿ ਗਈ ਆ। ਉਹ ਸਾਨੂੰ ਵੈਸੇ ਸਾਰੀ ਲਾਟ ਮਿਲਦੀ ਸੀ। ਠੀਕ ਆ। ਬਹੁਤ ਵੱਡਾ, ਫੇਰ ਤਾਂ ਸਾਡਾ ਸਾਰਾ ਕੋਨਾ ਹੀ ਹੋ ਜਾਣਾ ਸੀ, ਪਰ ਉਹ ਕਹਿੰਦੇ ਹੁੰਦੇ ਜੋ ਬਾਬੇ ਦਾ, ਜੋ ਬਾਬੇ ਨੂੰ ਮਨਜ਼ੂਰ ਆ। ਸੋ ਬਹੁਤ ਵਧੀਆ, ਸੋ ਬੜਾ ਵਧੀਆ ਜਿਹੜਾ ਤੁਸੀਂ ਸਾਰਾ ਇਤਿਹਾਸ ਜਿਹੜਾ ਆ ਇੱਥੇ ਦਾ ਇਹ ਦੱਸਿਆ। ਸਾਨੂੰ ਇੰਨਾ ਸੰਗਤ ਨੇ ਪੈਸੇ ਡੋਨੇਸ਼ਨ ਇੰਨੀ ਦਿੱਤੀ ਸੋ ਲੋਕਾਂ ਦੀ ਮੰਗ ਸੀਗੀ ਵੀ ਗੁਰਦੁਆਰਾ ਸਾਹਿਬ ਜਿਹੜਾ ਇਦਾਂ ਹੋਵੇ। ਹਾਂਜੀ ਹਾਂਜੀ, ਬਹੁਤ ਵਧੀਆ ਬਣਿਆ ਇਹੋ। ਤੇ ਇਹ ਸਾਡੇ ਜਿਹੜੇ ਜ਼ਿਆਦਾ ਮੋਹਰੀ ਸੀਗੇ, ਅਮੋਲਕ ਸਿੰਘ ਸੀ ਉਸ ਵੇਲੇ ਪ੍ਰਧਾਨ। ਠੀਕ ਹੈ ਜੀ। ਇਹ ਉਹਨਾਂ ਦਾ ਤੇ ਸੈਕਟਰੀ ਸੀਗੇ ਅਭੈਦੀਪ, ਤੇ ਇਹਨਾਂ ਸਾਰਿਆਂ ਨੇ ਤੇ ਬਾਕੀ ਸੰਗਤ ਸਾਰੀ ਆ ਗਈ। ਸਾਰਿਆਂ ਰਲ ਮਿਲ ਕੇ ਨਾ ਇੰਨਾ ਜੋਸ਼ ਨਾਲ ਕੰਮ ਕੀਤਾ ਭਈ ਬਸ ਮਿੰਟਾਂ ਸਕਿੰਟਾਂ ਜੀ ਜਿੱਦਾਂ ਕਹਿੰਦੇ ਮੈਲ ਖੜਾ ਕਰਨ ਵਾਲੀ ਗੱਲ। ਸੋ ਬਹੁਤ ਬਹੁਤ ਧੰਨਵਾਦ ਹਰਭਗਵਾਨ ਜੀ, ਬੜੀ ਮਿਹਰਬਾਨੀ ਜਿਹੜਾ ਤੁਸੀਂ ਦੱਸਿਆ ਜੀ। ਇਹ ਬਾਬੇ ਨੇ, ਅਸੀਂ ਨਹੀਂ ਕੀਤਾ, ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ। ਕਰਨ ਕਰਾਉਣ ਵਾਲਾ ਉਹੀ ਆ। ਕਰਨ ਕਰਾਉਣ ਆਪਣੇ ਆਪ ਪ੍ਰਮਾਤਮਾ ਨੇ ਸਾਡੇ ਕੋਲੋਂ ਸੇਵਾ ਲੈਣੀ ਸੀ, ਸਾਨੂੰ ਮੋਰੇ ਕਰਕੇ ਨਾ ਜਿੱਦਾਂ ਤੋੜ ਦਿੱਤਾ ਵੀ ਆਹ ਕਰ ਲਓ, ਆਹ ਕਰ ਲਓ। ਪਰ ਅਸੀਂ ਹੁਣ ਵੀ ਵਾਹਿਗੁਰੂ ਦਾ ਸ਼ੁਕਰ ਆ। ਮੇਰੀ ਇੱਕੋ ਬੇਨਤੀ ਆ ਸਾਰੀ ਸੰਗਤ ਦੇ ਸਾਹਮਣੇ ਆਉਣ ਵਾਲੇ, ਅੱਜ ਤੱਕ ਸਾਡੇ ਇੱਥੇ ਸਿਲੈਕਸ਼ਨ ਹੀ ਹੋਈ ਆ, ਇਲੈਕਸ਼ਨ ਨਹੀਂ ਹੋਈ। ਕੀ ਬਾਤ ਹੈ। ਤੇ ਮੇਰੀ ਹੁਣ ਵੀ ਹੱਥ ਜੋੜ ਕੇ ਵਾਹਿਗੁਰੂ ਪਾਸੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਓ, ਇੱਥੇ ਸਾਡੇ ਸਿਲੈਕਸ਼ਨ ਹੀ ਚੱਲਦੀ ਰਹੇ, ਸਾਨੂੰ ਇਲੈਕਸ਼ਨ ਨਾ ਹੋਵੇ। ਕੀ ਬਾਤ ਹੈ, ਬੜੀ ਮਿਹਰਬਾਨੀ। ਮੈਂ ਬਹੁਤ ਮਿਹਰਬਾਨੀ ਤੁਹਾਡੇ ਹਰਜੋਤ ਜੀ ਦਾ ਵੀ, ਮੈਂ ਇਹਨਾਂ ਨੂੰ ਮਿਲਿਆ ਅੱਜ ਪਹਿਲੀ ਵਾਰ ਜੀ। ਤੇ ਮੈਂ ਤੈਨੂੰ ਵੀ ਦੇਖਿਆ, ਮੇਰੀ ਵਾਈਫ ਜਿਹੜੀ ਸੀ ਨਾ ਉਹ ਤੁਹਾਨੂੰ ਦੇਖਦੇ ਸੀ। ਹਾਂ ਜੀ, ਰੇਡੀਓ ਤੇ ਦੇਖਦਾ ਕਰਕੇ ਤੁਹਾਡੇ ਨਾਲ ਮੇਲੇ ਗਿਲੇ ਹੋਇਆ ਜੀ। ਧੰਨਵਾਦ, ਮਿਹਰਬਾਨੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ। ਸੋ ਹਾਂਜੀ, ਕੀ ਨਾਮ ਹੈ ਜੀ? ਗੁਰਬੀਰ ਸਿੰਘ। ਕੀ ਕਹਿਣਾ ਚਾਹੁੰਦੇ ਗੁਰਬੀਰ ਜੀ?
ਇਹ ਭਾਜੀ ਬਈ ਬੜਾ ਸੰਗਤਾਂ ਦਾ ਇਕੱਠ ਹੈ, ਜ਼ੋਰ ਸ਼ੋਰ ਨਾਲ। ਪਹਿਲੀ ਵਾਰੀ ਗੁਰਦੁਆਰਾ ਸਾਹਿਬ ਨਗਰ ਕੀਰਤਨ ਦਾ ਨਾ ਨਵਾਡਾ 'ਚ ਹੋ ਰਿਹਾ ਤੇ ਬਹੁਤ ਵਧੀਆ ਇਕੱਠ ਹੈ। ਮਹਾਰਾਜ ਆਪਣੀ ਕਿਰਪਾ ਨਾਲ ਬਹੁਤ ਸਾਰੇ ਬੜੇ ਹਮਾ ਕੇ ਪਹੁੰਚ ਰਿਹਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਵਰ ਕਰਨਾ। ਹਾਂਜੀ ਹਾਂਜੀ, ਖਾਲਸਾ ਫਤਿਹ ਜੀ। ਸੋ ਬਿਲਕੁਲ ਆਪਾਂ ਜਿਹੜੀ ਉਹ ਸ਼ੁਰੂਆਤ ਹੋਣ ਜਾ ਰਹੀ ਹੈ ਨਗਰ ਕੀਰਤਨ ਦੀ। ਵਾ ਖਾਲਸਾ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕੀ ਹਾਲ ਚਾਲ ਹੈ? ਠੀਕ ਹੈ ਜੀ। ਕੀ ਨਾਮ ਹੈ ਜੀ ਆਪਦਾ? ਮੈਂ ਸੁਖਵਿੰਦਰ ਸਿੰਘ ਕੈਲਗਰੀ ਤੋਂ ਜੀ। ਤੁਸੀਂ ਕੈਲਗਰੀ ਤੋਂ ਆਏ ਆ? ਹਾਂਜੀ, ਮੈਂ ਇੱਥੇ ਸੀਗਾ ਕੱਲ ਖਾਲੀ ਕਰਨਾ ਲੋਡ ਲੈ ਕੇ ਆਇਆ ਤੇ ਮੈਂ ਤੁਹਾਡਾ ਫੇਸਬੁੱਕ ਤੇ ਦੇਖਿਆ ਹੁਣੇ ਹੀ। ਠੀਕ ਹੈ। ਤੇ ਉਦੋਂ ਮੈਂ ਗੁਰਦੁਆਰਾ ਸਾਹਿਬ ਫੋਨ ਕੀਤਾ। ਮੈਂ ਕਿਹਾ ਵੀ ਇਦਾਂ ਮੈਂ ਇੱਥੇ ਟਰੱਕ ਆ ਤੇ ਉਹ ਕਹਿੰਦੇ ਵੀ ਆ ਜਾਣਾ ਇੱਥੇ ਟਰੱਕ ਆ। ਫਿਰ ਉਹਨਾਂ ਡਾਇਰੈਕਸ਼ਨ ਦਿੱਤੀ, ਪਹੁੰਚ ਗਏ ਫਿਰ। ਤੇ ਮੈਂ ਕਿਹਾ ਵੀ ਚਲੋ ਉੱਥੇ ਬਹਿ ਕੇ ਦਿਨ ਖਰਾਬ ਕਰਨੋਂ ਦਰਸ਼ਨ ਮੇਲਾ ਕਰੋ। ਇਹੀ ਹੁੰਦੇ ਰੱਬੀ ਸਬੱਬੀ ਮੇਲ। ਹਾਂਜੀ, ਇਹ ਤਾਂ ਤੁਹਾਡਾ ਬਸ ਪੰਜਾਬੀ ਰੇਡੀਓ USA ਦੇਖਿਆ ਫੇਸਬੁੱਕ ਤੇ ਮੈਂ। ਸ਼ੁਕਰੀਆ। ਹਾਂਜੀ, ਬਹੁਤ ਬਹੁਤ ਧੰਨਵਾਦ। ਬਹੁਤ ਮਿਹਰਬਾਨੀ। ਤੇ ਜੀ ਆਇਆਂ ਨੂੰ ਆਖਦੇ ਆ ਆਪਣੇ ਗਵਾਂਢੀਆਂ ਨੂੰ। ਤੇ ਆਪਾਂ ਹੁਣ ਇੱਥੇ ਜਿਹੜੀ ਹੈ ਕਵਰੇਜ ਨੂੰ ਥੋੜੇ ਚਿਰ ਲਈ ਵਿਰਾਮ ਦਿੰਦੇ ਆ, ਫਿਰ ਥੋੜੇ ਦੇਰ ਬਾਅਦ ਦੁਬਾਰਾ ਆਪਾਂ ਜੁੜਾਂਗੇ। ਲਾਈਵ ਕਵਰੇਜ ਪੰਜਾਬੀ ਰੇਡੀਓ USA ਦੀ YouTube ਚੈਨਲ ਤੋਂ ਲਗਾਤਾਰ ਜਿਹੜੀ ਅੰਦਰੋਂ ਚੱਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਸਤਨਾਮ। ਧੰਨ ਗੁਰੂ ਵਾਹਿਗੁਰੂ। ਵਾਹਿਗੁਰੂ। ਨੀਲੇ ਵਾਲਿਆ ਕੌਮ ਦੇ ਸ਼ਹਿਨਸ਼ਾਹ, ਕੌਮ ਭੁੱਲੇਗੀ ਕਿਵੇਂ
ਤਿਲਕ ਰਹਿਣਾ ਨਾ ਸੀ ਜੰਨੂ ਰਹਿਣਾ ਉਹ ਨਾ ਸੀ ਤਿਲਕ ਰਹਿਣਾ ਨਾ ਸੀ ਜੰਨੂ ਰਹਿਣਾ ਪਿਤਾ ਹੁੰਦਾ ਨਾ ਦਿੱਲੀ ਕੁਰਬਾਨ ਤੇਰਾ ਜਿਸ ਦੇਸ਼ ਲਈ ਸਭ ਕੁਝ ਵਾਰ ਦਿੱਤਾ ਔਰਣੀ ਸਦਾ ਰਹੂ ਹਿੰਦੋ ਸਤਾਨ ਤੇਰਾ ਧੰਨ ਪੁੱਤਰਾਂ ਦੇ ਅਦਾਨੀਆਂ ਕਿੰਜ ਬਿਆਨ ਕਰਾਂ ਕੁਰਬਾਨੀਆਂ ਧੰਨ ਪੁੱਤਰਾਂ ਦੇ ਅਦਾਨੀਆਂ ਕਿੰਜ ਬਿਆਨ ਕਰਾਂ ਕੁਰਬਾਨੀਆਂ ਤੂੰ ਦੀਨਾਂ ਦਾ ਦਿਲ ਜਾਨੀ ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ ਧੰਨ ਪੁੱਤਰਾਂ ਦੇ ਅਦਾਨੀਆਂ ਆਜ਼ਾਦ ਕਰਾਉਣ ਲਈ ਜ਼ੁਲਮਾਂ ਦਾ ਜੂਲਾ ਲਾਉਣ ਲਈ ਫਿਰ ਦੇਸ਼ ਆਜ਼ਾਦ ਕਰਾਉਣ ਲਈ ਜ਼ੁਲਮਾਂ ਦਾ ਜੂਲਾ ਲਾਉਣ ਲਈ ਤੂੰ ਕੀਤੀ ਹਰ ਕੁਰਬਾਨੀ ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ ਧੰਨ ਪੁੱਤਰਾਂ ਦਾ ਦਾਨੀਆਂ
ਜੋੜਾ ਜੋੜਾ ਘਰ ਵਾਰਿਆ ਸਭ ਸਿਰ ਤੋਂ ਕਰਜ਼ ਉਤਾਰਿਆ ਜੋੜਾ ਜੋੜਾ ਘਰ ਵਾਰਿਆ ਸਭ ਸਿਰ ਤੋਂ ਕਰਜ਼ ਉਤਾਰਿਆ ਰੱਖੀ ਕੋਲ ਨਾ ਇੱਕ ਨਿਸ਼ਾਨੀ ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ ਧੰਨ ਪੁੱਤਰਾਂ ਦਿਆਂ ਦਾਨੀਆਂ ਖਾਲਸੇ ਨੂੰ ਹੱਥੀਂ ਆਪਣੀ ਬਖਸ਼ ਕੇ ਤਾਜ ਤੂੰ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਪੰਧ ਮੁਕਾਮ ਦਾ ਵੇਖਿਆ ਨਹੀਂ ਠੋਕਰ ਹੀਰੇ ਲਾਲ ਲੁਟਾਉਂਦਾ ਵੇਖਿਆ ਨਹੀਂ ਖਾਲਸੇ ਨੂੰ ਹੱਥੀਂ ਆਪਣੀ ਬਖਸ਼ ਕੇ ਤਾਜ ਤੂੰ ਤਖਤ ਸੱਜ ਕੇ ਸੱਥਰਾਂ ਤੇ ਰਿਹਾ ਬਿਰਾਜ ਤੂੰ ਸਿੰਘ 40 ਤੇ 2 ਕੌਰ ਸੀ ਜੋ ਜੂਝੂ ਦੇ ਵਿੱਚ ਚਮਕਾਰ ਸੀ ਚਮਕਾਰ ਸੀ ਲਾਏ ਲੇਖੇ ਲਾਲ ਲਸਾਨੀ ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ ਜੀ ਧੰਨ ਪੁੱਤਰਾਂ ਦਿਆਂ ਦਾਨੀਆਂ ਕਿੰਜ ਬਿਆਨ ਕਰਾਂ ਕੁਰਬਾਨੀਆਂ ਧੰਨ ਪੁੱਤਰਾਂ ਦਿਆਂ ਦਾਨੀਆਂ ਕਿੰਜ ਬਿਆਨ ਕਰਾਂ ਕੁਰਬਾਨੀਆਂ ਤੂੰ ਦੀਨਾਂ ਦਾ ਦਿਲ ਜਾਨੀ ਨਾ ਇਸ ਜੱਗ ਵਿੱਚ ਤੇਰਾ ਸਾਨੀ ਧੰਨ ਪੁੱਤਰਾਂ ਦਾ ਦਾਨੀਆਂ ਵਾਹਿਗੁਰੂ ਧੰਨ ਪੁੱਤਰਾਂ ਦਿਆਂ ਦਾਨੀਆਂ ਕਿੰਜ ਬਿਆਨ ਕਰਾਂ ਕੁਰਬਾਨੀਆਂ ਤੂੰ ਦੀਨਾ ਦਾ ਦਿਲ ਜਾਨੀ ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ ਬੰਦਨਾ ਦੇ ਰੂਪ ਵਿੱਚ ਢਾਡੀ ਸਿੰਘਾਂ ਨੇ ਤੁਹਾਡੇ ਨਾਲ ਇਹ 4 ਸਤਰਾਂ ਸਾਂਝੀਆਂ ਕਰਨ ਦਾ ਯਤਨ ਕੀਤਾ ਹੈ ਰੀਨੋ ਦੀ ਇਸ ਧਰਤੀ ਦੇ ਉੱਤੇ ਪਹਿਲੇ ਮਹਾਨ ਨਗਰ ਕੀਰਤਨ 'ਚ ਹਾਜ਼ਰੀਆਂ ਭਰ ਕੇ ਗੁਰੂ ਬਾਬੇ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਨ ਦਾ ਯਤਨ ਕਰ ਰਹੇ ਸਤਿਗੁਰਾਂ ਦਾ ਖਾਸ ਰੂਪ ਸਵਰੂਪ ਗੁਰੂ ਸਵਾਰੇ ਗੁਰੂ ਸਤਿਕਾਰੇ ਹੋਏ ਗੁਰੂ ਦਾ ਪਿਆਰ ਦਾ ਆਨੰਦ ਮਾਣਦੇ ਹੋਏ ਗੁਰੂ ਖਾਲਸਾ ਸਤ ਸੰਗਤ ਜੀਓ ਆਓ ਗੁਰੂ ਫਤਿਹ ਦੀ ਸਾਂਝ ਪਾਈਏ ਪਿਆਰ ਚਾਓ ਤੇ ਗੱਜ ਕੇ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਸੰਗਤਾਂ ਨਗਰ ਕੀਰਤਨ ਦੇ ਨਾਲ ਗਈਆਂ ਨੇ ਮਹਾਨ ਹਨ ਜਿਹੜੀਆਂ ਸੰਗਤਾਂ ਕਈ ਸਾਡੀਆਂ ਭੈਣਾਂ ਬੱਚਿਆਂ ਵਾਲੀਆਂ ਜਾਂ ਗਰਮੀ ਕਰਕੇ ਨਹੀਂ ਨਾਲ ਜਾ ਸਕਦੀਆਂ ਇਹ ਉਹਨਾਂ ਸੰਗਤਾਂ ਦੇ ਵਾਸਤੇ ਇੱਥੇ ਦੀਵਾਨ ਸਜਾਇਆ ਗਿਆ ਹੈ कि भी गुरु की गोद का आनंद मारे गुरु के इतिहास द्वारा बाणी द्वारा गुरु बाबे के चरणों ते हाज़री लवा लैन नाल ही नाल जिथे मीडिया द्वारा कल के दीवान विच भी अज भी पंजाबी रेडियो USA वाले साडे वीर करनवीर सिंह जी
ਉਹਨਾਂ ਦੀ ਸਮੁੱਚੀ ਟੀਮ ਚੜ੍ਹਦੀ ਕਲਾ ਦੇ ਨਾਲ ਭਾਈ ਹਰਜੋਤ ਸਿੰਘ ਜੀ ਸਾਰੀਆਂ ਹੀ ਸੰਗਤਾਂ ਦੇ ਪ੍ਰੇਮ ਵਿੱਚ ਵੱਜੇ ਹੋਏ ਸਾਰੀ ਕਵਰੇਜ ਕਰ ਰਹੇ ਨੇ। ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ। ਸਰਬੱਤ ਸੰਗਤ ਗੁਰੂ ਬਾਬੇ ਦੇ ਚਰਨਾਂ ਸੀਸ ਝੁਕਾਉਂਦੇ ਹੋਏ ਇੱਕ ਵਾਰ ਫੇਰ ਕੋਈ ਰਸਨਾ ਵਾਂਝੀ ਨਾ ਹੈ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪੁਰਬ ਹੈ ਭਾਵੇਂ ਵਿਸਾਖੀ ਵਿਸਾਖ ਦੀ ਸੰਗਰਾਂਦ ਨੂੰ ਮਨਾਈ ਜਾਂਦੀ ਹੈ, ਪਰ ਸਮੇਂ ਦੀ ਨਿਯਾਕਤ ਨੂੰ ਸਮਝਦਿਆਂ ਹੋਇਆਂ ਕਈ ਵਾਰ ਦੇਸ਼ ਵਿਦੇਸ਼ ਦੀ ਧਰਤੀ ਦੇ ਉੱਤੇ ਕਿਉਂਕਿ ਵੈਦਰ ਨੂੰ ਮੁੱਖ ਰੱਖਦਿਆਂ ਹੋਇਆਂ ਅੱਗੋਂ ਪਿੱਛੋਂ ਵੀ ਮਨਾ ਲਈ ਜਾਂਦੀ ਹੈ। ਅਸੀਂ ਸਤਿਗੁਰਾਂ ਦੀਆਂ ਖੁਸ਼ੀਆਂ ਲੈਣੀਆਂ, ਅਸੀਂ ਸਾਰੇ ਸਾਲ ਪੁਰਬ ਮਨਾਉਂਦੇ ਰਹੀਏ, ਸਾਡੇ ਤੇ ਕੋਈ ਪਾਬੰਦੀ ਨਹੀਂ ਹੈ। ਕੱਲ ਦੇ ਦੀਵਾਨ 'ਚ ਮੈਂ ਇੱਥੇ ਲੈ ਗਿਆ ਸਾਂ ਵੀ ਖਾਲਸਾ ਸਾਜਣਾ ਕਿਉਂ ਪਿਆ ਹੈ। ਅੱਜ ਦੇ ਦੀਵਾਨ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਲੋਚਦਾ ਹਾਂ ਕਿ ਖਾਲਸਾ ਸਾਜਿਆ ਕਿਵੇਂ ਗਿਆ। ਗੱਲ ਉਹ ਹੈ ਜਿਹਦੀ ਗਵਾਹੀ ਜਾਂ ਤਾਂ ਬਾਣੀ ਦਿੰਦੀ ਹੈ ਜਾਂ ਇਤਿਹਾਸ ਦੇ ਪੰਨਿਆਂ 'ਚੋਂ ਮਿਲ ਜਾਂਦੀ ਹੈ। ਸਾਡੇ ਕੋਲ ਕੋਈ ਸੂਤਰ ਹੋਇਆ ਕਰਦੇ ਨੇ, ਜਾਂ ਤੇ ਮੌਕੇ ਦੇ ਲਿਖਾਰੀ, ਇਤਿਹਾਸਕ ਸਰੋਤ, ਜਾਂ ਸੀਨਾ ਬਸੀਨਾ ਸਾਡੇ ਤੱਕ ਜਿਹੜੀਆਂ ਗੱਲਾਂ ਆਉਂਦੀਆਂ ਨੇ ਉਹਨਾਂ ਮੁਤਾਬਕ ਇਤਿਹਾਸ ਸਿਰਜਿਆ ਜਾਂਦਾ ਹੈ। ਵਜਨ ਉਸ ਗੱਲ ਵਿੱਚ ਹੁੰਦਾ ਜਿਹੜਾ ਤੁਹਾਡਾ ਵਿਰੋਧੀ ਵੀ ਤੁਹਾਡੀ ਸਿਫਤ ਕਰ ਜਾਵੇ। ਸੱਜਣ ਨੇ ਤੇ ਕਰਨੀ ਹੈ। ਇਤਿਹਾਸ ਦੇ ਪੰਨੇ ਕਹਿੰਦੇ ਨੇ ਜਿਨ੍ਹਾਂ ਸਾਹ ਜ਼ਿੰਦਗੀ ਸਿੱਖ ਕੌਮ ਨੂੰ ਸਤਿਕਾਰ ਦੀ ਨਿਗਾਹ ਦੇ ਨਾਲ ਨਹੀਂ ਵੇਖਿਆ, ਸਾਹ ਜ਼ਿੰਦਗੀ ਕਾਜੀ ਨੂਰ ਮੁਹੰਮਦ ਵਰਗੇ ਸਿੰਘਾਂ ਨੂੰ ਸਾਗ ਲਿਖਦੇ ਰਹੇ। ਸਾਗ ਦਾ ਮਤਲਬ ਕੁੱਤੇ। ਅਖੀਰ ਆਣ ਕੇ ਇਹ ਗੱਲ ਉਹਨਾਂ ਨੂੰ ਕਹਿਣੀ ਪਈ ਕਿ ਇਹਨਾਂ ਕੁੱਤਿਆਂ ਦਾ ਅਖਲਾਕ ਬੜਾ ਵੱਡਾ ਹੈ, ਦੇਵਤਿਆਂ ਨੂੰ ਵਿੱਚੇ ਨੇ। ਮੈਂ ਹਵਾਲਾ ਜਿੱਥੋਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਹਾਂ, 1955 ਤੋਂ ਪਹਿਲਾਂ ਸਾਡੇ ਕੋਲ ਹਵਾਲੇ ਨਹੀਂ ਸਨ। ਮੈਂ ਬੇਨਤੀ ਕਰ ਦੇਵਾਂ, ਮੇਰਾ ਆਪਣਾ ਨਜ਼ਰੀਆ ਇਤਿਹਾਸ ਨੂੰ ਵੇਖਣ ਦਾ ਹੈ। ਮੈਂ ਸੀਨਾ ਬਸੀਨਾ ਜਿਹੜੀ ਗੱਲ ਆ, ਕਈ ਵਾਰ ਆਪਾਂ ਕਹਿੰਦੇ ਜੀ ਹਜੂਰ ਨੇ ਲਲਕਾਰਿਆ, ਭਾਈ ਦਇਆ ਰਾਮ ਜੀ ਉੱਠੇ ਤੇ ਪਾਤਸ਼ਾਹ ਨੇ ਆਖਿਆ ਜੇ ਮੈਂ ਤੇਰੇ ਹੱਥ 'ਚ ਤੇਗ ਦੇਵਾਂ ਤੇ ਲੜੇਂਗਾ। ਤੇ ਪਤਾ ਨਹੀਂ ਕਿਸ ਭੁੱਲੜ ਇਤਿਹਾਸਕਾਰ ਨੇ ਸਾਡੇ 'ਚ ਗੱਲ ਵਾੜ ਦਿੱਤੀ ਹੈ ਕਿ ਭਾਈ ਦਇਆ ਰਾਮ ਜੀ ਨੇ ਆਖਿਆ ਮਹਾਰਾਜ ਕਾਮ ਹਮਾਰਾ ਤੋਲਨ ਤਕੜੀ ਨੰਗੀ ਕਰਦ ਕਬੇ ਨਹੀਂ ਪਕੜੀ, चिड़ी उड़े डर से मर जाऊं दुश्मन से कैसे लड़ पाऊं। मैनू ये गल नहीं पची। पातशाह ने पुछया जरूर तो उन्हें इनकार भी जरूर किया। जेड़ा बंदा चिड़ी दे उड्डियां डर जांदा होवे, तुसी सियाणे बैठे अंदाजा लगाओ अपना सिर वढाउण वास्ते तैयार हो जाएगा। वो मरना कबूल कर लवेगा, वो तो मील मील हटवा जाएगा कि मेरे को नहीं वढाया जाता सिर। ਤੇ ਨਾਲੇ ਅਸੀਂ ਤੇ ਕਿਸੇ ਨੂੰ 10 ਰੁਪਏ ਨਹੀਂ ਦਿੰਦੇ ਜਿਹਦੇ ਨਾਲ ਕੋਈ ਵਾਕਫੀਅਤ ਨਾ ਹੋਵੇ, ਉਹਨੂੰ ਸਿਰ ਕਿੱਦਾਂ ਦੇ ਦੇਵਾਂਗੇ ਆਪਾਂ। ਜੇ ਭਾਈ ਦਇਆ ਰਾਮ ਜੀ ਪਹਿਲੀ ਵਾਰੀ ਗੁਰੂ ਚਰਨਾਂ ਚ ਆਏ ਤੇ ਸਿਰ ਭੇਟ ਕਰਦਾ ਤਾਂ ਬਹੁਤ ਵੱਡੀ ਗੱਲ ਹੈ। ਬਾਬਾ ਭਾਈ ਦਇਆ ਰਾਮ ਜੀ ਦੀ ਇਹ ਪਹਿਲੀ ਮੁਲਾਕਾਤ ਨਹੀਂ ਹੈ। ਮੈਂ ਕੱਲ ਵੀ ਬੇਨਤੀ ਕੀਤੀ ਹੈ, 14 ਜੰਗਾਂ ਚੋਂ 6 ਜੰਗਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਗੋਬਿੰਦ ਰਾਏ ਦੇ ਨਾਲ ਲੜੀਆਂ। ਇਹਨਾਂ 6 ਜੰਗਾਂ 'ਚ ਭਾਈ ਦਇਆ ਰਾਮ ਜੀ ਨੇ ਵੱਧ ਚੜ ਕੇ ਤੇਗ ਚਲਾਈ ਸੀ। ਇਤਿਹਾਸ ਕਹਿੰਦਾ, ਮੈਂ ਨਹੀਂ ਕਹਿੰਦਾ। ਉਹ ਬਹਾਦਰੀ ਨਾਲ ਲੜਿਆ ਸੀ, ਪਰ ਇਨਕਾਰ ਕਿਉਂ ਕਰ ਗਏ ਅੱਜ? ਇਹ ਹਵਾਲਾ ਲੱਭਣਾ ਹੋਵੇ, ਕਹਿੰਦੇ ਨੇ 200 ਸਾਲ ਅੰਗਰੇਜ਼ ਨੇ ਇੰਡੀਆ ਤੇ ਰਾਜ ਕੀਤਾ। 200 ਸਾਲ ਭਾਰਤ ਤੇ 98 ਸਾਲ 98 ਈਅਰ ਉਹਨੇ ਪੰਜਾਬ ਦੇਸ਼ ਤੇ ਰਾਜ ਕੀਤਾ। ਪਹਿਲੀ ਤਾਂ ਗੱਲ ਸਾਨੂੰ ਇਹ ਫਰਕ ਸਮਝਣਾ ਪਵੇਗਾ, ਆਪਾਂ ਭਾਰਤ ਦਾ ਹਿੱਸਾ ਕਦੀ ਹੈ ਹੀ ਨਹੀਂ ਸੀ। ਤੁਸੀਂ ਵੱਖਰੇ ਦੇਸ਼ ਦੇ ਮਾਲਕ ਸੀ। ਮੇਰੇ ਤੇ ਨਹੀਂ ਯਕੀਨ ਤੇ ਸ਼ਾਹ ਮੁਹੰਮਦ ਨੂੰ ਪੁੱਛ ਲੈਨੇ ਆ। ਸਭਰਾਵਾਂ ਦੇ ਮੈਦਾਨੇ ਜੰਗ ਚੋਂ ਕਹਿੰਦਾ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਇੱਕ ਪਾਸੇ ਹਿੰਦੁਸਤਾਨ ਦੀ ਫੌਜ, ਇੱਕ ਪਾਸੇ ਪੰਜਾਬ ਦੇਸ਼ ਦੀ ਫੌਜ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਦੋਵੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੇ। ਇਧਰ ਘੋੜਿਆਂ ਤੋਂ ਸਵਾਰ ਡਿੱਗੇ, ਹਾਥੀ ਡਿੱਗਦੇ ਸਣੇ ਅੰਬਾਰੀਆਂ ਨੇ। ਜੇਕਰ ਹੁੰਦੀ ਸਰਕਾਰ ਤੇ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਨੇ ਤੇਗਾ ਮਾਰੀਆਂ ਨੇ,
ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅਸੀਂ ਜਿੱਤ ਕੇ ਵੀ ਹਾਰੇ। ਤਗੜੇ ਦਾ 3700 ਹਾਰਿਆ ਹੋਵੇ ਵੀ ਮਿਨਿਸਟਰ ਬਣ ਜਾਂਦਾ ਹੈ। ਪਾਵਰ ਚਾਹੀਦੀ ਹੈ ਅੱਜ ਦੇ ਯੁੱਗ ਵਿੱਚ। ਸਮੇਂ ਅਨੁਸਾਰ ਸਾਨੂੰ ਬਦਲਣਾ ਪੈਂਦਾ। 98 ਸਾਲ ਉਹਨਾਂ ਨੇ ਪੰਜਾਬ ਦੇਸ਼ ਤੇ ਰਾਜ ਕੀਤਾ। ਉਹ ਕਾਲਾ ਤੇ ਮਨਹੂਸ ਦਿਨ ਸੀ, ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਉਹ ਸੀ 29 ਮਾਰਚ ਸਨ 1849 ਈਸਵੀ ਨੂੰ, ਜਦੋਂ ਅੰਗਰੇਜ਼ ਨੇ ਸਾਡਾ ਨਿਸ਼ਾਨ ਸਾਹਿਬ ਪਾੜ ਕੇ ਲੀਰ ਕਰਕੇ ਲਾ ਕੇ ਧਰਤੀ ਦੇ ਉੱਤੇ ਸੁੱਟ ਕੇ ਉਹਦੀ ਜਗ੍ਹਾ ਤੇ ਯੂਨੀਅਨ ਜੈਕ ਚਲਾਇਆ। ਮੈਂ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਦਾ, ਜੁਗੋ ਜੁਗ ਅਟਲ ਹੈ, ਕਿਉਂਕਿ ਸਾਡੇ ਕੋਲ ਦੋ ਨਿਸ਼ਾਨ ਸਾਹਿਬ ਹਨ। ਇੱਕ ਸਾਡਾ ਧਾਰਮਿਕ ਨਿਸ਼ਾਨ ਸਾਹਿਬ ਜਿਹੜਾ ਹਰ ਗੁਰੂ ਘਰ ਦੇ ਬਾਹਰ ਫਰਾਟੇ ਮਾਰਦਾ ਹੈ, ਇੱਕ ਸਾਡਾ ਸਿਆਸੀ ਨਿਸ਼ਾਨ ਸਾਹਿਬ। ਇਹਨਾਂ ਦੇ ਰੰਗ ਵੀ ਵੱਖੋ ਵੱਖ ਸਨ। ਜਿਹੜਾ ਗੁਰਧਾਮਾਂ ਦੇ ਬਾਹਰ ਫਰਾਟੇ ਮਾਰਦਾ ਹੈ, ਉਹ ਨਿਸ਼ਾਨ ਸਾਹਿਬ ਤੁਹਾਨੂੰ ਅੱਜ ਗੁਰੂ ਘਰਾਂ 'ਚ ਨਹੀਂ ਲੱਭੇਗਾ। ਉਹ ਤੁਹਾਨੂੰ ਟਕਸਾਲਾਂ ਤੇ ਛਾਉਣੀਆਂ ਨਿਹੰਗਾਂ ਦੀਆਂ ਵਿੱਚ ਮਿਲ ਜਾਵੇਗਾ। ਸਾਡਾ ਧਾਰਮਿਕ ਨਿਸ਼ਾਨ ਸਾਹਿਬ ਸੀ ਨੀਲੇ ਰੰਗ ਦਾ ਸੁਰਮਈ। ਸਾਡਾ ਸਿਆਸੀ ਨਿਸ਼ਾਨ ਸਾਹਿਬ ਸੀ ਸਰੋਂ ਦੇ ਫੁੱਲ ਵਰਗਾ ਪੀਲੇ ਰੰਗ ਦਾ, ਜਿੱਦਾਂ ਦੇ ਆ ਫੁੱਲ ਲੱਗੇ ਹੋਏ ਨੇ ਪੀਲੇ, ਕੇਸਰੀ ਨਹੀਂ। ਮੈਂ ਵੀ ਬੇਨਤੀ ਕਰ ਦੇਵਾਂ, ਡੋਗਰਿਆਂ ਇਸ ਨੂੰ ਕੇਸਰੀ ਕੀਤਾ, ਆਹਿਸਤਾ ਆਹਿਸਤਾ ਇਸ ਨੂੰ ਭਗਵਾਂ ਕਰ ਦਿੱਤਾ ਹੈ। ਮੇਰੇ ਵਰਗੇ ਬੰਦੇ ਨੇ ਕਿਤੇ ਸੂਟ ਖਰੀਦਣਾ ਹੋਵੇ ਤੇ ਸਾਰੀ ਦੁਕਾਨ ਢੇਰੀ ਲਗਾ ਲੈਂਦਾ ਹੈ। ਆ ਨਹੀਂ ਪਸੰਦ, ਆ ਪਸੰਦ, ਆ ਨਹੀਂ ਪਸੰਦ, ਆ ਪਸੰਦ ਹੈ। ਅਸਾਂ ਗੁਰੂ ਕੇ ਨਿਸ਼ਾਨ ਦਾ ਚੋਲਾ ਸਾਹਿਬ ਖਰੀਦਣਾ ਹੋਵੇ ਤੇ ਜਦਾਂ ਦਾ ਕੋਈ ਮਰਜ਼ੀ ਦੇ ਦੇਵੇ ਚੁੱਕ ਕੇ ਆ ਜਾਂਦੇ। ਅਸੀਂ ਕਦੀ ਘੋਖ ਨਹੀਂ ਕੀਤੀ, ਸਾਡੀ ਮਾਨਸਿਕਤਾ ਦਾ ਪ੍ਰਤੀਕ ਹੈ। ਮੈਂ ਬੇਨਤੀ ਕਰਦਾ, ਉਹਨਾਂ ਨੇ ਸਾਡਾ ਨਿਸ਼ਾਨ ਸਾਹਿਬ ਪਾੜ ਕੇ ਲਾ ਦਿੱਤਾ। ਮੈਂ ਸੋਚਿਆ, ਮੈਂ ਕਿਹਾ ਇੱਜ਼ਤ ਨਾਲ ਲਾ ਦਿੰਦੇ, ਰਾਜ ਭਾਗ ਤੇ ਸਾਡਾ ਗਵਾਚਿਆ ਹੀ ਸੀ। ਫਿਰ ਮੈਂ ਸੋਚਿਆ, ਮੈਂ ਕਿਹਾ ਗੋਰਾ ਕੌਮ ਬੜੀ ਦੂਰ ਅੰਦੇਸ਼ੀ ਹੈ। ਜੋ ਇਹ ਸੋਚਦੇ ਨੇ ਆਪਾਂ ਉੱਥੋਂ ਤੱਕ ਨਹੀਂ ਸੋਚਦੇ ਜੀ। ਇਹਨਾਂ ਪਾੜ ਕੇ ਕਿਉਂ ਲਾਇਆ? ਜਦੋਂ ਸਾਡਾ ਕੋਈ ਪਿਆਰਾ ਦੁਨੀਆ ਤੋਂ ਵਿਦਾ ਹੋ ਜਾਂਦਾ ਹੈ, ਉਹ ਜਵਾਨੀ 'ਚ ਚਲਿਆ ਜਾਵੇ, ਉਹ ਬੁਢਾਪੇ 'ਚ ਚਲਿਆ ਜਾਵੇ, ਉਹ ਬਚਪਨ 'ਚ ਚਲਿਆ ਜਾਵੇ, ਉਹਦੇ ਗਲ ਪਾਏ ਹੋਏ ਲੀੜੇ ਪੁਰਾਣੇ ਹੋਣ, ਨਵੇਂ ਹੋਣ, ਸਸਤੇ ਹੋਣ, ਮਹਿੰਗੇ ਹੋਣ, ਜਦੋਂ ਦੇ ਪਿਆਰੇ ਉਹਦਾ ਇਸ਼ਨਾਨ ਕਰਾਉਣ ਲੱਗਦੇ ਨੇ ਨਾ, ਤੇ ਬਟਨ ਖੋਲ ਕੇ ਨਹੀਂ ਉਤਾਰਦੇ, ਉਹਦੇ ਗਲ ਦੇ ਲਾਗੋਂ ਹੱਥ ਪਾ ਕੇ ਉਹਦੇ ਕੱਪੜੇ ਪਾੜ ਦਿੰਦੇ ਨੇ। ਪਤਾ ਕਿਉਂ ਪਾੜਦੇ ਨੇ? ਉਹਨਾਂ ਨੂੰ ਪਤਾ ਕਿ ਹੁਣ ਇਹਨੇ ਕੱਪੜੇ ਨਹੀਂ ਹੰਡਾਉਣੇ ਜੀ। ਚੰਦ ਘੜੀਆਂ ਵਾਸਤੇ ਸਫੇਦ ਰੰਗ ਦਾ ਕੱਪੜਾ ਇਹਦੇ ਤਨ ਨਾਲ ਛੁਹਾਇਆ ਜਾਣਾ ਹੈ, ਜਾਂ ਤੇ ਸਬੁਰਦੇ ਖਾਕ ਹੋ ਜਾਣਾ, ਮਿੱਟੀ 'ਚ ਦਫਨ ਹੋ ਜਾਣਾ ਜੇ ਮੁਸਲਮਾਨ ਜਾਂ ਈਸਾਈ ਹੈ, ਜਾਂ ਨਜ਼ਰੇ ਆਤਿਸ਼ ਹੋ ਜਾਣਾ, ਜਾਂ ਅੱਗ 'ਚ ਸਾੜਿਆ ਜਾਣਾ। ਅੰਗਰੇਜ਼ ਆਂਦਾ ਸੀ, ਜਿਸ ਤਰੀਕੇ ਨਾਲ ਇਸ ਕੌਮ ਨੇ ਆਪਣਾ ਰਾਜ ਭਾਗ ਗਵਾਇਆ ਹੈ, ਇਹ ਸੈਂਕੜੇ ਸਾਲ ਤੱਕ ਮਰਦੇ ਤੇ ਰਹਿਣਗੇ, ਪਰ ਸ਼ਾਇਦ ਆਪਣਾ ਨਿਸ਼ਾਨ ਸਾਹਿਬ ਦੁਬਾਰਾ ਨਾ ਚਲਾ ਸਕਣ। ਇਸ ਕਰਕੇ ਉਹਨਾਂ ਨੇ ਸਾਡਾ ਨਿਸ਼ਾਨ ਸਾਹਿਬ ਲਾ ਕੇ, ਸਿਆਸੀ ਨਿਸ਼ਾਨ ਸਾਹਿਬ ਲਾ ਕੇ ਉਹਦੀ ਜਗ੍ਹਾ ਤੇ ਆਪਣਾ ਯੂਨੀਅਨ ਜੈਕ ਚਲਾਇਆ। ਇਦਾਂ ਦਾ ਚਲਾਇਆ ਉਹਨਾਂ ਦਾ ਯੂਨੀਅਨ ਜੈਕ, ਤੁਸੀਂ ਅੱਜ ਵੀ ਪੰਜਾਬ ਦੀ ਧਰਤੀ ਤੇ ਝੁਲਦਾ ਹੋਇਆ ਵੇਖੋਗੇ। ਤੁਸੀਂ ਸਿਆਣੇ ਬੈਠੇ ਹੋ, ਪੜ੍ਹੇ ਲਿਖੇ ਹੋ, ਹਰ ਸ਼ਹਿਰ ਵਿੱਚ, ਹਰ ਚੌਕੀ ਵਿੱਚ, ਹਰ ਪਿੰਡ 'ਚ ਅੰਗਰੇਜ਼ਾਂ ਦਾ ਨਿਸ਼ਾਨ ਸਾਹਿਬ ਤੁਹਾਨੂੰ ਨਜ਼ਰ, ਉਹਨਾਂ ਦਾ ਝੰਡਾ ਨਜ਼ਰ ਆਵੇਗਾ। ਨਿਸ਼ਾਨ ਸਾਹਿਬ ਤੇ ਸਾਡਾ ਹੈ, ਉਹਨਾਂ ਦਾ ਝੰਡਾ ਤੁਹਾਨੂੰ ਅੱਜ ਨਜ਼ਰ ਆਵੇਗਾ। ਤੁਸੀਂ ਆਖੋਗੇ ਹੱਦ ਹੋ ਗਈ, ਅਸੀਂ ਤੇ ਕਿਤੇ ਵੇਖਿਆ ਨਹੀਂ। ਕਿੱਥੇ ਝੁਲਦਾ ਹੈ? ਪੰਜਾਬ ਦੀ ਧਰਤੀ ਤੇ ਅੰਗਰੇਜ਼ਾਂ ਦਾ ਝੰਡਾ ਕਦੀ ਨੋਟ ਕੀਤਾ ਜੇ? ਤੁਸੀਂ ਪੰਜਾਬ ਪੁਲਿਸ ਦੇ ਸਿਰ ਤੇ ਜਿਹੜੀ ਪੱਗ ਵੇਖਦੇ ਹੋ ਨੀਲੇ ਤੇ ਲਾਲ ਰੰਗ ਦੀ, ਅੰਗਰੇਜ਼ ਨੇ ਸ਼ਾਹੀ ਘਰਾਣੇ ਦੀ ਰਾਖੀ ਵਾਸਤੇ ਇੱਕ ਪੁਲਿਸ ਤਿਆਰ ਕੀਤੀ ਜਿਹਨੂੰ ਕਹਿੰਦੇ ਸ਼ਾਹੀ ਪੁਲਿਸ। ਇਹਨਾਂ ਦੀ ਨਿਸ਼ਾਨੀ ਇਹ ਰੱਖੀ ਗਈ ਕਿ ਅੰਗਰੇਜ਼ ਨੇ ਆਪਾਂ ਯੂਨੀਅਨ ਜੈਕ ਇਹ ਪੁਲਿਸ ਦੇ ਸਿਰ ਤੇ ਬੱਧਾ। ਅੱਜ ਤੱਕ ਅੰਗਰੇਜ਼ਾਂ ਦਾ ਯੂਨੀਅਨ ਜੈਕ ਤੁਸੀਂ ਪੰਜਾਬ ਪੁਲਿਸ ਦੇ ਸਿਰ ਦੇ ਉੱਤੇ ਵੇਖੋਗੇ। ਇਹਦੋਂ ਵੱਡੀ ਸਾਡੀ ਮਾਨਸਿਕ ਗੁਲਾਮੀ ਕੀ ਹੋ ਸਕਦੀ ਹੈ? ਅਸੀਂ ਇਹਨਾਂ ਗੱਲਾਂ ਵੱਲ ਸੋਚਿਆ ਕਦੇ ਨਹੀਂ। ਅੰਗਰੇਜ਼ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ, ਤੁਹਾਨੂੰ ਪਤਾ ਹੋਵੇਗਾ, ਮਹਾਰਾਜਾ ਰਣਜੀਤ ਸਿੰਘ ਨੇ ਇੱਕ ਬਾਗ ਲਗਾਇਆ।
ਪੁੱਛਿਆ ਦਾ ਨਾਂ ਕੀ ਰੱਖੀਏ? ਕਿਸੇ ਨੇ ਆਖਿਆ ਰਣਜੀਤ ਬਾਗ, ਕਿਸੇ ਨੇ ਆਖਿਆ ਜਿੰਦ ਬਾਗ, ਕਿਸੇ ਨੇ ਆਖਿਆ ਖੜਕ ਸਿੰਘ ਬਾਗ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਹੈ, ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਂ ਤੇ ਇਹਦਾ ਨਾਂ ਰੱਖਿਆ ਜਾਵੇਗਾ ਰਾਮ ਬਾਗ। ਵਾਹਿਗੁਰੂ। ਅੰਗਰੇਜ਼ ਆਏ, ਇਹਨਾਂ ਨੇ ਸਭ ਤੋਂ ਪਹਿਲਾਂ ਈਸਟ ਇੰਡੀਆ ਕੰਪਨੀ ਦੇ ਨਾਂ ਹਟਾਏ ਸਨ ਇੰਡੀਆ। ਇਹਨਾਂ ਨੇ ਰਾਮ ਬਾਗ ਦਾ ਨਾਂ ਬਦਲ ਕੇ ਕੰਪਨੀ ਬਾਗ ਰੱਖਿਆ ਜੀ। ਅੱਜ ਕੱਲ ਬੋਰਡ ਲੱਗੇ ਨੇ, ਕਿਤੇ ਕੰਪਨੀ ਬਾਗ ਦਾ, ਕਿਤੇ ਰਾਮ ਬਾਗ ਦਾ। ਤੁਸੀਂ ਜਾਇਓ ਉੱਥੇ। ਇਹ ਵੇਖਣ ਵਾਲੀਆਂ ਗੱਲਾਂ ਨੇ। ਮੈਂ ਇਤਿਹਾਸ ਦਾ ਪਾਠਕ ਹੋ ਕੇ ਇਹ ਗੱਲਾਂ ਨੋਟ ਕਰਦਾ ਰਹਿਣਾ। ਪੰਜਾਬ 'ਚ ਹਕੂਮਤ ਚਿੱਟਿਆਂ ਦੀ ਆ ਜਾਵੇ, ਨੀਲਿਆਂ ਦੀ ਆ ਜਾਵੇ, ਹੁਣ ਪੀਲਿਆਂ ਦੀ ਆ ਗਈ। ਕਿਸੇ ਮਾਈ ਦੇ ਲਾਲ ਨੇ ਦੁਬਾਰਾ ਕੰਪਨੀ ਬਾਗ ਦਾ ਨਾਮ ਬਦਲ ਕੇ ਰਾਮ ਬਾਗ ਰੱਖਣ ਦੀ ਅਜੇ ਤੱਕ ਜ਼ਰੂਰਤ ਹੀ ਨਹੀਂ ਕੀਤੀ, ਨਾ ਸੋਚਿਆ ਜੀ, ਨਾ ਆਪਾਂ ਸੋਚਿਆ। ਸਰਕਾਰੀ ਖਾਤੇ 'ਚ ਅੱਜ ਵੀ ਮੈਂ ਬਕਾਇਦਾ ਉਹਦਾ ਜਾ ਕੇ ਪਤਾ ਲੈ ਕੇ ਫਿਰ ਤੁਹਾਡੇ ਨਾਲ ਗੱਲ ਕਰ ਰਿਹਾ। ਸਰਕਾਰੀ ਖਾਤੇ 'ਚ ਅੱਜ ਵੀ ਉਹਦਾ ਨਾਮ ਕੰਪਨੀ ਬਾਗ ਹੈ। ਇੱਕ ਉੱਥੇ ਰੋਡ ਹੈ, ਬੜੇ ਮਾਣ ਨਾਲ ਕਹਿੰਦੇ ਆਪਾਂ ਲਾਰੈਂਸ ਰੋਡ। ਤੁਹਾਨੂੰ ਪਤਾ ਤਾਂ ਨਾਂ ਕਿੱਦਾਂ ਪਿਆ? ਜਿਹੜਾ ਪੰਜਾਬ ਦਾ ਪਹਿਲਾ ਗਵਰਨਰ ਬਣ ਕੇ ਆਇਆ ਲਾਰਡ ਹੈਨਰੀ ਲਾਰੈਂਸ, ਇਹਨੇ ਤੁਹਾਡੀ ਹਿੱਕ ਦੇ ਉੱਤੇ ਆਪਣੇ ਨਾਂ ਦੀ ਰੋਡ ਬਣਾਈ, ਜਿਹਨੂੰ ਤੁਸੀਂ ਲਾਰੈਂਸ ਰੋਡ ਕਹਿੰਦੇ ਹੋ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ। ਕਿਸੇ ਮਾਈ ਦੇ ਲਾਲ ਨੇ ਉਹਦਾ ਨਾਂ ਅਜੇ ਤੱਕ ਨਹੀਂ ਬਦਲਿਆ। ਮਾਨਸਿਕ ਗੁਲਾਮੀ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਚੀਫ ਮਿਨਿਸਟਰ ਬਣਿਆ, ਤੁਸੀਂ ਰੇਲਵੇ, ਅਸੀਂ ਖਾਲਸੇ ਦਾ ਸਿਰਜਣਾ ਦਿਵਸ ਮਨਾ ਰਹੇ ਹਾਂ ਨਾ, ਵਲਵਲੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬਦਲੇ ਕਿ ਨਹੀਂ ਬਦਲੇ? ਤੁਸੀਂ ਰੇਲਵੇ ਸਟੇਸ਼ਨ ਤੋਂ ਉਤਰ ਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਓ, ਇੱਕ ਬਾਜ਼ਾਰ ਆਉਂਦਾ ਜਿਹਦਾ ਨਾਂ ਹਾਲ ਬਾਜ਼ਾਰ। ਸ਼ੁਰੂਆਤ ਹੁੰਦਿਆਂ ਉੱਥੇ ਇੱਕ ਗੇਟ ਸੀ ਜਿਹਦਾ ਨਾਂ ਸੀ ਹਾਲ ਗੇਟ, ਇੰਗਲਿਸ਼ 'ਚ, ਪੰਜਾਬੀ 'ਚ ਹਾਲ ਦਰਵਾਜ਼ਾ, ਉਰਦੂ ਵਿੱਚ ਇੱਟਾਂ ਨੂੰ ਖਰੋਤ ਕੇ ਲਿਖਿਆ ਹੋਇਆ, ਪੰਜਾਬੀ ਵਿੱਚ ਵੀ। ਪਰ ਇਸ ਹੋਣਹਾਰ ਚਸ਼ਮੋ ਚਿਰਾਗ ਨੇ ਪੰਜਾਬ ਦੇ, ਖਿਮਾ ਕਰਨਾ ਮੈਂ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਮੇਰਾ ਤੇ ਕੰਮ ਆ ਪੰਥ ਦੀਆਂ ਰਵਾਇਤਾਂ ਤੁਹਾਡੇ ਨਾਲ ਸਾਂਝਾ ਕਰਨੀਆਂ। ਇਹਨੇ ਗਾਂਧੀ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਹਾਲ ਗੇਟ ਦਾ ਨਾਂ ਬਦਲ ਕੇ ਰੱਖਿਆ ਗਾਂਧੀ ਗੇਟ। ਮੈਨੂੰ ਦੱਸੋ ਗਾਂਧੀ ਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਕੀ ਦੇਣ ਹੈ? ਜੀ, ਦਰਵਾਜ਼ੇ ਦਾ ਨਾਂ ਬਦਲਣਾ ਸੀ, ਉਦਮ ਸਿੰਘ ਗੇਟ ਰੱਖ ਲੈਂਦੇ, ਭਗਤ ਸਿੰਘ ਗੇਟ ਰੱਖ ਲੈਂਦੇ, ਕਰਤਾਰ ਸਿੰਘ ਸਰਾਭਾ ਗੇਟ ਰੱਖ ਲੈਂਦੇ, ਹਰੀ ਸਿੰਘ ਨਲਵਾ ਗੇਟ ਰੱਖ ਲੈਂਦੇ, ਬਾਬਾ ਫੂਲਾ ਸਿੰਘ ਅਕਾਲੀ ਗੇਟ ਰੱਖ ਲੈਂਦੇ। ਸਾਡੇ ਕੋਲ ਕਿਹੜੇ ਸੂਰਮੇ ਨਹੀਂ ਸਨ, ਪਰ ਉਹ ਗਾਂਧੀ ਦੇ ਨਾਂ ਤੋਂ ਗੇਟ ਦਾ ਨਾਂ ਰੱਖਦਾ ਗਾਂਧੀ ਗੇਟ। ਇੱਥੋਂ ਪਤਾ ਲੱਗਦਾ ਕਿ ਅਸੀਂ ਸੁੱਤੇ ਹਾਂ ਕਿ ਜਾਗਦੇ। ਚਲੋ ਇੱਕ ਪ੍ਰਮਾਣ ਮੈਂ ਹੋਰ ਦੇ ਦਿੰਦਾ ਤੁਹਾਡੇ ਨਾਲ, ਫਿਰ ਅੱਗੇ ਚੱਲਾਂ। ਜੇ ਪੰਜਾਬ ਜ਼ਬਤ ਹੋ ਗਿਆ, ਲਾਰਡ ਹੈਨਰੀ ਲਾਰੈਂਸ ਗਵਰਨਰ ਬਣ ਗਏ, ਇਹਨੇ ਲਾਹੌਰ ਸ਼ਹਿਰ 'ਚ ਇੱਕ ਮਲਕਾ ਦਾ ਬੁੱਤ ਲਗਾਇਆ। ਬੁੱਤ ਲਗਾ ਕੇ ਥੱਲੇ ਇਬਾਰਤ ਲਿਖਾਉਂਦਾ ਹੈ। ਪਤਾ ਅੱਜ ਵੀ ਬੜੇ ਬੁੱਤ ਲੱਗਦੇ ਨੇ, ਕਈ ਤੇ ਸਾਡੇ ਵਰਗੇ ਪੱਗਾਂ ਨਾਲ ਵੀ ਸਾਫ਼ ਕਰਨਾ ਪੈਂਦੇ ਨੇ। ਬੁੱਤ ਲਗਾ ਕੇ ਥੱਲੇ ਇਬਾਰਤ ਲਿਖਾਉਂਦਾ ਹੈ, ਆਈ ਵਾਂਟ ਟੂ ਗਵਰਨ ਦਾ ਕੰਟਰੀ ਵਿਦ ਪੈਨ ਐਂਡ ਸੌਰਡ। ਅੱਜ ਸਾਧ ਭਰੇ ਪਏ ਨੇ ਸਾਡੇ ਪੰਜਾਬ ਵਿੱਚ। ਮਜ਼ਾਲ ਆ ਕਿਸੇ ਦੀ ਜ਼ਬਾਨ ਬੋਲੇ, ਕਿਸੇ ਮਰਦ ਦੇ ਹੱਕ ਵਿੱਚ। ਸਾਡੇ ਕੋਲ ਇੱਕੋ ਹੀ ਸਾਥ ਸੀ ਉਦੋਂ, ਬਾਬਾ ਖੜਕ ਸਿੰਘ ਜੀ। ਪਤਾ ਲੱਗਾ ਲਾਹੌਰ ਚਲ ਗਿਆ ਇਕੱਲਾ ਹੀ। ਲਾਰਡ ਹੈਨਰੀ ਲਾਰੈਂਸ ਦੇ ਘਰ ਜਾ ਕੇ ਕਹਿੰਦਾ, ਓਏ ਹੈਨਰੀ, ਸਾਨੂੰ ਤੇਰੇ ਬੁੱਤਾਂ ਤੇ ਇਤਰਾਜ਼ ਨਹੀਂ, ਇੱਕ ਦੀ ਬਜਾਏ 100 ਲਗਾ, ਤੇਰਾ ਰਾਜ ਭਾਗ ਆ ਗਿਆ, ਲਗਾ ਪਈ, ਕੋਈ ਇਤਰਾਜ਼ ਨਹੀਂ ਸਾਨੂੰ। ਪਰ ਤੂੰ ਜੋ ਥੱਲੇ ਲਿਖਾਇਆ ਸਾਨੂੰ ਇਹਦੇ ਤੇ ਸਖਤ ਇਤਰਾਜ਼ ਆ। ਕੋਈ ਮਾਈ ਦਾ ਲਾਲ ਜੰਮਿਆ ਨਹੀਂ ਜਿਹੜਾ ਸਾਡੇ ਉੱਤੇ ਤਲਵਾਰ ਨਾਲ ਹੁਕੂਮਤ ਕਰ ਸਕੇ। ਇੱਕ ਦੀ ਬਜਾਏ 100 ਲਗਾ, ਪਰ ਜੋ ਤੂੰ ਥੱਲੇ ਲਿਖਾਇਆ ਨਾ, ਪੁੱਤ ਮੈਂ ਤੈਨੂੰ 8 ਦਿਨ ਸੋਚਣ ਵਾਸਤੇ ਦੇਣਾ। ਜੇ ਤੂੰ ਇਬਾਰਤ ਨਾ ਮਿਟਾਈ, 8 ਦਿਨਾਂ ਬਾਅਦ ਜਿੰਨੀ ਫੋਰਸ ਲੱਗਦੀ ਆ ਲਾਲਾ, ਤੇਰੀ ਅੱਖਾਂ ਦੇ ਸਾਹਮਣੇ ਮੈਂ ਤੇਰਾ ਬੁੱਤ ਤੋੜ ਕੇ ਤੈਨੂੰ ਵਿਖਾ ਲਾਂਗਾ। ਵਾਹ ਵਾਹ। ਲਾਰਡ ਹੈਨਰੀ ਲਾਰੈਂਸ ਨੇ ਇੱਕ ਰਾਤ ਸੋਚਿਆ, ਅਗਲੇ ਦਿਨ ਇਬਾਰਤ ਮਿਟਾਈ, ਦੁਬਾਰਾ ਲਿਖਾਉਂਦਾ। ਹੁਣ ਕਹਿੰਦਾ, ਆਈ ਵਾਂਟ ਟੂ ਸਰਵ ਦਾ ਕੰਟਰੀ ਵਿਦ ਪੈਨ ਐਂਡ ਸੌਰਡ, ਪੈਨ ਐਂਡ ਪ੍ਰੈਸਟੀਜ। ਮੈਂ ਦੇਸ਼ ਦੀ ਸੇਵਾ ਕਰਨੀ ਚਾਹੁੰਦਾ ਆਪਣੀ ਕਲਮ ਦੇ ਨਾਲ ਤੇ ਆਪਣੀ ਦਿਆਨਤਦਾਰੀ ਦੇ ਨਾਲ। ਅਸੀਂ ਤੇ ਬਸ ਕਾਂਗਰਸ ਜਿਹਾ ਬਣਾ ਲਿਆ ਸੰਗਤ ਜੀ। ਉਹ ਜੀ ਸਾਡੀ ਪ੍ਰਚਾਰਕ ਸ਼੍ਰੇਣੀ ਅੱਜ ਦੇ ਸਮੇਂ 'ਚ ਹੋ ਗਈ, ਜਿਨ੍ਹਾਂ ਨੇ ਖੁਸ਼ ਕਰਨ ਦਾ ਤਹਈਆ ਬਣਾ ਲਿਆ ਤੇ ਬਸ ਖੁਸ਼ ਕਰਨਾ ਹੈ। ਪੰਥ ਨਾਲ ਸਾਡੇ ਨਾਲ ਕੀ ਵਾਪਰਦੀ ਹੈ, ਸਾਡੀ ਡਿਊਟੀ ਕੀ, ਇੱਥੇ ਖਲੋ ਕੇ ਜਿੰਨਾ 'ਚ ਸਮਾਂ ਤੁਹਾਡੇ ਦਰਸ਼ਨ ਕਰਨੇ,
ਸਾਡੀ ਡਿਊਟੀ ਕੀ ਹੈ, ਤੋਂ ਆਪਾਂ ਕੋਹਾਂ ਦੂਰ ਚਲੇ ਗਏ, ਕੰਨ ਰਸ ਬਣਾ ਲਏ। ਖੈਰ ਮੈਂ ਮਜਬੂਨ ਵੱਲ ਆਵਾਂ। ਜਦੋਂ ਅੰਗਰੇਜ਼ ਆ ਗਏ, ਹਕੂਮਤ ਬ੍ਰਿਟਿਸ਼ ਆ ਗਈ, ਇਹਨਾਂ ਦੀ ਭਾਸ਼ਾ ਸੀ ਇੰਗਲਿਸ਼। ਹਿੰਦੁਸਤਾਨ ਦਾ ਖਜ਼ਾਨਾ ਸੀ ਲਿਟਰੇਚਰ ਸਾਰਾ ਉਰਦੂ, ਅਰਬੀ ਔਰ ਫਾਰਸੀ ਦੇ ਵਿੱਚ। ਜੇ ਸਾਡੇ ਹੱਥ ਹੁੰਦਾ ਸੀ ਫੂਕ ਦੇਣਾ ਸੀ। ਅੰਗਰੇਜ਼ ਪੁਰਾਣੀ ਚੀਜ਼ ਬਰਬਾਦ ਨਹੀਂ ਕਰਦੇ, ਇਹ ਸੰਭਾਲ ਲੈਂਦੇ ਨੇ। ਭਾਵੇਂ ਗੁਰੂ ਘਰ ਹੈ, ਭਾਵੇਂ ਚਰਚ ਹੈ, ਭਾਵੇਂ ਜੋ ਕੁਝ ਮਰਜ਼ੀ ਹੈ, ਭਾਵੇਂ 200 ਸਾਲ ਪੁਰਾਣਾ ਦਰਖਤ ਕਿਉਂ ਨਾ ਹੋਵੇ, ਉਹਨੂੰ ਸੰਭਾਲ ਲੈਂਦੇ ਨੇ। ਅੰਗਰੇਜ਼ ਨੇ ਸਾਰੇ ਦਾ ਸਾਰਾ ਲਿਟਰੇਚਰ ਸਤਾਰੇ ਦੀ ਲਾਇਬ੍ਰੇਰੀ 'ਚ ਬੰਦ ਕਰ ਦਿੱਤਾ। 1920 ਦੇ ਵਿੱਚ ਸ਼੍ਰੋਮਣੀ ਕਮੇਟੀ ਬਣੀ, ਜਿਹਨੂੰ ਆਪਾਂ ਰੋਜ਼ ਗਾਲਾਂ ਕੱਢਦੇ ਹਾਂ। ਮੈਂ ਬੇਨਤੀ ਕਰਦਾ ਹਾਂ, ਇਹ ਸਾਡੀ ਸਰਵਉੱਚ ਸੰਸਥਾ ਹੈ, ਭੁੱਲ ਕੇ ਵੀ ਇਹਨੂੰ ਮਾੜਾ ਨਾ ਬੋਲੀਏ। ਉਹਦੇ ਚੰਗੇ ਮਾੜੇ ਬੰਦਿਆਂ ਨੂੰ ਆਪਾਂ ਜ਼ਰੂਰ ਟੋਕੀਏ ਜੀ। ਕੋਈ ਸੰਸਥਾ ਮਾੜੀ ਨਹੀਂ, ਨਾ ਸ਼੍ਰੋਮਣੀ ਅਕਾਲੀ ਦਲ ਮਾੜਾ ਹੈ, ਤੁਹਾਡੇ ਵਡੇਰਿਆਂ ਖੂਨ ਡੋਲ ਕੇ ਬਣਾਇਆ ਹੈ। ਦੁਨੀਆ 'ਚ ਦੇਸ਼ 'ਚ ਕੋਈ ਵੀ ਸੰਸਥਾ ਮਾੜੀ ਨਹੀਂ, ਉਹਦੇ ਚੰਗੇ ਮਾੜੇ ਬੰਦੇ ਹੋ ਸਕਦੇ ਨੇ। ਮਾੜਾ ਬੰਦਾ ਆ ਗਿਆ, ਮਾੜਾ ਕੰਮ ਕਰ ਗਏ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਦੂਜਾ ਹੋਵੇ, ਭਾਵੇਂ ਤੀਜਾ ਹੋਵੇ। ਹਰ ਸਤਿਕਾਰਯੋਗ ਆ, ਬੰਦੇ ਚੰਗੇ ਮਾੜੇ ਹੋ ਸਕਦੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ, 1920 'ਚ ਹੋਂਦ ਉਚਾਈ, 1925 ਨੂੰ ਇਹਨਾਂ ਨੇ ਆਪਣੇ ਕਾਰੋਬਾਰ ਕਰਨਾ ਪ੍ਰਾਰੰਭ ਕੀਤਾ ਪ੍ਰੈਕਟੀਕਲ ਤੌਰ ਤੇ। ਜਿਨ੍ਹਾਂ ਨੂੰ ਆਪਾਂ ਅਨਪੜ੍ਹ ਕਹਿੰਦੇ ਆ, ਵੀ ਉਹਨਾਂ ਨੂੰ ਪੜ੍ਹੇ ਲਿਖੇ ਨਹੀਂ ਸਨ, ਉਹਨਾਂ ਨੇ ਸਭ ਤੋਂ ਪਹਿਲਾਂ ਅੰਗਰੇਜ਼ ਦੇ ਨਾਲ ਰਾਬਤਾ ਕਾਇਮ ਕਰਕੇ ਸਤਾਰੇ ਦੀ ਲਾਇਬ੍ਰੇਰੀ ਨੂੰ ਖੋਲ੍ਹਿਆ ਕਿ ਸਿੱਖ ਇਤਿਹਾਸ ਨੂੰ ਲੱਭਣਾ ਤੇ ਸਤਾਰੇ ਦੀ ਲਾਇਬ੍ਰੇਰੀ ਨੂੰ ਪੜ੍ਹਨਾ ਪਵੇਗਾ। ਇਹਦੀ ਰਿਸਰਚ ਕੀਤੀ ਗਈ, ਜਦੋਂ ਵਿਦਵਾਨ ਬੈਠੇ, ਬੁੱਧੀਜੀਵੀ ਉਹਦੇ ਵਿੱਚ। ਇਹ ਡਾਟਾ ਸਾਰਾ ਸ਼੍ਰੋਮਣੀ ਕਮੇਟੀ ਕੋਲ ਹੈਗਾ, ਪੜ੍ਹ ਲਿਓ। ਇਹ ਲਾਇਬ੍ਰੇਰੀ ਨੂੰ 5 ਸਾਲ ਨਹੀਂ, 10 ਸਾਲ ਨਹੀਂ, 15 ਸਾਲ ਨਹੀਂ, 20 ਸਾਲ ਨਹੀਂ, 25 ਸਾਲ ਨਹੀਂ, ਲਗਾਤਾਰ 30 ਸਾਲ ਪੜ੍ਹਿਆ ਗਿਆ। 30 ਸਾਲ ਜੀ। ਅੱਜ ਤੇ ਆਪਾਂ ਇੱਕ ਬੁੱਕ ਪੜ੍ਹਨ ਵਾਸਤੇ ਤਿਆਰ ਨਹੀਂ। ਆਪਾਂ ਪ੍ਰਚਾਰਕ ਵੀ ਬਣਨਾ ਹੋਵੇ ਤੇ ਫੇਸਬੁੱਕ ਦੇ ਉੱਤੇ ਕਿਸੇ ਦਾ ਵੇਖ ਲੈਨੇ, ਆਹ ਪ੍ਰਸੰਗ ਕਿਵੇਂ ਬੋਲਿਆ, ਚਲੋ ਆਪਾਂ ਵੀ ਬੋਲ ਦਿੰਦੇ ਹਾਂ। 30 ਸਾਲ ਰਿਸਰਚ ਕਰਨ ਤੋਂ ਬਾਅਦ 1955 ਦੇ ਵਿੱਚ 2 ਮਹੱਤਵਪੂਰਨ ਸਾਡੇ ਸਾਹਮਣੇ ਬੁੱਕਾਂ ਆਈਆਂ। ਇੱਕ ਸੀ ਜਹਾਂਗੀਰ ਦੀ ਤੌਜ ਕੇ ਜਹਾਂਗੀਰੀ ਜੀ, ਤੇ ਦੂਜਾ ਹਕੀਮ ਅਬੀਬੁਲ ਤਰਾਨੀ, ਦਿੱਲੀ ਦੇ ਰਹਿਣ ਵਾਲਾ ਮੁਸਲਮਾਨ, ਤੇ ਸੁਜਾਰ ਰਾਏ ਭੰਡਾਰੀ, ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਦੇ ਰਹਿਣ ਵਾਲਾ, ਜਿਹੜੇ CID ਰਿਪੋਰਟਰ ਦੇ ਰੂਪ ਵਿੱਚ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ, ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ, ਔਰੰਗਜ਼ੇਬ ਦੇ ਭੇਜੇ ਹੋਏ। ਇਹ ਕਹਿੰਦੇ ਨੇ ਜਦੋਂ ਅਸੀਂ ਗਏ, ਬਹੁਤ ਵੱਡਾ ਪੰਡਾਲ ਸੀ, 70 ਤੋਂ 80 ਹਜ਼ਾਰ ਦਾ ਇਕੱਠ ਸੀ। ਉਹਨਾਂ ਦੀ ਰਿਪੋਰਟ ਇਹ ਬਿਆਨਾਤ ਕਰਦੀ। ਇਹਦੇ 4 ਦਰਵਾਜ਼ੇ ਸਨ। ਪਹਿਲੇ ਦਰਵਾਜ਼ੇ ਤੇ ਲਿਖਿਆ ਸੀ, ਜਾਓ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਹਿੰਦੇ ਅਸੀਂ ਅੱਗੇ ਲੰਘੇ, ਉੱਤੇ ਲਿਖਿਆ ਸੀ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਨ ਨਾ ਕੀਜੇ। ਤੀਜੇ ਤੇ ਲਿਖਿਆ ਸੀ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਤੇ ਚੌਥੇ ਤੇ ਲਿਖਿਆ ਸੀ, ਹੋ ਸਭਨ ਰੇਨਕਾ ਤੋਂ ਆਓ ਹਮਾਰੇ ਪਾਸ। ਇਹ 4 ਮਾਟੋ ਪੜ੍ਹ ਕੇ ਬਹੁਤੇ ਦਹਿਲ ਜਾਂਦੇ ਸਨ। ਕਹਿੰਦਾ ਅਸੀਂ ਵੀ ਜਾ ਕੇ ਬੈਠ ਗਏ। ਕੀਰਤਨ ਦਾ ਭੋਗ ਪਾਇਆ ਗਿਆ। ਦੀਨ ਦੁਨੀਆ ਦੇ ਵਾਲੀ ਗੋਬਿੰਦ ਰਾਏ ਹੱਥ ਵਿੱਚ ਤੇਗ ਲੈ ਕੇ ਸਟੇਜ ਉੱਤੇ ਆਏ ਨੇ। ਬੇਮਿਆਨ ਕਰਕੇ ਭਰੀ ਸੰਗਤ 'ਚ ਉਹਨਾਂ ਨੇ ਇੱਕ ਐਲਾਨ ਕੀਤਾ, ਬਾਈ ਚੰਡੀਲ ਛਕਾ ਕੇ ਪਰੇ ਹੋਏ ਦੀਵਾਨ ਵਿੱਚ ਉਹ ਕਿਉਂ ਸੁਣਾ ਕੇ ਪਰੇ
ਜੀ ਉੱਠੇ ਕੋਈ ਗੱਭਰੂ ਕਰਤਾਰ ਦੇ ਆਗੇ ਹੋ ਜੀ ਉੱਠੇ ਕੋਈ ਗੱਭਰੂ ਕਰਤਾਰ ਤੇ ਆਗੇ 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 ਚਾਹੇ ਜੋ ਵਰਨਾ ਮੌਤ ਨੂੰ ਗਲ ਵਕੜੀ ਪਾ ਕੇ ਚਾਹੇ ਜੋ ਵਰਨਾ ਮੌਤ ਨੂੰ ਗਲ ਵਕੜੀ ਪਾ ਕੇ ਚਾਹੇ ਜੋ ਵਰਨਾ ਮੌਤ ਨੂੰ ਗਲ ਵਕੜੀ ਪਾ ਕੇ ਓ ਚਾਹੇ ਜੋ ਵਰਨਾ ਮੌਤ ਨੂੰ ਗਲ ਵਕੜੀ ਪਾ ਕੇ ਚਾਹੇ ਜੋ ਵਰਨਾ ਮੌਤ ਨੂੰ ਗਲ ਵਕੜੀ ਪਾ ਕੇ ਮੇਰੀ ਇਸ ਤਲਵਾਰ ਦੀ ਕੋਈ ਪਿਆਸ ਬੁਝਾ ਕੇ ਮੇਰੀ ਇਸ ਤਲਵਾਰ ਦੀ ਕੋਈ ਪਿਆਸ ਬੁਝਾ ਕੇ ਓ ਮੇਰੀ ਇਸ ਤਲਵਾਰ ਦੀ ਪਿਆਸ ਬੁਝਾ ਕੇ ਮੇਰੀ ਇਸ ਤਲਵਾਰ ਦੀ ਕੋਈ ਪਿਆਸ ਬੁਝਾ ਕੇ ਓ ਜੀਵਾ ਜੀਵੇ ਸੋਹਲ ਜੱਗ ਤੇ ਸਿਰ ਪੇਟ ਚੜਾ ਕੇ ਹੋ ਆਓ ਜੀਵੇ ਸੋਹਲ ਜੱਗ ਤੇ ਸਿਰ ਪੇਟ ਚੜਾ ਕੇ ਜੀਵੇ ਸੋਹਲ ਜੱਗ ਤੇ ਸਿਰ ਪੇਟ ਚੜਾ ਕੇ ਆ ਜੀਵੇ ਸੋਹਲ ਜੱਗ ਤੇ ਸਿਰ ਪੇਟ ਚੜਾ ਕੇ ਜੀਵੇ ਸੋਹਲ ਜੱਗ ਤੇ ਸਿਰ ਪੇਟ ਚੜਾ ਕੇ ਜੀਵੇ ਸੋਹਲ ਜੱਗ ਤੇ ਸਿਰ ਪੇਟ ਚੜਾ ਕੇ ਦੀਨ ਦੁਨੀਆ ਦੇ ਵਾਲੀ ਸਤਿਗੁਰੂ ਗੋਬਿੰਦ ਰਾਏ ਦੇ ਰੂਪ ਵਿੱਚ ਆਪਣੀ ਚੰਡੀ ਬੇਬਿਆਨ ਕਰਕੇ ਜਿਹਦਾ ਪਹਿਲਾ ਨਾਂ ਸੀ ਇਹ ਜ਼ਾਲਮ ਦੇ ਹੱਥ 'ਚ ਆ ਜਾਵੇ ਤੇ ਬਣ ਜਾਂਦੀ ਹੈ ਤਲਵਾਰ। ਤਲ ਮਤਲਬ ਨੀਵਾਂ, ਤਲਾ ਜਿਹਨੂੰ ਆਪਾਂ ਕਹਿੰਦੇ ਹਾਂ। ਵਾਰ ਦਾ ਮਤਲਬ ਹੈ ਵਾਰ ਕਰਨ ਵਾਲੀ, ਨੀਵੇਂ ਤੇ ਵਾਰ ਕਰਨ ਵਾਲੀ, ਉਹਨੂੰ ਕਿਹਾ ਜਾਂਦਾ ਤਲਵਾਰ। ਪਰ ਕਿਸੇ ਧਰਮੀ ਦੇ ਹੱਥ ਵਿੱਚ ਹੋ ਜਾਵੇ ਤੇ ਫਿਰ ਬਣ ਜਾਂਦੀ ਹੈ ਕਿਰਪਾਨ। ਕਿਰਪਾ ਆਨ, ਇਹ ਕਿਰਪਾ ਕਰਿਆ ਕਰਦੀ ਹੈ। ਪਾਤਸ਼ਾਹ ਨੇ ਤੇਗ ਬੇਬਿਆਨ ਕਰਕੇ ਆਖਿਆ, ਖਾਲਸਾ ਜੀ, ਸੰਗਤ ਜੀ, ਸਾਨੂੰ ਅਕਾਲ ਪੁਰਖ ਵੱਲੋਂ ਇੱਕ ਹੁਕਮ ਹੋਇਆ ਹੈ ਜਿਹਦੀ ਪੂਰਤੀ ਵਾਸਤੇ ਸਾਨੂੰ ਇੱਕ ਸਿਰ ਦੀ ਲੋੜ ਹੈ। ਕੋਈ ਉੱਠੇ ਸੰਗਤ ਚੋਂ ਜਿਹੜਾ ਆਪਣਾ ਸਿਰੇ ਮੁਬਾਰਕ ਸਾਡੀ ਤੇਗ ਦੀ ਭੇਟਾ ਕਰ ਦੇਵੇ। ਪਿੱਛੇ ਜੀ ਵਾਦ ਚੱਲ ਪਏ, ਵਾਦ ਛੇੜਨਾ ਹੋਏ ਤੇ ਜਦੋਂ ਮਰਜ਼ੀ ਛੇੜ ਲਈਏ। ਉਹਨਾਂ ਕਿਹਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬੀਬੀਆਂ ਕੀਰਤਨ ਕਿਉਂ ਨਹੀਂ ਕਰ ਸਕਦੀਆਂ, ਨਾਲੇ ਪੰਜ ਸਿੰਘ ਸਾਹਿਬਾਨ ਦੇ ਵਿੱਚ ਬੀਬੀਆਂ ਕਿਉਂ ਨਹੀਂ ਲੱਗ ਸਕਦੀਆਂ। ਪਿੱਛੇ ਜੀ ਬੜਾ ਰੌਲਾ ਪਿਆ ਸੀ ਇਸ ਗੱਲ ਦਾ। ਇਤਿਹਾਸਕ ਹਵਾਲਾ ਹੈ, ਸਾਡੇ ਰਹਿਤਨਾਮੇ 'ਚ ਗੱਲ ਦਰਜ ਹੈ ਕਿ ਅਧੂਰਾ ਸਿੱਖ, ਅਧੂਰੇ ਸਿੱਖ ਦਾ ਮਤਲਬ ਹੈ ਜਿਹਦਾ ਕੋਈ ਅੰਗ ਕੱਟਿਆ, ਕੋਈ ਉਂਗਲ ਕੱਟੀ ਹੈ, ਕੋਈ ਹੱਥ ਜਾਂ ਲੱਤ ਜਾਂ ਕਿਸੇ ਤਰ੍ਹਾਂ ਜਾਂ ਅੱਖ ਦਾ, ਉਹ ਪੰਜ ਸਿੰਘ ਸਾਹਿਬਾਨ ਦੇ 'ਚ ਸ਼ਾਮਲ ਨਹੀਂ ਹੋ ਸਕਦਾ। ਅਧੂਰਾ ਸਿੱਖ, ਅਧੂਰਾ ਮਰਦ। ਪਰ ਜਿਹੜਾ ਮਰਦ ਹੀ ਨਹੀਂ, ਕਿਉਂਕਿ ਪਾਤਸ਼ਾਹ ਨੇ ਆਖਿਆ ਸੀ ਇਹ ਨਹੀਂ ਕੋਈ ਮਰਦ ਉੱਠੇ ਜਿਹੜਾ ਸਿਰ ਭੇਟ ਕਰ ਦੇਣਾ, ਕਿ ਕੋਈ ਉੱਠੇ ਜਿਹੜਾ ਸਿਰ ਭੇਟ ਕਰ ਦੇਵੇ। ਇਹ ਤੇ ਮੱਲ ਹੈ ਜਿਹੜਾ ਮਾਰ ਗਏ ਹੈ। ਧਿਆਨ ਦੇਣਾ ਗੁਰੂ ਖਾਲਸਾ ਜੀ ਕਹਿੰਦੇ ਨੇ ਜੋ ਸੱਚੇ ਪਾਤਸ਼ਾਹ ਨੇ ਲਲਕਾਰਿਆ ਤੇ ਕੋਈ ਨਾ ਉੱਠਿਆ।
ਮੌਤ ਵਰਗਾ ਸਨਾਟਾ ਛਾ ਗਿਆ ਹੈ। ਹੁਣ ਪਾਤਸ਼ਾਹ ਨੇ ਸਿਰ ਕਿਉਂ ਮੰਗੇ ਨੇ? ਇਹ ਧੌਣ 'ਚ ਜਿਹੜਾ ਸਾਡੇ ਕਿੱਲਾ ਅੱਜ ਤੱਕ ਗੱਡਿਆ ਹੋਇਆ ਨਾ, ਇਹ ਕੱਢਣ ਵਾਸਤੇ ਪਾਤਸ਼ਾਹ ਨੇ ਸਿਰ ਮੰਗਿਆ ਸੀ। ਬੰਦਾ ਇੱਕ ਵਾਰੀ ਮਰ ਗਿਆ, ਉਸੇ ਮੜੀ ਵਿੱਚ ਜਾ ਕੇ ਪੈ ਜਾਂਦਾ ਜਿੱਥੇ ਭਾਵੇਂ ਕੋਈ ਕਬੀਰ ਪੰਥੀਆ ਜਾ ਕੇ ਸੰਸਕਾਰ ਕੀਤਾ ਹੋਵੇ, ਭਾਵੇਂ ਦੂਜੇ ਦਾ ਤੀਜੇ ਦਾ ਜਿਹਦਾ ਮਰਜ਼ੀ ਕੀਤਾ ਹੋਵੇ। ਉਹ ਐਸੀ ਜਗ੍ਹਾ ਹੈ ਜਿੱਥੇ ਕੋਈ ਜਾ ਕੇ ਕਿਸੇ ਨੂੰ ਲੱਤ ਗੋਡਾ ਮੋਢਾ ਨਹੀਂ ਮਾਰਦਾ। ਹਰ ਵੇਲੇ ਸ਼ਾਂਤ ਹੀ ਸ਼ਾਂਤ ਰਹਿੰਦੀ ਹੈ। ਸਾਈਂ ਬੁੱਲੇ ਸ਼ਾਹ ਨੇ ਉਹਦੇ ਪਰਥਾਏ ਬੜਿਆ ਸੁੰਦਰ ਲਿਖਿਆ, ਕਹਿੰਦਾ ਬੁੱਲਿਆ ਗੋਰਾਂ ਦਿਸਦੀਆਂ ਕਬਰਾਂ ਉੱਤੇ ਕੱਖ ਪਏ, ਉਧਰੋਂ ਪਰਤ ਕੋਈ ਨਹੀਂ ਆਮਦਾ, ਇਧਰੋਂ ਲੱਖ ਗਏ। फिर कहता हजारों जान दे दे कर तुझे आबाद करते हैं, लेकिन आ घोरे गरीबा तेरा सनाटा नहीं जाता। किदां दी तू धरती है। दुनिया का कोई भी इंसान जिउंदे जी उत्थे जाना पसंद नहीं करता। हुण किहड़ा उठे जिहड़ा जाके अपना सिर वढा ले। सनाटा सच्चे पातशाह ने दूसरी बार फिर वंगारिया, खाल संगत जी तुहाडे चों गैरत खत्म हो गई। की गल तुसी अपना सिर अकाल पुरख वाहिगुरू दे दर ते भेटा नहीं कर सकते, निशावर नहीं कर सकते। लड़द्या लड़द्या कोई मर जाए तो 20 बारी मर जाए। हुण पता अगला तलवार लैके खलोता, कृपान लैके खलोता है। जे मैं गया लिहाज नहीं करना है तो यह तेग दे नाल सिर जुदा हो जाना है। मैं एक बेनती करा, जिहड़ी चीज़ नूं खत्म करना होवे ना, उहदा जिक्र करना बंद कर दे, वो चीज़ आपे खत्म हो जाएगी। जिहड़ी चीज़ का जिक्र आपां रोजाना करांगे वो जिउंदी रहेगी, वो खत्म नहीं होवेगी। तुरे जांदे सी ना दो बंदे, एक ने दूजे की हत्या करने वास्ते आख्या, कहंदा मैं तैनूं टिच समझना। वो सियाणा सी, साडे वर्गा होशियार नहीं सी। उन्हें नीवा विखाउण दे वास्ते आख्या, कहंदा मैं तैनूं टिच समझना। उन्हें गुस्सा ना कीता है, बड़ा खुश होया है। कहंदा खुश क्यों होया? कहंदा कुछ ना कुछ तो मैनूं समझना, इहदा मतलब टिच कोई चीज़ हुंदी है तो मैनूं समझना ना तू। कहंदा जा तैनूं मैं वो भी नहीं समझदा। खत्म करना होवे तो इदां कीता जा सकदा है। ਜਿਹੜੀਆਂ ਪੁਰਾਤਨ ਸਮੇਂ 'ਚ ਮਨ ਘੜਤ ਕੁਝ ਘਟਨਾਵਾਂ ਸਨ ਸਾਡੇ ਵਿੱਚ, ਉਹਨਾਂ ਦਾ ਜ਼ਿਕਰ ਕਰਨਾ ਬੰਦ ਕਰ ਦਈਏ ਤੇ ਆਪਣੇ ਆਪ ਹੀ ਨਰੋਲ ਇਤਿਹਾਸ ਸਾਡੇ ਸਾਹਮਣੇ ਆ ਜਾਵੇਗਾ। ਗੁਰੂ ਕਲਗੀਧਰ ਪਾਤਸ਼ਾਹ ਨੇ ਫੇਰ ਵੰਗਾਰਿਆ ਤੇ ਆਪਾਂ ਸਾਰੇ ਜਾਣਦੇ ਹਾਂ ਇਤਿਹਾਸ ਨੂੰ, ਤੁਸਾਂ ਨੇ ਕਈ ਵਾਰ ਪੜ੍ਹਿਆ ਸੁਣਿਆ। ਉਹ ਕੌਣ ਉੱਠਿਆ ਸੀ? ਦਿਆ ਰਾਮ ਲਾਹੌਰੀ ਹੈ। ਪਹਿਲੀ ਵਾਰ ਕਿਉਂ ਨਹੀਂ ਸੀ ਉੱਠਿਆ, ਇਹਦਾ ਮੈਂ ਵਿਆਖਿਆਨ ਕਰਾਂ। ਉਸ ਤੋਂ ਬਾਅਦ ਪਹਿਲਾਂ ਆਓ ਢਾਡੀ ਸਿੰਘਾਂ ਪਾਸੇ ਰਚਨਾ ਸਰਵਣ ਕਰ ਲਈਏ।
ਨਾਲ ਪੱਲਾ ਹੱਥ ਜੋੜ ਕੇ ਮੁਖੋਂ ਫਰਮਾਇਆ ਬਾਬਾ ਭਾਈ ਦਇਆ ਰਾਮ ਜੀ ਹਜੂਰ ਦੇ ਕੋਲੇ ਆਏ, ਦੋਵੇਂ ਹੱਥ ਜੋੜ ਕੇ ਚਰਨਾਂ ਤੇ ਨਮਸਕਾਰ ਕਰਕੇ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ ਮੇਰਾ ਸਿਰ ਹਾਜ਼ਰ ਜੀ, ਲਾ ਲਓ। ਤੇ ਪਾਤਸ਼ਾਹ ਨੇ ਸਵਾਲ ਕੀਤਾ, ਕਹਿਣ ਲੱਗੇ ਨਾਂ ਕੀ ਤੁਹਾਡਾ? ਕਹਿੰਦਾ ਜੀ ਦਇਆ ਰਾਮ। ਕਹਿੰਦੇ ਪਹਿਲੀ ਆਵਾਜ਼ ਤੇ ਨਹੀਂ ਸੀ ਉੱਠੇ, ਡਰ ਲੱਗਦਾ ਸੀ? ਕਹਿੰਦਾ ਨਹੀਂ ਮਹਾਰਾਜ ਡਰ ਨਹੀਂ ਸੀ ਲੱਗਦਾ। ਫਿਰ ਉੱਠੇ ਨਹੀਂ, ਜਦੋਂ ਪਹਿਲੀ ਵਾਰ ਆਵਾਜ਼ ਮਾਰੀ ਫਿਰ ਉੱਠੇ ਨਹੀਂ। ਕਹਿੰਦਾ ਮਹਾਰਾਜ ਉੱਠਦਾ ਕਿਵੇਂ? ਤੁਸਾਂ ਨੇ ਪਤਾ ਕੀ ਆਖਿਆ ਸੀ, ਕੋਈ ਸੂਰਮਾ ਉੱਠੇ, ਕੋਈ ਯੋਧਾ ਉੱਠੇ, ਕੋਈ ਪਿਆਰਾ ਉੱਠੇ ਜਿਹੜਾ ਆਪਣਾ ਸਿਰ ਸਾਡੀ ਤੇਗ ਦੀ ਭੇਟਾ ਕਰ ਦੇਵੇ। ਤੇ ਮਹਾਰਾਜ ਜਦੋਂ ਪਹਿਲੇ ਦਿਨ ਆਣ ਕੇ ਤੁਹਾਡੇ ਚਰਨਾਂ ਤੇ ਮੱਥਾ ਟੇਕਿਆ ਸੀ ਨਾ, ਉਹ ਦਿਨ ਮੈਂ ਸਿਰ ਤੁਹਾਡੇ ਚਰਨਾਂ 'ਚ ਅਰਪਿਤ ਕਰ ਦਿੱਤਾ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵੇਖੋ ਮੱਥਾ ਟੇਕਣ 'ਚ ਕਿੰਨਾ ਫਰਕ ਹੈ। ਅਸੀਂ ਕਹਿੰਦੇ ਹਾਂ ਮੈਂ ਇੰਨੇ ਸਾਲ ਹੋ ਗਏ ਗੁਰੂ ਘਰ ਜਾਂਦਿਆਂ ਜਾਂ ਜਾਂਦੀ ਹਾਂ, ਮੇਰੀ ਫਲਾਣੀ ਖੁਆਇਸ਼ ਪੂਰੀ ਹੋਈ ਨਹੀਂ ਅੱਜ ਤੱਕ। ਕਿਸੇ ਬੰਦੇ ਨੇ, ਸਾਡਾ ਤਕਰੀਬਨ 99.9% ਖਲਕਤ ਦਾ ਸਵਾਲ ਹੈ। ਮੈਂ ਬਾਣੀ ਬੜੀ ਪੜ੍ਹਦਾ ਹਾਂ ਜਾਂ ਪੜ੍ਹਦੀ ਹਾਂ, ਮੈਂ ਕਿਸੇ ਦਾ ਮਾੜਾ ਨਹੀਂ ਕੀਤਾ ਕਦੀ। ਮੈਂ ਹਰ ਐਤਵਾਰ ਜਾਗੋ ਪਿੱਛੋਂ ਗੁਰੂ ਘਰ ਜਾਂਦਾ ਹਾਂ ਜਾਂ ਜਾਂਦੀ ਹਾਂ, ਜਾਂ ਮੰਦਰ ਜਾਂਦੀ, ਜਾਂ ਮਸੀਤੇ ਜਾਂਦੀ, ਜਾਂ ਚਰਚ ਜਾਂਦਾ ਹਾਂ। ਮੇਰੇ ਤੇ ਕਸ਼ਟ ਬੜੇ ਆਏ। ਹੁਣ ਗੁਰੂ ਘਰ ਆਉਣਾ ਕਿੱਦਾਂ ਤਰੀਕੇ ਨਾਲ, ਕਿਹੜਾ ਤਰੀਕਾ, ਸਾਡੇ ਕੋਲ ਵਿਧੀ ਕੀ ਹੈ, ਕਿਉਂ ਕਸ਼ਟ ਆਉਂਦੇ ਨੇ? ਇਹ ਸਾਡਾ ਸਵਾਲ ਕਿਸੇ ਵਿਦਵਾਨ ਸੱਜਣ ਨੇ ਵੇਖ ਲਿਆ, ਸੁਣ ਲਿਆ, ਤੇ ਉਹਨੇ ਜਵਾਬ ਪਤਾ ਕੀ ਦਿੱਤਾ? ਉਹ ਕਹਿੰਦਾ ਪਾਣੀ ਭਰਨ ਗਈ ਇੱਕ ਸੁੰਦਰੀ। ਸਵਾਲ ਕੋਈ, ਜਵਾਬ ਕੋਈ। ਕਹਿੰਦਾ ਪਾਣੀ ਭਰਨ ਗਈ ਇੱਕ ਸੁੰਦਰੀ। ਪੁਰਾਤਨ ਸਮੇਂ 'ਚ
ਹੁਣ ਸਾਡੇ ਘਰਾਂ 'ਚ ਮੋਟਰਾਂ ਲੱਗੀਆਂ, ਆਟੋਮੈਟਿਕ ਪੰਪ ਲੱਗੇ ਨੇ। ਪੁਰਾਤਨ ਸਮੇਂ 'ਚ ਸਾਡੀਆਂ ਮਾਤਾਵਾਂ ਖੂਹਾਂ ਤੇ ਪਾਣੀ ਭਰਦੀਆਂ ਸੀ। ਮਹੱਲੇ 'ਚ ਇੱਕ ਹੀ ਖੂਹ ਹੋਇਆ ਕਰਦਾ, ਤਗੜਾ ਬੰਦਾ ਆਪਣੇ ਘਰ 'ਚ ਵੱਖਰੀ ਖੂਹ ਵੀ ਲਵਾ ਲੈਂਦਾ ਸੀ। ਕੋਈ ਮਟਿਆਰ ਪਾਣੀ ਭਰਨ ਵਾਸਤੇ ਚੱਲੀ ਤੇ ਆਹ ਭਾਂਡੇ ਨਹੀਂ ਸਨ ਹੁੰਦੇ, ਹੁਣ ਵਾਲੇ ਬਰਤਨ ਨਹੀਂ ਸਨ ਹੁੰਦੇ, ਉਦੋਂ ਆਮ ਮਿੱਟੀ ਦੇ ਹੋਇਆ ਕਰਦੇ ਸਨ, ਘੜੇ ਵਗੈਰਾ ਵਗੈਰਾ। ਉਹ ਕਹਿੰਦਾ ਹੱਥ ਘੜਾ ਪਲਮਾਈ। ਆਪਣੀ ਭਾਸ਼ਾ 'ਚ ਆਪਾਂ ਕੋਈ ਲਟਕਾਈ ਕਹਿੰਦਾ, ਕੋਈ ਲਮਕਾਈ ਕਹਿੰਦਾ। ਉਹਨੇ ਆਪਣੀ ਭਾਸ਼ਾ 'ਚ ਲਿਖਿਆ ਪਲਮਾਈ, ਕਹਿਣ ਤਾਂ ਪਾ ਗਲ ਤੋਂ ਫੜ ਕੇ ਲਮਕਾ ਕੇ ਤੁਰੀ ਜਾ ਰਹੀ ਹੈ। ਪਾਣੀ ਭਰਨ ਗਈ ਇੱਕ ਸੁੰਦਰੀ, ਹੱਥ ਘੜਾ ਪਲਮਾਈ, ਖੂਹ ਤੇ ਜਾ ਗਲ ਰੱਸੀ ਪਾ ਕੇ ਦਿੱਤਾ ਵਿੱਚ ਲਟਕਾਈ। ਉਹਨੇ ਖੂਹ ਦੀ ਸਰਦਲ ਤੇ ਘੜਾ ਰੱਖ ਕੇ ਉਹਦੇ ਗਲ 'ਚ ਰੱਸੀ ਪਾ ਕੇ ਉਹਨੂੰ ਖੂਹ ਵਿੱਚ ਲਮਕਾ ਦਿੱਤਾ। ਫਿਰ ਵਿਦਵਾਨ ਕਹਿੰਦਾ ਹਾਏ ਰੱਬਾ, ਘੜੇ ਨੇ ਪੁੱਛਿਆ। ਹੁਣ ਘੜਾ ਬੇਜਾਨ ਹੈ, ਉਹ ਗੱਲ ਨਹੀਂ ਕਰਦਾ ਹੈ। ਹੁਣ ਇੱਥੇ ਵਿਦਵਾਨ ਨੇ ਦੋ ਪਾਤਰ ਬਣਾ ਲਏ। ਜਿਹੜੇ ਘੜਾ ਸੀ ਉਹ ਸਾਡੀ ਜਗ੍ਹਾ ਤੇ ਪਾਤਰ ਬਣਾ ਲਏ, ਜਿੱਦਾਂ ਅਸੀਂ ਹਾਏ ਰੱਬਾ ਹੀ ਕਰਦੇ ਰਹਿੰਦੇ। ਹਾਏ ਰੱਬਾ ਘੜੇ ਨੇ ਪੁੱਛਿਆ, ਮੁਟਿਆਰ ਪਰਮਾਤਮਾ ਦੀ ਜਗ੍ਹਾ ਉਸਨੇ ਮੁਟਿਆਰ ਨੂੰ ਪਾਤਰ ਬਣਾ ਲਿਆ। ਅਸੀਂ ਰੱਬ ਨਾਲ ਬੜੇ ਸ਼ਿਕਵੇ ਕਰਦੇ ਹਾਂ। ਹਾਏ ਰੱਬਾ ਘੜੇ ਨੇ ਪੁੱਛਿਆ, ਕੀ ਪੁੱਛਿਆ? ਚੱਕ ਚੜਿਆ, ਭੱਠ ਭੁੱਜਿਆ, ਇਹ ਵੱਡ ਕਠਨ ਤਪੱਸਿਆ ਕੀਤੀ ਤਾਂ ਵੀ ਗਲ 'ਚ ਫਾਈ। ਜਿਨ੍ਹਾਂ ਨੇ ਹੁਣ ਭਾਂਡੇ ਬਣਦੇ ਵੇਖੇ ਨੇ ਮਿੱਟੀ ਦੇ, ਜਾਣਦੇ ਨੇ ਉਹਨਾਂ ਨੂੰ ਬਣਾਉਣ ਵਾਲਾ ਮਿੱਟੀ ਦੇ ਚੱਕ ਦੇ ਉੱਤੇ ਚਾੜ ਕੇ ਉਹਨਾਂ ਦੇ ਭਾਂਡੇ ਬਣਾਉਂਦਾ। ਉਹ ਚੱਕ ਘੁੰਮਦਾ। ਇਸੇ ਕਰਕੇ ਮਿੱਟੀ ਦੇ ਭਾਂਡੇ ਬਣਾਉਣ ਵਾਲਿਆਂ ਦੀ ਜਿਹੜੀ ਉਹ ਜਾਤ ਨਾਲ ਅਸੀਂ ਜੋੜਤੀ ਬਣ ਗਈ ਘੁਮਾਰ। ਘੁੰਮ ਕੇ ਉਹਦੇ ਚੱਕ ਤੇ ਭਾਂਡੇ ਬਣਦੇ ਸਨ, ਆਪਾਂ ਬਾਂਤਨਾ ਘੁਮਾਰ। ਘੁਮਿਆਰ ਕੋਈ ਜਾਤ ਨਹੀਂ ਹੈ। ਚਮੜੇ ਦੀ ਆਹਰ ਕਰਨ ਵਾਲਾ ਬਣ ਗਿਆ ਚਮਾਰ, ਜਿਹੜਾ ਚਮੜੇ ਦੀ ਆਹਰ ਕਰਦਾ ਸੀ। ਚਮਾਰ ਵੀ ਕੋਈ ਜਾਤ ਨਹੀਂ ਹੈ। ਸੋਨੇ ਦੀ ਆਹਰ ਕਰਨ ਵਾਲਾ ਬਣ ਗਿਆ ਸੁਨਾਰ। ਲੋਹੇ ਦੀ ਆਹਰ ਕਰਨ ਵਾਲਾ, ਆਹਰ ਦਾ ਮਤਲਬ ਕਿਰਤ ਕਰਨ ਵਾਲਾ ਬਣ ਗਿਆ ਲੋਹਾਰ। ਤਰਵਰ ਮਨ ਲੱਕੜ, ਲੱਕੜ ਨੂੰ ਤਰਾਸ਼ਣ ਵਾਲਾ ਬਣ ਗਿਆ ਤਰਖਾਣ। ਜਿਸ ਤਰ੍ਹਾਂ ਹੁਣ ਜਿਨੇ ਰਾਮਗੜੀਏ ਸਾਡੇ ਵੀਰ ਨੇ, ਪੰਥ 'ਚ ਦੋ ਜੱਸਾ ਸਿੰਘ ਸਨ, ਇੱਕ ਜੱਸਾ ਸਿੰਘ ਆਹਲੂਵਾਲੀਆ, ਇੱਕ ਜੱਸਾ ਸਿੰਘ ਰਾਮਗੜੀਆ। ਦਰਅਸਲ ਇਹਨੂੰ ਰਾਮਗੜ੍ਹ ਦੇ ਕਿਲੇ ਦੀ ਸਰਦਾਰੀ ਮਿਲੀ ਹੋਈ ਸੀ। ਇਹਦੇ ਵਡੇਰੇ ਲੱਕੜ ਦਾ ਕੰਮ ਕਰਦੇ ਸਨ। ਇਸ ਕਰਕੇ ਲੱਕੜ ਦਾ ਕੰਮ ਕਰਨ ਵਾਲੇ ਵੀਰਾਂ ਨੇ ਆਪਣੇ ਨਾਂ ਦੇ ਨਾਲ ਸ਼ਬਦ ਜੋੜ ਲਿਆ ਰਾਮਗੜੀਆ। ਕਹਿਣ ਤੋਂ ਭਾਵ ਰਾਮਗੜੀਆ ਕੋਈ ਜਾਤ ਨਹੀਂ ਹੈ, ਇਹ ਜਾਤਾਂ ਅਸੀਂ ਬਣਾਈਆਂ ਹੋਈਆਂ ਨੇ। ਹਾਏ ਰੱਬਾ ਘੜੇ ਨੇ ਪੁੱਛਿਆ, ਚੱਕ ਚੜਿਆ, ਭੱਠ ਭੁੱਜਿਆ, ਇਹ ਵੱਡ ਕਠਨ ਤਪੱਸਿਆ ਕੀਤੀ ਤਾਂ ਵੀ ਗਲ 'ਚ ਫਾਈ। ਮੈਂ ਰੋਜ਼ ਗੁਰੂ ਘਰ ਜਾਂਦਾ ਹਾਂ ਜਾਂ ਜਾਂਦੀ, ਗੱਲ ਫੇਰ ਉੱਥੇ ਆ ਗਈ। ਮੈਂ ਆਪਣੇ ਆਪ ਨੂੰ ਅੱਗ 'ਚ ਤਪਾਇਆ, ਮੈਂ ਬੜੀ ਤਪੱਸਿਆ ਕੀਤੀ। ਤੇ ਕਹਿੰਦਾ ਇਹ ਗੱਲ ਸੁਣ ਕੇ ਕਿਹਾ ਸੁੰਦਰੀ, ਰੱਬ ਨੇ ਜਵਾਬ ਦਿੱਤਾ, ਬੀਬਾ ਕਿਸ ਗੱਲ ਤੇ ਭਲਮਾਇਆ, ਹਾਠੀਏ ਤਪੀਏ ਦਿਲਾਂ ਦੇ ਥੋਥੇ ਤਾਂ ਅੰਦਰ ਕੁਛ ਨਹੀਂ ਪਾਇਆ। ਹੰਕਾਰ ਕਿਹੜੀ ਗੱਲ ਦਾ ਕਰਦਾ? ਚੋਲਾ ਬੜਾ ਵਧੀਆ ਪਾਇਆ ਐਨ ਗਿੱਟਿਆਂ ਤੱਕ, ਪੱਗ ਬੜੀ ਗੋਲ ਬੱਧੀ ਹੋਈ ਹੈ, ਗਲ 'ਚ ਮਾਲਾ ਵੀ ਬੜੀ ਸੋਹਣੀ ਪਾਈ ਹੋਈ ਹੈ, ਹੱਥ ਸਿਮਰਨਾ ਵੀ ਰੱਖਿਆ ਹੋਇਆ ਹੈ। ਕੋਈ ਕਰਮੰਡਲ ਵਾਲਾ, ਕੋਈ ਕਾਸੇ ਵਾਲਾ, ਕੋਈ ਕਾਸੇ ਵਾਲਾ, ਕੋਈ ਗੜਵਈ, ਇਹ ਨਾਲ ਤੁਰੇ ਫਿਰਦੇ ਨੇ। ਗਾਤਰੇ ਕਿਰਪਾਨ ਵੀ ਬੜੀ ਵਧੀਆ ਹੈ, ਪਰ ਨਹੀਂ ਅਜੇ ਤੱਕ ਹਿਰਦੇ 'ਚ ਵਸਿਆ ਤੇ ਸਤਨਾਮ ਸ਼੍ਰੀ ਵਾਹਿਗੁਰੂ। ਨਾ ਕਿਸੇ ਦਾ ਮਾੜਾ ਕਰਨਾ, ਬਾਹਰ ਕੜੇ ਈਰਖਾ ਦੇ ਨਾਲ ਭਰਿਆ ਹੋਇਆ, ਨਿਰਭਉ ਨਿਰਵੈਰ ਬਣਿਆ ਹੀ ਨਹੀਂ। ਘਟਨਾ ਕੋਈ ਵੀ ਹੋ ਜਾਵੇ ਬਿਆਨ ਦੇਣ ਵਾਸਤੇ ਬੈਠ ਜਾਂਦਾ ਹੈ, ਜਿਹਦੇ ਨਾਲ ਸਾਡਾ ਸਰੋਕਾਰ ਵੀ ਕੋਈ ਨਹੀਂ। ਸਮਾਜ 'ਚ ਪਾੜੇ ਪਾ ਕੇ ਰੱਖ ਦਿੱਤੇ ਨੇ। ਬੀਬਾ ਕਿਸ ਗੱਲ ਤੇ ਭਲਮਾਇਆ, ਹਠੀਏ ਤਪੀਏ ਦਿਲਾਂ ਦੇ ਥੋਥੇ ਤਾਂ ਅੰਦਰ ਕੁਛ ਨਹੀਂ ਪਾਇਆ, ਤੂੰ ਅੰਦਰੋਂ ਖਾਲੀ ਹੈ। ਕਹਿੰਦੇ ਇਹ ਗੱਲ ਸੁਣ ਕੇ ਸਿਰ ਨੀਵਾਂ ਕਰ। ਘੜੇ ਨੇ ਆਖਿਆ ਮੇਰੇ 'ਚ ਗਲਤੀ ਹੈ, ਲਾਗੇ ਪਾਣੀ ਸੀ, ਪਾਣੀ ਪਾ ਲਿਆ ਆਪਣੇ 'ਚ। ਇਹ ਗੱਲ ਸੁਣ ਕੇ ਸਿਰ ਨੀਵਾਂ ਕਰ, ਜ਼ਦ ਲਬਾਨ ਲੱਭ ਭਰਿਆ, ਖਿੱਚ ਅਤਾਂ ਲਾ ਗਲ ਫਾਹੀ, ਸੈਲ ਕੁੜੀ ਸਿਰ ਧਰਿਆ। ਜੋ ਲਮਕਾ ਕੇ ਤੁਰੀ ਜਾਂਦੀ ਸੀ ਤੇ ਗਲ 'ਚ ਫਾਂਸੀ ਦਾ ਫੰਦਾ ਸੀ, ਜਦੋਂ ਭਰ ਗਿਆ ਨਾ, ਰੱਬ ਨੇ ਉਹਨੂੰ ਆਪਣੇ ਸਿਰ ਦਾ ਤਾਜ ਬਣਾ ਲਿਆ। ਸੰਗਤ ਜੀ, ਤਾਜ। ਜਿੰਨਾ ਚਿਰ ਖਾਲੀਆਂ ਠੇਡੇ ਖਾਂਦੇ ਰਵਾਂਗੇ, ਪਰ ਜਦੋਂ ਗੁਰੂ ਦੀ ਨਜ਼ਰ ਪ੍ਰਵਾਨ ਹੋ ਗਏ, ਕਹਿੰਦਾ ਮਹਾਰਾਜ ਜਦੋਂ ਆਇਆ ਸੀ ਨਾ, ਮੱਥਾ ਟੇਕਿਆ ਸੀ, ਮੈਂ ਮੱਥਾ ਚੁੱਕਿਆ ਹੀ ਨਹੀਂ।
ਸਿਰ ਚੁੱਕਿਆ ਹੀ ਨਹੀਂ। ਆਪਾਂ ਸਾਰਿਆਂ ਨੇ ਗੁਰੂ ਚਰਨਾਂ 'ਚ ਮੱਥਾ ਟੇਕਿਆ, ਮੇਰੇ ਸਮੇਤ ਸਾਰਿਆਂ ਨੇ ਹਾਜ਼ਰੀ ਲਵਾਈ ਹੈ ਨਾ। ਮੇਰਾ ਮੈਨੂੰ ਪਤਾ, ਤੁਹਾਡਾ ਤੁਹਾਨੂੰ ਪਤਾ, ਜਾਂ ਗੁਰੂ ਜਾਣੇ ਕਿ ਮਨ ਕਰਕੇ ਹਾਜ਼ਰੀ ਲਵਾਈ ਹੈ ਕਿ ਕੱਲਾ ਤਨ ਹੀ ਗੁਰੂ ਦੇ ਅੱਗੇ ਝੁਕਾਇਆ। ਜੇ ਤੇ ਮਨ ਵਿੱਚ ਝੁਕਾ ਦਿੱਤਾ ਹੈ, ਇਹ ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਕਾਰਜ ਰਾਸ ਤੇ ਉਹਦੇ ਹੋਣੇ ਨੇ ਜਿਹਨੇ ਮਨ ਗੁਰੂ ਦੇ ਅੱਗੇ ਝੁਕਾ ਦਿੱਤਾ ਹੈ, ਮਨ ਸਮਰਪਿਤ ਕਰ ਦਿੱਤਾ ਹੈ। ਡਡੌਤ ਕਰੀ ਜਾਓ ਲੰਮੇ ਪੈ ਕੇ, ਕੋਈ ਫਰਕ ਨਹੀਂ ਪੈਣਾ, ਕੋਈ ਹਾਜ਼ਰੀ ਨਹੀਂ ਦਰ ਤੇ ਪ੍ਰਵਾਨ ਹੋਣੀ। ਇਹ ਗੁਰੂ ਨੂੰ ਡਾਲਰਾਂ ਦੇ ਨਾਲ ਨਹੀਂ ਖਰੀਦਿਆ ਜਾ ਸਕਦਾ। ਇਹਨੂੰ ਪ੍ਰੇਮ ਨਾਲ ਸਾਚ ਕਹੋ, ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਰੱਬ ਨਾਲ ਪ੍ਰੇਮ ਪਾ ਲਿਆ ਨਾ, ਉਹ ਵਰ ਧੰਨੇਵਾ ਕਹਿੰਦੇ ਜਾ ਜਾ ਕੇ ਕਿਆਰੇ ਮੋੜ, ਜਾ ਕੇ ਆ ਸਾਡਾ ਕੰਮ ਕਰ। ਇਹ ਪਿਆਰ 'ਚ ਬੱਝਾ ਕਹਿੰਦਾ ਮਹਾਰਾਜ ਕੀ ਲੈ ਕੇ ਆਉਂਦਾ ਹੈ। ਤੁਸੀਂ ਆਖਿਆ ਸੀ ਕੋਈ ਸਿਰ ਭੇਟ ਕਰੇ, ਮੇਰਾ ਸਿਰ ਮੇਰੇ ਨਾਲ ਹੈ ਹੀ ਨਹੀਂ ਸੀ। ਮੇਰਾ ਮੁਝਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ। ਉਹ ਤਾਂ ਮੈਂ ਪਹਿਲੇ ਦੇ ਦਿੱਤਾ ਸੀ, ਤੇ ਮੇਰਾ ਹੈ ਕੀ ਸੀ ਜਿਹੜਾ ਮੈਂ ਤੁਹਾਡੇ ਅੱਗੇ ਭੇਟ ਕਰਦਾ। ਇਸ ਕਰਕੇ ਮੈਨੂੰ ਡਰ ਲੱਗਦਾ ਸੀ। ਪਾਤਸ਼ਾਹ ਨੇ ਆਖਿਆ ਤੇਰੀ ਜਾਤ ਕੀ ਹੈ। ਲੰਗਰਾਂ ਵਾਲੇ ਵੀਰ ਜਿਹੜੇ ਬਾਹਰ ਲੰਗਰਾਂ ਦੀ ਸੇਵਾ ਕਰ ਰਹੇ ਨੇ, ਮੈਂ ਇੱਕ ਬੇਨਤੀ ਕਰਾਂ, ਜਿੰਨੀ ਵੱਡੀ ਸੇਵਾ ਉਹ ਵੀਰ ਕਰ ਰਹੇ ਨੇ, ਓਡੀ ਵੱਡੀ ਸੇਵਾ ਹੀ ਤੁਹਾਡੀ ਹੈ ਜੇ ਭਾਵਨਾ ਦੇ ਨਾਲ ਸਹਿਯੋਗ ਦੇ ਕੇ ਪ੍ਰਸ਼ਾਦਾ ਛਕੀਏ ਤੇ। ਨਹੀਂ ਤੇ ਵਿਦਵਾਨ ਪਤਾ ਕੀ ਕਹਿੰਦਾ, ਜੇ ਗੁੱਸਾ ਨਾ ਕਰਿਓ ਕੋਈ ਮੇਰੀ ਭੈਣ, ਕੋਈ ਮਾਤਾ, ਕੋਈ ਵੀਰ, ਵਿਦਵਾਨ ਕਹਿੰਦਾ ਗੁਰਦੁਆਰੇ ਦੀਆਂ ਰੋਟੀਆਂ, ਇੱਥੇ ਮੈਂ ਲੰਗਰ ਸ਼ਬਦ ਨਹੀਂ ਵਰਤੇ, ਗੁਰਦੁਆਰੇ ਦੀਆਂ ਰੋਟੀਆਂ 3 ਕੰਮ ਕਰੇਨ, ਮੱਤ ਮਾਰਨ, ਹੱਡ ਗਾਲਣ ਤੇ ਕੰਮ ਕਰਨਾ ਦੇਣ। ਗੁਰੂ ਘਰ ਦੀ ਮਾਇਆ ਜ਼ਹਿਰ ਹੈ, ਜ਼ਹਿਰ। ਜੇਕਰ ਕੋਈ ਇਨਸਾਨ ਖਾਵੇਗਾ ਮਰ ਜਾਵੇਗਾ, ਪਰ ਜੇ ਸੰਗਤੀ ਰੂਪ ਵਿੱਚ ਵਰਤਾ ਦਿੱਤੀਆਂ ਜਾਣ ਤੇ ਅੰਮ੍ਰਿਤ ਬਣ ਜਾਇਆ ਕਰਦੀਆਂ ਨੇ ਸਾਧ ਸੰਗਤ ਜੀ। ਉਹ ਵੀਰਾਂ ਨੇ ਮਾਇਆ ਭੇਜੀ ਹੈ, ਇਹ ਅੰਮ੍ਰਿਤ ਰੂਪੀ ਪ੍ਰਸ਼ਾਦ ਦੀ ਸੇਵਾ ਕਰ ਰਹੇ ਨੇ। ਕੋਈ ਗੋਲ ਗੱਪਿਆਂ ਦੀ ਕਰ ਰਿਹਾ, ਕੋਈ ਬਰਗਰਾਂ ਦੀ ਕਰ ਰਿਹਾ ਹੈ, ਭਾਵਨਾ ਅਨੁਸਾਰ ਕੋਈ ਜੋੜਿਆਂ ਦੀ ਸੇਵਾ ਕਰ ਰਿਹਾ। ਵੇਖੋ ਹਾਂ ਤੁਸੀਂ, ਉਹ ਵੀ ਤੇ ਆਏ ਨੇ ਨਾ, ਗੁਰੂ ਘਰ ਆਏ ਅਸੀਂ ਵੀ ਹੈ, ਜਿਹਨਾਂ ਲੰਗਰ ਹਾਲ ਵਿੱਚ ਗੱਪਾਂ ਮਾਰ ਕੇ ਘਰ ਨੂੰ ਚਲੇ ਜਾਣਾ, ਜਾਂ ਫਿਰ ਕੜਾ ਦੇਗ ਛਕਣ ਵਾਸਤੇ। ਦੇਗ ਵੀ ਨਹੀਂ, ਫਿਰ ਕਹਿੰਦੇ ਕੜਾ ਕੁਣਕਾ ਹੀ ਕਹਿ ਦਿੰਦੇ ਕਿ ਕੁਣਕਾ ਛਕਣ ਵਾਸਤੇ ਆਏ ਆ। ਕਿ ਕੁਣਕੇ ਦੇ ਗਾਹਕ ਵੀ ਹੋਇਆ ਕਰਦੇ ਨੇ। ਕਹਿਣ ਲੱਗੇ ਕੀ ਜਾਤ ਤੇਰੀ, ਕਹਿੰਦਾ ਖੱਤਰੀ ਹਾਂ। ਪਾਤਸ਼ਾਹ ਨੇ ਆਖਿਆ ਆ ਗਿਆ ਹੁਣ ਸਵਾਲ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਆ ਤੇਰੇ ਹੱਥੀ ਤੇਗ ਦੇਵਾਂ ਤੇ ਲੜੇਗਾ? ਕਹਿੰਦਾ ਨਾ। ਪਾਤਸ਼ਾਹ ਕਹਿੰਦੇ ਤੁਹਾਡਾ ਕਿਸ ਵੇ ਲੜਨਾ ਹੈ? ਮਨੂ ਨੇ ਵਰਨ ਵੰਡ ਕੀਤੀ ਹੈ ਜਿਹੜੀ ਅੱਜ ਸਾਡੇ ਵਿੱਚ ਬੈਠੀ ਹੈ। ਕਹਿੰਦਾ ਜਿਹੜਾ ਬ੍ਰਹਮਾ ਦੇ ਮੂੰਹ ਚੋਂ ਪੈਦਾ ਹੋਇਆ ਬ੍ਰਾਹਮਣ, ਜਿਹੜਾ ਭੁਜਾਵਾਂ ਚੋਂ ਪੈਦਾ ਹੋਇਆ ਕਸ਼ਤਰੀ, ਜਿਹੜਾ ਪੱਟਾਂ ਚੋਂ ਪੈਦਾ ਹੋਇਆ ਵੈਸ਼, ਤੇ ਜਿਹੜਾ ਪੈਰਾਂ 'ਚ ਪੈਦਾ ਹੋਇਆ ਸ਼ੂਦਰ। ਰੱਬ ਨਾਲ ਗੱਲਾਂ ਕਰਨ ਦਾ ਅਧਿਕਾਰ ਬ੍ਰਾਹਮਣ ਦਾ। ਬ੍ਰਾਹਮਣ ਦੀ ਰਾਖੀ ਕਸ਼ਤਰੀ ਨੇ ਕਰਨੀ ਹੈ ਤੇਗ ਫੜ ਕੇ, ਵੈਸ਼ ਨੇ ਇਹਨਾਂ ਦੀ ਸੇਵਾ ਕਰਨੀ ਹੈ, ਤੇ ਸ਼ੂਦਰ ਕਿਸੇ ਸ਼੍ਰੇਣੀ ਦੇ ਵਿੱਚ ਹੀ ਨਹੀਂ। ਸ਼ੂਦਰ ਨੂੰ ਅੱਗੇ ਕਈ ਸ਼੍ਰੇਣੀ 'ਚ ਵੰਡ ਦਿੱਤਾ, ਕੋਈ ਚਮਿਆਰ ਬਣਾਤਾ, ਕੋਈ ਘੁਮਿਆਰ ਬਣਾਤਾ, ਕੋਈ ਚੀਰ ਬਣਾਤਾ, ਕੋਈ ਜੱਟ ਬਣਾਤਾ, ਕੋਈ ਛੀਂਬਾ ਬਣਾਤਾ। ਤੇ ਇਦਾਂ ਦਾ ਵੈਰ ਪੈ ਕੇ ਰੋਜ਼ ਇੱਕ ਦੂਜੇ ਨਾਲ ਜੁੱਤੀ ਹੁੰਦੀ ਰਹੀ। ਕਦੀ ਬ੍ਰਾਹਮਣ ਨਾਲ ਬ੍ਰਾਹਮਣ ਲੜਦਾ ਵੇਖਿਆ ਨੇ? ਅਸੀਂ ਕਿਉਂ ਨਹੀਂ ਇਹ ਸਮਝੇ ਸਾਰੀ ਗੱਲ? ਕਹਿਣ ਲੱਗਾ ਮਹਾਰਾਜ ਨਹੀਂ, ਛਤਰੀ ਧਰਮ ਤੇ ਕਦੋਂ ਦਾ ਗਰਕ ਹੋ ਗਿਆ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਤੇ ਗਰਕ ਹੋ ਗਿਆ ਜਦੋਂ ਮਾਨ ਸਿੰਘ ਆਪਣੀ ਭੈਣ ਦਾ ਡੋਲਾ ਲੈ ਕੇ ਬਾਦਸ਼ਾਹ ਅਕਬਰ ਦੇ ਪੈਰਾਂ ਤੇ ਡਿੱਗ ਪਿਆ ਸੀ। ਹਾਂ, ਜਦੋਂ 6ਵੇਂ ਜਾਮੇ 'ਚ ਤੇਗਾ ਚਲਵਾਈਆਂ, ਭੰਗਾਣੀ ਦੇ ਯੁੱਧ 'ਚ, ਨਦੌਨ ਦੇ ਯੁੱਗ 'ਚ, ਗਲੇਰ ਦੇ ਯੁੱਧ ਵਿੱਚ ਚਲਵਾਈਆਂ, ਦਿਓ ਥਾਪੜਾ ਮੈਂ ਲੜਾਂਗਾ। ਜੇ ਤੁਸੀਂ ਆਖੋ ਮੈਂ ਜਾਤ ਦਾ ਕਸ਼ਤਰੀਆਂ ਤਾਂ ਮੈਂ ਲੜਾਂ, ਮੈਂ ਨਹੀਂ ਜੇ ਲੜਨਾ। ਪਾਤਸ਼ਾਹ ਨੇ ਆਖਿਆ ਆ ਫਿਰ ਤੇਰੇ ਤੇ ਅਕਾਲ ਦਾ ਹੱਥ ਹੋਵੇਗਾ। ਅਕਾਲ ਦਾ ਇੱਕ ਹੁੰਦਾ ਕਾਲ, ਕਾਲ ਵੀ ਨੇ ਸਮਾਂ, ਇੱਕ ਹੁੰਦਾ ਅਕਾਲ ਸਮੇਂ ਦਾ ਵੀ ਪਿਓ, ਜਿਹਦੇ ਵੱਸ ਅਸੀਂ ਸਾਰੇ ਹਾਂ। ਅਕਾਲ ਦੇ ਵੱਸ ਅਸੀਂ, ਪਰ ਅਸੀਂ ਤੇ ਕਾਲ ਦੇ ਹੀ ਵਾਸਾਂ। ਅਕਾਲ ਤੇ ਬਹੁਤ ਦੂਰ ਚਲ ਗਿਆ, ਅਸੀਂ ਕਾਲ ਦੇ ਵਾਸੀ ਹਾਂ। ਸਾਰੇ ਬਹੁਤ ਬਖਸ਼ੀਆਂ ਰੂਹਾਂ ਨੇ ਤੁਹਾਡੇ 'ਚ ਐਸੀਆਂ ਜਿਹੜੀਆਂ ਸਿਰਫ ਕਾਲ ਦੇ ਵਸ ਨਹੀਂ, ਉਹ ਅਕਾਲ ਦੇ ਭਾਣੇ ਵਿੱਚ ਹੁੰਦੀਆਂ ਨੇ। ਅਸੀਂ ਕਾਲ ਵਸ ਪਏ ਹੋਏ ਹਾਂ। ਸਮਾਂ ਜਦੋਂ ਚਾਹੇ ਸਾਡੀ ਗਰਦਨ ਮੜੋੜ ਦੇ, ਪਤਾ ਕਿਉਂ ਮੜੋੜਦਾ? ਸਾਡੀ ਅਕਾਲ ਤੱਕ ਪਹੁੰਚ ਹੀ ਹੈ ਨਹੀਂ। ਅਸੀਂ ਅਕਾਲ ਨਾਲ ਬਣਾ ਕੇ ਰੱਖੀ ਹੀ ਨਹੀਂ। ਹਕੀਮ ਹਬੀਬੁਲ ਤੁਰਾਨੀ ਸਰਦਾਰ ਰਾਏ ਭੰਡਾਰੀ ਕਹਿੰਦਾ ਇਹ ਉਹਨਾਂ ਦੀ ਰਿਪੋਰਟ ਹੈ ਕਿ ਹਜ਼ੂਰ ਨੇ ਤੇਗ ਚਲਾਈ ਤੇ ਸਿਰ ਲਾ ਕੇ ਧਰਤੀ ਦੇ ਉੱਤੇ ਸੁੱਟ ਦਿੱਤਾ। ਕਨਾਤ ਦੇ ਪਿਛਲੇ ਪਾਸੇ ਜਾ ਕੇ ਇਹ ਸਾਰਾ ਕੁਝ ਕਰ ਦਿੱਤਾ ਹੈ।
ਸਾਨੂੰ ਕੋਈ ਹੱਕ ਨਹੀਂ ਗੁਰੂ ਦੇ ਕੱਪੜੇ ਫੋਲੀ ਤੇ ਗੁਰੂ ਨਾਟਕ ਚੇਟਕ ਨਹੀਂ ਕਰਦਾ ਸਾਧ ਸੰਗਤ। ਗੁਰੂ ਧੋਖਾ ਨਹੀਂ ਦਿੰਦਾ। ਲਓ ਭਿੱਜੀ ਤੇਗ ਲੈ ਕੇ ਸੱਚੇ ਪਾਤਸ਼ਾਹ ਫਿਰ ਸਟੇਜ ਉੱਤੇ ਆਏ। ਪਹਿਲੇ ਤਾਂ ਸੋਚਿਆ ਕੰਮ ਮੁੱਕ ਗਿਆ, ਉਹਨਾਂ ਨੇ ਸਿਰ ਮੰਗਿਆ ਸੀ, ਹੋ ਗਿਆ, ਗੱਲ ਮੁੱਕ ਗਈ। ਪਾਤਸ਼ਾਹ ਨੇ ਤੇਗ ਲੈ ਕੇ ਆਖਿਆ ਇੱਕ ਸਿਰ ਦੀ ਹੋਰ ਲੋੜ ਹੈ। ਤੇ ਫਿਰ ਕੌਣ ਉੱਠਿਆ? ਧਰਮ ਚੰਦ ਉੱਠ ਪਿਆ। ਦਿੱਲੀ ਦੇ ਰਹਿਣ ਵਾਲਾ ਧੌਲ ਧਰਮ ਦਿਆ ਕਾ ਪੂਤ ਮਾਰ ਕੇ ਛਾਲ ਉੱਠਿਆ ਤੇ ਹਜੂਰ ਦੇ ਚਰਨਾਂ 'ਚ ਇਉਂ ਹਾਜ਼ਰ ਹੋ ਗਿਆ। धर्म चांद ने क्या गुर मेरे ए दुनिया है फानी। ए तन तेथों जान प्यारा क्यों मैं करा नदानी। ए तन तेथों जान प्यारा क्यों मैं करा नदानी। ए तन तेथों जान प्यारा क्यों मैं करा नदानी। धन बाग जे तेरी बेटा हो जाए जिंदगानी। धन बाग जे तेरी बेटा हो जाए जिंदगानी। हाँ धन बाग जे तेरी बेटा हो जाए जिंदगानी। धन बाग जे तेरी बेटा हो जाए जिंदगानी। ओ क्यों मैं रखा सांभ सांभ के वे चीज बगानी। क्यों मैं रखा सांभ सांभ के ऐਵੇਂ चीज बेगानी। क्यों मैं रखा सांभ सांभ के ऐਵੇਂ चीज बेगानी। निशानी। हाँ
ਰੱਖੋ ਪਾਸ ਨਿਸ਼ਾਨੀ ਇਹ ਧੜ ਤੋਂ ਸਿਰ ਲਾ ਲਓ ਮੇਰਾ ਰੱਖੋ ਪਾਸ ਨਿਸ਼ਾਨੀ ਫਾਨੀ ਐਵੇਂ ਮਰਦੇ ਜਿਹੜੇ ਮੁੱਲ ਨਾ ਪਵੇ ਦੀਵਾਨੀ ਸੋਹਲ ਐਵੇਂ ਮਰਦੇ ਜਿਹੜੇ ਮੁੱਲ ਨਾ ਪਵੇ ਦੀਵਾਨੀ ਸੋਹਲ ਐਵੇਂ ਮਰਦੇ ਜਿਹੜੇ ਮੁੱਲ ਨਾ ਪਵੇ ਦੀਵਾਨੀ ਸੋਹਲ ਐਵੇਂ ਮਰਦੇ ਜਿਹੜੇ ਮੁੱਲ ਨਾ ਪਵੇ ਦੀਵਾਨੀ ਧਰਮ ਚੰਦ ਉੱਠ ਕੇ ਹਜੂਰ ਦੇ ਕੋਲ ਜਾ ਕੇ ਕਹਿਣ ਲੱਗਾ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਸਿਰ ਵੀ ਹਾਜ਼ਰ ਹੈ। ਤੇ ਕਿੱਥੋਂ ਆਇਆ? ਹਸਤਨਾਪੁਰ ਤੋਂ ਆਇਆ ਜੀ। ਕੌਣ ਨਾ? ਕਹਿੰਦਾ ਜੀ ਜੱਟਾਂ ਦਾ ਪੁੱਤ ਹੈ। ਪਾਤਸ਼ਾਹ ਨੇ ਉਹ ਸਾਰਾ ਕੁਝ ਕੁਐਸਚਨ ਕੀਤੇ, ਉਹ ਸਵਾਲ ਕੀਤੇ, ਬਾਹੋਂ ਫੜ ਕੇ ਸਟੇਜ ਉੱਤੇ ਲੈ ਗਏ। ਸੁਜਾਨ ਰਾਏ ਭੰਡਾਰੀ ਕਹਿੰਦਾ ਤੇਗ ਮਾਰ ਕੇ ਸਿਰ ਲਾ ਕੇ ਸੁੱਟ ਦਿੱਤਾ। ਲਹੂ ਭਿੱਜੀ ਤੇਗ ਲੈ ਕੇ ਅੱਗੇ ਨਾ ਵੀ ਰੋਹ ਵਿੱਚ ਆਣ ਕੇ ਹਜੂਰ ਨੇ ਤੇਗ ਹਵਾ 'ਚ ਲਹਿਰਾ ਕੇ ਕਹਿਣ ਲੱਗੇ ਇੱਕ ਸਿਰ ਦੀ ਅਜੇ ਹੋਰ ਲੋੜ ਹੈ। ਹੁਣ ਸੰਗਤਾਂ 'ਚ ਭਗਦੜ ਮਚ ਗਈ, ਕਹਿੰਦੇ ਤੇ ਰੋਕ ਹੀ ਨਹੀਂ ਰਹੇ। ਕਿਸੇ ਨੇ ਆਖਿਆ ਚੰਡੀ ਪੁੱਠੀ ਪੈ ਗਈ, ਕਿਸੇ ਨੇ ਕੁਝ, ਕਿਸੇ ਨੇ ਕੁਝ। ਕੋਈ ਮਾਤਾ ਜੀ ਦੇ ਕੋਲ ਮਸੰਦ ਦੌੜੇ ਕਿ ਮਾਤਾ ਜੀ ਪਤਾ ਨਹੀਂ ਤੁਹਾਡਾ ਲਖਤੇ ਜਰਾ ਕਰ ਕੀ ਰਿਹਾ, ਸੇਖੀ ਝਟਕਾਈ ਚਲੇ ਜਾ ਰਹੇ। ਇਧਰ ਦੂਜੇ ਪਾਸੇ ਗਏ ਤੇ ਹਜੂਰ ਨੇ ਆਖਿਆ ਜੀ ਇੱਕ ਸਿਰ ਦੀ ਹੋਰ ਲੋੜ ਹੈ। ਇਤਿਹਾਸ ਦੇ ਪੰਨੇ ਕਹਿੰਦੇ ਨੇ ਹੁਣ 3 ਵਾਰ ਵੰਗਾਰਨ ਦੇ ਉੱਤੇ ਇੱਕ ਸੂਰਮਾ ਉੱਠਿਆ। ਪਹਿਲੀ ਵਾਰ ਵੰਗਾਰਿਆ ਕੋਈ ਨਾ ਉੱਠਿਆ, ਦੂਸਰੀ ਵਾਰ ਵੰਗਾਰਿਆ ਕੋਈ ਨਾ ਉੱਠਿਆ, ਤੀਸਰੀ ਵਾਰ ਵੰਗਾਰ ਉੱਤੇ ਇੱਕ ਨੌਜਵਾਨ ਉੱਠੇ ਹਿੰਮਤ ਰਾਏ। ਉਹਦੀ ਰਚਨਾ ਢਾਡੀ ਸਿੰਘਾਂ ਨੇ ਤੁਹਾਡੇ ਨਾਲ ਸਾਂਝਾ ਕਰਨੀ। ਨਾ ਹਿੰਮਤ ਰਾਏ। ਪਾਤਸ਼ਾਹ ਨੇ ਆਖਿਆ ਕੀ ਨਾ ਤੇਰਾ ਜੀ? ਕਹਿੰਦਾ ਹਿੰਮਤ ਰਾਏ। ਕਹਿੰਦੇ ਏਡੀ ਵੱਡੀ ਹਿੰਮਤ ਤੇ 3 ਆਵਾਜ਼ਾਂ ਮਾਰਨੀਆਂ ਪਈਆਂ। ਕਿਹਨਾਂ ਦਾ ਮੁੰਡਾ? ਤੇਰੀ ਜਾਤ ਕੀ ਹੈ? ਕਹਿੰਦਾ ਸਤਿਗੁਰ ਸੱਚੇ ਪਾਤਸ਼ਾਹ ਮੈਂ ਤਾਂ ਹੀ ਨਹੀਂ ਸੀ ਉੱਠਦਾ, ਤਾਂ ਹੀ ਨਹੀਂ ਸੀ ਉੱਠਦਾ। ਕਹਿੰਦੇ ਕਿਉਂ ਨਹੀਂ ਸੀ ਉੱਠਦਾ? ਤਾਂ ਕਿਉਂ ਨਹੀਂ ਸੀ ਉੱਠਦਾ? ਕਹਿੰਦਾ ਮਹਾਰਾਜ ਤੁਸੀਂ ਪਹਿਲੇ ਨੂੰ ਪੁੱਛਿਆ ਤੇਰਾ ਨਾਂ ਕੀ ਹੈ, ਤੇਰੀ ਜਾਤ ਕੀ? ਉਹਨੇ ਆਖਿਆ ਕਸ਼ਤਰੀਆਂ ਦਾ ਪੁੱਤ ਹੈ। ਦੂਜੇ ਨੂੰ ਪੁੱਛਿਆ, ਉਹਨੇ ਆਪਣਾ ਪਰਿਚੈ ਦਿੱਤਾ। ਮਹਾਰਾਜ ਤੁਸੀਂ ਮੈਨੂੰ ਵੀ ਪੁੱਛਣਾ ਸੀ, ਹੁਣ ਪੁੱਛ ਹੀ ਲਿਆ ਨਾ। ਤੇ ਸੱਚੇ ਪਾਤਸ਼ਾਹ ਮੈਂ ਝੀਰਾਂ ਦਾ ਪੁੱਤ ਆ, ਮਹਿਰਿਆਂ ਦਾ ਪੁੱਤ। ਤੇ ਤੁਸੀਂ ਕਹਿਣਾ ਸੀ ਆ ਉੱਥੇ ਜਾ ਕੇ ਬਹਿ ਜਾ, ਤੇਰਾ ਸਿਰ ਸਾਡੀ ਤੇਗ ਦੇ ਪ੍ਰਵਾਨ ਨਹੀਂ। ਇਹ ਗੱਲ ਕਿਉਂ ਆਖੀ? ਦਰਅਸਲ ਆਪਾਂ ਇਤਿਹਾਸ ਵੱਲ ਝਾਤੀ ਮਾਰੀਏ। ਮੈਂ ਇੱਕ ਪ੍ਰਮਾਣ ਦੇ ਕੇ ਇਸ ਗੱਲ ਨੂੰ ਸਾਬਤ ਕਰਨਾ ਲੋਚਦਾ ਹਾਂ। ਕੌਰਵਾਂ ਤੇ ਪਾਂਡਵਾਂ ਦਾ ਇਮਤਿਹਾਨ ਹੋਣ ਲੱਗਾ ਦੁਆਪਰ ਯੁੱਗ ਵਿੱਚ। ਸ਼੍ਰੀ ਕ੍ਰਿਸ਼ਨ ਜੀ ਉਹਨਾਂ ਦੇ ਕੋਲ ਪਰਚਾ ਪਾਇਆ। ਕਹਿਣ ਲੱਗੇ ਅਰਜੁਨ ਤੀਰ ਚਲਾ ਤੇ ਆ ਦਰਖਤ ਦੇ ਸਾਰੇ ਪੱਤੇ ਵਿੰਨ ਕੇ ਵਿਖਾਲ ਦੇ ਮੈਨੂੰ। ਉਹਨੇ ਤੀਰ ਚਲਾਇਆ, ਪੱਤੇ ਵਿੰਨੇ ਗਏ। ਸ਼੍ਰੀ ਕ੍ਰਿਸ਼ਨ ਜੀ ਨੇ ਆਖਿਆ ਤੂੰ ਪਾਸ ਹੈ। ਉਹਨੇ ਆਖਿਆ ਏਡੀ ਛੇਤੀ ਭਗਵਾਨ? ਉਹਨੇ ਇੱਕ ਪੱਤਾ ਪੈਰ ਦੇ ਥੱਲੇ ਲਿਆ ਸੀ। ਕਹਿਣ ਲੱਗੇ ਆ ਪੱਤਾ ਜੇ ਤੂੰ ਨਾ ਵਹਿੰਦਾ ਫਿਰ ਤੂੰ ਫੇਲ ਸੀ। ਉਹਨੇ ਸੱਚ ਬੋਲਿਆ। ਕਹਿੰਦਾ ਭਗਵਾਨ ਨੇ ਪਤਾ ਮੈਂ ਨਹੀਂ ਵਹਿੰਦਾ, ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ। ਫਿਰ ਇੱਕ ਪੱਤਾ ਕੌਣ ਵਹਿਣ ਗਿਆ? ਇੱਕ ਨੌਜਵਾਨ ਆਇਆ, ਲੂਆਂ ਜਿਹਾ ਬੱਚਾ, ਹੱਥ ਜੋੜ ਕੇ ਕਹਿਣ ਲੱਗਾ ਜੀ ਮੈਂ ਵਿੰਨਿਆ। ਦੁਆਪਰ ਯੁੱਗ ਅਵਤਾਰ ਨੇ ਆਖਿਆ, ਕਹਿਣ ਲੱਗੇ ਉਹ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਕਲਵਿਆ। ਤੇਰੀ ਜਾਤ ਕੀ ਹੈ? ਕਹਿੰਦਾ ਜੀ ਮੈਂ ਸ਼ੂਦਰ ਜਾਤ ਦਾ। ਕਹਿਣ ਲੱਗੇ ਆ ਧਨੁਸ਼ ਵਿਦਿਆ ਕਿੱਥੋਂ ਸਿੱਖੀ ਹੋ? ਗੁਰੂ ਦਰੋਣਾਚਾਰਿਆ ਵੱਲ ਨਮਸਕਾਰ ਕੇ ਕਹਿਣ ਲੱਗਾ ਜੀ ਗੁਰਦੇਵ ਜੀ ਦੇ ਕੋਲੋਂ ਜੀ। ਕ੍ਰਿਸ਼ਨ ਨੇ ਟੇਢੀ ਨਿਗਾਹ ਨਾਲ ਵੇਖਿਆ। ਕਹਿਣ ਲੱਗੇ ਉਹ ਸ਼ੂਦਰਾਂ ਨੂੰ ਵਿਦਿਆ ਦਿੰਦੇ ਰਹੇ? ਉਹਨੇ ਆਖਿਆ ਭਗਵਾਨ ਇਹ ਝੂਠ ਬੋਲਦਾ ਹੈ, ਇਹ ਆਇਆ ਜ਼ਰੂਰ ਸੀ ਪਰ ਮੈਨੂੰ ਵਿਦਿਆ ਨਹੀਂ ਦਿੱਤੀ, ਮੇਰੇ ਕੋਲ ਨਹੀਂ ਸਿੱਖਿਆ। ਕਿਉਂ ਇਹ ਝੂਠ ਬੋਲਦਾ ਹੈ? ਕਹਿੰਦਾ ਜੀ ਬਿਲਕੁਲ ਇਹਨਾਂ ਕੋਲ ਸਿੱਖਿਆ। ਕਿਉਂ ਆਚਾਰਿਆ ਜੀ? ਕਹਿਣ ਲੱਗੇ ਜੀ ਨਹੀਂ ਮੇਰੇ ਕੋਲ ਨਹੀਂ ਆਇਆ। ਕਹਿਣ ਲੱਗੇ ਦੋਵੇਂ ਬੰਦੇ ਸੱਚ ਨਹੀਂ ਬੋਲ ਸਕਦੇ, ਹੁਣ ਗੱਲ ਦੱਸ ਕੀ ਹੈ ਜੀ। ਇਕਲਵਿਆ ਨੇ ਪੁੱਛਿਆ ਦੱਸ ਤੇ ਗੱਲ ਕੀ ਹੈ? ਕਹਿੰਦਾ ਭਗਵਾਨ ਮੈਂ ਆਇਆ ਸਾਂ, ਇਹਨਾਂ ਵੀ ਮੇਰੇ ਕੋਲ ਮੇਰੀ ਜਾਤ ਪੁੱਛੀ। ਮੈਂ ਆਖਿਆ ਮੈਂ ਸ਼ੂਦਰ ਸ਼੍ਰੇਣੀ ਦਾ ਹਾਂ। ਤੇ ਇਹਨਾਂ ਆਖਿਆ ਦੌੜ ਜਾ ਇੱਥੋਂ, ਤੈਨੂੰ ਨਹੀਂ ਸਿਖਾਉਣਾ, ਤੂੰ ਸ਼ੂਦਰ ਸ਼੍ਰੇਣੀ ਦਾ। ਕਹਿੰਦੇ ਫੇਰ? ਕਹਿੰਦਾ ਮੈਂ ਜੰਗਲ 'ਚ ਜਾ ਕੇ ਇਹਨਾਂ ਦੀ ਮੂਰਤੀ ਬਣਾ ਲਈ ਮਿੱਟੀ ਦੀ, ਮੱਥਾ ਮੈਂ ਉਹਨੂੰ ਟੇਕਦਾ ਸਾਂ, ਸਿਜਦਾ ਉਹਨੂੰ ਕਰਦਾ ਸਾਂ, ਤੇ ਦਰਖਤਾਂ ਦੇ ਓਹਲੇ ਹੋ ਕੇ ਇਹਨਾਂ ਨੂੰ ਵੇਖਦਾ ਰਹਿੰਦਾ ਸਾਂ ਕਿ ਕਿਵੇਂ ਸਿਖਾਉਂਦੇ ਨੇ।
ਮੈਂ ਇਹਨਾਂ ਕੋ ਇਸ ਤਰੀਕੇ ਨਾਲ ਸਿੱਖਿਆ, ਮੇਰੇ ਗੁਰੂ ਇਹੋ ਹੀ ਨੇ। ਸ਼੍ਰੀ ਕ੍ਰਿਸ਼ਨ ਜੀ ਨੇ ਆਖਿਆ ਕੁਝ ਕਰੋ, ਜੇ ਸ਼ੂਦਰ ਸ਼੍ਰੇਣੀ ਦਾ ਜਿਹੜਾ ਤਨਿਸ਼ਧਾਰੀ ਹੋ ਗਿਆ ਸਾਡੇ ਅਰਜੁਨ ਦਾ ਕਿਸੇ ਨੇ ਨਾਂ ਨਹੀਂ ਲੈਣਾ, ਤੇ ਦਰੋਣਾਚਾਰਿਆ ਨੇ ਆਖਿਆ ਫਿਰ ਮੈਂ ਤੇਰਾ ਗੁਰੂ ਹੋਇਆ ਨਾ। ਉਹਨੇ ਆਖਿਆ ਜੀ ਬਿਲਕੁਲ। ਕਹਿਣ ਲੱਗੇ ਫਿਰ ਮੇਰੀ ਗੁਰੂ ਦਕਸ਼ਣਾ ਵੀ ਬਣਦੀ ਹੈ। ਕਹਿੰਦਾ ਜੀ ਬਿਲਕੁਲ ਬਣਦੀ ਹੈ, ਲੈ ਲਓ ਜੋ ਲੈਣਾ ਹੈ। ਤੇ ਉਸ ਵੇਲੇ ਉਸਨੇ ਦਰੋਣਾਚਾਰਿਆ ਨੇ ਆਖਿਆ ਕੁਝ ਨਹੀਂ ਚਾਹੀਦਾ, ਅੱਜ ਇਸ ਅੰਗੂਠੇ ਨਾਲ ਤੀਰ ਖਿੱਚ ਕੇ ਚਲਾਉਣਾ ਨਾ, ਇਹ ਅੰਗੂਠਾ ਵੱਢ ਕੇ ਮੇਰੀ ਤਲੀ ਤੇ ਰੱਖ ਦੇ ਤਾਂ ਕਿ ਜ਼ਿੰਦਗੀ ਭਰ ਤੂੰ ਤੀਰ ਚਲਾਉਣ ਜੋਗਾ ਨਾ ਰਹਿ ਜਾਵੇਂ। ਵਾਹਿਗੁਰੂ। ਇਹ ਗਰੀਬ ਬੱਚੇ ਦਾ ਅੰਗੂਠਾ ਵੱਢ ਲਿਆ ਕਿ ਇਹ ਸ਼ੂਦਰ ਸ਼੍ਰੇਣੀ ਦਾ ਹੈ। ਪਾਤਸ਼ਾਹ ਨੇ ਆਖਿਆ ਬਿਲਕੁਲ ਗਲਤ, ਨਾ ਅੱਜ ਮੈਂ ਸੋਢੀ ਰਹਿਣਾ ਹੀ, ਨਾ ਉਹਨੇ ਜੱਟ ਰਹਿਣਾ ਹੀ, ਨਾ ਉਹਨੇ ਖੱਤਰੀ ਰਹਿਣਾ ਹੀ, ਨਾ ਤੂੰ ਅੱਜ ਝੀਰ ਹੀ ਰਹਿਣਾ ਹੀ। ਨਗਰ ਕੀਰਤਨ ਸ਼ਾਮਲ ਹੋਣ ਵਾਸਤੇ ਆਇਆ ਹੋਇਆ ਹਰ ਪ੍ਰਾਣੀ, ਹਰ ਗੁਰਸਿੱਖ ਪਿਆਰਾ, ਉਹ ਕਿਸੇ ਜਾਤ ਕਿਸੇ ਕੌਮ ਨਾਲ ਸੰਬੰਧ ਰੱਖਦਾ ਹੋਵੇ, ਪਰ ਜ਼ਿੰਮੇਵਾਰੀ ਸਾਡੀ ਬਣਦੀ ਹੈ ਕਿ ਮਨਾਂ ਅੰਦਰ ਝਾਤੀ ਮਾਰ ਕੇ ਵੇਖੀਏ ਜਾਤ ਦਾ ਕੋਡ ਸਾਡੇ ਅੰਦਰ ਵਧਿਆ ਜਾਂ ਘਟਿਆ। ਵਾਹਿਗੁਰੂ। ਤੇ ਮੇਰੇ ਆਪਣਾ ਜੋ ਐਕਸਪੀਰੀਅੰਸ ਹੈ ਇਹ ਘਟਿਆ ਨਹੀਂ, ਇਹ ਵਧਿਆ ਹੀ ਵਧਿਆ ਹੈ। ਜਿੰਨੀ ਛੂਆ ਛਾਤ ਸਾਡੇ ਵਿੱਚ ਆ ਗਈ ਹੈ, ਫਲਾਣਾ ਫਲਾਣਾ ਹੀ ਹੋਏ, ਢੀਂਗੜਾ ਢੀਂਗੜਾ ਹੀ ਹੋਏ, ਉਹ ਹੀ ਹੋ, ਮੈਂ ਜੱਟ ਹਾਂ। ਜਿਹੜਾ ਬੰਦਾ ਪਹਿਲੀ ਤਾਂ ਗੱਲ ਜਿਹਨੇ ਆਣ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕ ਲਿਆ, ਉਸ ਤੋਂ ਵੱਡੀ ਗੱਲ ਜਿਹਦੇ ਗਾਤਰੇ ਕਿਰਪਾਨ ਪਾਈ ਹੋਈ ਹੈ, तो ਉਹਦੇ ਮਨ 'ਚ ਇਹ ਖਿਆਲ ਆ ਫਲਾਣਾ ਹਿੰਦੂ ਹੈ, ਫਲਾਣਾ ਬੋਧੀ ਹੈ, ਫਲਾਣਾ ਜੈਨੀ ਹੈ, ਫਲਾਣਾ ਈਸਾਈ ਹੈ, ਫਲਾਣਾ ਸ਼ਿੰਬਾ ਹੈ, ਫਲਾਣਾ ਨਾਈ ਹੈ, ਉਹ ਗੁਰੂ ਦਾ ਸਿੱਖ ਕਦੀ ਹੋ ਹੀ ਨਹੀਂ ਸਕਦਾ। ਭੇਖੀ ਤੇ 20 ਵਾਰੀ ਹੋ ਸਕਦਾ, ਗੁਰੂ ਦੀ ਨਿਗਾਹ ਐਸਾ ਸਿੱਖ ਪ੍ਰਵਾਨ ਹੈ ਨਹੀਂ। ਅਸੀਂ ਜਿੰਨੇ ਮਰਜ਼ੀ ਦਾਅਵੇਦਾਰ ਬਣੇ ਜਾਈਏ, ਗੁਰੂ ਕਹਿੰਦਾ ਮੈਨੂੰ ਇਹੋ ਜਿਹਾ ਸਿੱਖ ਚਾਹੀਦਾ ਹੀ ਨਹੀਂ ਜਿਹਦੇ ਮਨ 'ਚ ਦੂਈ ਦੀ ਭਾਵਨਾ ਹੈ, ਜਿਹਦੇ ਮਨ 'ਚ ਇਹ ਨਹੀਂ ਮਾਨਸ ਕੀ ਜਾਤ ਸਭੇ ਕੇ ਪਹਿਚਾਨ ਬੋ, ਜਿਹੜਾ ਇਹ ਨਹੀਂ ਪੜਦਾ ਨਾ ਕੋਈ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਾਈ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਸਾਡਾ ਕੋਈ ਵਿਰੋਧ ਨਹੀਂ, ਅਸੀਂ ਕਦੀ ਕਿਸੇ ਦੇ ਧਰਮ 'ਚ ਦਖਲਅੰਦਾਜ਼ੀ ਨਹੀਂ ਦਿੰਦੇ। ਵਾਹਿਗੁਰੂ। ਅੱਜ ਪਵਾੜੇ ਪਏ ਨੇ ਨਾ ਇੰਡੀਆ 'ਚ, ਸਰਕਾਰ ਚਾਵੇ ਚੋਰ ਨੂੰ ਸਾਧ ਤੇ ਸਾਧ ਨੂੰ ਚੋਰ ਬਣਾ ਦੇ, ਇੰਨੀ ਪਾਵਰ ਹੋਇਆ ਕਰਦੀ ਸਰਕਾਰ ਦੇ ਕੋਲ। ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿ ਦੇ, ਭਾਵੇਂ ਕੋਈ ਵਿਅਕਤੀ ਹੋਵੇ ਜਿਹੜਾ ਕਿਸੇ ਦੂਸਰੇ ਦੇ ਧਰਮ ਤੇ ਕਸ਼ਾਟ ਕਰਦਾ ਹੈ, ਨਿੰਦਾ ਕਰਦਾ ਹੈ ਜਾਂ ਉਹਨੂੰ ਭੰਡਦਾ ਹੈ, ਉਹਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਭਾਵੇਂ ਕੋਈ ਹੋਵੇ, ਸਿੱਖ ਹੋਏ, ਹਿੰਦੂ ਹੋਏ, ਬੋਧੀ ਹੋਏ, ਜੈਨੀ ਹੋਏ, ਮੁਸਲਮਾਨ ਹੋਏ, ਈਸਾਈ ਹੋਵੇ, ਜਿਹੜਾ ਕਿਸੇ ਦੇ ਕਟਾਸ਼ ਕਰਦਾ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਮੈਂ ਦਾਅਵੇ ਨਾਲ ਕਹਿਣਾ ਦਿਨੇ ਸਾਰਾ ਦੇਸ਼ ਸ਼ਾਂਤ ਹੋ ਜਾਵੇਗਾ, ਇੱਕ ਦਿਨ ਵੀ ਸ਼ਾਂਤ ਹੋ ਜਾਵੇਗਾ। ਵਾਹ ਵਾਹ। ਪਰ ਹੱਲਾ ਸ਼ੇਰੀਆਂ ਤੇ ਆਪ ਦਿੱਤੀਆਂ ਜਾਂਦੀਆਂ। ਅਸੀਂ ਭੋਲੇ ਲੋਕ ਫਸ ਜਾਂਦੇ ਹਾਂ, ਅਸੀਂ ਇੱਕ ਦੂਜੇ ਨਾਲ ਲੜਦੇ ਰਹੀਏ, ਹਿੰਦੂ ਸਿੱਖ ਮੁਸਲਮਾਨ ਈਸਾਈ ਬਣਦੇ ਰਹੀਏ, ਇੱਕ ਦੂਜੇ ਨੂੰ ਵੜਦੇ ਰਹੀਏ। ਉਹਨਾਂ ਦੀਆਂ ਗੱਡੀਆਂ ਆਪਣੀ ਜਗ੍ਹਾ, ਹੈਲੀਕਾਪਟਰਾਂ 'ਚ ਘੁੰਮਣ, ਜਹਾਜ਼ਾਂ 'ਚ ਘੁੰਮਣ, ਤੁਸੀਂ ਧੱਕੇ ਖਾਓ ਵਿਦੇਸ਼ਾਂ 'ਚ ਆਣ ਕੇ। ਕੀ ਲੋੜ ਆਪਣਾ ਘਰ ਛੱਡਣ ਦੀ ਸਾਧ ਸੰਗਤ? ਤੁਸੀਂ ਬਾਦਸ਼ਾਹ ਨਹੀਂ ਆਪਣੇ ਘਰਾਂ 'ਚ। ਅਸੀਂ ਵੀ ਆਉਂਦੇ ਸੈਰਾਂ ਕਰਨ ਵਾਸਤੇ ਆਉਂਦੇ, ਜਿੱਦਾਂ ਗੋਰੇ ਸਾਡੇ ਮੁਲਕ 'ਚ ਜਾਂਦੇ ਨੇ ਸੈਰ ਕਰਨ ਵਾਸਤੇ। ਅਸੀਂ ਵੀ ਟੂਰਿਸਟ ਬਣ ਕੇ ਵਰਲਡ ਘੁੰਮਦੇ, ਪਰ ਨਹੀਂ, ਸਾਡੇ 'ਚ ਵੰਡੀਆਂ ਪਾ ਦਿੱਤੀਆਂ। ਹਿੰਮਤ ਰਾਏ ਫਿਰ ਉੱਠਿਆ, ਉਹ ਹਿੰਮਤ ਕਰਕੇ ਸਰਵਣ ਕਰੀਏ। ਢਾਡੀ ਸਿੰਘ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ, ਇਹ ਮੈਨੂੰ ਕੀਤਾ ਜਾ ਰਿਹਾ।
ਕਰਕੇ ਹਿੰਮਤ ਰਾਏ ਉੱਠਿਆ ਫੇਰ ਹਿੰਮਤ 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 ਕਰਕੇ ਤਨ ਮਨ ਹਾਜ਼ਰ ਆਖਦਾ ਸਿਰ ਚਰਨੀ ਤਰਕੇ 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 ਕੱਟੋ ਮੇਰੇ ਸੀਸ ਨੂੰ ਜੀ ਕੱਟੋ ਮੇਰੇ ਸੀਸ ਨੂੰ ਦਿਲ ਮੇਰਾ ਧੜਕੇ ਕੱਟੋ ਮੇਰੇ ਸੀਸ ਨੂੰ ਦਿਲ ਮੇਰਾ ਫੜਕੇ ਕੱਟੋ ਮੇਰੇ ਸੀਸ ਨੂੰ ਦਿਲ ਮੇਰਾ ਫੜਕੇ ਕੱਟੋ ਮੇਰੇ ਸੀਸ ਨੂੰ ਦਿਲ ਮੇਰਾ ਫੜਕੇ ਚੜ ਕੇ ਪਾਰ ਹੋਵਾਂ ਤਾਬ ਸਾਗਰੋਂ ਤੇਗ ਧਾਰ ਤੇ ਤਰ ਕੇ ਪਾਰ ਹੋਵਾਂ ਤਾਬ ਸਾਗਰੋਂ ਤੇਗ ਧਾਰ ਤੇ ਤਰ ਕੇ ਪਾਰ ਹੋਵਾਂ ਤਾਬ ਸਾਗਰੋਂ ਤੇਗ ਧਾਰ ਤੇ ਤਰ ਕੇ मर के हथों तेरियों ना पाऊंगा नरके मर के हथों तेरियों ना पाऊंगा नरके मर के मर के हथों तेरियों हथों तेरे ना पाऊंगा नरके ਜਾਵਾਂ ਸੋਹਲ ਜੱਗ ਤੋਂ ਸਿੱਧਾ ਦਰ ਹਰ ਕੇ
ਜਾਵਾਂ ਸੋਹਲ ਜੱਗ ਤੋਂ ਸਿੱਧਾ ਦਰ ਹਰ ਕੇ ਜਾਵਾਂ ਸੋਹਲ ਜੱਗ ਤੋਂ ਸਿੱਧਾ ਦਰ ਹਰ ਕੇ ਜਾਵਾਂ ਸੋਹਲ ਜੱਗ ਤੋਂ ਸਿੱਧਾ ਦਰ ਹਰ ਕੇ ਜਾਵਾਂ ਸੋਹਲ ਜੱਗ ਤੋਂ ਸਿੱਧਾ ਦਰ ਹਰ ਕੇ ਹਕੀਮ ਅਬੀਬੁਲ ਤਰਾਨੀ ਸਜਾਨ ਰਹੇ ਭੰਡਾਰੀ ਲਿਖਦੇ ਨੇ ਇਹਦਾ ਵੀ ਉਹੀ ਹਾਲ ਹੋਇਆ ਜੋ ਪਹਿਲਿਆਂ ਦੋਵਾਂ ਦਾ ਹੋਇਆ। ਗੁਰੂ ਕਲਗੀਧਰ ਪਾਤਸ਼ਾਹ ਨੇ ਚੌਥੀ ਵਾਰ ਸਟੇਜ ਉੱਤੇ ਆਣ ਕੇ ਫਿਰ ਆਪਣੀ ਚੰਡਕਾ ਹਵਾ ਚ ਲਹਿਰਾਈ। ਖਾਲਸਾ ਜੀ ਅਜੇ ਵੀ ਕੰਮ ਅਧੂਰਾ ਸੰਗਤ ਜੀ, ਅਜੇ ਇੱਕ ਸਿਰ ਦੀ ਹੋਰ ਲੋੜ ਹੈ, ਕੋਈ ਉੱਠੇ। ਫਿਰ ਚੌਥਾ ਕੌਣ ਉੱਠਿਆ ਤੁਸੀਂ ਜਾਣਦੇ ਹੋ? ਭਾਈ ਮੋਹਕਮ ਚੰਦ ਜੀ, ਦੁਆਰਕਾ ਦੇ ਰਹਿਣ ਵਾਲਾ, ਉਹ ਉੱਠੇ ਨੇ, ਆਣ ਕੇ ਨਮਸਕਾਰ ਕੀਤੀ ਹੈ, ਕਹਿਣ ਲੱਗਾ ਸਤਿਗੁਰੂ ਸੱਚੇ ਪਾਤਸ਼ਾਹ। ਇਹਦੇ ਮਨ 'ਚ ਬੜਾ ਚਾਅ ਸੀ, ਭੈ ਭੀਤ ਨਹੀਂ ਹੋਇਆ, ਇੰਨੇ ਉਤਸ਼ਾਹ ਦੇ ਨਾਲ ਉੱਠਿਆ। ਜਦੋਂ ਵਾਰੀ ਚੌਥੀ ਵਾਰੀ ਆਵਾਜ਼ ਮਾਰੀ, ਸ਼ੇਰ ਵਾਂਗ ਛਾਲ ਮਾਰ ਕੇ ਉੱਠਿਆ, ਗਲ 'ਚ ਪੱਲਾ ਪਾ ਕੇ ਹਜੂਰ ਦੇ ਕੋਲ ਆ ਗਿਆ। ਨਗਰ ਕੀਰਤਨ ਲਗਭਗ ਪਹੁੰਚਣ ਵਾਲਾ ਹੈ। ਫਿਰ ਉਸ ਤੋਂ ਬਾਅਦ ਆਪਾਂ ਨੇ ਜਦੋਂ ਇਸ਼ਾਰਾ ਹੋਇਆ ਉਦੋਂ ਸਮਾਪਤੀ ਕਰਨੀ। ਪੰਜ ਸਿੰਘ ਸਾਹਿਬਾਨ ਗੁਰੂ ਮਹਾਰਾਜ ਦਾ ਸਵਾਰਾ ਸਾਹਿਬ ਅੰਦਰ ਆ ਗਏ, ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਨਮਸਕਾਰ ਕਰਕੇ ਜੋ ਕੁਝ ਆਖਿਆ ਵਿਦਵਾਨ ਸੱਜਣ ਨੇ ਬਾਖੂਬੀ ਲਿਖਿਆ। ਗਲ ਪੱਲਾ ਪਾ ਮੋਹਕਮ ਚੰਦ ਨੇ ਹੱਥ ਬਨ ਅਰਜ ਗੁਜ਼ਾਰੀ। ਕਿਵੇਂ ਅਰਜ ਗੁਜ਼ਾਰ ਰਿਹਾ? ਗੁਰੂ ਚਰਨਾਂ 'ਚ ਆਣ ਕੇ ਤਰਲਾ ਜਿਹਾ ਲੈ ਰਿਹਾ। ਉਹਨੂੰ ਕੁਝ ਲੱਭ ਰਿਹਾ ਸੀ, ਉਹਨੂੰ ਕੁਝ ਦਿਖ ਰਿਹਾ ਸੀ। ਉਹਨੂੰ ਕੀ ਦਿਖ ਰਿਹਾ ਸੀ? ਇਹੋ ਮੈਨੂੰ ਕੀਤਾ ਜਾ ਰਿਹਾ ਜੀ। ਗਲ ਪੱਲਾ ਪਾ ਮੋਹਕਮ ਚੰਦ ਨੇ, ਗਲ ਪੱਲਾ ਪਾ ਮੋਹਕਮ ਚੰਦ ਨੇ ਹੱਥ ਬੰਨੇ ਅਰਜ਼ ਗੁਜ਼ਾਰੀ। ਦਰਸ਼ਨ ਕਰਕੇ ਮਿਟ ਗਈ ਮੇਰੀ ਹਉਮੈ ਦੀ ਬਿਮਾਰੀ। ਦਰਸ਼ਨ ਕਰਕੇ ਮਿਟ ਗਈ ਮੇਰੀ ਹਉਮੈ ਦੀ ਬਿਮਾਰੀ। ਨਿਕਲ ਗਈਆਂ ਨੇ ਆਸਾ ਤ੍ਰਿਸ਼ਨਾ, ਨਿਕਲ ਗਈਆਂ ਨੇ ਆਸਾ ਤ੍ਰਿਸ਼ਨਾ। ਸਭਨਾ ਸਭ ਵੱਡੀਆਂ ਨਿਕਲੇ ਜਾਣ ਜੇ ਤੇਰੇ ਦੁਆਰੇ, ਜਾਣ ਸਵਰਗਾਂ ਨੂੰ ਹੱਡੀਆਂ। ਨਿਕਲੇ ਜਾਣ ਜੇ ਤੇਰੇ ਦੁਆਰੇ, ਜਾਣ ਸਵਰਗਾਂ ਨੂੰ ਹੱਡੀਆਂ। ਕਾਂਸ਼ੀ ਵੇਖੀ ਮਥੁਰਾ ਵੇਖੀ, ਕਾਂਸ਼ੀ ਵੇਖੀ ਮਥੁਰਾ ਵੇਖੀ, ਵੇਖੇ ਤੀਰਥ ਸਾਰੇ। ਪਰ ਜੋ ਡਿੱਠਾ ਅਜ਼ਬ ਨਜ਼ਾਰਾ ਆਗੇ ਤੇਰੇ ਦੁਆਰੇ। ਪਰ ਜੋ ਡਿੱਠਾ ਅਜ਼ਬ ਨਜ਼ਾਰਾ ਆਗੇ ਤੇਰੇ ਦੁਆਰੇ। ਏ ਅਨੋਖੀ ਲੀਲਾ ਤੱਕ ਗਏ, ਏ ਅਨੋਖੀ ਲੀਲਾ ਤੱਕ ਗਏ। ਅੱਖਾਂ ਰਹਿ ਗਈਆਂ ਅੱਡੀਆਂ ਨਿਕਲੇ ਜਾਣ ਜੇ ਤੇਰੇ ਦੁਆਰੇ, ਜਾਣ ਸਵਰਗਾਂ ਨੂੰ ਹੱਡੀਆਂ। ਨਿਕਲੇ ਜਾਣ ਜੇ ਤੇਰੇ ਦੁਆਰੇ, ਜਾਣ ਸਵਰਗਾਂ ਨੂੰ ਹੱਡੀਆਂ।
ਪਿਆਰ ਤੇਰੇ ਵਿੱਚ ਏਦਾਂ ਹੋਇਆ, ਪਿਆਰ ਤੇਰੇ ਵਿੱਚ ਏਦਾਂ ਪਿਆਰ ਤੇਰੇ ਵਿੱਚ ਏਦਾਂ ਹੋਇਆ, ਜਿਉਂ ਪਾਗਲ دیਵਾਨੇ ਪਿਆਰ ਤੇਰੇ ਵਿੱਚ ਏਦਾਂ ਹੋਇਆ, ਜਿਉਂ ਪਾਗਲ دیਵਾਨੇ ਦਿਲ ਚਾਵੇ ਮੈਂ ਇਸ ਸ਼ਮਾ ਤੇ ਸੜਾ ਵਾਂਗ ਪਰਵਾਨੇ, ਦਿਲ ਚਾਵੇ ਮੈਂ ਇਸ ਸਮਾ ਤੇ ਸੜਾ ਵਾਂਗ ਪਰਵਾਨੇ। ਸਵਾਤੀ ਬੂੰਦ ਪਪੀਹੇ ਵਾਂਗੂ, ਸਵਾਤੀ ਬੂੰਦ ਪਪੀਹੇ ਵਾਂਗੂ ਪੀਣ ਨੂੰ ਵਾਚਾਂ ਅੱਡੀਆਂ, ਨਿਕਲ ਜਾਣ ਜੇ ਤੇਰੇ ਦੁਆਰੇ ਜਾਣ ਸਵਰਗਾਂ ਨੂੰ ਹੱਡੀਆਂ, ਨਿਕਲ ਜਾਣ ਜੇ ਤੇਰੇ ਦੁਆਰੇ ਜਾਣ ਸਵਰਗਾਂ ਨੂੰ ਹੱਡੀਆਂ। ਦਰ ਤੇਰੇ ਤੇ ਬਾਲਾ ਪ੍ਰੀਤਮ ਵਗੇ ਪਿਆਰ ਦੀ ਗੰਗਾ, ਦਰ ਤੇਰੇ ਤੇ ਬਾਲਾ ਪ੍ਰੀਤਮ ਵਗੇ ਪਿਆਰ ਦੀ ਗੰਗਾ, ਬੰਦਗੀ ਨਾਲੋਂ ਵਹਿਣ ਦੇ ਵਿੱਚ ਡੁੱਬ ਕੇ ਮਰਨਾ ਚੰਗਾ, ਬੰਦਗੀ ਨਾਲੋਂ ਵਹਿਣ ਦੇ ਵਿੱਚ ਡੁੱਬ ਕੇ ਮਰਨਾ ਚੰਗਾ। ਆਓ ਭਵ ਸਾਗਰ ਤੋਂ ਲੱਖਾਂ ਪਾਪੀ, ਭਵ ਸਾਗਰ ਤੋਂ ਲੱਖਾਂ ਪਾਪੀ ਤਾਰੇ ਪਰ ਪਰ ਗੱਡੀਆਂ, ਨਿਕਲ ਜਾਣ ਜੇ ਤੇਰੇ ਦੁਆਰੇ ਜਾਣ ਸਵਰਗਾਂ ਨੂੰ ਹੱਡੀਆਂ, ਨਿਕਲ ਜਾਣ ਜੇ ਤੇਰੇ ਦੁਆਰੇ ਜਾਣ ਸਵਰਗਾਂ ਨੂੰ ਹੱਡੀਆਂ। ਦੀਨ ਤੇ ਦੁਨੀਆ ਦੋਵੇਂ ਬੱਤੇ ਅੰਦਰ ਜ਼ੁਲਫ ਪਿਆਰੇ, ਤੇਰੇ ਕੇ ਕੈਸੀ ਉਤੋਂ ਮੈਂ ਦੋਵੇਂ ਆਲਮ ਵਾਰੇ, ਤੇਰੇ ਕੇ ਕੈਸੀ ਉਤੋਂ ਮੈਂ ਦੋਵੇਂ ਆਲਮ ਵਾਰੇ। ਆਓ ਤਨ ਮਨ ਤੇਰੀ ਭੇਟ ਚੜਾਵਾਂ, ਤਨ ਮਨ ਤੇਰੀ ਭੇਟ ਚੜਾਵਾਂ, ਜੋ ਕੰਤਾਂ ਨੂੰ ਨੱਡੀਆਂ, ਨਿਕਲ ਜਾਣ ਜੇ ਤੇਰੇ ਦੁਆਰੇ ਜਾਣ ਸਵਰਗਾਂ ਨੂੰ ਹੱਡੀਆਂ, ਨਿਕਲ ਜਾਣ ਜੇ ਤੇਰੇ ਦੁਆਰੇ ਜਾਣ ਸਵਰਗਾਂ ਨੂੰ ਹੱਡੀਆਂ। हम मैले तुम यूज़ल करते, हम निर्गुण तू दाता, हम निर्गुण तू दाता। बोले सो निहाल, सो श्री अकाल, बोले सो निहाल, सत श्री अकाल, सो निहाल, सत श्री अकाल,
ਕਿਸੇ ਤਰ੍ਹਾਂ ਸੱਜਣ ਦਾ ਯਤਨ ਕਰੋ ਜੀ। हम मेले तुम उजल करते, हम मेले तुम उजल करते, हम निर्गुण तू दाता, हम मूर्ख तुम चतुर सियाणे तू सर्व कला का ज्ञाता, हम मूर्ख तुम चतुर सियाणे तू सर्व कला का ज्ञाता। आओ मन खोटे तन चोर साडे, मन खोटे तन चोर साडे, जो पग खावन डड्डियां निकले जान जे तेरे द्वारे, जान स्वर्गां नू हड्डियां निकले जान जे तेरे द्वारे, जान स्वर्गां नू हड्डियां। जिस मरने ते जग डरे मेरे मन आनंद, जिस मरने ते जग डरे मेरे मन आनंद, मरण मुनसा सूर्य हक है, जे होए मरहे परमाणु सूर्य से ही आखिए, पावे सची दरगी मानो। जिस मरने ते जग डरे, जिस मरने ते जग डरे मेरे मन आनंद, मरने ही ते पाइए पूर्ण परमानंद, मरने ही ते पाइए पूर्ण परमानंद। सोहल जग ते जिउण दियां मैं, सोहल जग ते जिउण दियां मैं, दिल चों आसां कड्डियां निकले जान जे तेरे द्वारे, जान स्वर्गां नू हड्डियां निकले जान जे तेरे द्वारे, जान स्वर्गां नू हड्डियां। आओ निकले जान जे तेरे द्वारे, जान स्वर्गां नू हड्डियां। ਭਾਈ ਮੋਹਕਮ ਚੰਦ ਦਾ ਵੀ ਸਿਰੇ ਮੁਬਾਰਕ ਧਾੜਨ ਨਾਲ ਜੁਦਾ ਹੋਇਆ। ਹੁਣ ਆ ਗਈ ਵਾਰੀ ਸਾਹਿਬ ਚੰਦ ਦੀ। ਭਾਈ ਸਾਹਿਬ ਚੰਦ ਨਾਲ ਵੀ ਇਦਾਂ ਹੀ ਹੋਇਆ। ਹਾਜ਼ੂਰ ਨੇ ਹੁਣ ਸਰੂਪ ਸਿੱਧੇ ਕਰਕੇ ਚਾਦਰ ਪਾਈ ਉੱਤੇ, ਫਿਰ ਇੱਕ ਲੋਹੇ ਦੀ ਕੜਾਹੀ ਲਈ ਜਿਹਦੇ ਕੁੰਡੇ ਨਹੀਂ ਸਨ। ਇਹ ਉਹਨਾਂ ਦੀ ਭਾਸ਼ਾ ਹੈ, ਬਾਟਾ ਸ਼ਬਦ ਉਹਨਾਂ ਨੂੰ ਨਹੀਂ ਸੀ ਆਉਂਦਾ। ਉਹਦੇ ਸਤਲੁਜ ਦਾ ਪਾਣੀ ਪਾਇਆ। ਕਹਿੰਦੇ ਫਿਰ ਉਹਨੇ ਕੁਲਾਮ ਪੜ੍ਹੀ, ਕਲਮਾ ਪੜ੍ਹੀਆਂ। ਇਸ ਗੱਲ ਦਾ ਲੱਥਾ ਵਿਦਵਾਨ ਸੱਜਣ ਨੇ ਕਦੀ ਅਬਦਾਲੀ ਦੇ ਸਾਹਮਣੇ ਕੀਤਾ ਸੀ, ਜਦੋਂ ਸਿੰਘਾਂ ਕੋ ਡਾਂਗ ਖਾ ਕੇ ਭੱਜ ਕੇ ਦੌੜਿਆ ਸੀ। ਉਹਨੇ ਆਖਿਆ ਸੀ ਕੌਣ ਹਨ ਇਹ, ਤੇ ਅਹਿਲਕਾਰ ਨੇ ਆਖਿਆ ਸੀ ਸੁਣੋ ਸਿੰਘਾਂ ਦਾ ਹਾਲ, ਧਿਆਨ ਧਰ ਕੇ ਦੇਵਾਂ ਤੁਧ ਦੇ ਤਾਈਂ ਸੁਨਾ ਸ਼ਾਹ। ਗੁਰੂ ਨਾਨਕ ਮਸ਼ਹੂਰ ਫਕੀਰ ਹੋਇਆ ਦਿੱਤਾ ਉਸਨੇ ਪੰਥ ਚਲਾ ਸ਼ਾਹ। ਜੀਓ ਇਸੇ ਗੱਦੀ ਉੱਤੇ ਗੁਰੂ ਗੋਬਿੰਦ ਸਿੰਘ ਨੇ ਝੰਡਾ ਸਿਰ ਗੁਰਿਆਈ ਚਲਾ ਸ਼ਾਹ ਲਿਆ। ਆਬੇ ਹਯਾਤ ਬਹਿਸ਼ਤ ਵਿੱਚੋਂ ਦੇਵਾ ਉਸ ਦਾ ਭੇਤ ਬਤਾ ਛਾਹ। ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ,
ਬਾਟਾ ਲੋਹੇ ਦਾ ਵਿੱਚ ਟਕਾ ਸ਼ਾਹ, ਪਾਣੀ ਵਿੱਚ ਪਤਾਸਿਆਂ ਦੇ ਪਾਏ ਕੇ ਤੇ ਖੰਡਾ ਲੋਹੇ ਦਾ ਵਿੱਚ ਵਰਾ ਸ਼ਾਹ। ਮੂੰਹੋਂ ਗੁਰੂ ਦੀ ਉਹ ਕਲਾਮ ਪੜ੍ਹਦੇ, ਬਾਣੀ ਸ਼ਬਦ ਨਹੀਂ ਆਉਂਦਾ। ਮੂੰਹੋਂ ਗੁਰੂ ਦੀ ਉਹ ਕਲਾਮ ਪੜ੍ਹਦੇ ਜਿਹੜੀ ਇਹਨਾਂ ਨੂੰ ਗਿਆ ਸਿਖਾ ਸ਼ਾਹ। ਥੋੜੇ ਚਿਰ ਪਿੱਛੋਂ ਪੀਣ ਵਾਲੜੇ ਨੂੰ ਆਪਣੇ ਕੋਲ ਬੁਲਾ ਸ਼ਾਹ। ਮੂੰਹ ਅੱਖੀ ਕੇਸਾਂ 'ਚ ਮਾਰ ਛੱਟੇ, 15 ਵਾਰ ਅੰਮ੍ਰਿਤ ਛਕਾਇਆ। 5 ਚੂਲੇ ਮੂੰਹ ਵਿੱਚ, 5 ਨੇਤਰਾਂ ਵਿੱਚ, 5 ਕੇਸਾਂ ਵਿੱਚ। ਤੇ ਕੀ ਆਖਿਆ? ਬੋਲ। ਇਹ ਕਿਹਨੂੰ ਆਖਿਆ ਜਾਂਦਾ ਹੈ? ਕਦੀ ਕੋਈ ਪੁਰਾਣੀ ਚੜ੍ਹਾਈ ਕਰ ਜਾਵੇ ਤੇ ਆਪਾਂ ਦੇ ਕੋਲ ਜਾ ਕੇ ਕਹਿੰਦੇ ਹੋ ਕੁਝ ਤੇ ਬੋਲ, ਕੋਈ ਗੱਲ ਕਰ ਲੈ। ਉਹਨਾਂ ਆਖਿਆ ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਪੰਜ ਸਿੰਘ ਸਾਹਿਬਾਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਕਰਦੇ ਹੋਏ ਆ ਰਹੇ ਸਨ, ਜੈਕਾਰ ਬੁਲਾਏ ਗਏ। 5 ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੇ ਜਵਾਬ ਪਤਾ ਕੀ ਆ ਰਿਹਾ ਸੀ ਬਹੁਤਿਆਂ ਦਾ? ਸਤਿ ਸ੍ਰੀ ਅਕਾਲ। ਇਹ ਸਤਿ ਸ੍ਰੀ ਅਕਾਲ ਕਿੱਥੋਂ ਆ ਗਿਆ ਮੈਨੂੰ ਤੇ ਪਤਾ ਨਹੀਂ। ਸਤਿ ਸ੍ਰੀ ਅਕਾਲ ਕੋਈ ਸ਼ਬਦ ਨਹੀਂ ਹੈ। ਇਹ ਨਹੀਂ ਨਿਕਲ ਗਏ ਆਪਾਂ ਸਤਿ ਸ਼੍ਰੀ ਅਕਾਲ ਕਹਿਣ ਲੱਗਾ। ਕਿੰਨਾ ਕੁ ਜ਼ੋਰ ਲੱਗਦਾ ਬਈ ਸਾਨੂੰ। ਸਾਵਧਾਨ ਹੋ ਜਾਈਏ ਭੈਣ, ਸਤਿ ਸ੍ਰੀ ਅਕਾਲ। ਤੇ ਹੁਣ ਤੇ ਆਪਾਂ ਹੋਰ ਗਰਕ ਗਏ ਆ। ਇੱਕ ਬੀਬੀ ਟੀਵੀ ਦੇ ਉੱਤੇ ਬੋਲਦੀ ਹੁੰਦੀ ਏ, ਪੰਨੂ ਸਾਹਿਬ ਸਤਿ ਸ਼੍ਰੀ ਅਕਾਲ। ਆ ਸਾਡੀਆਂ ਭੈਣਾਂ ਸਤਿ ਸ੍ਰੀ ਅਕਾਲ ਦੀ ਜਗ੍ਹਾ ਸਤਿ ਸ਼੍ਰੀ ਅਕਾਲ ਤੇ ਆ ਗਈਆਂ। ਆਪਾਂ ਡਿੱਗਦੇ ਚਲੇ ਜਾ ਰਹੇ ਹਾਂ, ਦਿਨੋਂ ਦਿਨ ਗਿਰਦੇ ਹੀ ਚਲੇ ਜਾ ਰਹੇ ਹਾਂ, ਤਾਂ ਧੱਸਦੇ ਚਲੇ ਜਾ ਰਹੇ ਹਾਂ। ਧਿਆਨ ਦੇਣਾ। ਥੋੜੇ ਚਿਰ ਪਿੱਛੋਂ ਪੀਣ ਵਾਲੇ ਨੂੰ ਆਪਣੇ ਕੋਲ ਬੁਲਾ ਛਾਹ। ਮੂੰਹ ਇੱਕ ਅੱਖੀ ਕੇਸਾਂ 'ਚ ਮਾਰ ਛੱਟੇ, ਫਿਰ ਸਾਰਾ ਹੀ ਦੇਣ ਸ਼ਿਕਾ ਸ਼ਾਹ। ਭਾਵੇਂ ਕਿਸੇ ਕੌਮ ਦਾ ਕੋਈ ਹੋਵੇ, ਲੈਣ ਆਪਣੇ ਪਾਸ ਬੁਲਾ ਛਾਹ। ਫਿਰ ਮਜਬੀ ਕਾਇਦੇ ਦੱਸ ਕੇ ਤੇ ਫਿਰ ਦੇਣ ਕੜਾ ਖਵਾ ਸ਼ਾਹ। ਵੇਰੀ ਭੇਡਣਾ ਜਿਨ੍ਹਾਂ ਤੋਂ ਜਾਏ ਮੋੜੀ, ਨਾਲ ਹਾਥੀਆਂ ਜੰਗ ਮਚਾ ਛਾਹ। ਜਿਹੜੇ ਜੂਨ ਨੂੰ ਮਾਰਿਆ ਸੰਗਦੇ ਸਨ, ਦੇ ਲੋਥ ਤੇ ਲੋਥ ਚੜਾ ਸ਼ਾਹ। ਜਿੰਦਾ ਕੌਮ ਹਮੇਸ਼ਾ ਦੇ ਰੱਖਣੇ ਨੂੰ ਕੁਝ ਦਿੱਤਾ ਤਲਾਬ 'ਚ ਪਾ ਸ਼ਾਹ। ਤਾਈਓ ਮਾਰਿਓ ਸਾਥੋਂ ਮੁੱਕਦੇ ਨੇ ਬਹੁਤਾ ਯੋਰ ਲਾ ਸ਼ਾਹ। ਇਹ ਹੈ ਖਾਲਸੇ ਦੀ ਚੜ੍ਹਤ। ਹਾਂਜੀ, ਸਮਾਪਤੀ ਦਾ ਹੁਕਮ ਆ ਚੁੱਕਾ ਹੈ। ਅਗਲਾ ਪ੍ਰੋਗਰਾਮ ਸਾਡੇ ਸੈਕਟਰੀ ਸਾਹਿਬਾਨ 2 ਸ਼ਬਦ ਪੜ੍ਹਨੇ। 2 ਸ਼ਬਦ। ਭਾਈ ਦਰਬਾਰ ਸਤਿਕਾਰਯੋਗ ਰਾਗੀ ਗੁਰਜੀਤ ਸਿੰਘ ਜੀ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਹਜ਼ੂਰੀ ਰਾਗੀ ਜਥਾ। ਮੈਂ ਤੇ ਜਦੋਂ ਇਹਨਾਂ ਕੀਰਤੀਆਂ ਦੇ ਦਰਸ਼ਨ ਕਰਦਾ ਨਾ, ਕਿੱਡੇ ਚੰਗੇ ਕਰਮ ਕੀਤੇ ਨੇ। ਅਸੀਂ ਲਾਈਨਾਂ ਚ ਲਾ ਕੇ ਦਰਸ਼ਨ ਕਰਦੇ 3-3 ਘੰਟੇ ਲੱਗ ਜਾਂਦੇ ਨੇ। ਕਿੰਨੀ ਸਤਿਗੁਰ ਦੀ ਗੁਰੂ ਰਾਮਦਾਸ ਪਾਤਸ਼ਾਹ ਦੀ ਇਹਨਾਂ ਤੇ ਕਿਰਪਾ। ਗੁਰੂ ਰਾਮਦਾਸ ਪਾਤਸ਼ਾਹ ਇਹਨਾਂ ਨੂੰ ਗੋਦ 'ਚ ਬਿਠਾਲ ਕੇ ਨਾ ਪਾਸੋਂ ਕੀਰਤਨ ਸਰਵਣ ਕਰਦੇ ਨੇ। ਕਿੰਨੇ ਵੱਡੇ ਭਾਗ ਨੇ ਜਿਹੜਾ ਉੱਥੇ ਚੋਬਦਾਰ ਖਲੋਤਾ ਹੋਇਆ ਬਰਛਾ ਲੈ ਕੇ, ਜਿਹੜਾ ਚੌਰ ਸਾਹਿਬ ਦੀ ਸੇਵਾ ਕਰ ਰਹੇ ਹੈ, ਜਿਹੜਾ ਤਾਬਿਆ ਬੈਠਾ ਹੋਇਆ ਹੈ। ਤੇ ਖਿਮਾ ਕਰਨਾ, ਸਾਡੇ ਵਰਗੇ ਜਾ ਕੇ ਉਹਨਾਂ ਨਾਲ ਵੀ ਲੜਦੇ ਨੇ, ਫਿਰ ਨੈਟ ਤੇ ਪਾਉਂਦੇ ਨੇ। ਪਿਆ ਵੇਖੋ ਜੀ, ਸੇਵਾਦਾਰ ਸਾਨੂੰ ਲੰਘਣ ਨਹੀਂ ਦਿੰਦੇ। ਇਹਨਾਂ ਕੀਰਤਨੀਆਂ ਦਾ, ਇਹਨਾਂ ਸੇਵਾਦਾਰਾਂ ਦਾ, ਇਹਨਾਂ ਟਹਿਲੂਆਂ ਦਾ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਦਾ ਜਿੰਨਾ ਸਤਿਕਾਰ ਕਰ ਸਕਦੇ ਹੋ ਓਨਾ ਹੀ ਕਰੀਏ। ਹੁਣ ਗਿਆਨੀ ਮਾਨ ਸਿੰਘ ਝੌਰ ਸਾਹਿਬ ਕਹਿੰਦੇ ਸਨ 40 ਸਾਲ ਤੱਕ ਕੋਈ ਚੰਗਾ ਕੀਰਤਨੀਆ ਨਹੀਂ ਲੱਭਣਾ, ਵਾਹਿਗੁਰੂ, ਕੋਈ ਕਥਾਵਾਚਕ ਨਹੀਂ ਲੱਭਣਾ, ਕੋਈ ਢਾਡੀ, ਕੋਈ ਵਿਸ਼ਾ ਨਹੀਂ ਲੱਭਣਾ। ਜੋ ਅਸੀਂ ਲੱਕ ਬੱਧਾ ਹੋਇਆ ਸਾਧ ਸੰਗਤ। ਉਦਾਂ ਭਾਵੇਂ ਆਹ ਦਸ਼ਾਂਝ ਆਇਆ ਸੀ ਕੈਨੇਡਾ ਐਡਮਿੰਟਨ, $1 ਮਿਲੀਅਨ ਲੈ ਗਿਆ ਤੁਹਾਡੇ ਕੋਲ। ਮਿਲੀਅਨ ਇੱਕ ਦਿਨ ਵਿੱਚ, ਮਿਲੀਅਨ 5-5 ਹਾਂਜੀ 2 ਮਿਲੀਅਨ ਜੀ, 2 ਮਿਲੀਅਨ ਲੈ ਗਏ। ਤੇ ਉੱਥੇ ਮਿਲੀਅਨ 2 ਮਿਲੀਅਨ ਦੇਣ ਵਾਲੇ ਕੌਣ ਸਨ? 500 ਹਜ਼ਾਰ ਡਾਲਰ ਦੀ ਟਿਕਟ ਖਰਚ ਕੇ, ਜਿਨ੍ਹਾਂ ਮਾਤਾਵਾਂ ਕੋ ਤੁਰਿਆ ਨਹੀਂ ਸੀ ਜਾਂਦਾ, ਉਹ ਵੀ ਗਈਆਂ ਤੇ ਐਡਾ ਨੋਟ ਉਹਦੇ ਤੇ ਸੁੱਟਦੇ ਸਨ। ਆਹ ਕੀਰਤੀਆਂ ਤੇ ਵੇਖਾਂਗਾ ਕਿੰਨੇ ਕੁ ਨੋਟ ਸੁੱਟੇ ਜਾਂਦੇ ਨੇ। ਵਾਹਿਗੁਰੂ। ਕਦੀ ਪਾਠੀ ਸਿੰਘਾਂ ਤੇ ਕਿਸੇ ਨੇ ਨੋਟ ਸੁੱਟਿਆ ਹੋਵੇ ਤਾਂ ਦੱਸ ਦਿਓ, ਜਿਨ੍ਹਾਂ ਨੇ 48 ਘੰਟੇ ਜਾਪ ਕਰਨਾ ਹੈ। ਆਹ ਉੱਥੋਂ 2 ਨੋਟ ਕੱਢ ਲੈਣੇ। ਇੱਕ ਗੁਰੂ ਮਾਰਨ ਲੈ ਬਾਬਾ ਤੂੰ ਨਾ ਨਾਰਾਜ਼ ਹੋਈ, ਤੇ ਇੱਕ ਢਾਡੀਆਂ ਵਾਸਤੇ ਜਾਂ ਰਾਗੀਆਂ ਵਾਸਤੇ ਜਾਂ ਕਥਾਵਾਚਕ ਲੈ ਬਾਬਾ ਤੂੰ ਵੀ ਖੁਸ਼ ਰਹਿ, ਡਾਲਰ ਤੂੰ ਵੀ ਲੈ ਲੈ, ਜਾ ਕੇ ਡਿਓੜੀਆਂ ਲੈ ਦੀਆਂ ਆਪਣੇ ਨਿਆਣਿਆਂ ਨੂੰ, ਖੁਸ਼ ਹੋ ਜਾਣਗੇ ਉਹ ਵੀ। ਕਦਰ ਕਰੀਏ। ਸੋ ਮੈਂ ਉਹਨਾਂ ਨੂੰ ਜਿਉਂ ਕਹਿਣਾ, ਮੈਂ ਉਹਨਾਂ ਦੇ ਦਰਮਿਆਨ ਤੇ ਤੁਹਾਡੇ ਦਰਮਿਆਨ ਮੇਰੀ ਔਕਾਤ ਨਹੀਂ ਮੈਂ ਬਹੁਤਾ ਰਹਿ ਸਕਾਂ। ਗਿਆਨੀ ਇਕਬਾਲ ਸਿੰਘ ਜੀ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ ਤੇ ਸਾਰੀ ਕਮੇਟੀ, ਸਾਰੇ ਬੜੇ ਚੜ੍ਹਦੀ ਕਲਾ ਵਾਲੇ। ਮੈਂ ਇੱਕ ਦੂਜੇ ਦਾ ਨਾਂ ਲਵਾਂਗਾ ਕੋਈ ਰਹਿ ਜਾਂਦੇ। ਤੁਸੀਂ ਸਾਰੇ ਮੇਰੇ ਵਾਸਤੇ ਬੜੇ ਸਤਿਕਾਰਯੋਗ। ਰਾਗੀ ਜਥਾ ਵਿੱਚ ਭਾਈ ਗੁਰਪਾਲ ਸਿੰਘ ਜੀ,
ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਆਏ ਹੋਏ ਜਥਿਆਂ ਦਾ ਵੀ ਧੰਨਵਾਦ ਕਰਦਾ। ਅਯੋਗ ਸ਼ਬਦ ਕੋਈ ਐਸਾ ਕਹਿ ਗਿਆ ਜਿਹੜਾ ਤੁਹਾਨੂੰ ਨਹੀਂ ਚੰਗਾ ਲੱਗਾ ਉਹ ਮੇਰੀ ਝੋਲੀ 'ਚ ਪਾ ਦੇਣਾ। ਫਿਰ ਕਦੀ ਸਮਾਂ ਬਣਿਆ ਤੇ ਤੁਹਾਡੇ ਜੋੜੇ ਝਾੜਨ ਵਾਸਤੇ ਹਾਜ਼ਰ ਹੋ ਜਾਵਾਂਗੇ। ਪੰਜਾਬੀ ਰੇਡੀਓ USA ਵਾਲਿਆਂ ਦਾ, ਵੀਰਾਂ ਦਾ, ਭਾਈ ਕਰਨਵੀਰ ਸਿੰਘ ਜੀ, ਇਹਨਾਂ ਦੇ ਨਾਂ ਦੇ ਨਾਲ ਹੋਰ ਵੀ ਸ਼ਬਦ ਲੱਗਦਾ ਸ਼ਾਇਦ, ਰਾਜ ਕਰਨਵੀਰ ਸਿੰਘ ਜੀ ਪੂਰਾ ਨਾਂ ਇਹਨਾਂ ਦਾ, ਸਾਡੇ ਵੀਰ ਦਾ। ਭਾਈ ਹਰਜੋਤ ਸਿੰਘ ਜੀ, ਜਸ ਪੰਜਾਬੀ ਵਾਲੇ ਸਾਡੇ, ਜਗਤਾਰ ਸਿੰਘ ਜੀ, ਜੱਗੀ ਸਾਡਾ ਵੀਰ, ਬੜੇ ਪਿਆਰ ਵਾਲੀ ਰੂਹ ਹੈ। ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਤੁਹਾਡੀਆਂ ਭਾਵਨਾਵਾਂ ਨੂੰ ਬੂਰ ਲਾਏ, ਜੋ ਕਦਮ ਕਦਮ ਚੱਲ ਕੇ ਲੇਖੇ 'ਚ ਲੱਗੇ, ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਇਸ ਪਹਿਲੇ ਨਗਰ ਕੀਰਤਨ ਦੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਸਾਹਿਬ ਨੇ ਅਪਾਰ ਕਿਰਪਾ ਕਰਕੇ ਜੋ ਪਹਿਲੇ ਨਗਰ ਕੀਰਤਨ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਕਰਵਾਇਆ ਹੈ, ਨਿਰਵਿਘਨਤਾ ਸਹਿਤ ਸੰਪੂਰਨ ਕਰਵਾਇਆ। ਗੁਰੂ ਸਾਹਿਬ ਜੀ ਦਾ ਕੋਟ ਅਨਕੋਟ ਧੰਨਵਾਦ। ਉਸੇ ਸਬੰਧ ਦੇ ਵਿੱਚ ਭਾਈ ਸਾਹਿਬ ਵੱਲੋਂ ਹੁਕਮ ਹੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਵਾਹਿਗੁਰੂ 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 ਗੁਰਪੂਰਾ ਜਿਨ ਸਿਮਰਿਆ ਸਈ ਪਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਮ। ਤਰਨ ਸਵੰਨੀ ਖੜ ਰਤਨ ਜੁੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ।
ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਤਰਤ ਸੁਹਾਵੀ ਤਾਲ ਸੁਹਾਵਾ, ਤਰਤ ਸੁਹਾਵੀ ਤਾਲ ਸੁਹਾਵਾ। ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਵਿੱਚ ਅੰਮ੍ਰਿਤ ਜਲ ਛਾਇਆ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ। ਸਗਲ ਮਨੋਰਥ ਪੂਰੇ, ਸਗਲ ਮਨੋਰਥ ਪੂਰੇ। ਜੈ ਜੈਕਾਰ ਪਿਆ ਜਗ ਅੰਤਰ, ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋ, ਗੁਰਪੂਰੇ ਕੀ ਵਡਿਆਈ। ਤਾਂ ਕੀ ਕੀਮਤ ਕਹੀ ਨਾ ਜਾਈ। ਜੈ ਜੈਕਾਰ ਪੂਰਨ ਪੁਰਖ ਅਚੁੱਤ ਅਬਨਾਸੀ, ਪੂਰਨ ਪੁਰਖ ਅਚੁੱਤ ਅਬਨਾਸੀ। ਜਸ ਵੇਦ ਪੁਰਾਣੀ ਗਾਇਆ, ਜਸ ਵੇਦ ਪੁਰਾਣੀ ਗਾਇਆ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ।
ਨਾਨਕ ਨਾਮ ਤੇ ਆਇਆ, ਨਾਨਕ ਨਾਮ ਧਿਆਇਆ, ਹਰ ਕੰਮ ਕਰਾਵਣ ਆਇਆ, ਹਰ ਕੰਮ ਕਰਾਵਣ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ, ਹਰ ਕੰਮ ਕਰਾਵਣ ਆਇਆ, ਕਰਾਵਣ ਆਇਆ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਸ਼ਬਦ ਅਖੁੱਟ, ਬਾਬਾ ਨਾਨਕਾ, ਸ਼ਬਦ ਅਖੁੱਟ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਸ਼ਬਦ ਅਖੁੱਟ, ਬਾਬਾ ਨਾਨਕਾ, ਸ਼ਬਦ ਅਖੁੱਟ, ਬਾਬਾ ਨਾਨਕਾ, ਖਾਏ ਖਰਚ ਤਨ ਮਾਰ, ਖਾਏ ਖਰਚ ਤਨ ਮਾਰ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਬਾਬਾ ਨਾਨਕਾ, ਸ਼ਬਦ ਅਖੁੱਟ, ਬਾਬਾ ਨਾਨਕਾ, ਸ਼ਬਦ ਅਖੁੱਟ, ਬਾਬਾ ਨਾਨਕਾ। ਤਰਨ ਸਵੰਨੀ ਖੜ ਰਤਨ ਜੜਾਵੀ, ਤਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਮੁਠਾ, ਹਰ ਪ੍ਰੇਮ ਪੁਰਖ ਮਨ ਮੁਠਾ, ਹਰ ਪ੍ਰੇਮ ਪੁਰਖ ਮਨ ਮੁਠਾ, ਪ੍ਰੇਮ ਪੁਰਖ ਮਨ ਮੁਠਾ, ਸਭੇ ਕਾਜ ਸੁਹੇਲੜੇ ਥੀਏ, ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤ ਗੁਰ ਤੁਠਾ, ਨਾਨਕ ਸਤ ਗੁਰ ਤੁਠਾ, ਖਾਏ ਖਰਚ ਤਨ ਮਾਰ, ਖਾਏ ਖਰਚ ਤਨ ਮਾਰ, ਬਾਬਾ
तिचर मूल ना थुड़ींदो, तिचर मूल ना थुड़ींदो, जिचर आप कृपा, जिचर आप कृपा, जिचर आप कृपा, जिचर आप कृपा, शब्द अखुट बाबा नानका, बाबा नानका, शब्द अखुट बाबा नानका, बाबा नानका, खाए खर्च तनवा, खाए खर्च तनमा, खाए खर्च तनमा, खाए खर्च तनमा, बाबा नानका, बाबा नानका, बाबा नानका, बाबा नानका, शब्द अखुट बाबा नानका, शब्द अखुट शब्द अखुट बाबा नानका, ਹਉ ਟੁੰਡੇ ਦੀ ਸਜਣਾ, ਸਜਨ ਮੈਡੇ ਨਾ, ਸਜਨ ਮੈਡੇ ਨਾ, ਹਉ ਟੁੰਡੇ ਦੀ ਸਜਣਾ, ਸਜਨ ਮੈਡੇ ਨਾ, ਸਜਨ ਮੈਡੇ ਨਾ, ਸਜਨ ਮੈਡੇ ਨਾ, ਸਜਨ ਮੈਡੇ ਨਾ, ਸਜਣ ਮੈਡੇ ਨਾ, ਸਜਨ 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 ਮੈਡੇ
ਲਾਈ ਤਿਨ ਸੱਚੈ ਤਿਸ ਬਿਨ ਰਹਿਣ ਨ ਜਾਈ ਤਿਸ ਬਿਨ ਰਹਿਣ ਨ ਜਾਈ ਸਤਿਗੁਰ ਮਿਲੈ ਤਾ ਪੂਰਾ ਪਾਇਐ ਹਰ ਰਸ ਰਸਨ ਰਸਾਈ ਹਰ ਰਸ ਰਸਨ ਰਸਾਈ ਸਜਨ ਮੈਂ ਦੇਨਾ ਸਜਨ ਮੈਂ ਦੇਨਾ ਸਜਣ ਮੈਂ ਦੇਨਾ ਸਜਣ ਮੈਂ ਦੇਨਾ ਸਜਨ ਮੈਂ ਦੇਨਾ ਸਜਨ ਮੈਂ ਦੇਨਾ ਸਜਣ ਮੈਂ ਦੇਨਾ ਸਜਨ ਮੈਂ ਦੇਨਾ ਹਉ ਟੁੰਡੇ ਸਜਣਾ ਸਜਨ ਮੈਂ ਦੇਨਾ ਸਜਨ ਮੈਂ ਦੇਨਾ ਹਉ ਟੁੰਡੇ ਦੀ ਸਜਣਾ ਸਜਨ ਮੈਂ ਦੇਨਾ ਸਜਨ ਮੈਂ ਦੇਨਾ ਸਜਨ ਮੈਂ ਦੇਨਾ ਸੋ ਇਤਨਿਕ ਸੇਵਾ ਪ੍ਰਵਾਨ ਕਰਨੀ ਕੀਰਤਨ ਕਰਦਿਆਂ ਕੋਲੋਂ ਹਾਜ਼ਰੀ ਭਰਦਿਆਂ ਕੋਲੋਂ ਬੇਨਤ ਹੀ ਪ੍ਰਕਾਰ ਦੀਆਂ ਭੁੱਲਾਂ ਅਣਜਾਣੇ ਵਿੱਚ ਹੋ ਜਾਂਦੇ ਨੇ। ਗੁਰੂ ਸਾਹਿਬ ਤੇ ਗੁਰੂ ਸਾਹਿਬ ਜੀ ਦੀ ਸੰਗਤ ਬਖਸ਼ਣਯੋਗ ਹੈ। ਰੀਨੋ ਦੀ ਸੰਗਤ ਵੱਲੋਂ ਬਹੁਤ ਪਿਆਰ ਮਿਲਿਆ। ਆਪ ਸੰਗਤ ਦਾ ਉਤਸ਼ਾਹ ਦੇ ਕੇ ਮਨ ਬਹੁਤ ਪ੍ਰਸੰਨ ਹੋਇਆ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਅਕਸਰ ਹੀ ਕੀਰਤਨ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਦੇ ਰਹਿੰਦੇ ਹਾਂ, ਪਰ ਰੀਨੋ ਵਿਖੇ ਆਉਣ ਦਾ ਪਹਿਲੀ ਵਾਰ ਸਬੱਬ ਬਣਿਆ। ਸਾਡੇ ਬਹੁਤ ਸਤਿਕਾਰਯੋਗ ਵੀਰ ਭਾਈ ਗੁਰਪਾਲ ਸਿੰਘ ਜੀ ਨੇ ਹੁਕਮ ਕੀਤਾ ਸੀ ਕਿ ਆਪ ਸੰਗਤ ਦੇ ਦਰਸ਼ਨ ਕਰਨ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਭਾਈ ਸਾਹਿਬ ਜੀ ਦਾ, ਸਮੂਹ ਸਟਾਫ ਦਾ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾ ਝੋਲੀ ਵਿੱਚ ਪਾਈ ਜੀ। ਭੁੱਲਾਂ ਨਾ ਚਤਾਰਨੀਆਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸਾ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜੇ ਹੋ ਸਮੂਹ ਵੀਰਾਂ ਦੇ, ਕਮੇਟੀ ਵਾਲੇ ਵੀਰਾਂ ਦੇ ਧਿਆਨ ਵਿੱਚ ਹੈ ਕਿ ਸਮਾਂ ਕਾਫੀ ਹੋ ਗਿਆ ਹੈ, ਪਰ ਵਡਭਾਗੇ ਹਾਂ ਅਸੀਂ ਰੀਨੋ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਲੰਮੇ ਸਮੇਂ ਤੋਂ ਅਸੀਂ ਰਹਿ ਰਹੇ ਹਾਂ। ਤੇ ਆ ਜਿਹੜਾ ਨਗਰ ਕੀਰਤਨ ਹੈ ਨਾ ਜੀ, ਉਹ ਪਹਿਲੀ ਵਾਰੀ ਹੋਇਆ ਤੇ ਸੁਭਾਗ ਹੈ ਸਾਡਾ ਸਾਰਿਆਂ ਦਾ ਕਿ ਨਗਰ ਕੀਰਤਨ ਦੀ ਆਰੰਭਤਾ ਤੋਂ ਲੈ ਕੇ ਸਮਾਪਤੀ ਵਾਲੀ ਜਿਹੜੀ ਅਰਦਾਸ ਹੈ ਨਾ, ਉਹਦੇ ਵਿੱਚ ਆਪਾਂ ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਤਾਂ ਹੀ ਸਾਡਾ ਇੱਥੇ ਆਇਆ ਹੋਇਆ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੋਈ ਸਫਲਿਆਂ ਹੋਣੀ ਹੈ। ਸੋ ਇਸ ਕਰਕੇ ਬੇਨਤੀ ਹੈ ਸਮੂਹ ਸੰਗਤ ਨੂੰ, ਜਿਤਨੀਆਂ ਵੀ ਸੰਗਤਾਂ ਜੁੜੀਆਂ ਹੋਈਆਂ ਨੇ, ਕੁਝ ਸਮੇਂ ਦੇ ਲਈ ਇਸੇ ਤਰ੍ਹਾਂ ਹੋਰ ਇਕਾਗਰਤਾ ਬਣਾ ਕੇ ਰੱਖੋ। 2 ਸ਼ਬਦਾਂ ਦੀ ਹਾਜ਼ਰੀ ਭਰਨੀ ਹੈ। ਸਾਡੇ ਤੋਂ ਉਪਰੰਤ ਭਾਈ ਸਾਹਿਬ ਜੀ, ਭਾਈ ਗੁਰਮੀਤ ਸਿੰਘ ਜੀ ਪਹੁੰਚੇ ਹੋਏ ਨੇ। ਉਹਨਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਨੇ ਨੇ, ਕਥਾ ਦੇ ਰਾਹੀਂ, ਗੁਰਮਤਿ ਵਿਚਾਰਾਂ ਦੇ ਰਾਹੀਂ। ਤਿੰਨਾਂ ਪਾਸੋਂ ਆਪ ਸੰਗਤਾਂ ਨੇ ਵਿਚਾਰਾਂ ਸਰਵਣ ਕਰਕੇ ਆਪਣੇ
ਜਨਮ ਸਫਲਿਆ ਕਰਨਾ ਸਤਸੰਗ ਜੀ। ਸੋ ਆਓ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਕੀਰਤਨ ਨਾਲ ਜੁੜੀਏ। 2 ਸ਼ਬਦਾਂ ਦੀ ਹਾਜ਼ਰੀ ਭਰ ਕੇ ਆਪਾਂ ਕੀਰਤਨ ਦੀ ਸਮਾਪਤੀ ਕਰ ਦੇਣੀ ਹੈ। ਸੋ ਆਪ ਸਮੂਹ ਸੰਗਤਾਂ ਨੇ ਜਿੰਨਾ ਵੀ ਹੋ ਸਕੇ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਸਾਥ ਦੇਣਾ, ਜਿੰਨਾ ਕੁ ਵੀ ਹੋ ਸਕੇ ਬਾਣੀ ਨੂੰ ਗਾਇਨ ਕਰਨਾ ਹੈ। ਸਤਸੰਗ ਜੋ ਆਓ ਬੜੇ ਪਿਆਰ ਦੇ ਨਾਲ। ਵਾਹਿਗੁਰੂ ਜੀਓ ਵਾਹਿਗੁਰੂ ਜੀਓ ਗੁਰੂ ਜੀਓ ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ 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 ਉਚਰੋ ਰਾਮ ਨਾਮ ਲਖ ਬਾਰੀ ਉਚਰੋ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਵਾਹਿਗੁਰੂ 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 ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਜਪੋ ਜੀ ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਚਰਨ ਕਮਲ ਮਨ ਮੈਂ ਪਰਵੇਸ
ਹਰ ਸਿਮਰਤ ਸਭ ਮਿਟਹਿ ਕਲੇਸ਼ ਚਰਨ ਕਮਲ ਮਨ ਮੈਂ ਪਰਵੇਸ਼ ਚਰਨ ਮਨ ਮੈਂ ਪਰਵੇਸ਼ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ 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 ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਜੀ ਅੰਮ੍ਰਿਤ ਰਸ ਪੀਵੋ ਪ੍ਰਭ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਸੁਖ ਸਹਿਜ ਰਸ ਮਹਾ ਆਨੰਦਾ ਜਪ ਜਪ ਜੀਵੈ ਪਰਮਾਨੰਦਾ ਸੁਖ ਸਹਿਜ ਰਸ ਮਹਾ ਆਨੰਦਾ ਜਪ ਜਪ ਜੀਵੈ ਪਰਮਾਨੰਦਾ ਜਪ ਜਪ ਜੀਵੈ ਪਰਮਾਨੰਦਾ ਜਪ ਜਪ ਜੀਵੈ ਪਰਮਾਨੰਦ ਜਪ ਜਪ ਜੀਵੈ ਪਰਮਾਨੰਦ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਜੀ ਅੰਮ੍ਰਿਤ ਰਸ ਪੀਵੋ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ
ਸਾਧ ਕੈ ਸੰਗ ਕਿਲ ਬਿਖ ਸਭ ਖੋਏ ਕਾਮ ਕ੍ਰੋਧ ਲੋਭ ਮਦ ਖੋਏ ਸਾਧ ਕੈ ਸੰਗ ਕਿਲ ਬਿਖ ਸਭ ਧੋਏ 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 ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਰਾਮ ਨਾਮ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਉਚਰੋ ਰਾਮ ਨਾਮ ਲਖ ਵਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਜਪੋ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਵਾਹਿਗੁਰੂ ਧੰਨ ਵਾਹਿਗੁਰੂ ਜਪੋ ਵਾਹਿਗੁਰੂ ਧੰਨ ਵਾਹਿਗੁਰੂ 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 ਜੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ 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 ਅੰਮ੍ਰਿਤ ਨਾਮ ਨਿਦਾਨ ਹੈ ਮਿਲ ਪੀਵੋ ਭਾਈ ਮਿਲ ਪੀਵੋ ਭਾਈ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਜੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਰਾਮ ਨਾਮ ਲਖ ਵਾਰੀ ਉਚਰੋ ਰਾਮ ਨਾਮ ਲਖ ਵਾਰੀ ਕਰ ਕਿਰਪਾ ਪ੍ਰਭ ਦੀਨ ਦਇਆਲਾ ਕਰ ਕਿਰਪਾ ਕਰ ਕਿਰਪਾ ਕਰ ਕਿਰਪਾ ਕਰ ਕਿਰਪਾ ਕਰ ਕਿਰਪਾ ਪ੍ਰਭ ਦੀਨ ਦਇਆਲਾ ਕਰ ਕਿਰਪਾ ਕਰ ਕਿਰਪਾ ਪ੍ਰਭ ਦੀਨ ਦਇਆਲਾ ਨਾਨਕ ਨਾਨਕ ਦੀ ਜੈ ਸਾਧ ਰਵਾਲਾ ਕਰ ਕਿਰਪਾ ਪ੍ਰਭ ਦੀਨ ਦਇਆਲਾ ਨਾਨਕ ਦੀ ਜੈ ਸਾਧ ਰਵਾਲਾ
ਨਾਨਕ ਦੀਜੈ ਸਾਦਰ ਵਾਲਾ, ਨਾਨਕ ਦੀਜੈ ਸਾਦਰ ਵਾਲਾ, ਨਾਨਕ ਦੀਜੈ ਸਾਦਰ ਵਾਲਾ। ਰਾਮ ਨਾਮ ਲਖ ਵਾਰੀ, ਰਾਮ ਨਾਮ ਲਖ ਵਾਰੀ, ਰਾਮ ਲਖ ਵਾਰੀ, ਰਾਮ ਨਾਮ ਲਖ ਵਾਰੀ। ਉਚਰੋ ਰਾਮ ਨਾਮ ਲਖ ਵਾਰੀ ਜੀ, ਉਚਰੋ ਰਾਮ ਨਾਮ ਲਖ ਵਾਰੀ, ਰਾਮ ਨਾਮ ਲਖ ਵਾਰੀ। ਉਚਰੋ ਰਾਮ ਨਾਮ ਵਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਅੰਮ੍ਰਿਤ ਰਸ ਪੀਵੋ ਪ੍ਰਭ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਰਾਮ ਨਾਮ ਲਖ ਵਾਰੀ ਜਪੋ ਜੀ, ਰਾਮ ਨਾਮ ਲਖ ਵਾਰੀ, ਰਾਮ ਨਾਮ ਲਖ ਵਾਰੀ, ਰਾਮ ਨਾਮ ਲਖ ਵਾਰੀ। ਉਚਰੋ ਰਾਮ ਨਾਮ ਲਖ ਵਾਰੀ, ਉਚਰੋ ਰਾਮ ਨਾਮ ਲਖ ਜੀ, ਉਚਰੋ ਰਾਮ ਨਾਮ ਲਖ ਵਾਰੀ, ਉਚਰੋ ਰਾਮ ਨਾਮ ਜੀ, ਉਚਰੋ ਰਾਮ ਨਾਮ ਲਖ ਵਾਰੀ, ਉਚਰੋ ਰਾਮ ਨਾਮ ਲਖ ਵਾਰੀ। ਵਾਹਿਗੁਰੂ। ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਉਚਰੋ ਰਾਮ ਨਾਮ ਲਖ ਵਾਰੀ। ਪੰਚਮ ਗੁਰਦੇਵ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਪਾਵਨ ਬਚਨ ਆਪ ਸਮੂਹ ਸੰਗਤ ਸਰਵਣ ਕਰ ਰਹੇ ਸੀ। ਸਤ ਸੰਗਤ ਜੀਓ, ਸੋ ਆਓ ਕੀਰਤਨ ਕਰਦਿਆਂ ਹੋਈਆਂ ਸੰਖ ਸੰਖ ਫੁੱਲਾਂ ਦੀ ਖਿਮਾ। ਕੀਰਤਨ ਦੀ ਇੱਥੇ ਹੀ ਸਮਾਪਤੀ ਹੈ। ਅਗਲਾ ਪ੍ਰੋਗਰਾਮ ਆਪ ਸੰਗਤਾਂ ਨੂੰ ਗੁਰਦੁਆਰਾ ਨੌਰਦਨ ਨਿਵਾਡਾ ਸਿੱਖ ਸੁਸਾਇਟੀ ਰੀਨੋ ਦੇ ਸੈਕਟਰੀ ਸਾਹਿਬ ਸਰਦਾਰ ਅਰਜਨ ਸਿੰਘ ਜੀ ਖਹਿਰਾ ਉਹ ਸਰਵਣ ਕਰਵਾਉਣਗੇ। ਤਿੰਨਾਂ ਪਾਸੋਂ ਅਗਲਾ ਪ੍ਰੋਗਰਾਮ ਸਰਵਣ ਕਰੀਏ ਜੀ। ਗੁਰਫਤਿਹ ਦੀ ਸਾਂਝ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਬਰ ਛਤਰ ਤਖਤ ਦੇ ਮਾਲਕ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਗੋਦ ਅੰਦਰ ਸਜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੀਆਂ ਅਰਦਾਸਾਂ ਸਦਕਾ 325ਵੇਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜੋ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਸੀ, ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਸੰਪੂਰਨਤਾਈ ਵੱਲ ਵਧ ਰਿਹਾ ਹੈ। ਆਪ ਸਮੂਹ ਸੰਗਤਾਂ ਦਾ ਦੂਰੋਂ ਨੇੜਿਓਂ ਚੱਲ ਕੇ ਆਈਆਂ ਸਾਰੀਆਂ ਹੀ ਸੰਗਤਾਂ ਦਾ ਦਾਸ ਅਤੇ ਪ੍ਰਬੰਧਕ ਕਮੇਟੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਪ ਸੰਗਤਾਂ ਦਾ ਜੋ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪ ਜੀ ਨੇ ਇਸ ਜੋ ਨਗਰ ਕੀਰਤਨ ਹੈ ਉਹਦੀ ਰੌਣਕ ਨੂੰ ਵਧਾਇਆ ਹੈ। ਆਪ ਜੀ ਦੇ ਅਤੀ ਧੰਨਵਾਦੀ ਹਾਂ ਜੀ। ਧੰਨਵਾਦ ਕਰਦੇ ਹਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਸੋਹਲ ਅਤੇ ਸਮੂਹ ਢਾਡੀ ਸਿੰਘਾਂ ਦਾ, ਜਿਨ੍ਹਾਂ ਨੇ ਆਪ ਜੀ ਨੂੰ 3 ਦਿਨ ਦੀਵਾਨਾਂ ਅੰਦਰ ਸੰਗਤਾਂ ਦੀਆਂ ਸੇਵਾਵਾਂ ਕੀਤੀਆਂ ਹਨ। ਭਾਈ ਸਾਹਿਬ ਜੀ ਦਾ ਤਹਿ ਦਿਲ ਤੋਂ ਧੰਨਵਾਦ। ਅਤੇ ਧੰਨਵਾਦ ਹੈ ਜੀ ਭਾਈ ਗੁਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਉਹਨਾਂ ਨੇ ਵੀ ਆਪ ਜੀ ਸੰਗਤਾਂ ਦਾ 3 ਦਿਨ ਹਾਜ਼ਰੀਆਂ ਭਰੀਆਂ ਹਨ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬੜੀ ਸਤਿਗੁਰਾਂ ਦੀ ਕਿਰਪਾ ਹੈ, ਬੜੀ ਮਿੱਠੀ ਆਵਾਜ਼ ਹੈ ਜੀ। ਸੁਰਾਂ ਦੇ ਮਾਲਕ ਸਤਿਗੁਰੂ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਬਖਸ਼ਣ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ ਜੀ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਉਹਨਾਂ ਨੇ ਵੀ ਆਪ ਜੀ ਦੇ ਨਾਲ 3 ਦਿਨ ਸੇਵਾਵਾਂ
ਆਪ ਜੀ ਨੂੰ ਗੁਰਬਾਣੀ ਦੇ ਨਾਲ ਜੋੜਿਆ ਹੈ। ਭਾਈ ਸਾਹਿਬ ਜੀ ਹੋਣਾ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਗਿਆਨੀ ਇਕਬਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਸੇਵਾਵਾਂ ਨੱਠ ਭੱਜ ਕੀਤੀ ਹੈ। ਸਾਨੂੰ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਭਾਈ ਸਾਹਿਬ ਜੀ ਨੇ ਬਹੁਤ ਸੇਵਾਵਾਂ ਕੀਤੀਆਂ ਹਨ, ਇਸ ਕਰਕੇ ਤਹਿ ਦਿਲ ਤੋਂ ਭਾਈ ਸਾਹਿਬ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਰੀਆਂ ਸੇਵਾਵਾਂ ਦੇ ਅੰਦਰ ਬਹੁਤ ਸਹਿਯੋਗ ਦਿੱਤਾ ਹੈ ਜੀ। ਅਤੇ ਮੈਂ ਆਪਣੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਛੋਟੀਆਂ ਬੱਚਿਆਂ ਦਾ ਵੀ ਬਹੁਤ ਉਚੇਚੇ ਤੌਰ ਤੇ ਦਿਲੋਂ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ 3 ਦਿਨ ਲੰਗਰਾਂ ਦੇ ਵਿੱਚ ਅੱਜ ਵੀ ਸਾਰਾ ਦਿਨ ਸਫਾਈ ਕਰ ਮਹਾਰਾਜ ਦੇ ਅੱਗੇ, ਮਹਾਰਾਜ ਦੀ ਸਵਾਰੀ ਦੇ ਅੱਗੇ ਜੋ ਸਫਾਈ ਕਰਦਿਆਂ ਭੈਣਾਂ ਨੇ 3 ਦਿਨ ਬੇਹੱਦ ਬੇਥੱਕ ਸੇਵਾਵਾਂ ਕੀਤੀਆਂ ਹਨ। ਮੈਂ ਦਿਲੋਂ ঋਣੀ ਹਾਂ, ਬਹੁਤ ਧੰਨਵਾਦ ਕਰਦਾ ਹਾਂ। ਸਤਿਗੁਰੂ ਕਿਰਪਾ ਕਰਿਓ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਬੱਚਿਆਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ ਜੀ। ਉਚੇਚੇ ਤੌਰ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ, ਆਪ ਸੰਗਤਾਂ ਦੀਆਂ ਸੇਵਾ ਕਰਦਿਆਂ, ਆਪ ਜੀ ਦੇ ਜੋੜਿਆਂ ਦੀ ਸੰਭਾਲ ਕਰਦਿਆਂ, ਜੋ ਵੀਰ ਕੈਲੀਫੋਰਨੀਆ ਤੋਂ ਜਿਨ੍ਹਾਂ ਨੇ ਜੋੜਿਆਂ ਦੀਆਂ ਸੇਵਾਵਾਂ ਕੀਤੀਆਂ ਹਨ, ਉਹਨਾਂ ਨੇ ਵੀ 3 ਦਿਨ ਸੇਵਾਵਾਂ ਕੀਤੀਆਂ ਹਨ। ਭਾਈ ਸਾਹਿਬ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਰੀਆਂ ਹੀ ਜਿਨ੍ਹਾਂ ਨੇ ਫੂਡ ਦੀਆਂ ਸਟਾਲਾਂ ਬਾਹਰ ਲਾਈਆਂ ਹਨ। ਸੋ ਕੁਝ ਮੇਰੇ ਵੀਰ ਕੈਲੀਫੋਰਨੀਆ ਸੈਕਰਾਮੈਂਟੋ ਤੋਂ ਵੀ ਲੰਗਰ ਲੈ ਕੇ ਆਏ ਹਨ, ਉਹਨਾਂ ਵੀਰਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਅੱਗੋਂ ਵਾਸਤੇ ਹੋਰ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ ਜੀ। ਮੈਂ ਜਸ ਪੰਜਾਬੀ TV ਵਾਲੇ ਸਾਡੇ ਜੱਗੀ ਭਾਜੀ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਹਨਾਂ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਾਜਕਰਨ ਸਿੰਘ ਜੀ, US ਪੰਜਾਬੀ ਰੇਡੀਓ TV ਚੈਨਲ ਵਾਲੇ, ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਕਿ ਸਾਡੇ ਇਸ ਸਾਰੇ ਹੀ ਪ੍ਰੋਗਰਾਮ ਨੂੰ ਇੰਟਰਨੈਟ ਮਾਧਿਅਮ ਰਾਹੀਂ ਸਾਰੀਆਂ ਹੀ ਸੰਗਤਾਂ ਤੱਕ ਪਹੁੰਚਾਇਆ ਹੈ। ਭਾਈ ਸਾਹਿਬ ਜੀ ਹੋਣਾ ਦਾ ਤਹਿ ਦਿਲ ਤੋਂ ਧੰਨਵਾਦ। ਅਤੇ ਨਾਲ ਨਾਲ ਉਹਨਾਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਹਰਜੋਤ ਸਿੰਘ ਖਾਲਸਾ ਜੀ, ਸੌਰੀ ਮੈਂ ਭਾਈ ਸਾਹਿਬ ਦਾ ਨਾਂ ਸਕਿਪ ਕਰ ਗਿਆ ਸੀਗਾ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ ਜੀ। ਸਾਨੂੰ ਬੜਾ ਕੁਝ ਚੰਗੀਆਂ ਗੱਲਾਂ ਇਹਨਾਂ ਦੇ ਚੈਨਲ ਤੋਂ ਸੁਣਨ ਨੂੰ ਮਿਲਦੀਆਂ ਹਨ। ਹਮੇਸ਼ਾ ਹੀ ਚੰਗੇ ਸੁਭਾਅ, ਚੰਗੇ ਸੁਝਾਅ ਹੁੰਦੇ ਹਨ ਤੇ ਹਮੇਸ਼ਾ ਹੀ ਬਹੁਤ ਵਧੀਆ ਸੂਚਨਾ ਖਬਰਾਂ ਸਾਡੇ ਤੱਕ ਪਹੁੰਚਾਉਂਦੇ ਹਨ। ਸਤਿਗੁਰੂ ਇਹਨਾਂ ਦੇ ਚੈਨਲ ਨੂੰ ਚੜ੍ਹਦੀਆਂ ਕਲਾਂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ ਜੀ। ਅਤੇ ਮੈਂ ਬੇਨਤੀ ਕਰਾਂਗਾ ਆਪ ਸਾਰੀਆਂ ਹੀ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਵੱਡੇ ਪ੍ਰੋਗਰਾਮ ਸਨ, ਹੋ ਸਕਦਾ ਹੈ ਕਿ ਸਾਡੇ ਕੋਲੋਂ ਆਪ ਜੀ ਦੀਆਂ ਸੇਵਾਵਾਂ ਕਰਦਿਆਂ ਕੁਝ ਕਮੀਆਂ ਰਹਿ ਗਈਆਂ ਹੋਣ, ਕੁਝ ਕਈ ਵਾਰ ਨੱਠ ਭੱਜ ਦੇ ਵਿੱਚ ਕੁਝ ਗਲਤ ਹੋ ਜਾਂਦਾ ਹੈ। ਜੋ ਵੀ ਕੋਈ ਗਲਤੀ ਹੋਵੇ ਸਾਨੂੰ ਮਾਫ ਕਰ ਦੇਣਾ ਜੀ। ਸਾਰੀ ਹੀ ਕਮੇਟੀ ਆਪ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹੈ ਜੀ। ਸੋ ਮੈਂ ਡਾਕਟਰ ਰਕੇਸ਼ ਸੰਧੂ ਜੀ, ਉਹ ਆਪ ਜੀ ਨਾਲ 2 ਮਿੰਟ ਸਾਂਝ ਪਾਣਗੇ ਜੀ ਵਿਚਾਰਾਂ ਦੀ। ਉਹਨਾਂ ਤੋਂ ਬਾਅਦ ਗਿਆਨੀ ਗੁਰਮੀਤ ਸਿੰਘ ਜੀ ਗਰੀਬ ਆਪ ਜੀ ਨਾਲ 10 ਮਿੰਟ ਕਥਾ ਵਿਚਾਰਾਂ ਦੀ ਸਾਂਝ ਪਾਣਗੇ। ਤੋ ਮੈਂ ਭਾਈ ਸਾਹਿਬ ਨੂੰ ਬੇਨਤੀ ਕਰਦਾ ਹਾਂ ਡਾਕਟਰ ਰਕੇਸ਼ ਸੰਧੂ ਜੀ ਨੂੰ ਕਿ ਜੀ ਆਪ ਜੀ ਆਓ, 2 ਮਿੰਟ ਵਿਚਾਰਾਂ ਦੀ ਸਾਂਝ ਆਪ ਜੀ ਨੇ ਸੰਗਤ ਨਾਲ ਪਾਣੀ ਹੈ। ਆਜੋ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਸਮੂਹ ਗੁਰਦੁਆਰਾ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਹੁਤ ਕੁਝ ਇਹੋ ਜਿਹੇ ਸਮਾਗਮ ਜਿਹੜੇ ਰਚਾਉਣੇ ਹੁੰਦੇ ਉਹਨਾਂ ਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਖਾਸ ਤੌਰ 'ਤੇ ਜਦੋਂ ਪਹਿਲੀ ਵਾਰੀ ਹੁੰਦਾ ਤੇ ਉਸ ਵਕਤ ਬਹੁਤ ਕੁਝ ਨਹੀਂ ਪਤਾ ਹੁੰਦਾ, ਫਿਰ ਵੀ ਪਤਾ ਕਰਕੇ ਕਰਨਾ ਪੈਂਦਾ ਹੁੰਦਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਉਸ ਦਾ ਨਿਪਟਾਰਾ ਹੋਇਆ ਹੈ। ਤੇ ਤੁਸੀਂ ਸਾਰੀਆਂ ਸਮੂਹ ਸੰਗਤ ਜਿਨ੍ਹਾਂ ਨੇ ਇਸ ਕਹਿ ਲਓ ਪ੍ਰੋਗਰਾਮ ਦਾ ਆਨੰਦ ਮਾਣਿਆ ਹੈ, ਤੁਸੀਂ ਵੀ ਬਹੁਤ ਸਾਰੇ ਵਡਭਾਗੀ ਹੋ। ਅਸੀਂ
ਸਹਾਇਤਾ ਸੰਸਥਾ ਹੈ ਇੱਕ ਆਰਗੇਨਾਈਜੇਸ਼ਨ ਲਾਸਟ 20 ਇਅਰਸ ਤੋਂ ਰਨ ਕਰਦੇ ਹਾਂ। ਫਰੀਮੌਂਟ ਬੇਸਡ ਹਾਂ ਅਸੀਂ, ਕੈਲੀਫੋਰਨੀਆ ਦੇ ਵਿੱਚ ਅਸੀਂ ਕੰਮ ਹੈਗੇ ਹਾਂ ਅਤੇ ਅਸੀਂ ਉੱਥੋਂ ਆਏ ਇੱਥੇ ਕਿ ਇੱਥੇ ਅਸੀਂ 4 ਸਾਲ ਪਹਿਲਾਂ ਵੀ ਆਏ ਸੀ ਅਤੇ ਜਿਸ ਦਿਨ ਸਾਨੂੰ ਪਤਾ ਲੱਗਿਆ ਕਿ ਪਹਿਲਾ ਨਗਰ ਕੀਰਤਨ ਹੈ, ਮੈਂ ਕਿਹਾ ਵੀ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਫਿਰ ਵੀ ਆਪਣੀ ਕਮਿਊਨਿਟੀ ਹੈ, ਗੁਰੂ ਦੇ ਲੜ ਵੀ ਲੱਗੇ ਨਹੀਂ ਚਾਹੀਦਾ ਹੈਗਾ। ਸੋ ਸਹਾਇਤਾ ਸੰਸਥਾ ਜਿਹੜੀ ਹੈਗੀ ਹੈ, ਸਾਡਾ ਮੇਜਰ ਕੰਮ ਜਿਹੜਾ ਇੰਡੀਆ ਦੇ ਵਿੱਚ ਹੈ, ਅਸੀਂ ਇੱਥੇ ਵੀ ਕੰਮ ਕਰਦੇ ਹੈਗੇ ਹਾਂ, ਪਰ ਅਸੀਂ ਕੈਨੇਡਾ, US ਅਤੇ ਇੰਡੀਆ ਦੇ ਵਿੱਚ ਹੈਗੇ ਹਾਂ, 3 ਥਾਵਾਂ ਦੇ ਉੱਤੇ। ਮੋਸਟਲੀ ਸਾਡਾ ਜਿਹੜਾ ਕੰਮ ਐਜੂਕੇਸ਼ਨ ਇਜ਼ ਆਵਰ ਮੇਜਰ ਆਬਜੈਕਟਿਵ, ਜਿਹਦੇ ਤਹਿਤ ਅਸੀਂ ਹਜ਼ਾਰਾਂ ਹੀ ਬੱਚਿਆਂ ਨੂੰ ਪੜ੍ਹਾਇਆ ਹੈ ਉੱਥੇ, ਥੱਲੇ ਨਰਸਰੀ ਤੋਂ ਲੈ ਕੇ ਮੈਡੀਕਲ ਸਕੂਲ, ਇੰਜੀਨੀਅਰਿੰਗ ਕਾਲਜਾਂ ਦੇ ਵਿੱਚ ਤੱਕ, ਅਤੇ ਤਕਰੀਬਨ 150-200 ਬੱਚਾ ਜਿਹੜਾ ਹੈ ਉਹ ਐਜੂਕੇਸ਼ਨ, ਹਾਇਰ ਲੈਵਲ ਦੀ ਐਜੂਕੇਸ਼ਨ ਲੈ ਰਿਹਾ। ਅਤੇ ਇਹ ਸਾਰਾ ਕੁਝ ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ, ਅਸੀਂ ਇਕੱਲੇ ਤੇ ਕਰਨ ਵਾਲੇ ਨਹੀਂ ਹੈ। ਸਹਾਇਤਾ ਇੱਕ ਨਿਰੋਲ ਵਲੰਟੀਅਰ ਬੇਸਡ ਆਰਗੇਨਾਈਜੇਸ਼ਨ ਹੈ, ਜਿਸ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਤਨਖਾਹ ਨਹੀਂ ਮਿਲਦੀ, ਕਿਸੇ ਨੂੰ ਕੋਈ ਸੈਲਰੀ ਨਹੀਂ ਹੈ, ਸਾਰੇ ਹੀ ਅਸੀਂ ਆਪਣਾ ਟਾਈਮ ਵਲੰਟੀਅਰ ਕਰਦੇ ਹਾਂ। ਮੈਂ ਐਜ਼ ਏ ਫਿਜ਼ੀਸ਼ੀਅਨ ਕੰਮ ਕਰਦਾ ਸੈਕਰਾਮੈਂਟੋ ਦੇ ਵਿੱਚ, ਤਕਰੀਬਨ ਮੈਂ 80 ਘੰਟੇ ਕੰਮ ਕਰਦਾ ਹਰ ਹਫਤੇ ਦੇ ਵਿੱਚ, ਜਿਸ ਦੇ ਵਿੱਚੋਂ ਵੀ ਮੈਂ ਟਾਈਮ ਕੱਢ ਕੇ ਸਹਾਇਤਾ ਦੇ ਲਈ ਟਾਈਮ ਕੱਢਦਾ।